दुष्यंत मेरे को किया क्या? मेरे को किया? अच्छा दुष्यंत पगाना अच्छा मुझे एक बात बताओ। नहीं एक प्राणी थोड़ा सुन मेरी बात। एक तो गर्म होके बात ना गर्म हो गया गर्म ਹੁੰਦੇ ਅਸੀਂ ਸਾਰਿਆਂ ਨੂੰ ਰੋਕਿਆ ਵੀ ਅਸੀਂ ਗੱਲ ਕਰ ਰਹੇ हैं और रुक जा रो वाले टाइम मुझे पता है रुक जा नहीं एक मिनट वो भी साडा साथी है फिर ਤੁਸੀਂ ਧਮਕਾਉਣੇ ਹੋ मतलब हमारे तुम हमारे ਗੱਲ ਕਰ ਰਹੇ हैं फिर ਧਮਕਾਉਣੇ ਹੋ ਤੁਸੀਂ ਸਾਨੂੰ वो बदतमीजी कर रहा है ਕੋਈ ਨਹੀਂ ਕਰਦਾ ਇੱਕ ਮਿੰਟ ਖੜ ਜਾਓ ਬਦਤਮੀਜ਼ੀ ਕਰ परिवार का कोई बीजेपी में गया कहाँ बीजेपी में गए कौन गया बीजेपी 4 साल बीजेपी में शामिल नहीं हुए गठबंधन काम के लिए गए थे लोगों के काम के लिए 1% आरक्षण लागू कराया महिला को 50% आरक्षण दिया 8% बैकवर्ड को आरक्षण दिया सारी फसल मंडी जो है ना किसान की खरीदी नहीं बिक रही ਸੰਵਿਧਾਨਿਕ ਅਧਿਕਾਰ ਹੈਗਾ ਕਿ ਨਹੀਂ ਸਾਡੇ ਕੋਲ ਸੰਵਿਧਾਨਿਕ ਅਧਿਕਾਰ ਹੈ ਸਾਨੂੰ ਦਿੱਲੀ ਜਾਣ ਤੋਂ ਕਿਆ ਰੋਕਿਆ ਪੱਥਰ ਲਾਏ मैंने सबसे ज्यादा कही थी तुम्हारी बात हक से कही थी ਸਾਨੂੰ ਜਾਣ मेरा ही विरोध करो ਨਾ ਵਿਰੋਧ ਕੌਣ ਕਰ ਰਿਹਾ ਤੁਸੀਂ ਇਹਨੂੰ ਵਿਰੋਧ ਮੰਨਦੇ ਹੋ ਤੁਸੀਂ ਗੱਲ ਕਰਨ ਨੂੰ ਵਿਰੋਧ ਮੰਨਦੇ ਅਸੀਂ ਵਿਰੋਧ ਤਾਂ ਨਹੀਂ सबसे ज्यादा मैं तो लंगर सेवा तुम्हारी आवाज उठाई ਇੱਕ ਮਿੰਟ ਦੇਖੋ ਤੁਸੀਂ ਸਾਡੇ ਏਰੀਏ ਦੇ ਹੋ ਕਿੱਥੇ ਜਾਓਗੇ सेवा करके आए वहाँ पे ਤੁਸੀਂ ਸਾਡੇ ਏਰੀਏ ਦੇ ਹੋ ਸਾਡੇ ਜਿਹੜੇ ਲੋਕ ਮਰੇ ਉਹਨਾਂ ਵਾਸਤੇ ਕੀ ਕੀਤਾ ਜਿਹੜੇ ਲੋਕ ਸਾਡੇ ਮਰੇ ਉਹਨਾਂ ਵਾਸਤੇ ਕੀ ਕੀਤਾ सबसे पहले आवाज उठाने वाला जो भैया था ਨਹੀਂ ਸੰਤਾ ਚ 4 ਸਾਲ ਸੁੱਖ ਵੀ ਤੁਸੀਂ ਭੋਗਿਆ ਕੀ ਲਾਲਚ ਪੈ ਗਿਆ ਸੀ ਇਹਨੂੰ ਪਾਸੇ ਲੈ ਕੇ ਜਾ ਇਹਨੂੰ ਪਾਸੇ ਲੈ ਕੇ ਜਾ मैं तो डट के भाजपा के खिलाफ था कहीं मेरी एक स्टेटमेंट भाजपा के पक्ष में हो तो बताओ ਫਿਰ ਆਪਾਂ ਸਾਥ ਕਾ ਤੋਂ ਦਿੱਤਾ 4 ਸਾਲ ਇਹੋ ਜਿਹਾ ਕਿਹੜਾ ਲਾਲਚ ਸੀ ਆਪਾਂ ਨੂੰ ਵੀ ਜਿਹੜਾ ਆਪਾਂ ਨੂੰ ਉਹਨਾਂ ਦੇ ਨਾਲ ਬਹਿਣਾ ਪੈ मैं ਗਿਆ तो शुरू से विरोध हूँ आज भी विरोध करूँगा ਅੱਜ ਕਰ ਰਹੇ ਹੋ ਅੱਜ ਭਾਈ ਸਾਹਿਬ ਉਹਨਾਂ ਨੇ ਕਾਲਾ ਨਾਰੇ ਲਾਓ ਤੁਸੀਂ ਉਹਨਾਂ ਦੇ ਹੁਣ ਤੋੜਦਾ ਅੱਜ ਤੁਸੀਂ ਤਾਂ ਵਿਰੋਧ ਕਰ ਰਹੇ ਹੋ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਤੁਸੀਂ ਭਾਜਪਾ ਦੇ ਖਿਲਾਫ ਚੋਣਾਂ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਮੇਰੇ ਭਾਜਪਾ ਖਿਲਾਫ ਠੀਕ ਹੈ हर एक बार मान सत्कार होता चाहे तू दफ्तर के कोई नहीं है अब मैं कोई अपशब्द बोले मैं कोई अपशब्द ये बता मैं अपशब्द तू ये बता अब तू ये बता कैसा क्या फैसला करवाएगा मेरे से आप नहीं ਅਸੀਂ ਤਾਂ ਪੁੱਛਦੇ ਹਾਂ ਜੀ ਤੁਹਾਨੂੰ ਸਰਕਾਰ ਚ ਪਾਇਆ ਤੁਸੀਂ ਸੜਕਾਂ ਹੀ ਪੱਟੀਆਂ ਜੇ ਫੇਰ ਕਿਤੇ ਲੋਕਾਂ ਨੇ ਗਲਤੀ ਕਰ ਲਈ ਫੇਰ ਤੁਸੀਂ ਉਹਨਾਂ ਨਾਲ ਹੀ ਜਾਓਗੇ ਤੇ ਸਾਡੇ ਤੇ ਗੋਲੀਆਂ ਚਲਾ ਕੇ ਮਾਰੋਗੇ ਸਾਨੂੰ तो पहले मैं रला और ना बाद में रलूं मैं बीजेपी के खिलाफ था ये कैमरा रहा आज भी खिलाफ और कल भी खिलाफ ਨਹੀਂ ਇਹ ਤਾਂ ਮੀਡੀਆ ਇਹ ਤਾਂ ਸਭ ਦਾ ਸਾਂਝਾ ਹੈ ਤੁਹਾਡੀ ਗੱਲ ਵੀ ਬਚਾਊਗਾ ਸਾਡੀ ਵੀ ਬਚਾਊਗਾ ਤੁਸੀਂ ਇਹ ਗੱਲ ਕਿਵੇਂ ਖਿਲਾਫ ਵਾਲੀ ਕਿਹੜੀ ਗੱਲ ਸੀਗੀ ਉਹਨਾਂ ਦੇ ਇਹ ਤਾਂ ਦੱਸੋ मैं तो डट के खिलाफ था मैं तो जिस दिन तुम्हारा आंदोलन हुआ ਤੁਸੀਂ ਬੈਰੀਕੇਡ ਖਿਲਾਉਣ ਕਿਉਂ ਨਹੀਂ ਆਏ ਬੈਰੀਕੇਡ ਖਿਲਾਉਣ ਕਿਉਂ ਨਹੀਂ ਆਏ ਡੱਬੜੀ ਚ ਦੁਸ਼ਯੰਤ ਆਟਾ ਦੋਨੋਂ कोई अड नहीं है कोई अड नहीं है ਮਤਲਬ ਵੀ ਦੁਸ਼ਯੰਤ ਨਾਲ ਹੈ ਦਿਗਵਿਜੇ ਭਾਜਪਾ ਨਾਲ ਕਦੇ ਹੈ ਨਹੀਂ ਸੀ मैं तो कभी भी नहीं था ਦੁਸ਼ਯੰਤ ਸੀਗਾ ਦੁਸ਼ਯੰਤ ਵੀ ਹੈ ਨਹੀਂ ਸੀ ਮੈਡਮ ਨੈਣਾ ਚਟਾਲਾ ਸੀਗੇ कोई साथ ਡਾਕਟਰ ਆਲਾ ਸਿੰਘ ਸੀ ਹੁਣ ਹੈਗਾ ਕਿ ਫੇਰ ਵੋਟਾਂ ਲੈ ਲਓ ਫੇਰ ਕਿਹੋ ਸੀ ਕਰਦੇ ਆ ਤੁਸੀਂ ਸਾਡੇ ਪਿੰਡਾਂ ਚ ਉਹਨੂੰ ਰਹਿਣ ਦਿਓ ਜਿਹੜੇ ਕੰਮ ਤੁਸੀਂ ਪਹਿਲਾਂ ਕਰਤੇ ਅਸੀਂ ਉਹਨਾਂ ਤੋਂ ਪਹਿਲਾਂ ਗਦਗਦ ਹੋ ਸਾਨੂੰ ਤੁਹਾਡੇ ਪਿਤਾ ਜੀ ਦੇ ਬਿਆਨ ਨੇ ਉਹ किसान आंदोलन आपके पापा ने बताया किसान आंदोलन बीमारी थी बीमारी थी एक बीमारी बीमारी है ਅਸੀਂ ਬਿਮਾਰੀ ਅਸੀਂ ਨਾਲ ਨੂੰ ਕਹਿੰਦੇ ਅਸੀਂ ਕਿਉਂ ਇਲੈਕਸ਼ਨ ਲੜ ਗਏ ਅਸੀਂ ਤਾਂ ਕਹਿੰਦੇ ਸਾਨੂੰ ਇਹਨਾਂ ਨਾਲ ਗੱਲ ਸੁਣਾ ਇੱਕ ਮਿੰਟ ਪੰਚ ਕੋਲੇ ਛੋਟੇ ਡਾਂਗਾ ਨਹੀਂ ਮਾਰੀਆਂ ਪੰਚ ਕੋਲੇ ਤੂੰ ਸਰਪੰਚਾਂ ਮੌਕੇ ਦਾ ਤੇਰੇ ਡਾਂਗਾ ਨਹੀਂ ਮਾਰੀਆਂ ਮੈਂ ਨਾਲ ਸੀ ਕੁੱਟੇ ਨਹੀਂ ਤੁਹਾਨੂੰ ਪੰਚ ਕੋਲੇ ਕੁੱਟੇ ਨਹੀਂ ਤੁਹਾਨੂੰ ਇਹ ਮੌਜੂਦਾ ਸਰਕਾਰ ਦਾ ਭਾਈਵਾਲ ਸੀ ਸਰਪੰਚ ਤੁਸੀਂ ਵੀ ਸੀ ਮੇਰਾ
बीजेपी मुर्दाबाद बीजेपी मुर्दाबाद बीजेपी मुर्दाबाद किसानों के कातल मुर्दाबाद किसानों के कातल मुर्दाबाद किसानों के कातल मुर्दाबाद बीजेपी मुर्दाबाद बीजेपी मुर्दाबाद कातल मुर्दाबाद ਇਹਨਾਂ ਨੇ ਕਿਹਾ ਕਿਸਾਨ ਅੰਦੋਲਨ ਇੱਕ ਬਿਮਾਰੀ ਸੀ ਇਹਨਾਂ ਦੇ ਪਾਪਾ ਜੀ ਨੇ ਖੁਦ ਫਾਦਰ ਸਾਹਿਬ ਨੇ ਜੇ ਤੁਸੀਂ ਸਰਪੰਚਾਂ ਦਾ ਡਾਂਗਾ ਪਈਆਂ ਤੁਹਾਡੇ ਵੀ ਪੰਚ ਕੋਲੇ ਡਾਂਗਾ ਸਾਡੇ ਲੀੜੇ ਮਾਰੇ ਗਏ ਆ ਡਾਂਗਾ ਮਾਰ ਕੇ ਸਾਡਾ ਡਾਂਗਾ ਹੋਈ ਹੈ ਇਹ ਵੀ ਕੁਛ ਨਹੀਂ ਅਸੀਂ ਤਾਂ ਗੱਲਾਂ ਬਾਤਾਂ ਹੀ ਕਰ ਰਹੇ ਸੀ ਸਾਡੇ 4 ਸਾਲ ਹੋ ਗਏ ਸੜਕਾਂ ਤੇ ਬਹਿ ਕੇ ਰਾਤਾਂ ਕੱਟ 4 ਸਾਲ ਹੈ ਸਾਡੇ ਇੱਕ ਜਣਾ ਦੀ ਕਿਹੜੀ ਨਹੀਂ ਹੈਗੇ ਜਨਤਾ ਪਾਰਟੀ ਮੁਰਦਾਬਾਦ ਹੋ ਜੇ ਅਸੀਂ ਕਹਾਣ ਬਈ ਨਾ ਇੱਕ ਮਿੰਟ ਕਿੱਧਰ ਹੈਗੇ ਨਾ ਤੁਸੀਂ ਮੁਰਦਾਬਾਦ ਮੁਰਦਾਬਾਦ ਕਹੋ ਅਸੀਂ ਸਾਥ ਕਰਿਆ ਆਖਿਆ ਨਹੀਂ ਤੁਸੀਂ ਕਿਹਾ ਨਹੀਂ ਤੁਸੀਂ ਉਹ ਡਾਂਗਾ ਖਾਂਦੀਆਂ ਪੰਚ ਕੋਲੇ ਇਹਨੂੰ ਫੈਕਟਰੀ ਤੋਂ ਨਿਕਾਲਦਾ ਫੈਕਟਰੀ ਤੋਂ ਨਿਕਾਲਦਾ ਕਿੰਨੇ ਤਰੀਕੇ ਮੇਰੇ ਕੋਲੇ ਤੂੰ ਕੀ ਬੋਲਣ ਨੂੰ ਮਰਦਾ ਪੈਸੇ ਦੀ ਗੱਲ ਨਹੀਂ ਲੋਕਾਂ ਨੂੰ ਧਮਕੀ ਦੇਣਾ ਮੇਰੇ ਕੋਲ ਇਹਨਾਂ ਨੇ ਜਾਣੇ ਤੇਰਾ ਪੰਜਾਬ ਦਾ ਲੋੜ ਨਹੀਂ ਲੱਗਾ ਕਰੇ ਉਹਨਾਂ ਨੂੰ ਧਮਕੀ ਸਾਰੇ ਇਹਨਾਂ ਨੇ ਇੱਕ ਮਿੰਟ ਅਸੀਂ ਕਹਿੰਦੇ ਕਿ ਬਹਿ ਜਾਓ ਆਰਾਮ ਨਾਲ ਗੱਲ ਕਰ ਲਓ ਤੁਸੀਂ ਪਹਿਲਾ ਅੰਦੋਲਨ ਭੁਗਤਿਆ ਹੱਡਾਂ ਤੇ ਹੰਡਾਇਆ ਤੁਸੀਂ ਬੈਠੇ ਤੁਹਾਡੇ ਡਾਂਗਾ ਪੈਂਦੀਆਂ ਬਹੁਤ ਪਈਆਂ ਬਹੁਤ 4 ਸਾਲ ਖਾਧੀਆਂ ਦੂਜੇ ਅੰਦੋਲਨ 'ਚ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ ਕੁਝ ਬੋਲਣ ਦੀ ਲੋੜ ਨਹੀਂ ਇੱਥੇ ਬੈਠ ਜਾਓ ਇਹਨਾਂ ਕੋਲੇ ਬਹੁਤ ਪਾਵਰ ਅੱਜ ਵੀ ਗਨ ਮੈਣਾ ਆਪਾਂ ਨੂੰ ਕੁੱਟ ਕੇ ਪਾਸੇ ਕਰ ਦਿੰਦੇ ਕੰਡਿਆਂ ਦੀ ਤਾਰਾਂ ਲਾ ਦੇਣਗੇ ਅੱਜ ਆਪਣੇ ਬੈਰੀਕੇਡ ਆ ਇਹ ਆਪਣੇ ਕੰਡੇ ਵੀ ਤਾਂ ਪਹਿਲੀ ਵਾਈ ਇੱਥੇ ਕਿਸੇ ਨੇ ਲਾਈ ਹੈ ਗੋਲੀਆਂ ਮਾਰ ਕੇ ਬੈਠੀ ਹੈ ਬਹਿ ਜਾਓ ਨਾ ਗੋਲੀਆਂ ਦਿਗਵਿਜੇ ਨੇ ਪਹਿਲਾਂ ਮਰਵਾਈਆਂ ਸੀ ਨਾ ਹੁਣ ਮਰਵਾਉਣਗੇ ਜੇ ਤੁਸੀਂ ਕਿਸਾਨ ਹੋ ਜੇ ਅਸੀਂ ਕਿਸਾਨ ਹਾਂ ਕਿੰਨਾ ਤੁਸੀਂ ਸਹਿਯੋਗ ਕੀਤਾ ਉਹਨਾਂ ਅਸੀਂ ਕੀਤਾ ਕਿਸਾਨ ਅੰਦੋਲਨ ਚ ਸਹਿਯੋਗ ਜੇਜੇਪੀ ਸੀਗੀ ਨਾ ਟੋਟਲੀ ਪੋਲੀਟੀਕਲ ਪ੍ਰੋਪਗੈਂਡਾ ਤੇ ਚੱਲ ਰਹੀ ਟੋਟਲੀ ਪੋਲੀਟੀਕਲ ਪ੍ਰੋਪਗੈਂਡਾ ਚੱਲ ਰਹੀ ਮੈਂ ਤੁਹਾਡੇ ਸਾਥੀਆਂ ਨਾਲ ਆਪਣੇ ਸਾਥੀਆਂ ਨਾਲ ਸਾਡੇ ਕੋਲ बीजेपी के साथ अगर हम खड़े हुए तो उसके लिए मैं माफी मांगता हूँ हम इस बात को करा देते बस ठीक है आगे नहीं करेंगे ਨਹੀਂ ਇਹਦਾ ਸਾਨੂੰ ਕੀ ਭਰੋਸਾ मेरे पे भरोसा करने मेरे पे भरोसा करने ਨਹੀਂ ਪਹਿਲਾਂ ਵੀ ਤੁਹਾਡੇ ਤੇ ਭਰੋਸਾ ਕਰਕੇ ਤੁਹਾਨੂੰ 10 ਸੀਟਾਂ ਦਿੱਤੀਆਂ ਤੁਹਾਨੂੰ 10 ਸੀਟਾਂ मेरे को अच्छा दुष्यंत मकान अच्छा मुझे एक बात बताओ दुष्यंत मकान नहीं एक पुरानी थोड़ा सुन मेरी बात एक तो गर्म होके बात ना गर्म हो गया ਸਾਡੇ गर्म ਹੁੰਦੇ ਅਸੀਂ ਸਾਰਿਆਂ ਨੂੰ ਰੋਕਿਆ ਵੀ ਅਸੀਂ ਗੱਲ ਕਰ ਰਹੇ ਹਾਂ और रुक जा रो वाले टाइम मुझे पता है रुक जा नहीं एक मिनट वो भी साਡਾ ਸਾਥੀ ਆ ਫਿਰ ਤੁਸੀਂ ਧਮਕਾਉਣੇ ਮਤਲਬ हमारे
तुम हमारे ਗੱਲ ਕਰ ਰਹੇ ਆ ਫਿਰ ਉਹ ਹਟਾਉਣੇ ਹੋ ਤੁਸੀਂ ਸਾਨੂੰ वो बदतमीजी कर रहे हैं ਕੋਈ ਨਹੀਂ ਕਰਦਾ ਮੰਨੋ ਤੁਸੀਂ ਇੱਕ ਮਿੰਟ ਖੜ ਜਾਓ हमारा परिवार का कोई बीजेपी में गया कहाँ बीजेपी में गए कौन गया बीजेपी 4 साल बीजेपी में शामिल नहीं हुए गठबंधन काम के लिए गए थे लोगों के काम के लिए 1% आरक्षण लागू कराया महिला को 50% आरक्षण दिया 8% बैकवर्ड को आरक्षण दिया सारी फसल मंडी जो है ना किसान की खरीदी नहीं बिक रही ਕੋਈ ਨਹੀਂ ਕਿਤੇ ਨਹੀਂ ਵਿਕ ਰਹੀ ਜੀ ਕਾਬਾਲੀ ਮੰਡੀ ਦੇ ਵਿੱਚ ਸਰੋਂ ਦੀਆਂ ਲੱਸੀਆਂ ਲੱਗਣੀਆਂ ਜੀ ਸਾਡੇ ਕੋਲ ਸੰਵਿਧਾਨਿਕ ਅਧਿਕਾਰ ਹੈਗਾ ਕਿ ਨਹੀਂ ਸਾਡੇ ਕੋਲ ਸੰਵਿਧਾਨਿਕ ਅਧਿਕਾਰ ਹੈਗਾ ਸਾਨੂੰ ਦਿੱਲੀ ਜਾਣ ਤੋਂ ਕਿਉਂ ਰੋਕਿਆ ਕਿਆ ਰੋਕੇਗਾ ਪੱਥਰ ਲਾਏਗੇ मैंने सबसे ज्यादा कही थी तुम्हारी बात हक से कही थी ਸਾਨੂੰ ਜਾਣ ਮੇਰਾ ਹੀ ਵਿਰੋਧ ਕਰੋ ਨਾ ਵਿਰੋਧ ਕੌਣ ਕਰ ਰਿਹਾ ਮੈਂ ਤੁਸੀਂ ਇਹਨੂੰ ਵਿਰੋਧ ਮੰਨਦੇ ਹੋ ਤੁਸੀਂ ਗੱਲ ਕਰਨ ਨੂੰ ਵਿਰੋਧ ਮੰਨਦੇ ਅਸੀਂ ਵਿਰੋਧ ਤਾਂ ਨਹੀਂ ਕੀਤਾ सबसे ज्यादा मैं तो लंगर सेवा तुम्हारी ਆਵਾਜ਼ ਉਠਾਈ ਇੱਕ ਮਿੰਟ ਦੇਖੋ ਤੁਸੀਂ ਮੇਰੀ ਗੱਲ ਸੁਣੋ ਤੁਸੀਂ ਸਾਡੇ ਏਰੀਏ ਦੇ ਹੋ ਕਿੱਥੇ ਜਾਓਗੇ सेवा करके आए वहाँ पे ਤੁਸੀਂ ਸਾਡੇ ਏਰੀਏ ਦੇ ਹੋ ਸਾਡੇ ਜਿਹੜੇ ਲੋਕ ਮਰੇ ਉਹਨਾਂ ਵਾਸਤੇ ਕੀ ਕੀਤਾ ਜਿਹੜੇ ਲੋਕ ਸਾਡੇ ਮਰੇ ਉਹਨਾਂ ਵਾਸਤੇ ਕੀ ਕੀਤਾ सबसे पहले आवाज उठाने वाला जो भैया था ਨਹੀਂ ਸੱਤਾ ਚ 4 ਸਾਲ ਸੁੱਖ ਵੀ ਤੁਸੀਂ ਭੋਗਿਆ ਕੀ ਲਾਲਚ ਪੈ ਗਿਆ ਕੀ ਲਾਲਚ ਪੈ ਗਿਆ ਸੀ ਇਹਨੂੰ ਪਾਸੇ ਲੈ ਕੇ ਜਾ ਇਹਨੂੰ ਪਾਸੇ ਲੈ ਕੇ ਜਾ मैं तो डट के भाजपा के खिलाफ था कहीं मेरी एक स्टेटमेंट भाजपा के पक्ष में हो तो बताओ ਫਿਰ ਆਪਾਂ ਸਾਥ ਕਾਹ ਤੋਂ ਦਿੱਤਾ 4 ਸਾਲ ਇਹੋ ਜਿਹਾ ਕਿਹੜਾ ਲਾਲਚ ਸੀ ਆਪਾਂ ਨੂੰ ਵੀ ਜਿਹੜਾ ਆਪਾਂ ਨੂੰ ਉਹਨਾਂ ਦੇ ਨਾਲ ਬਹਿਣਾ ਪੈ मैं ਗਿਆ तो शुरू से विरोध हूँ आज भी विरोध कर रहा हूँ ਅੱਜ ਕਰ ਰਹੇ ਹੋ ਅੱਜ ਭਾਈ ਸਾਹਿਬ ਉਹਨਾਂ ਨੇ ਗਾਲਾਂ ਨਾਰੇ ਲਾਓ ਤੁਸੀਂ ਉਹਨਾਂ ਦੇ ਹੁਣ ਮੰਡਲ ਤੋੜਦਾ ਤੁਸੀਂ ਤਾਂ ਵਿਰੋਧ ਕਰ ਰਹੇ ਹੋ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਤੁਸੀਂ ਭਾਜਪਾ ਦੇ ਖਿਲਾਫ ਚੋਣਾਂ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਮੇਰੇ ਭਾਜਪਾ ਖਿਲਾਫ ਠੀਕ ਹੈ हर एक बार मान सत्कार होता चाहे तो दफ्तर के कोई नहीं है अब मैं कोई अपशब्द बोलिया मैं कोई अपशब्द ये बता मैं अपशब्द तू ये बता अब तू ये बता कि कैसा क्या फैसला करवाएगा मेरे से आप ਨਹੀਂ ਅਸੀਂ ਤਾਂ ਪੁੱਛਦੇ ਆਂ ਜੀ ਤੁਹਾਨੂੰ ਸਰਕਾਰ ਚ ਪਾਇਆ ਤੁਸੀਂ ਸੜਕਾਂ ਹੀ ਪੱਟੀਆਂ ਉਹਨਾਂ ਨਾਲ ਰਲ ਕੇ ਜੇ ਫੇਰ ਕਿਤੇ ਲੋਕਾਂ ਨੇ ਗਲਤੀ ਕਰ ਲਈ ਫੇਰ ਤੁਸੀਂ ਉਹਨਾਂ ਨਾਲ ਹੀ ਜਾਓਗੇ ਤੇ ਸਾਡੇ ਤੇ ਗੋਲੀਆਂ ਚਲਾ ਕੇ ਮਾਰੋਗੇ ना ਸਾਨੂੰ तो पहले मैं रला और ना बाद में रलूं मैं बीजेपी के खिलाफ था ये कैमरा रहा आज भी खिलाफ और कल भी खिलाफ ਨਹੀਂ ਇਹ ਤਾਂ ਮੀਡੀਆ ਇਹ ਤਾਂ ਸਭ ਦਾ ਸਾਂਝਾ ਹੈ ਤੁਹਾਡੀ ਗੱਲ ਵੀ ਬਚਾਊਗਾ ਸਾਡੀ ਵੀ ਬਚਾਊਗਾ ਤੁਸੀਂ ਇਹ ਗੱਲ ਕਿਵੇਂ ਖਿਲਾਫ ਵਾਲੀ ਕਿਹੜੀ ਗੱਲ ਸੀਗੀ ਉਹਨਾਂ ਦੇ ਇਹ ਤਾਂ ਦੱਸੋ मैं तो डट के खिलाफ था मैं तो जिस दिन तुम्हारा आंदोलन हुआ ਤੁਸੀਂ ਬੈਰੀਕੇਡ ਖਿਲਾਉਣ ਕਿਉਂ ਨਹੀਂ ਆਏ ਦੁਸ਼ਮਣ ਅੱਡ ਹੈ ਕਿ ਬੈਰੀਕੇਡ ਖਿਲਾਉਣ ਕਿਉਂ ਨਹੀਂ ਆਏ ਡੱਬਲ ਚ ਤੇ ਦੁਸ਼ਮਣ ਅੱਡ ਹੈ ਦੋਨੋਂ कोई अड नहीं है कोई अड नहीं है ਮਤਲਬ ਵੀ ਦੁਸ਼ਮਣ ਨਾਲ ਹੈ ਦਿਗਵਿਜੇ ਭਾਜਪਾ ਨਾਲ ਕਦੇ ਹੈ ਨਹੀਂ ਸੀ मैं तो कभी भी नहीं था ਦੁਸ਼ਮਣ ਸੀਗਾ ਦੁਸ਼ਮਣ ਵੀ ਹੈ ਨਹੀਂ ਸੀ ਮੈਡਮ ਨੈਣਾ ਚਟਾਲਾ ਸੀਗੇ कोई साथ नहीं ਡਾਕਟਰ ਆਲਾ ਸਿੰਘ ਸੀ ਹੁਣ ਹੈ ਕਿ ਫੇਰ ਵੋਟਾਂ ਲੈ ਲਓ ਫੇਰ ਕਿਹੋ ਸੀ ਉਹ ਕੰਮ ਗਿਆ ਕਰਦੇ ਆ ਤੁਸੀਂ ਸਾਡੇ ਪਿੰਡਾਂ ਚ ਉਹਨੂੰ ਰਹਿਣ ਦਿਓ ਜਿਹੜੇ ਕੰਮ ਤੁਸੀਂ ਪਹਿਲਾਂ ਕਰਤੇ ਅਸੀਂ ਉਹਨਾਂ ਤੋਂ ਪਹਿਲਾਂ ਗਦਗਦ ਹੋ ਸਾਨੂੰ ਹੋਰ ਤੁਹਾਡੇ ਪਿਤਾ ਜੀ ਦੇ ਬਿਆਨ ਨੇ ਉਹ किसान आंदोलन आपके पापा ने बताया किसान आंदोलन बीमारी थी ਉਹਨਾਂ ਦੇ बीमारी थी कि ਅਸੀਂ एक बीमारी ਅਸੀਂ बीमारी है ਅਸੀਂ ਬਿਮਾਰੀ ਹੈ ਆਪਦਾ ਤੁਸੀਂ ਕੈਂਡੀਡੇਟ ਬਣਾ ਲਓ ਅਸੀਂ ਨਾਲ ਨੂੰ ਕਹਿੰਦੇ ਅਸੀਂ ਕਿਉਂ ਇਲੈਕਸ਼ਨ ਲੜ ਗਏ ਅਸੀਂ ਤਾਂ ਇਹ ਕਹਿੰਦੇ ਆ ਸਾਨੂੰ ਇਹਨਾਂ ਨਾਲ ਗੱਲ ਗੱਲ ਸੁਣਾ ਸਾਨੂੰ ਇੱਕ ਮਿੰਟ ਪੰਚ ਕੋਲੇ ਛੋਟੇ ਡਾਂਗਾ ਨਹੀਂ ਮਾਰੀਆਂ ਪੰਚ ਕੋਲੇ ਤੂੰ ਸਰਪੰਚਾਂ ਮੌਕੇ ਦਾ ਤੇਰੇ ਡਾਂਗਾ ਨਹੀਂ ਮਾਰੀਆਂ ਮੈਂ ਨਾਲ ਸੀ ਕੁੱਤੇ ਨਹੀਂ ਤੁਹਾਨੂੰ ਪੰਚ ਕੋਲੇ ਕੁੱਤੇ ਨਹੀਂ ਤੁਹਾਨੂੰ ਇਹ ਮੌਜੂਦਾ ਸਰਕਾਰ ਦਾ ਭਾਈਵਾਲ ਸੀ ਸਰਪੰਚ ਤੁਸੀਂ ਵੀ ਸੀ ਸਾਡਾ ਗੱਲ ਸਾਡੇ ਪਿੰਡ ਸਾਡੇ ਪਿੰਡ ਮੇਰਾ ਗਿਆ बीजेपी मुर्दाबाद बीजेपी मुर्दाबाद बीजेपी मुर्दाबाद किसानां दे कातल मुर्दाबाद किसानां दे कातल मुर्दाबाद किसानां दे कातल मुर्दाबाद बीजेपी मुर्दाबाद मुर्दाबाद
मुर्दाबाद मुर्दाबाद बीजेपी मुर्दाबाद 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 कातल मुर्दाबाद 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 ਇਹਨਾਂ ਨੇ ਕਿਹਾ ਕਿਸਾਨ ਅੰਦੋਲਨ ਇੱਕ ਬਿਮਾਰੀ ਸੀ ਇਹਨਾਂ ਦੇ ਪਾਪਾ ਜੀ ਨੇ ਖੁਦ ਫਾਦਰ ਸਾਹਿਬ ਨੇ ਤੁਸੀਂ ਸਰਪੰਚਾਂ ਦੇ ਡਾਂਗਾ ਪਈਆਂ ਤੁਹਾਡੇ ਵੀ ਪੰਜ ਕੋਲੇ ਲੀੜੇ ਮਾਰੇ ਗਏ ਆ ਡਾਂਗਾ ਮਾਰ ਗਏ ਸਾਡਾ ਡਾਂਗਾ ਹੋਈ ਹੈ ਇਹ ਵੀ ਕੁਛ ਨਹੀਂ ਅਸੀਂ ਤਾਂ ਗੱਲਾਂ ਬਾਤਾਂ ਹੀ ਕਰ ਰਹੇ ਹਾਂ ਸਾਡੇ 4 ਸਾਲ ਹੋ ਗਏ ਸੜਕਾਂ ਤੇ ਬਹਿ ਕੇ ਰਾਤਾਂ ਕੱਟ 4 ਸਾਲਾਂ ਸਾਡੇ ਇੱਕ ਜਣਾ ਦੀ ਨਹੀਂ ਹੈਗੇ ਜਨਤਾ ਪਾਰਟੀ ਮੁਰਦਾਬਾਦ ਹੋ ਜੇ ਅਸੀਂ ਕਿਸਾਨ ਆ ਬਈ ਨਾ ਇੱਕ ਮਿੰਟ ਤੁਸੀਂ ਮੁਰਦਾਬਾਦ ਮੁਰਦਾਬਾਦ ਕਹੋ ਅਸੀਂ ਸਾਥ ਦਿੱਤਾ ਯਾਰ ਕਮਾਲ ਕਰੀਏ ਕਿਉਂ ਨਾ ਸੀ ਆਖਿਆ ਨਹੀਂ ਤੁਸੀਂ ਕਿਹਾ ਨਹੀਂ ਤੁਸੀਂ ਉਹ ਡਾਂਗਾ ਖਾਂਦੀਆਂ ਪੰਚਕੂਲੇ ਇਹਨੂੰ ਫੈਕਟਰੀ ਤੋਂ ਨਿਕਾਲਦਾ ਫੈਕਟਰੀ ਤੋਂ ਨਿਕਾਲਦਾ ਕਿੰਨੇ ਤਰੀਕੇ ਮੇਰੇ ਕੋਲੇ ਤੂੰ ਕੀ ਬੋਲਣ ਨੂੰ ਮਰਦਾ ਪੈਸੇ ਨਹੀਂ ਲੋਕਾਂ ਨੂੰ ਤਾਂ ਤੇਰਾ ਪੰਜਾਬ ਦਾ ਲੋੜ ਨਹੀਂ ਲੱਗ ਰਿਹਾ ਉਹਨਾਂ ਨੂੰ ਤਾਂ ਸਾਰੇ ਕਿਸਾਨਾਂ ਨੇ ਇੱਕ ਮਿੰਟ ਅਸੀਂ ਕਿਸਾਨ ਹੈਗੇ ਜੀ ਬਹਿ ਜਾਓ ਆਰਾਮ ਨਾਲ ਗੱਲ ਕਰ ਲਓ ਤੁਸੀਂ ਪਹਿਲਾ ਅੰਦੋਲਨ ਭੁਗਤਿਆ ਹੱਡਾਂ ਤੇ ਹੰਡਾਇਆ ਤੁਸੀਂ ਬੈਠੇ ਤੁਹਾਡੇ ਡਾਂਗਾ ਪੈਂਦੀਆਂ ਬਹੁਤ ਪੰਗਾ ਬਹੁਤ 4 ਸਾਲ ਖਾਧੀਆਂ ਦੂਜੇ ਅੰਦੋਲਨ 'ਚ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ ਕੁਝ ਬੋਲਣ ਦੀ ਲੋੜ ਨਹੀਂ ਇੱਥੇ ਬੈਠ ਜਾਓ ਇਹਨਾਂ ਕੋਲੇ ਬਹੁਤ ਪਾਵਰ ਅੱਜ ਵੀ ਗਨ ਮੈਣਾ ਆਪਾਂ ਨੂੰ ਕੁੱਟ ਕੇ ਪਾਸੇ ਕਰ ਦਿੰਦੇ ਕੰਡਿਆਂ ਦੀ ਤਾਰਾਂ ਲਾ ਦੇਣਗੇ ਅੱਜ ਆਪਣੇ ਬੈਰੀਕੇਡ ਆ ਇਹ ਆਪਣੇ ਕੰਡਿਆਂ ਦੀ ਤਾਰ ਪਹਿਲੀ ਵਾਈ ਇੱਥੇ ਕਿਸੇ ਨੇ ਵਾਈ ਹੈ ਗੋਲੀਆਂ ਮਾਰ ਕੇ ਕਿਸੇ ਦੇ ਬੈਠੀ ਹੈ ਬਹਿ ਜਾਓ ਨਾ ਕੋਈ ਨਾ ਦਿਗਵਿਜੇ ਨੇ ਪਹਿਲਾਂ ਮਰਵਾਈਆਂ ਸੀ ਨਾ ਹੁਣ ਮਰਵਾਉਂਗੇ ਜੇ ਤੁਸੀਂ ਕਿਸਾਨ ਹੋ ਜੇ ਅਸੀਂ ਕਿਸਾਨ ਆ ਜਿੰਨਾ ਤੁਸੀਂ ਸਹਿਯੋਗ ਕੀਤਾ ਉਹਨਾਂ ਅਸੀਂ ਕੀਤਾ ਕਿਸਾਨ ਅੰਦੋਲਨ ਚ ਸਹਿਯੋਗ ਜੇਜੇਪੀ ਸੀਗੀ ਨਾ ਟੋਟਲੀ ਪੋਲੀਟੀਕਲ ਪ੍ਰੋਪਗੈਂਡਾ ਤੇ ਚੱਲ ਰਹੀ ਟੋਟਲੀ ਪੋਲੀਟੀਕਲ ਪ੍ਰੋਪਗੈਂਡਾ ਚੱਲ ਮੈਂ ਤੁਹਾਡੇ ਸਾਥੀਆਂ ਨਾਲ ਆਪਣੇ ਸਾਥੀਆਂ ਨਾਲ ਜਾਣਦਾ ਸਾਡੇ बीजेपी के साथ अगर हम खड़े हुए तो उसके लिए मैं माफी चाहता हूँ हम इस बात को करा देंगे बस ठीक है आगे नहीं करेंगे ਨਹੀਂ ਇਹਦਾ ਸਾਨੂੰ ਕੀ ਭਰੋਸਾ मेरे पे भरोसा करने मेरे पे भरोसा करने ਨਹੀਂ ਪਹਿਲਾਂ ਵੀ ਤੁਹਾਡੇ ਤੇ ਭਰੋਸਾ ਕਰਕੇ ਤੁਹਾਨੂੰ 10 ਸੀਟਾਂ ਦਿੱਤੀਆਂ ਤੁਹਾਨੂੰ 10 ਸੀਟਾਂ मेरे को किया क्या मेरे को अच्छा दुष्यंत बगाना अच्छा मुझे एक बात बताओ नहीं एक पुरानी थोड़ा सुन मेरी बात एक तो गर्म होके बात ਨਾ ਗਰਮ ਹੋ ਗਿਆ ਅਸੀਂ ਗੱਲ ਸਾਡੇ ਗਰਮ ਹੁੰਦੇ ਸੀ ਅਸੀਂ ਸਾਰਿਆਂ ਨੂੰ ਰੋਕਿਆ ਵੀ ਅਸੀਂ ਗੱਲ ਕਰ ਰਹੇ ਹਾਂ ਅਸੀਂ ਗੱਲ ਕਰ ਰਹੇ ਹਾਂ और रुक जा रो वाले टाइम मुझे पता है रुक जा ਨਹੀਂ ਨਹੀਂ ਇੱਕ ਮਿੰਟ ਉਹ ਵੀ ਸਾਡਾ ਸਾਥੀ ਆ ਫਿਰ ਤੁਸੀਂ ਧਮਕਾਉਣੇ ਹੋ ਮਤਲਬ ਧਮਕਾਉਣੇ ਹੋ ਤੁਸੀਂ ਸਾਨੂੰ तुम हमारे ਗੱਲ ਕਰ ਰਹੇ ਹਾਂ ਫਿਰ ਉਹ ਧਮਕਾਉਣੇ ਹੋ ਤੁਸੀਂ ਸਾਨੂੰ वो बदतमीजी कर रहा है ਕੋਈ ਨਹੀਂ ਕਰਦਾ ਮੰਨੋ ਤੁਸੀਂ ਇੱਕ ਮਿੰਟ ਖੜ ਜਾਓ ਜਿਹੜੇ ਬਦਤਮੀਜ਼ੀ ਕਰ परिवार का कोई बीजेपी में गया कहाँ बीजेपी में गए कौन गया बीजेपी 4 साल बीजेपी में शामिल नहीं हुए गठबंधन काम के लिए गए थे लोगों के काम के लिए 1% आरक्षण लागू कराया महिला को 50% आरक्षण दिया 8% बैकवर्ड को आरक्षण दिया
सारी फसल मंडी जो है ना किसान की खरीदी नहीं बिक रही। ਕੋਈ ਨਹੀਂ ਕਿਤੇ ਨਹੀਂ ਵਿਕ ਰਹੀ ਜੀ ਕੱਪ ਵਾਲੀ ਮੰਡੀ ਦੇ ਵਿੱਚ ਸਰੋਂ ਦੀਆਂ ਲੱਸੀਆਂ ਲੱਗਣਗੀਆਂ ਜੀ ਸੰਵਿਧਾਨਿਕ ਅਧਿਕਾਰ ਹੈਗਾ ਕਿ ਨਹੀਂ? ਸਾਡੇ ਕੋਲ ਸੰਵਿਧਾਨਿਕ ਅਧਿਕਾਰ ਹੈ। ਸਾਨੂੰ ਦਿੱਲੀ ਜਾਣ ਤੋਂ ਕਿਉਂ ਰੋਕਿਆ? ਕਿਆ ਰੋਕੇਗਾ ਪੱਥਰ ਲਾਏਗੇ मैंने सबसे ज्यादा कही थी तुम्हारी बात, हक से कही थी। ਸਾਨੂੰ ਜਾਣ मेरा ही विरोध करो। ਨਾ ਵਿਰੋਧ ਕੌਣ ਕਰ ਰਿਹਾ? ਮੈਂ ਤੁਸੀਂ ਇਹਨੂੰ ਵਿਰੋਧ ਮੰਨਦੇ ਹੋ? ਤੁਸੀਂ ਗੱਲ ਕਰਨ ਨੂੰ ਵਿਰੋਧ ਮੰਨਦੇ ਹੋ? ਅਸੀਂ ਵਿਰੋਧ ਤਾਂ ਨਹੀਂ ਕੀਤਾ। सबसे ज्यादा मैं तो लंगर सेवा तुम्हारी ਆਵਾਜ਼ ਉਠਾਈ। ਇੱਕ ਮਿੰਟ ਦੇਖੋ ਚੌਧਰੀ ਤੁਸੀਂ ਮੇਰੀ ਗੱਲ ਸੁਣੋ ਤੁਸੀਂ ਸਾਡੇ ਏਰੀਏ ਦੇ ਹੋ ਕਿੱਥੇ ਜਾਓਗੇ सेवा करके आया हूँ वहाँ पे। ਤੁਸੀਂ ਸਾਡੇ ਏਰੀਏ ਦੇ ਹੋ ਸਾਡੇ ਜਿਹੜੇ ਲੋਕ ਮਰੇ ਆ ਉਹਨਾਂ ਵਾਸਤੇ ਕੀ ਕੀਤਾ? ਜਿਹੜੇ ਲੋਕ ਸਾਡੇ ਮਰੇ ਆ ਉਹਨਾਂ ਵਾਸਤੇ ਕੀ ਕੀਤਾ? सबसे पहले आवाज उठाने वाला जो भैया था। ਨਹੀਂ ਸੰਤਾ ਚ 4 ਸਾਲ ਸੁੱਖ ਵੀ ਤੁਸੀਂ ਭੋਗਿਆ। ਕੀ ਲਾਲਚ ਪੈ ਗਿਆ? ਕੀ ਲਾਲਚ ਪੈ ਗਿਆ ਸੀ? ਇਹਨੂੰ ਪਾਸੇ ਲੈ ਕੇ ਜਾ, ਇਹਨੂੰ ਪਾਸੇ ਲੈ ਕੇ ਜਾ। मैं तो डट के भाजपा के खिलाफ था। कहीं मेरी एक स्टेटमेंट भाजपा के पक्ष में हो तो बताओ। ਫਿਰ ਆਪਾਂ ਸਾਥ ਕਾਹ ਤੋਂ ਦਿੱਤਾ 4 ਸਾਲ ਇਹਨਾਂ ਦਾ? ਇਹੋ ਜਿਹਾ ਕਿਹੜਾ ਲਾਲਚ ਸੀ ਆਪਾਂ ਨੂੰ ਵੀ ਜਿਹੜਾ ਆਪਾਂ ਨੂੰ ਉਹਨਾਂ ਦੇ ਨਾਲ ਬਹਿਣਾ ਪੈ मैं ਗਿਆ? तो शुरू से विरोध हूँ, आज भी विरोध करूँगा। ਅੱਜ ਕਰ ਰਹੇ ਹੋ? ਅੱਜ ਭਾਈ ਸਾਹਿਬ ਉਹਨਾਂ ਨੇ ਕਾਲਾ ਨਾਰੇ ਲਾਓ ਤੁਸੀਂ ਉਹਨਾਂ ਦੇ ਹੁਣ ਤੋੜਦਾ, ਅੱਜ ਤੁਸੀਂ ਤਾਂ ਵਿਰੋਧ ਕਰ ਰਹੇ ਹੋ। ਮੋਦੀ ਮੁਰਦਾਬਾਦ ਦੇ ਨਾਰੇ ਲਾਓ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਤੁਸੀਂ ਭਾਜਪਾ ਦੇ ਖਿਲਾਫ ਚੁਣਾ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਮੇਰੇ ਭਾਜਪਾ ਖਿਲਾਫ ਠੀਕ ਹੈ। हर एक बार मान सत्कार होता चाहे तो दफ्तर के कोई नहीं है। अब तो ਮੈਂ ਕੋਈ ਅਪਸ਼ਬਦ ਬੋਲਿਆ? मैं कोई अपशब्द तू ये बता, मैं अपशब्द तू ये बता, अब तू ये बता कि कैसा क्या फैसला करवाएगा मेरे से आप? ਨਹੀਂ ਅਸੀਂ ਤਾਂ ਪੁੱਛਦੇ ਹਾਂ ਜੀ ਤੁਹਾਨੂੰ ਸਰਕਾਰ ਚ ਪਾਇਆ ਤੁਸੀਂ ਸੜਕਾਂ ਹੀ ਪੱਟੀਆਂ ਉਹਨਾਂ ਨਾਲ ਰਲ ਕੇ ਸੀ। ਜੇ ਫੇਰ ਕਿਤੇ ਲੋਕਾਂ ਨੇ ਗਲਤੀ ਕਰ ਲਈ ਫੇਰ ਤੁਸੀਂ ਉਹਨਾਂ ਨਾਲ ਹੀ ਜਾਓਗੇ ਤੇ ਸਾਡੇ ਤੇ ਗੋਲੀਆਂ ਚਲਾ ਕੇ ਮਾਰੋਗੇ ना ਸਾਨੂੰ। तो पहले मैं रला और ना बाद में रलूं। मैं बीजेपी के खिलाफ था, ये कैमरा रहा, आज भी खिलाफ और कल भी खिलाफ। ਨਹੀਂ ਇਹ ਤਾਂ ਮੀਡੀਆ ਇਹ ਤਾਂ ਸਭ ਦਾ ਸਾਂਝਾ ਹੈ। ਤੁਹਾਡੀ ਗੱਲ ਵੀ ਬਚਾਊਗਾ ਸਾਡੀ ਵੀ ਬਚਾਊਗਾ। ਤੁਸੀਂ ਇਹ ਗੱਲ ਕਿਵੇਂ ਖਿਲਾਫ ਵਾਲੀ ਕਿਹੜੀ ਗੱਲ ਸੀਗੀ ਉਹਨਾਂ ਦੇ ਇਹ ਤਾਂ ਦੱਸੋ। मैं तो डट के खिलाफ था। मैं तो जिस दिन तुम्हारा आंदोलन हुआ ਤੁਸੀਂ ਬੈਰੀਕੇਡ ਖਿਲਾਉਣ ਕਿਉਂ ਨਹੀਂ ਆਏ ਬੈਰੀਕੇਡ ਖਿਲਾਉਣ ਕਿਉਂ ਨਹੀਂ ਆਏ ਡੱਬੜੀ ਚ ਦੁਸ਼ੰਤ ਆਟਾ ਦੋਨੋਂ कोई अड नहीं है, कोई अड नहीं है। ਮਤਲਬ ਵੀ ਦੁਸ਼ੰਤ ਨਾਲ ਹੈ ਦਿਗਵਿਜੇ ਭਾਜਪਾ ਨਾਲ ਕਦੇ ਹੈ ਨਹੀਂ ਸੀ। मैं तो कभी भी नहीं था। ਦੁਸ਼ੰਤ ਸੀਗਾ ਦੁਸ਼ੰਤ ਵੀ ਹੈ ਨਹੀਂ ਸੀ। ਮੈਡਮ ਨੈਣਾ ਚਟਾਲਾ ਸੀਗੇ। कोई साथ नहीं। ਡਾਕਟਰ ਆਨੰਦ ਸਿੰਘ ਸੀ ਹੁਣ ਹੈਗਾ ਕਿ ਫੇਰ ਵੋਟਾਂ ਲੈ ਲਓ ਫੇਰ ਕਹਿੰਦੇ ਸੀ ਦੋਨੋਂ ਕੰਮ ਗਿਆ ਕਰਦੇ ਆ ਤੁਸੀਂ ਸਾਡੇ ਪਿੰਡਾਂ ਚ ਉਹਨੂੰ ਰਹਿਣ ਦਿਓ। ਜਿਹੜੇ ਕੰਮ ਤੁਸੀਂ ਪਹਿਲਾਂ ਕਰਤੇ ਅਸੀਂ ਉਹਨਾਂ ਤੋਂ ਪਹਿਲਾਂ ਗਦਗਦ ਹੋ ਸਾਨੂੰ ਹੋਰ ਤੁਹਾਡੇ ਪਿਤਾ ਜੀ ਦੇ ਬਿਆਨ ਨੇ ਉਹ किसान आंदोलन आपके पापा ने बताया किसान आंदोलन बीमारी थी बीमारी थी एक बीमारी ਅਸੀਂ ਬਿਮਾਰੀ ਆ ਅਸੀਂ ਬਿਮਾਰੀ ਆਪਦਾ ਤੁਸੀਂ ਕੈਂਡੀਡੇਟ ਖਿਲਾ ਲਓ ਅਸੀਂ ਨਾ ਨੂੰ ਕਹਿੰਦੇ ਅਸੀਂ ਕਿਉਂ ਇਲੈਕਸ਼ਨ ਲੜ ਗਏ ਅਸੀਂ ਤਾਂ ਕਹਿੰਦੇ ਸਾਨੂੰ ਇਹਨਾਂ ਨਾਲ ਗੱਲ ਸੁਣ ਇੱਕ ਮਿੰਟ ਪੰਚ ਕੋਲੇ ਛੋਟੇ ਡਾਂਗਾ ਨਹੀਂ ਮਾਰੀਆਂ ਪੰਚ ਕੋਲੇ ਤੂੰ ਸਰਪੰਚਾਂ ਮੌਕੇ ਦਾ ਤੇਰੇ ਡਾਂਗਾ ਨਹੀਂ ਮਾਰੀਆਂ ਮੈਂ ਨਾਲ ਸੀ ਕੁੱਤੇ ਨਹੀਂ ਤੁਹਾਨੂੰ ਪੰਚ ਕੋਲੇ ਕੁੱਤੇ ਨਹੀਂ ਤੁਹਾਨੂੰ ਇਹ ਮੌਜੂਦਾ ਸਰਕਾਰ ਦਾ ਭਾਈਵਾਲ ਸੀ ਸਰਪੰਚ ਤੁਸੀਂ ਵੀ ਸੀ ਮੇਰਾ ਬੀਜੇਪੀ ਮੁਰਦਾਬਾਦ ਬੀਜੇਪੀ ਮੁਰਦਾਬਾਦ ਬੀਜੇਪੀ ਮੁਰਦਾਬਾਦ ਕਿਸਾਨਾਂ ਦੇ ਕਾਤਲ ਮੁਰਦਾਬਾਦ ਕਿਸਾਨਾਂ ਦੇ ਕਾਤਲ ਮੁਰਦਾਬਾਦ ਕਿਸਾਨਾਂ ਦੇ ਕਾਤਲ ਮੁਰਦਾਬਾਦ ਬੀਜੇਪੀ ਮੁਰਦਾਬਾਦ ਬੀਜੇਪੀ ਮੁਰਦਾਬਾਦ ਓਏ ਚੁੱਪ ਕਰਨ ਦੇ ਕਾਤਲ ਮੁਰਦਾਬਾਦ ਇਹਨਾਂ ਨੇ ਕਿਹਾ
ਕਿਸਾਨ ਅੰਦੋਲਨ ਇੱਕ ਬਿਮਾਰੀ ਸੀ ਇਹਨਾਂ ਦੇ ਪਾਪਾ ਜੀ ਨੇ ਖੁਦ ਫਾਦਰ ਸਾਹਿਬ ਨੇ। ਜੇ ਤੁਸੀਂ ਸਰਪੰਚਾਂ ਦਾ ਡਾਂਗਾ ਪਈਆਂ ਤੁਹਾਡੇ ਵੀ ਪੰਜ ਕੋਲੇ ਸਾਡੇ ਲੀੜੇ ਪਾੜੇ ਗਏ ਆ ਡਾਂਗਾ ਮਾਰ ਕੇ ਸਾਡਾ ਡਾਂਗਾ ਹੋਈ ਹੈ ਇਹ ਵੀ ਕੁਛ ਨਹੀਂ ਅਸੀਂ ਤਾਂ ਗੱਲਾਂ ਬਾਤਾਂ ਹੀ ਕਰ ਰਹੇ ਸਾਡੇ 4 ਸਾਲ ਹੋ ਗਏ ਸੜਕਾਂ ਤੇ ਬਹਿ ਕੇ ਰਾਤਾਂ ਕੱਟ 4 ਸਾਲ ਹੈ ਸਾਡੇ ਇੱਕ ਜਣਾ ਦੀ ਨਹੀਂ ਹੈਗੇ ਜਨਤਾ ਪਾਰਟੀ ਦੇ ਮੁਰਦਾਬਾਦ ਹੋ ਜੇ ਅਸੀਂ ਕਹਾਣ ਬਈ ਨਾ ਇੱਕ ਮਿੰਟ ਕਿੱਧਰ ਹੈਗੇ ਨਾ ਤੁਸੀਂ ਆਖੋ ਮੁਰਦਾਬਾਦ ਕਹੋ ਅਸੀਂ ਸਾਥ ਦਿੱਤਾ ਅਸੀਂ ਕਿਉਂ ਨਾ ਸੀ ਆਖਿਆ ਨਹੀਂ ਤੁਸੀਂ ਕਿਹਾ ਨਹੀਂ ਤੁਸੀਂ ਉਹ ਡਾਂਗਾ ਖਾਂਦੀਆਂ ਪੰਚ ਕੋਲੇ ਫੈਕਟਰੀ ਧਮਕਾਉਂਦਾ ਫੈਕਟਰੀ ਧਮਕਾਉਂਦਾ ਮੇਰੇ ਕੋਲੇ ਤੂੰ ਕੀ ਬੋਲਣ ਨੂੰ ਮਰਦਾ ਪੈਸੇ ਦੀ ਗੱਲ ਨਹੀਂ ਕਰ ਲੋਕਾਂ ਨੂੰ ਧਮਕੀ ਦਿੰਦਾ ਤੇਰਾ ਪੰਜਾਬ ਦਾ ਲੋੜ ਨਹੀਂ ਲੱਗ ਰਿਹਾ ਅਸੀਂ ਬੋਲਣ ਨੂੰ ਤੰਗ ਸਾਰੇ ਇਹਨਾਂ ਨੇ ਇੱਕ ਮਿੰਟ ਅਸੀਂ ਕਹਿੰਦੇ ਕਿ ਬਹਿ ਜਾਓ ਆਰਾਮ ਨਾਲ ਗੱਲ ਕਰ ਲਓ ਤੁਸੀਂ ਪਹਿਲਾ ਅੰਦੋਲਨ ਭੁਗਤਿਆ ਹੱਡਾ ਤੇ ਹੰਡਾਇਆ ਤੁਸੀਂ ਬੈਠੇ ਤੁਹਾਡੇ ਡਾਂਗਾ ਪੈਂਦੀਆਂ ਬਹੁਤ ਪਈਆਂ ਬਹੁਤ 4 ਸਾਲ ਖਾਧੀਆਂ ਦੂਜੇ ਅੰਦੋਲਨ 'ਚ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ ਕੁਝ ਬੋਲਣ ਦੀ ਲੋੜ ਨਹੀਂ ਇੱਥੇ ਬੈਠ ਜਾਓ ਇਹਨਾਂ ਕੋਲੇ ਬਹੁਤ ਪਾਵਰ ਅੱਜ ਵੀ ਗਨ ਮੈਣਾ ਆਪਾਂ ਨੂੰ ਕੁੱਟ ਕੇ ਪਾਸੇ ਕਰ ਦਿੰਦੇ ਕੰਡਿਆਂ ਦੀ ਤਾਰਾਂ ਲਾ ਦੇ ਅੱਜ ਆਪਣੇ ਬੈਰੀਕੇਡ ਆ ਇਹ ਆਪਣੇ ਕੰਡੇ ਵੀ ਤਾਂ ਪਹਿਲੀ ਵਾਈ ਇੱਥੇ ਕਿਸੇ ਨੇ ਵਾਈ ਹੈ ਗੋਲੀਆਂ ਮਾਰ ਕੇ ਕਿਸੇ ਦੇ ਬੈਠੀ ਆ ਬਹਿ ਜਾਓ ਨਾ ਗੋਲੀਆਂ ਦਿਗਵਿਜੇ ਨੇ ਪਹਿਲਾਂ ਮਰਵਾਈਆਂ ਸੀ ਨਾ ਹੁਣ ਮਰਵਾਉਣਗੇ ਜੇ ਤੁਸੀਂ ਕਿਸਾਨ ਹੋ ਜੇ ਅਸੀਂ ਕਿਸਾਨ ਆ ਜਿੰਨਾ ਤੁਸੀਂ ਸਹਿਯੋਗ ਕੀਤਾ ਉਹਨਾਂ ਅਸੀਂ ਕੀਤਾ ਕਿਸਾਨ ਅੰਦੋਲਨ ਚ ਸਹਿਯੋਗ ਜੇਜੇਪੀ ਸੀਗੀ ਨਾ ਟੋਟਲੀ ਪੋਲੀਟੀਕਲ ਪ੍ਰੋਪਗੈਂਡਾ ਤੇ ਚੱਲ ਰਹੀ ਟੋਟਲੀ ਪੋਲੀਟੀਕਲ ਪ੍ਰੋਪਗੈਂਡਾ ਚੱਲ बीजेपी के साथ अगर हम खड़े हुए तो उसके लिए मैं माफी मांगता हूँ। हम इस बात में नाराज हैं बस ठीक है आगे नहीं करेंगे ਨਹੀਂ ਇਹਦਾ ਸਾਨੂੰ ਕੀ ਭਰੋਸਾ मेरे पे भरोसा करने मेरे पे भरोसा करने ਨਹੀਂ ਪਹਿਲਾਂ ਵੀ ਤੁਹਾਡੇ ਤੇ ਭਰੋਸਾ ਕਰਕੇ ਤੁਹਾਨੂੰ 10 ਸੀਟਾਂ ਦਿੱਤੀਆਂ ਤੁਹਾਨੂੰ 10 ਸੀਟਾਂ मेरे को किया क्या मेरे को किया अच्छा दुष्यंत मकान अच्छा मुझे एक बात बताओ नहीं एक पुरानी थोड़ा सुन मेरी बात एक तो गर्म होके बात ਨਾ ਗਰਮ ਹੋ ਗਿਆ ਅਸੀਂ ਗੱਲ ਜਿਹੜੇ ਗਰਮ ਹੁੰਦੇ ਅਸੀਂ ਸਾਰਿਆਂ ਨੂੰ ਰੋਕਿਆ ਵੀ ਅਸੀਂ ਗੱਲ ਕਰ ਰਹੇ ਹਾਂ और रुक जा रोब आने टाइम मुझे पता है रुक जा ਨਹੀਂ ਇੱਕ ਮਿੰਟ ਉਹ ਵੀ ਸਾਡਾ ਸਾਥੀ ਆ ਫਿਰ ਤੁਸੀਂ ਧਮਕਾਉਣੇ ਮਤਲਬ तुम हमारे ਗੱਲ ਕਰ ਰਹੇ ਆ ਫਿਰ ਉਹ ਧਮਕਾਉਣੇ ਹੋ ਤੁਸੀਂ ਸਾਨੂੰ वो बदतमीजी कर रहे हैं ਕੋਈ ਨਹੀਂ ਕਰਦਾ ਇੱਕ ਮਿੰਟ ਖੜ ਜਾਓ ਬਦਤਮੀਜ਼ੀ परिवार का बीजेपी में गया बीजेपी में गए कौन गया बीजेपी 4 साल बीजेपी में शामिल नहीं हुए गठबंधन काम के लिए गए थे लोगों के काम के लिए 1% आरक्षण लागू कराया महिला को 50% आरक्षण दिया 8% बैकवर्ड को आरक्षण दिया सारी फसल मंडी जो है ना किसान की खरीदी नहीं बिक रही ਕੋਈ ਨਹੀਂ ਕਿਤੇ ਨਹੀਂ ਵਿਕ ਰਹੀ ਜੀ ਵਾਲੀ ਮੰਡੀ ਦੇ ਵਿੱਚ ਸਰੋਂ ਦੀਆਂ ਲੱਸੀਆਂ ਲੱਗਣੀਆਂ ਜੀ
ਸਾਡੇ ਕੋਲ ਸੰਵਿਧਾਨਿਕ ਅਧਿਕਾਰ ਹੈਗਾ ਕਿ ਨਹੀਂ? ਸਾਡੇ ਕੋਲ ਸੰਵਿਧਾਨਿਕ ਅਧਿਕਾਰ ਹੈ। ਸਾਨੂੰ ਦਿੱਲੀ ਜਾਣ ਤੋਂ ਕਿਉਂ ਰੋਕਿਆ? पत्थर लाए मैंने सबसे ज्यादा कही थी तुम्हारी बात, हक से कही थी। ਸਾਨੂੰ ਜਾਣ मेरा ही विरोध करो। ਨਾ ਵਿਰੋਧ ਕੌਣ ਕਰ ਰਿਹਾ? मैं ਤੁਸੀਂ ਇਹਨੂੰ ਵਿਰੋਧ ਮੰਨਦੇ ਹੋ? ਤੁਸੀਂ ਗੱਲ ਕਰਨ ਨੂੰ ਵਿਰੋਧ ਮੰਨਦੇ ਹੋ? ਅਸੀਂ ਵਿਰੋਧ ਤਾਂ ਨਹੀਂ ਕੀਤਾ। सबसे ज्यादा मैं तो लंगर सेवा तुम्हारी ਆਵਾਜ਼ ਉਠਾਈ। ਇੱਕ ਮਿੰਟ ਦੇਖੋ ਤੁਸੀਂ ਸਾਡੇ ਏਰੀਏ ਦੇ ਹੋ, ਕਿੱਥੇ ਜਾਓਗੇ? सेवा करके आया हूँ वहाँ पे। ਤੁਸੀਂ ਸਾਡੇ ਏਰੀਏ ਦੇ ਹੋ। ਸਾਡੇ ਜਿਹੜੇ ਲੋਕ ਮਰੇ ਆ ਉਹਨਾਂ ਵਾਸਤੇ ਕੀ ਕੀਤਾ? ਜਿਹੜੇ ਲੋਕ ਸਾਡੇ ਮਰੇ ਆ ਉਹਨਾਂ ਵਾਸਤੇ ਕੀ ਕੀਤਾ? सबसे पहले आवाज उठाने वाला जो भैया था। ਨਹੀਂ ਨਹੀਂ ਸੱਤਾ ਚ 4 ਸਾਲ ਸੁੱਖ ਵੀ ਤੁਸੀਂ ਭੋਗਿਆ। ਕੀ ਲਾਲਚ ਪੈ ਗਿਆ ਸੀ? ਕੀ ਲਾਲਚ ਪੈ ਗਿਆ ਸੀ? ਇਹਨੂੰ ਪਾਸੇ ਲੈ ਕੇ ਜਾ, ਇਹਨੂੰ ਪਾਸੇ ਲੈ ਕੇ ਜਾ। मैं तो डट के भाजपा के खिलाफ था। कहीं मेरी एक स्टेटमेंट भाजपा के पक्ष में हो तो बताओ। ਫਿਰ ਆਪਾਂ ਸਾਥ ਕਾਹ ਤੋਂ ਦਿੱਤਾ 4 ਸਾਲ ਇਹੋ ਜਿਹਾ ਕਿਹੜਾ ਲਾਲਚ ਸੀ ਆਪਾਂ ਨੂੰ ਵੀ ਜਿਹੜਾ ਆਪਾਂ ਨੂੰ ਉਹਨਾਂ ਦੇ ਨਾਲ ਬਹਿਣਾ ਪੈ मैं ਗਿਆ? तो शुरू से विरोध हूँ, आज भी विरोध कर रहा हूँ। ਅੱਜ ਕਰ ਰਹੇ ਹੋ, ਅੱਜ ਭਾਈ ਸਾਹਿਬ ਉਹਨਾਂ ਨੇ ਕਾਲਾ ਨਾਰੇ ਲਾਓ ਤੁਸੀਂ ਉਹਨਾਂ ਦੇ ਹੁਣ। ਮੰਡਲ ਤੋੜਦਾ, ਅੱਜ ਤੁਸੀਂ ਤਾਂ ਵਿਰੋਧ ਕਰ ਰਹੇ ਹੋ। ਮੋਦੀ ਮੁਰਦਾਬਾਦ ਦੇ ਨਾਰੇ ਲਾਓ। ਮੋਦੀ ਮੁਰਦਾਬਾਦ ਦੇ ਨਾਰੇ ਲਾਓ। ਮੋਦੀ ਮੁਰਦਾਬਾਦ ਦੇ ਨਾਰੇ ਲਾਓ ਤੁਸੀਂ। ਭਾਜਪਾ ਦੇ ਖਿਲਾਫ ਚੋਣਾਂ। ਮੋਦੀ ਮੁਰਦਾਬਾਦ ਦੇ ਨਾਰੇ ਲਾਓ ਮੇਰੇ ਭਾਈ ਖਿਲਾਫ। ਠੀਕ ਹੈ। हर एक बार मान सत्कार होता चाहे तो दफ्तर के कोई नहीं है। अब तो ਮੈਂ ਕੋਈ ਅਪਸ਼ਬਦ ਬੋਲਿਆ? ਮੈਂ ਕੋਈ ਅਪਸ਼ਬਦ ये बता, मैं अपशब्द अब तू बोला। ये बता, अब तू ये बता कि कैसा क्या फैसला करवाएगा मेरे से आप? ਨਹੀਂ ਅਸੀਂ ਤਾਂ ਤੁਸੀਂ- ਪੁੱਛਦੇ ਹਾਂ ਅਸੀਂ ਜੀ, ਤਾਂ ਤੁਹਾਨੂੰ ਪੁੱਛਦੇ ਸਰਕਾਰ ਹਾਂ ਚ ਪਾਇਆ, ਕਿ ਤੁਸੀਂ ਜਿਹੜੀ ਸਰਕਾਰ ਸੜਕਾਂ ਹੀ ਤੁਸੀਂ ਪੱਟੀਆਂ ਸਾਨੂੰ। ਉਹਨਾਂ ਨਾਲ ਰਲ ਗਏ ਸੀ। ਜੇ ਫੇਰ ਕਿਤੇ ਲੋਕਾਂ ਨੇ ਗਲਤੀ ਕਰ ਲਈ ਫੇਰ ਤੁਸੀਂ ਉਹਨਾਂ ਨਾਲ ਹੀ ਜਾਓਗੇ ऐसा है ਤੇ ਸਾਡੇ ਤੇ ਗੋਲੀਆਂ ना ਚਲਾ तो- ਕੇ ਮਾਰੋਗੇ ना ਸਾਨੂੰ। तो पहले मैं रला और ना बाद में रलूं। मैं बीजेपी के खिलाफ था, ये कैमरा रहा, आज भी खिलाफ और कल भी खिलाफ। ਨਹੀਂ ਇਹ ਤਾਂ ਮੀਡੀਆ ਇਹ ਤਾਂ ਸਭ ਦਾ ਸਾਂਝਾ ਹੈ। ਤੁਹਾਡੀ ਗੱਲ ਵੀ ਬਚਾਊਗਾ, ਸਾਡੀ ਵੀ ਬਚਾਊਗਾ। ਤੁਸੀਂ ਇਹ ਗੱਲ ਕਿਵੇਂ ਖਿਲਾਫ ਵਾਲੀ ਕਿਹੜੀ ਗੱਲ ਸੀਗੀ ਉਹਨਾਂ ਦੇ ਇਹ ਤਾਂ ਦੱਸੋ। मैं तो डट के खिलाफ था। मैं तो जिस दिन तुम्हारा आंदोलन हुआ ਤੁਸੀਂ ਬੈਰੀਕੇਡ ਖਿਲਾਉਣ ਕਿਉਂ ਨਹੀਂ ਆਏ? ਅੱਡ ਹੈ ਕਿ ਬੈਰੀਕੇਡ ਖਿਲਾਉਣ ਕਿਉਂ ਨਹੀਂ ਆਏ? ਡੱਬਲ ਚ ਤੇ ਦੁਸ਼ੰਤ ਅੱਡ ਹੈ ਦੋਨੋਂ। कोई अड नहीं है, फिर- कोई अड नहीं है। ਮਤਲਬ ਵੀ ਦੁਸ਼ੰਤ ਨਾਲ ਹੈ, ਦਿਗਵਿਜੇ ਭਾਜਪਾ ਨਾਲ ਕਦੇ ਹੈ ਨਹੀਂ ਸੀ। मैं तो कभी भी नहीं था। ਦੁਸ਼ੰਤ ਸੀਗਾ, ਦੁਸ਼ੰਤ ਵੀ ਹੈ ਨਹੀਂ ਸੀ। ਮੈਡਮ ਨੈਣਾ ਚਟਾਲਾ ਸੀਗੇ। कोई साथ नहीं। ਡਾਕਟਰ ਆਲਾ ਸਿੰਘ ਸੀ। ਹੁਣ ਹੈਗਾ ਕਿ ਫੇਰ ਵੋਟਾਂ ਲੈ ਲਓ, ਫੇਰ ਕਿਹੋ ਅਸੀਂ ਹੁਣ ਉਹ ਕੰਮ ਗਿਆ। ਅਸੀਂ ਕਰਦੇ ਆ ਤੁਸੀਂ ਸਾਡੇ ਪਿੰਡਾਂ ਚ ਉਹਨੂੰ ਰਹਿਣ ਦਿਓ। ਜਿਹੜੇ ਕੰਮ ਤੁਸੀਂ ਪਹਿਲਾਂ ਕਰਤੇ ਅਸੀਂ ਉਹਨਾਂ ਤੋਂ ਪਹਿਲਾਂ ਗਦਗਦ ਹੋ ਸਾਨੂੰ ਹੋਰ ਤੁਹਾਡੇ ਪਿਤਾ ਜੀ ਦੇ ਬਿਆਨ ਨੇ ਉਹ किसान आंदोलन आपके पापा ने बताया किसान आंदोलन बीमारी थी। ਉਹਨਾਂ ਦੇ बीमारी थी, कि ਅਸੀਂ एक बीमारी। ਅਸੀਂ बीमारी है। ਅਸੀਂ ਬਿਮਾਰੀ ਹੈ। ਆਪਦਾ ਤੁਸੀਂ ਕੈਂਡੀਡੇਟ ਖਿਲਾ ਲਓ। ਅਸੀਂ ਨਾ ਨੂੰ ਕਹਿੰਦੇ ਅਸੀਂ ਕਿਉਂ ਇਲੈਕਸ਼ਨ ਲੜ ਗਏ? ਅਸੀਂ ਤਾਂ ਇਹ ਕਹਿੰਦੇ ਆ ਸਾਨੂੰ ਇਹਨਾਂ ਨਾਲ ਗੱਲ ਗੱਲ ਸੁਣਾ ਸਾਨੂੰ ਇੱਕ ਮਿੰਟ। ਪੰਚ ਕੋਲੇ ਛੋਟੇ ਡਾਂਗਾ ਨਹੀਂ ਮਾਰੀਆਂ। ਪੰਚ ਕੋਲੇ ਤੂੰ ਸਰਪੰਚਾਂ ਮੌਕੇ ਦਾ ਤੇਰੇ ਡਾਂਗਾ ਨਹੀਂ ਮਾਰੀਆਂ। ਮੈਂ ਨਾਲ ਸੀ ਕੁੱਤੇ ਨਹੀਂ ਤੁਹਾਨੂੰ। ਪੰਚ ਕੋਲੇ ਕੁੱਤੇ ਨਹੀਂ ਤੁਹਾਨੂੰ। ਇਹ ਮੌਜੂਦਾ ਸਰਕਾਰ ਦਾ ਭਾਈਵਾਲ ਸੀ, ਸਰਪੰਚ ਤੁਸੀਂ ਵੀ ਸੀ। ਸਾਡਾ ਘਰ ਸਾਡੇ ਪਿੰਡ ਸਾਡੇ ਪਿੰਡ ਮੇਰਾ ਗਿਆ बीजेपी मुर्दाबाद, बीजेपी मुर्दाबाद, बीजेपी मुर्दाबाद, किसानां दे कातल मुर्दाबाद, किसानां दे कातल मुर्दाबाद, किसानां दे कातल मुर्दाबाद, बीजेपी मुर्दाबाद, बीजेपी मुर्दाबाद, चुप कर दे कातल मुर्दाबाद, ਇਹਨਾਂ ਨੇ ਕਿਹਾ ਕਿਸਾਨ ਅੰਦੋਲਨ ਇੱਕ ਬਿਮਾਰੀ ਸੀ। ਇਹਨਾਂ ਦੇ ਪਾਪਾ ਜੀ ਨੇ ਖੁਦ ਫਾਦਰ ਸਾਹਿਬ ਨੇ। ਤੁਸੀਂ ਸਰਪੰਚਾਂ ਦਾ ਡਾਂਗਾ ਪਈਆਂ ਤੁਹਾਡੇ ਵੀ ਪੰਚ ਕੋਲੇ ਸਾਡੇ ਹੱਕ
4 ਸਾਲ ਹੋਈ ਆ ਸਾਡੇ ਲੀੜੇ ਪਾੜੇ ਗਏ ਆ ਡਾਂਗਾ ਮਾਰ ਕੇ ਸਾਡਾ ਡਾਂਗਾ ਮਿੰਟੀ ਹੋਈ ਆ ਇਹ ਵੀ ਕੁਛ ਨਹੀਂ ਅਸੀਂ ਤਾਂ ਗੱਲਾਂ ਬਾਤਾਂ ਹੀ ਕਰ ਰਹੇ ਸੀ ਸਾਡੇ 4 ਸਾਲ ਹੋ ਗਏ ਸੜਕਾਂ ਤੇ ਬਹਿ ਕੇ ਰਾਤਾਂ ਕੱਟ 4 ਸਾਲ ਹੈ ਸਾਡੇ ਇੱਕ ਜਣਾ ਦੀ ਨਹੀਂ ਹੈਗੇ ਜਨਤਾ ਪਾਰਟੀ ਦੇ ਤੁਸੀਂ ਕਿਸਾਨ ਹੋ ਜੇ ਅਸੀਂ ਕਿਸਾਨ ਆ ਬਈ ਨਾ ਸੁਣੋ ਇੱਕ ਮਿੰਟ ਕਿੱਧਰ ਹੈਗੇ ਨਾ ਤੁਸੀਂ ਮੁਰਦਾਬਾਦ ਮੁਰਦਾਬਾਦ ਕਹੋ ਅਸੀਂ ਸਾਥ ਦਿੱਤਾ ਯਾਰ ਕਿਉਂ ਨਾ ਸੀ ਆਖਿਆ ਨਹੀਂ ਤੁਸੀਂ ਕਿਹਾ ਨਹੀਂ ਤੁਸੀਂ ਉਹ ਡਾਂਗਾ ਗੱਡੀਆਂ ਪੰਚਕੂਲੇ ਇਹਨੂੰ ਫੈਕਟਰੀ ਤੋਂ ਨਿਕਾਲਦਾ ਫੈਕਟਰੀ ਤੋਂ ਨਿਕਾਲਦਾ ਕਿੰਨੇ ਤਰੀਕੇ ਮੇਰੇ ਕੋਲੇ ਤੂੰ ਕੀ ਬੋਲਣ ਨੂੰ ਮਰਦਾ ਪੈਸੇ ਨਿਕਾਲ ਲੋਕਾਂ ਨੂੰ ਤਾਂ ਸਾਰੇ ਕਿਸਾਨਾਂ ਨੇ ਇੱਕ ਮਿੰਟ ਅਸੀਂ ਕਿਸਾਨ ਹੈਗੇ ਬਹਿ ਜਾਓ ਆਰਾਮ ਨਾਲ ਗੱਲ ਕਰ ਲਓ ਤੁਸੀਂ ਪਹਿਲਾ ਅੰਦੋਲਨ ਭੁਗਤਿਆ ਹੱਡਾਂ ਤੇ ਹੰਡਾਇਆ ਤੁਸੀਂ ਬੈਠੇ ਤੁਹਾਡੇ ਡਾਂਗਾ ਪੈਂਦੀਆਂ ਬਹੁਤ ਪੰਗਾ ਬਹੁਤ 4 ਸਾਲ ਖਾਧੀਆਂ ਦੂਜੇ ਅੰਦੋਲਨ 'ਚ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ ਕੁਝ ਬੋਲਣ ਦੀ ਲੋੜ ਨਹੀਂ ਇੱਥੇ ਬੈਠ ਜਾਓ ਇਹਨਾਂ ਕੋਲੇ ਬਹੁਤ ਪਾਵਰ ਅੱਜ ਵੀ ਗਨ ਮੈਣਾ ਆਪਾਂ ਨੂੰ ਕੁੱਟ ਕੇ ਪਾਸੇ ਕਰ ਦਿੰਦੇ ਕੰਡਿਆਂ ਦੀ ਤਾਰਾਂ ਲਾ ਦੇਣਗੇ ਅੱਜ ਆਪਣੇ ਬੈਰੀਕੇਡ ਆ ਇਹ ਆਪਣੇ ਕੰਡੇ ਵੀ ਤਾਂ ਪਹਿਲੀ ਵਾਈ ਇੱਥੇ ਕਿਸੇ ਨੇ ਵਾਈ ਹੈ ਗੋਲੀਆਂ ਮਾਰ ਕੇ ਕਿਸੇ ਦੇ ਬੈਠੀ ਹੈ ਬਹਿ ਜਾਓ ਨਾ ਗੋਲੀਆਂ ਦਿਗਵਿਜੇ ਨੇ ਪਹਿਲਾਂ ਮਰਵਾਈਆਂ ਸੀ ਨਾ ਹੁਣ ਮਰਵਾਉਣਗੇ ਜੇ ਤੁਸੀਂ ਕਿਸਾਨ ਹੋ ਜੇ ਅਸੀਂ ਕਿਸਾਨ ਆ ਜਿੰਨਾ ਤੁਸੀਂ ਸਹਿਯੋਗ ਕੀਤਾ ਉਹਨਾਂ ਅਸੀਂ ਕੀਤਾ ਕਿਸਾਨ ਅੰਦੋਲਨ ਚ ਸਹਿਯੋਗ ਜੇਜੇਪੀ ਸੀਗੀ ਨਾ ਟੋਟਲੀ ਪੋਲੀਟੀਕਲ ਪ੍ਰੋਪਗੈਂਡਾ ਤੇ ਚੱਲ ਰਹੀ ਟੋਟਲੀ ਪੋਲੀਟੀਕਲ ਪ੍ਰੋਪਗੈਂਡਾ ਚੱਲ ਮੈਂ ਤੁਹਾਡੇ ਸਾਥੀਆਂ ਨਾਲ बीजेपी के साथ अगर हम खड़े हुए तो उसके लिए मैं माफी चाहता हूँ हम इस बात को नाराज हैं बस ठीक है आगे नहीं करेंगे ਨਹੀਂ ਇਹਦਾ ਸਾਨੂੰ ਕੀ ਭਰੋਸਾ मेरे पे भरोसा करने मेरे पे भरोसा करने ਨਹੀਂ ਪਹਿਲਾਂ ਵੀ ਤੁਹਾਡੇ ਤੇ ਭਰੋਸਾ ਕਰਕੇ ਤੁਹਾਨੂੰ 10 ਸੀਟਾਂ ਦਿੱਤੀਆਂ ਤੁਹਾਨੂੰ 10 ਸੀਟਾਂ मेरे को किया क्या मेरे को किया अच्छा दुष्यंत बगाना अच्छा मुझे एक बात बताओ नहीं एक प्राणी थोड़ा सुन मेरी बात एक तो गर्म होके बात ਨਾ ਗਰਮ ਹੋ ਗਿਆ ਅਸੀਂ ਗੱਲ ਕਰ ਸਾਡੇ ਗਰਮ ਹੁੰਦੇ ਅਸੀਂ ਸਾਰਿਆਂ ਨੂੰ ਰੋਕਿਆ ਵੀ ਅਸੀਂ ਗੱਲ ਕਰ ਰਹੇ ਹਾਂ ਅਸੀਂ ਗੱਲ ਕਰ ਰਹੇ ਹਾਂ और रुक जा रो वाले टाइम मुझे पता है रुक जा ਨਹੀਂ ਨਹੀਂ ਇੱਕ ਮਿੰਟ ਉਹ ਵੀ ਸਾਡਾ ਸਾਥੀ ਆ ਫਿਰ ਤੁਸੀਂ ਧਮਕਾਉਣੇ तुम हमारे ਮੈਂ ਚਾਚਾ ਜੀ ਗੱਲ ਕਰ ਰਹੇ ਹਾਂ ਫਿਰ ਉਹ ਧਮਕਾਉਣੇ ਹੋ ਤੁਸੀਂ ਸਾਨੂੰ वो बदतमीजी कर रहा है ਕੋਈ ਨਹੀਂ ਕਰਦਾ ਮੰਨੋ ਤੁਸੀਂ ਇੱਕ ਮਿੰਟ ਖੜ ਜਾਓ ਜਿਹੜੇ ਬਦਤਮੀਜ਼ੀ ਕਰਦੇ परिवार का कोई बीजेपी में गया कहाँ बीजेपी में गए कौन गया बीजेपी 4 साल बीजेपी 4 साल बीजेपी में शामिल नहीं हुए गठबंधन काम के लिए गए थे लोगों के काम के लिए 50% आरक्षण लागू कराया महिला को 50% आरक्षण दिया 8% बैकवर्ड को आरक्षण दिया सारी फसल मंडी जो है ना किसान की खरीदी नहीं बिक रही ਕੋਈ ਨਹੀਂ ਕਿਤੇ ਨਹੀਂ ਵਿਕ ਰਹੀ ਜੀ ਵਾਲੀ ਮੰਡੀ ਦੇ ਵਿੱਚ ਸਰੋਂ ਦੀਆਂ ਲੱਸੀਆਂ ਲੱਗ ਰਹੀਆਂ ਜੀ ਸੰਵਿਧਾਨਿਕ ਅਧਿਕਾਰ ਹੈਗਾ ਕਿ ਨਹੀਂ ਸਾਡੇ ਕੋਲ ਸੰਵਿਧਾਨਿਕ ਅਧਿਕਾਰ ਹੈ ਸਾਨੂੰ ਦਿੱਲੀ ਜਾਣ ਤੋਂ ਕਿਉਂ ਰੋਕਿਆ ਕਿਆ ਰੋਕਿਆ ਪੱਥਰ ਲਾਏ ਗਏ मैंने सबसे ज्यादा कही थी तुम्हारी बात हक से कही थी
ਸਾਨੂੰ ਜਾਣ ਮੇਰਾ ਹੀ ਵਿਰੋਧ ਕਰੋ। ਨਾ ਵਿਰੋਧ ਕੌਣ ਕਰ ਰਿਹਾ? ਮੈਂ ਤੁਸੀਂ ਇਹਨੂੰ ਵਿਰੋਧ ਮੰਨਦੇ ਹੋ? ਤੁਸੀਂ ਗੱਲ ਕਰਨ ਨੂੰ ਵਿਰੋਧ ਮੰਨਦੇ ਹੋ? ਅਸੀਂ ਵਿਰੋਧ ਤਾਂ ਨਹੀਂ सबसे ज्यादा मैं तो लंगर सेवा तुम्हारी ਆਵਾਜ਼ ਉਠਾਈ। ਇੱਕ ਮਿੰਟ ਦੇਖੋ ਸਾਡੇ ਚੌਧਰੀ ਸਾਹਿਬ ਅਸੀਂ ਭਾਈ ਜੋ ਅਸੀਂ ਛੋਟੇ ਤੁਸੀਂ ਮੇਰੀ ਗੱਲ ਸੁਣੋ ਤੁਸੀਂ ਸਾਡੇ ਏਰੀਏ ਦੇ ਹੋ ਕਿੱਥੇ ਜਾਓਗੇ सेवा करके आया हूँ वहाँ पे। ਤੁਸੀਂ ਸਾਡੇ ਏਰੀਏ ਦੇ ਹੋ ਸਾਡੇ ਜਿਹੜੇ ਲੋਕ ਮਰੇ ਆ ਉਹਨਾਂ ਵਾਸਤੇ ਕੀ ਕੀਤਾ? ਜਿਹੜੇ ਲੋਕ ਸਾਡੇ ਮਰੇ ਆ ਉਹਨਾਂ ਵਾਸਤੇ ਕੀ ਕੀਤਾ? सबसे पहले आवाज उठाने वाला जो भैया था। ਨਹੀਂ ਸੰਤਾ ਚ 4 ਸਾਲ ਸੁੱਖ ਵੀ ਤੁਸੀਂ ਭੋਗਿਆ। ਕੀ ਲਾਲਚ ਪੈ ਗਿਆ ਸੀ? ਕੀ ਲਾਲਚ ਪੈ ਗਿਆ ਸੀ? ਇਹਨੂੰ ਪਾਸੇ ਲੈ ਕੇ ਜਾ, ਇਹਨੂੰ ਪਾਸੇ ਲੈ ਕੇ ਜਾ। मैं तो डट के भाजपा के खिलाफ था। कहीं मेरी एक स्टेटमेंट भाजपा के पक्ष में हो तो बताओ। ਫਿਰ ਆਪਾਂ ਸਾਥ ਕਾਹ ਤੋਂ ਦਿੱਤਾ 4 ਸਾਲ ਇਹੋ ਜਿਹਾ ਕਿਹੜਾ ਲਾਲਚ ਸੀ ਆਪਾਂ ਨੂੰ ਵੀ ਜਿਹੜਾ ਆਪਾਂ ਨੂੰ ਉਹਨਾਂ ਦੇ ਨਾਲ ਬਹਿਣਾ ਪੈ मैं ਗਿਆ? तो शुरू से विरोध हूँ, आज भी विरोध कर रहा हूँ ਅੱਜ भाजपा ਕਰ ਰਹੇ ਹੋ, ਅੱਜ ਭਾਈ ਸਾਹਿਬ ਉਹਨਾਂ ਨੇ ਕਾਲਾ ਨਾਰੇ ਲਾਓ ਤੁਸੀਂ ਉਹਨਾਂ ਦੇ ਹੁਣ ਗਠਬੰਧਨ ਤੋੜਦਾ, ਅੱਜ ਤੁਸੀਂ ਤਾਂ ਵਿਰੋਧ ਕਰ ਰਹੇ ਹੋ। ਮੋਦੀ ਮੁਰਦਾਬਾਦ ਦੇ ਨਾਰੇ ਲਾਓ ਭਾਜਪਾ ਨੇ ਤੋੜਿਆ। ਮੋਦੀ ਮੁਰਦਾਬਾਦ ਦੇ ਨਾਰੇ ਲਾਓ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਤੁਸੀਂ ਭਾਜਪਾ ਦੇ ਖਿਲਾਫ ਚੁਣਾ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਮੇਰੇ ਭਾਜਪਾ ਖਿਲਾਫ ਹੋ ਠੀਕ ਹੈ। हर एक बार मान सत्कार होता चाहे तो दफ्तर के कोई नहीं है। अब तो मैं कोई अपशब्द बोले? मैं मुझे कोई अपशब्द तू ये बता, मैं अपशब्द तू बोले? ये बता, अब तू ये बता भाई कैसा क्या फैसला करवाएगा मेरे से आप? ਨਹੀਂ ਅਸੀਂ ਤਾਂ ਪੁੱਛਦੇ ਹਾਂ ਜੀ, ਤੁਹਾਨੂੰ ਸਰਕਾਰ ਚ ਪਾਇਆ, ਤੁਸੀਂ ਸੜਕਾਂ ਹੀ ਪੱਟੀਆਂ ਉਹਨਾਂ ਨਾਲ ਰਲ ਕੇ ਸੀ। ਜੇ ਫੇਰ ਕਿਤੇ ਲੋਕਾਂ ਨੇ ਗਲਤੀ ਕਰ ਲਈ ਫੇਰ ਤੁਸੀਂ ਉਹਨਾਂ ਨਾਲ ਹੀ ऐसा ਜਾਓਗੇ है ਤੇ ਸਾਡੇ ਤੇ ਗੋਲੀਆਂ ਚਲਾ ਕੇ ਮਾਰੋਗੇ ना ਸਾਨੂੰ। तो पहले मैं रड़ा और ना बाद में रड़ू। मैं बीजेपी के खिलाफ था, ये कैमरा रहा आज भी खिलाफ और कल भी खिलाफ। ਨਹੀਂ ਇਹ ਤਾਂ ਮੀਡੀਆ ਇਹ ਤਾਂ ਸਭ ਦਾ ਸਾਂਝਾ ਹੈ। ਤੁਹਾਡੀ ਗੱਲ ਵੀ ਬਚਾਊਗਾ, ਸਾਡੀ ਵੀ ਬਚਾਊਗਾ। ਤੁਸੀਂ ਇਹ ਗੱਲ ਕਿਵੇਂ ਖਿਲਾਫ ਵਾਲੀ ਕਿਹੜੀ ਗੱਲ ਸੀਗੀ ਉਹਨਾਂ ਦੇ? ਇਹ ਤਾਂ ਦੱਸੋ। मैं तो डट के खिलाफ था। मैं तो जिस दिन तुम्हारा आंदोलन हुआ ਤੁਸੀਂ ਬੈਰੀਕੇਡ ਖਿਲਾਉਣ ਕਿਉਂ ਨਹੀਂ ਆਏ ਬੈਰੀਕੇਡ ਖਿਲਾਉਣ ਕਿਉਂ ਨਹੀਂ ਆਏ ਡੱਬੜੀ ਚ ਤੇ ਦੁਸ਼ੰਤ ਅੱਡਾ ਦੋਨੋਂ कोई अड नहीं है, कोई अड नहीं है। ਮਤਲਬ ਵੀ ਦੁਸ਼ੰਤ ਨਾਲ ਹੈ, ਦਿਗਵਿਜੇ ਭਾਜਪਾ ਨਾਲ ਕਦੇ ਹੈ ਨਹੀਂ ਸੀ। मैं तो कभी भी नहीं था। ਦੁਸ਼ੰਤ ਸੀਗਾ, ਦੁਸ਼ੰਤ ਵੀ ਹੈ ਨਹੀਂ ਸੀ। ਮੈਡਮ ਨੈਣਾ ਚਟਾਲਾ ਸੀਗੇ। कोई साथ नहीं। ਡਾਕਟਰ ਆਲਾ ਸਿੰਘ ਸੀ ਹੁਣ ਹੈਗਾ ਕਿ ਫੇਰ ਵੋਟਾਂ ਲੈ ਲਓ, ਫੇਰ ਕਹਿੰਦੇ ਅਸੀਂ ਕਿਹੜਾ ਕੰਮ ਗਿਆ। ਕਰਦੇ ਆ ਤੁਸੀਂ ਸਾਡੇ ਪਿੰਡਾਂ ਚ ਉਹਨੂੰ ਰਹਿਣ ਦਿਓ। ਜਿਹੜੇ ਕੰਮ ਤੁਸੀਂ ਪਹਿਲਾਂ ਕਰਤੇ ਅਸੀਂ ਉਹਨਾਂ ਤੋਂ ਪਹਿਲਾਂ ਗਦਗਦ ਹੋ ਗਏ। ਸਾਨੂੰ ਤੁਹਾਡੇ ਪਿਤਾ ਜੀ ਦੇ ਬਿਆਨ ਨੇ ਉਹ किसान आंदोलन आपके पापा ने बताया किसान आंदोलन बीमारी थी ਉਹਨਾਂ ਦੇ बीमारी थी कि ਅਸੀਂ एक बीमारी ਅਸੀਂ बीमारी है ਅਸੀਂ ਬਿਮਾਰੀ ਆਪਦਾ ਤੁਸੀਂ ਕੈਂਡੀਡੇਟ ਖਿਲਾ ਲਓ। ਅਸੀਂ ਤੁਹਾਨੂੰ ਕਹਿੰਦੇ ਅਸੀਂ ਕਿਉਂ ਇਲੈਕਸ਼ਨ ਲੜ ਗਏ ਅਸੀਂ ਤਾਂ ਇਹ ਕਹਿੰਦੇ ਆ ਸਾਨੂੰ ਇਹਨਾਂ ਨਾਲ ਗੱਲ ਗੱਲ ਸੁਣ ਇੱਕ ਮਿੰਟ ਪੰਚ ਕੋਲੇ ਛੋਟੇ ਡਾਂਗਾ ਨਹੀਂ ਮਾਰੀਆਂ ਪੰਚ ਕੋਲੇ ਤੂੰ ਸਰਪੰਚਾਂ ਮੌਕੇ ਦਾ ਤੇਰੇ ਡਾਂਗਾ ਨਹੀਂ ਮਾਰੀਆਂ ਮੈਂ ਨਾਲ ਸੀ ਕੁੱਤੇ ਨਹੀਂ ਤੁਹਾਨੂੰ ਪੰਚ ਕੋਲੇ ਕੁੱਤੇ ਨਹੀਂ ਤੁਹਾਨੂੰ ਇਹ ਮੌਜੂਦਾ ਸਰਕਾਰ ਦਾ ਭਾਈਵਾਲ ਸੀ ਸਰਪੰਚ ਤੁਸੀਂ ਵੀ ਸੀ ਮੇਰਾ बीजेपी मुर्दाबाद बीजेपी मुर्दाबाद बीजेपी मुर्दाबाद किसानां दे कातल मुर्दाबाद किसानां दे कातल मुर्दाबाद किसानां दे कातल मुर्दाबाद बीजेपी मुर्दाबाद बीजेपी मुर्दाबाद चुप करन दे कातल मुर्दाबाद ਇਹਨਾਂ ਨੇ ਕਿਹਾ ਕਿਸਾਨ ਅੰਦੋਲਨ ਇੱਕ ਬਿਮਾਰੀ ਸੀ ਇਹਨਾਂ ਦੇ ਪਾਪਾ ਜੀ ਨੇ ਖੁਦ ਫਾਦਰ ਸਾਹਿਬ ਨੇ ਜੇ ਤੁਸੀਂ ਸਰਪੰਚਾਂ ਦਾ ਡਾਂਗਾ ਪਈਆਂ ਤੁਹਾਡੇ ਵੀ ਪੰਚ ਕੋਲੇ ਸਾਡੇ ਹੱਕ
4 ਸਾਲ ਹੋਈ ਆ 4 ਸਾਲ ਸਾਡੇ ਲੀੜੇ ਪਾੜੇ ਗਏ ਆ ਡਾਂਗਾ ਮਾਰ ਕੇ ਸਾਡਾ ਡਾਂਗਾ ਮਿੰਟੀ ਹੋਈ ਆ ਇਹ ਵੀ ਕੁਛ ਨਹੀਂ ਅਸੀਂ ਤਾਂ ਗੱਲਾਂ ਬਾਤਾਂ ਹੀ ਕਰ ਰਹੇ ਸੀ ਸਾਡੇ 4 ਸਾਲ ਹੋ ਗਏ ਆ ਸੜਕਾਂ ਤੇ ਬਹਿ ਕੇ ਰਾਤਾਂ ਕੱਟ 4 ਸਾਲ ਹੈ ਸਾਡੇ ਇੱਕ ਜਣਾ ਦੀ ਕੋਈ ਨਹੀਂ ਹੈਗੇ ਜਨਤਾ ਪਾਰਟੀ ਮੁਰਦਾਬਾਦ ਹੋ ਜੇ ਅਸੀਂ ਕਹਾਣਾ ਬਈ ਨਾ ਸੁਣੋ ਇੱਕ ਮਿੰਟ ਕਿੱਧਰ ਹੈਗੇ ਨਾ ਤੁਸੀਂ ਮੁਰਦਾਬਾਦ ਮੁਰਦਾਬਾਦ ਕਹੋ ਅਸੀਂ ਸਾਥ ਦਿੱਤਾ ਯਾਰ ਅਸੀਂ ਕਿਉਂ ਨਾ ਸੀ ਆਖਿਆ ਨਹੀਂ ਤੁਸੀਂ ਕਿਹਾ ਨਹੀਂ ਤੁਸੀਂ ਉਹ ਡਾਂਗਾ ਖਾਂਦੀਆਂ ਪੰਚਕੂਲੇ ਫੈਕਟਰੀ ਧਮਕਾਉਂਦਾ ਫੈਕਟਰੀ ਧਮਕਾਉਂਦਾ ਕਿੰਨੇ ਤਰੀਕੇ ਮੇਰੇ ਕੋਲੇ ਤੂੰ ਕੀ ਬੋਲਣ ਨੂੰ ਮਰਦਾ ਪੈਸੇ ਦੀ ਗੱਲ ਨਹੀਂ ਲੋਕਾਂ ਨੂੰ ਧਮਕੀ ਦੇਣਾ ਤੇਰਾ ਪੰਜਾਬ ਦਾ ਲੋੜ ਨਹੀਂ ਲੱਗਾ ਕਰੇ ਉਹਨਾਂ ਨੂੰ ਤੰਗ ਸਾਰੇ ਇਹਨਾਂ ਨੇ ਇੱਕ ਮਿੰਟ ਅਸੀਂ ਕਹਿੰਦੇ ਕਿ ਬਹਿ ਜਾਓ ਆਰਾਮ ਨਾਲ ਗੱਲ ਕਰ ਲਓ ਤੁਸੀਂ ਪਹਿਲਾ ਅੰਦੋਲਨ ਭੁਗਤਿਆ ਹੱਡਾਂ ਤੇ ਹੰਡਾਇਆ ਤੁਸੀਂ ਬੈਠੇ ਤੁਹਾਡੇ ਡਾਂਗਾ ਪੈਂਦੀਆਂ ਬਹੁਤ ਪਈਆਂ ਬਹੁਤ 4 ਸਾਲ ਖਾਧੀਆਂ ਦੂਜੇ ਅੰਦੋਲਨ 'ਚ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ ਕੁਝ ਬੋਲਣ ਦੀ ਲੋੜ ਨਹੀਂ ਇੱਥੇ ਬੈਠ ਜਾਓ ਇਹਨਾਂ ਕੋਲੇ ਬਹੁਤ ਪਾਵਰ ਅੱਜ ਵੀ ਗਨ ਮੈਣਾ ਆਪਾਂ ਨੂੰ ਕੁੱਟ ਕੇ ਪਾਸੇ ਕਰ ਦਿੰਦੇ ਕੰਡਿਆਂ ਦੀ ਤਾਰਾਂ ਲਾ ਦੇ ਅੱਜ ਆਪਣੇ ਬੈਰੀਕੇਡ ਆ ਇਹ ਆਪਣੇ ਕੰਡੇ ਵੀ ਤਾਂ ਪਹਿਲੀ ਵਾਈ ਇੱਥੇ ਕਿਸੇ ਨੇ ਵਾਈ ਹੈ ਗੋਲੀਆਂ ਮਾਰ ਕੇ ਕਿਸੇ ਦੇ ਬੈਠੀ ਹੈ ਬਹਿ ਜਾਓ ਨਾ ਗੋਲੀਆਂ ਦਿਗਵਿਜੇ ਨੇ ਪਹਿਲਾਂ ਮਰਵਾਈਆਂ ਸੀ ਨਾ ਹੁਣ ਮਰਵਾਉਣਗੇ ਜੇ ਤੁਸੀਂ ਕਿਸਾਨ ਹੋ ਜੇ ਅਸੀਂ ਕਿਸਾਨ ਹਾਂ ਜਿੰਨਾ ਤੁਸੀਂ ਸਹਿਯੋਗ ਕੀਤਾ ਉਹਨਾਂ ਅਸੀਂ ਕੀਤਾ ਕਿਸਾਨ ਅੰਦੋਲਨ ਚ ਸਹਿਯੋਗ ਜੇਜੇਪੀ ਸੀਗੀ ਨਾ ਟੋਟਲੀ ਪੋਲੀਟੀਕਲ ਪ੍ਰੋਪਗੈਂਡਾ ਤੇ ਚੱਲ ਰਹੀ ਟੋਟਲੀ ਪੋਲੀਟੀਕਲ ਪ੍ਰੋਪਗੈਂਡਾ ਤੇ ਚੱਲ बीजेपी के साथ अगर हम खड़े हुए तो उसके लिए मैं माफी चाहता हूँ हम इस बात को नाराज हैं बस ठीक है आगे नहीं करेंगे ਨਹੀਂ ਇਹਦਾ ਸਾਨੂੰ ਕੀ ਭਰੋਸਾ मेरे पे भरोसा करने मेरे पे भरोसा करने ਨਹੀਂ ਪਹਿਲਾਂ ਵੀ ਤੁਹਾਡੇ ਤੇ ਭਰੋਸਾ ਕਰਕੇ ਤੁਹਾਨੂੰ 10 ਸੀਟਾਂ ਦਿੱਤੀਆਂ ਤੁਹਾਨੂੰ 10 ਸੀਟਾਂ मेरे को किया क्या मेरे को किया ਅੱਛਾ ਦੁਸ਼ੰਤ ਬਗਾਨਾ अच्छा मुझे एक बात बताओ नहीं एक ਪ੍ਰਾਣੀ ਤੁਹਾਡਾ सुन मेरी बात एक तो गर्म होके बात कर ਨਾ ਗਰਮ ਹੋ ਗਿਆ ਅਸੀਂ ਗੱਲ ਜਿਹੜੇ ਗਰਮ ਹੁੰਦੇ ਅਸੀਂ ਸਾਰਿਆਂ ਨੂੰ ਰੋਕਿਆ ਵੀ ਅਸੀਂ ਗੱਲ ਕਰ ਰਹੇ ਹਾਂ ਅਸੀਂ ਗੱਲ ਕਰ ਰਹੇ ਹਾਂ और रुक जा रोब आने टाइम मुझे पता है रुक जा ਨਹੀਂ ਇੱਕ ਮਿੰਟ ਉਹ ਵੀ ਸਾਡਾ ਸਾਥੀ ਆ ਫਿਰ ਤੁਸੀਂ ਧਮਕਾਉਣੇ ਮਤਲਬ तुम हमारे ਗੱਲ ਕਰ ਰਹੇ ਆ ਫਿਰ ਉਹ ਧਮਕਾਉਣੇ ਹੋ ਤੁਸੀਂ ਸਾਨੂੰ वो बदतमीजी कर रहे हैं ਕੋਈ ਨਹੀਂ ਕਰਦਾ ਮੰਨੋ ਤੁਸੀਂ ਇੱਕ ਮਿੰਟ ਖੜ ਜਾਓ ਬਦਤਮੀਜ਼ੀ परिवार का कोई बीजेपी में गया कहाँ बीजेपी में गए कौन गया बीजेपी 4 साल बीजेपी में शामिल नहीं हुए गठबंधन काम के लिए गए थे लोगों के काम के लिए 1% आरक्षण लागू कराया महिला को 50% आरक्षण दिया 8% बैकवर्ड को आरक्षण दिया सारी फसल मंडी जो है ना किसान की खरीदी नहीं बिक रही ਕੋਈ ਨਹੀਂ ਕਿਤੇ ਨਹੀਂ ਵਿਕ ਰਹੀ ਜੀ ਪੰਜਾਬ ਵਾਲੀ ਮੰਡੀ ਦੇ ਵਿੱਚ ਸਰੋਂ ਦੀਆਂ ਲੱਸੀਆਂ ਲੱਗਣੀਆਂ ਜੀ ਸਾਡੇ ਕੋਲ ਸੰਵਿਧਾਨਿਕ ਅਧਿਕਾਰ ਹੈਗਾ ਕਿ ਨਹੀਂ ਸਾਡੇ ਕੋਲ ਸੰਵਿਧਾਨਿਕ ਅਧਿਕਾਰ ਹੈ ਸਾਨੂੰ ਦਿੱਲੀ ਜਾਣ ਤੋਂ ਕਿਉਂ ਰੋਕਿਆ ਪੱਥਰ ਲਾਏ मैंने सबसे ज्यादा कही थी तुम्हारी बात हक से कही थी ਸਾਨੂੰ ਜਾਣ मेरा ही विरोध करो ਨਾ ਵਿਰੋਧ ਕੌਣ ਕਰ ਰਿਹਾ
ਮੈਂ ਤੁਸੀਂ ਇਹਨੂੰ ਵਿਰੋਧ ਮੰਨਦੇ ਹੋ ਤੁਸੀਂ ਗੱਲ ਕਰਨ ਨੂੰ ਵਿਰੋਧ ਮੰਨਦੇ ਅਸੀਂ ਵਿਰੋਧ ਤਾਂ ਨਹੀਂ सबसे ज्यादा मैं तो लंगर सेवा तुम्हारी ਆਵਾਜ਼ ਉਠਾਈ ਇੱਕ ਮਿੰਟ ਚੌਧਰੀ ਸਾਹਿਬ ਅਸੀਂ ਤੁਸੀਂ ਸਾਡੇ ਏਰੀਏ ਦੇ ਹੋ ਕਿੱਥੇ ਜਾਓਗੇ सेवा करके आया हूँ वहाँ पे ਤੁਸੀਂ ਸਾਡੇ ਏਰੀਏ ਦੇ ਹੋ ਸਾਡੇ ਜਿਹੜੇ ਲੋਕ ਮਰੇ ਆ ਉਹਨਾਂ ਵਾਸਤੇ ਕੀ ਕੀਤਾ ਜਿਹੜੇ ਲੋਕ ਸਾਡੇ ਮਰੇ ਆ ਉਹਨਾਂ ਵਾਸਤੇ ਕੀ ਕੀਤਾ सबसे पहले आवाज उठाने वाला जो भैया था ਨਹੀਂ ਨਹੀਂ ਸੱਤਾ ਚ 4 ਸਾਲ ਸੁੱਖ ਵੀ ਤੁਸੀਂ ਭੋਗਿਆ ਕੀ ਲਾਲਚ ਪੈ ਗਿਆ ਕੀ ਲਾਲਚ ਪੈ ਗਿਆ ਸੀ ਇਹਨੂੰ ਪਾਸੇ ਲੈ ਕੇ ਜਾ ਇਹਨੂੰ ਪਾਸੇ ਲੈ ਕੇ ਜਾ मैं तो डट के भाजपा के खिलाफ था कहीं मेरी एक स्टेटमेंट भाजपा के पक्ष में हो तो बताओ ਫਿਰ ਆਪਾਂ ਸਾਥ ਕਾਹਤੋਂ ਦਿੱਤਾ 4 ਸਾਲ ਇਹੋ ਜਿਹਾ ਕਿਹੜਾ ਲਾਲਚ ਸੀ ਆਪਾਂ ਨੂੰ ਵੀ ਜਿਹੜਾ ਆਪਾਂ ਨੂੰ ਉਹਨਾਂ ਦੇ ਨਾਲ ਬਹਿਣਾ ਪੈ मैं ਗਿਆ तो शुरू से विरोध हूँ आज भी विरोध कर रहा हूँ ਅੱਜ ਕਰ ਰਹੇ ਹੋ ਅੱਜ ਭਾਈ ਸਾਹਿਬ ਉਹਨਾਂ ਨੇ ਕਾਲਾ ਨਾਰੇ ਲਾਓ ਤੁਸੀਂ ਉਹਨਾਂ ਦੇ ਹੁਣ ਮੰਡਲ ਤੋੜਦਾ ਅੱਜ ਤੁਸੀਂ ਤਾਂ ਵਿਰੋਧ ਕਰ ਰਹੇ ਹੋ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਤੁਸੀਂ ਭਾਜਪਾ ਦੇ ਖਿਲਾਫ ਚੋਣਾਂ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਮੇਰੇ ਭਾਈ ਖਿਲਾਫ ਠੀਕ ਹੈ हर एक बार मान सत्कार होता चाहे तो दफ्तर के कोई नहीं है अब मैं कोई अपशब्द बोलिया मैं कोई अपशब्द तू ये बता मैं अपशब्द तू बोलिया ये बता अब तू ये बता कि कैसा क्या फैसला करवाएगा मेरे से आप ਨਹੀਂ ਅਸੀਂ ਤਾਂ ਪੁੱਛਦੇ ਹਾਂ ਜੀ ਤੁਹਾਨੂੰ ਸਰਕਾਰ ਚ ਪਾਇਆ ਤੁਸੀਂ ਸੜਕਾਂ ਹੀ ਪੱਕੀਆਂ ਉਹਨਾਂ ਨਾਲ ਰਲ ਗਏ ਸੀ ਜੇ ਫੇਰ ਕਿਤੇ ਲੋਕਾਂ ਨੇ ਗਲਤੀ ਕਰ ਲਈ ਫੇਰ ਤੁਸੀਂ ਉਹਨਾਂ ਨਾਲ ਹੀ ਜਾਓਗੇ ਤੇ ਸਾਡੇ ਤੇ ਗੋਲੀਆਂ ਚਲਾ ਕੇ ਮਾਰੋਗੇ ना ਸਾਨੂੰ तो पहले मैं रला और ना बाद में रलूं मैं बीजेपी के खिलाफ था ये कैमरा रहा आज भी खिलाफ और कल भी खिलाफ ਨਹੀਂ ਇਹ ਤਾਂ ਮੀਡੀਆ ਇਹ ਤਾਂ ਸਭ ਦਾ ਸਾਂਝਾ ਹੈ ਤੁਹਾਡੀ ਗੱਲ ਵੀ ਬਚਾਊਗਾ ਸਾਡੀ ਵੀ ਬਚਾਊਗਾ ਤੁਸੀਂ ਇਹ ਗੱਲ ਕਿਵੇਂ ਖਿਲਾਫ ਵਾਲੀ ਕਿਹੜੀ ਗੱਲ ਸੀਗੀ ਉਹਨਾਂ ਦੇ ਇਹ ਤਾਂ ਦੱਸੋ मैं तो डट के खिलाफ था मैं तो जिस दिन तुम्हारा आंदोलन हुआ ਤੁਸੀਂ ਬੈਰੀਕੇਡ ਖਿਲਾਉਣ ਕਿਉਂ ਨਹੀਂ ਆਏ ਦੁਸ਼ੰਤ ਅੱਡ ਹੈਗੇ ਬੈਰੀਕੇਡ ਖਿਲਾਉਣ ਕਿਉਂ ਨਹੀਂ ਆਏ ਡੱਬਲੀ ਚ ਤੇ ਦੁਸ਼ੰਤ ਅੱਡ ਹੈ ਦੋਨੋਂ कोई अड नहीं है फिर- कोई अड नहीं है ਮਤਲਬ ਵੀ ਦੁਸ਼ੰਤ ਨਾਲ ਹੈ ਦਿਗਵਿਜੇ ਭਾਜਪਾ ਨਾਲ ਕਦੇ ਹੈ ਨਹੀਂ ਸੀ मैं तो कभी भी नहीं था ਦੁਸ਼ੰਤ ਸੀਗਾ ਦੁਸ਼ੰਤ ਵੀ ਹੈ ਨਹੀਂ ਸੀ ਮੈਡਮ ਨੈਣਾ ਚਟਾਲਾ ਸੀਗੇ कोई साथ नहीं ਡਾਕਟਰ ਆਲਾ ਸਿੰਘ ਸੀ ਹੁਣ ਹੈਗਾ ਕਿ ਫੇਰ ਵੋਟਾਂ ਲੈ ਲਓ ਫੇਰ ਕਹਿੰਦੇ ਅਸੀਂ ਕਿਹੜਾ ਕੰਮ ਗਿਆ ਕਰਦੇ ਆ ਤੁਸੀਂ ਸਾਡੇ ਪਿੰਡਾਂ ਚ ਉਹਨੂੰ ਰਹਿਣ ਦਿਓ ਜਿਹੜੇ ਕੰਮ ਤੁਸੀਂ ਪਹਿਲਾਂ ਕਰਤੇ ਅਸੀਂ ਉਹਨਾਂ ਤੋਂ ਪਹਿਲਾਂ ਗਦਗਦ ਹੋ ਗਏ ਸਾਨੂੰ ਹੋਰ ਤੁਹਾਡੇ ਪਿਤਾ ਜੀ ਦੇ ਬਿਆਨ ਨੇ ਉਹ किसान आंदोलन आपके पापा ने बताया किसान आंदोलन बीमारी थी ਉਹਨਾਂ ਦੇ बीमारी थी ਅਸੀਂ एक बीमारी अभी बीमारी है ਅਸੀਂ ਬਿਮਾਰੀ ਹੈ ਆਪ ਦਾ ਤੁਸੀਂ ਕੈਂਡੀਡੇਟ ਬਣਾ ਲਓ ਅਸੀਂ ਨਾਲ ਨੂੰ ਕਹਿੰਦੇ ਅਸੀਂ ਕਿਉਂ ਇਲੈਕਸ਼ਨ ਲੜ ਗਏ ਅਸੀਂ ਤਾਂ ਇਹ ਕਹਿੰਦੇ ਆ ਸਾਨੂੰ ਇਹਨਾਂ ਨਾਲ ਗੱਲ ਗੱਲ ਸੁਣਾ ਸਾਨੂੰ ਇੱਕ ਮਿੰਟ ਪੰਚ ਕੋਲੇ ਛੋਟੇ ਡਾਂਗਾ ਨਹੀਂ ਮਾਰੀਆਂ ਪੰਚ ਕੋਲੇ ਤੂੰ ਸਰਪੰਚਾਂ ਮੌਕੇ ਦਾ ਤੇਰੇ ਡਾਂਗਾ ਨਹੀਂ ਮਾਰੀਆਂ ਮੈਂ ਨਾਲ ਸੀ ਕੁੱਟੇ ਨਹੀਂ ਤੁਹਾਨੂੰ ਪੰਚ ਕੋਲੇ ਕੁੱਟੇ ਨਹੀਂ ਤੁਹਾਨੂੰ ਇਹ ਮੌਜੂਦਾ ਸਰਕਾਰ ਦਾ ਭਾਈਵਾਲ ਸੀ ਸਰਪੰਚ ਤੁਸੀਂ ਵੀ ਸੀ ਸਾਡਾ ਘਰ ਸਾਡੇ ਪਿੰਡ ਮੇਰਾ ਗਿਆ बीजेपी मुर्दाबाद बीजेपी मुर्दाबाद बीजेपी मुर्दाबाद किसानां दे कातल मुर्दाबाद किसानां दे कातल मुर्दाबाद किसानां दे कातल मुर्दाबाद बीजेपी मुर्दाबाद बीजेपी मुर्दाबाद चुप कर दे कातल मुर्दाबाद ਇਹਨਾਂ ਨੇ ਕਿਹਾ ਕਿਸਾਨ ਅੰਦੋਲਨ ਇੱਕ ਬਿਮਾਰੀ ਸੀ ਇਹਨਾਂ ਦੇ ਪਾਪਾ ਜੀ ਨੇ ਖੁਦ ਫਾਦਰ ਸਾਹਿਬ ਨੇ ਤੁਸੀਂ ਸਰਪੰਚਾਂ ਦਾ ਡਾਂਗਾ ਪਈਆਂ ਤੁਹਾਡੇ ਵੀ ਪੰਚ ਕੋਲੇ ਸਾਡੇ ਲੀੜੇ ਪਾੜੇ ਗਏ ਆ ਡਾਂਗਾ ਮਾਰ ਗਿਆ ਸਾਡਾ ਡਾਂਗਾ ਹੋਈ ਆ ਇਹ ਵੀ ਕੁਛ ਨਹੀਂ ਅਸੀਂ ਤਾਂ ਗੱਲਾਂ ਬਾਤਾਂ ਹੀ ਕਰ ਰਹੇ ਹਾਂ
ਅਸੀਂ 4 ਸਾਲ ਹੋ ਗਏ ਆ ਸੜਕਾਂ ਤੇ ਬਹਿ ਕੇ ਰਾਤਾਂ ਕੱਟ 4 ਸਾਲਾਂ ਦੇ ਸਾਡੇ ਇੱਕ ਜਣਾ ਦੀ ਨਹੀਂ ਹੈਗੇ ਜਨਤਾ ਪਾਰਟੀ ਮੁਰਦਾਬਾਦ ਹੋ ਜੇ ਅਸੀਂ ਕਿਸਾਨ ਆ ਬਈ ਨਾ ਇੱਕ ਮਿੰਟ ਕਿੱਧਰ ਹੈਗੇ ਨਾ ਤੁਸੀਂ ਮੁਰਦਾਬਾਦ ਮੁਰਦਾਬਾਦ ਕਹੋ ਅਸੀਂ ਸਾਥ ਦਿੱਤਾ ਯਾਰ ਕਮਾਲ ਕਰੀਏ ਕਿਉਂ ਨਾ ਸੀ ਆਖਿਆ ਨਹੀਂ ਤੁਸੀਂ ਕਿਹਾ ਨਹੀਂ ਤੁਸੀਂ ਉਹ ਡਾਂਗਾ ਖਾਂਦੀਆਂ ਪੰਚਕੂਲੇ ਫੈਕਟਰੀ ਤੁਮ ਤੋਂ ਫੈਕਟਰੀ ਤੁਮ ਤੋਂ ਕਿੰਨੇ ਤਰੀਕੇ ਮੇਰੇ ਕੋਲੇ ਤੂੰ ਕੀ ਬੋਲਣ ਨੂੰ ਮਰਦਾ ਪੈਸੇ ਦੀ ਗੱਲ ਲੋਕਾਂ ਨੂੰ ਧਮਕੀਆਂ ਤੇਰਾ ਪੰਜਾਬ ਦਾ ਲੋੜ ਨਹੀਂ ਲੱਗ ਰਿਹਾ ਉਹਨਾਂ ਨੂੰ ਤਾਂ ਸਾਰੇ ਕਿਸਾਨਾਂ ਨੇ ਇੱਕ ਮਿੰਟ ਅਸੀਂ ਕਿਸਾਨ ਹੈਗੇ ਬਹਿ ਜਾਓ ਆਰਾਮ ਨਾਲ ਗੱਲ ਕਰ ਲਓ ਤੁਸੀਂ ਪਹਿਲਾ ਅੰਦੋਲਨ ਭੁਗਤਿਆ ਹੱਡਾਂ ਤੇ ਹੰਡਾਇਆ ਤੁਸੀਂ ਬੈਠੇ ਤੁਹਾਡੇ ਡਾਂਗਾ ਪੈਂਦੀਆਂ ਬਹੁਤ ਪੰਗਾ ਬਹੁਤ 4 ਸਾਲ ਖਾਧੀਆਂ ਦੂਜੇ ਅੰਦੋਲਨ 'ਚ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ ਕੁਝ ਬੋਲਣ ਦੀ ਲੋੜ ਨਹੀਂ ਇੱਥੇ ਬੈਠ ਜਾਓ ਇਹਨਾਂ ਕੋਲੇ ਬਹੁਤ ਪਾਵਰ ਅੱਜ ਵੀ ਗਨ ਮੈਣਾ ਆਪਾਂ ਨੂੰ ਕੁੱਟ ਕੇ ਪਾਸੇ ਕਰ ਦਿੰਦੇ ਕੰਡਿਆਂ ਦੀ ਤਾਰਾਂ ਲਾ ਮੈਂ ਅੱਜ ਆਪਣੇ ਬੈਰੀਕੇਡ ਆ ਇਹ ਆਪਣੇ ਕੰਡੇ ਵੀ ਤਾਂ ਪਹਿਲੀ ਵਾਈ ਇੱਥੇ ਕਿਸੇ ਨੇ ਵਾਈ ਹੈ ਗੋਲੀਆਂ ਮਾਰ ਕੇ ਕਿਸੇ ਦੇ ਬੈਠੀ ਆ ਬਹਿ ਜਾਓ ਨਾ ਗੋਲੀਆਂ ਦਿਗਵਿਜੇ ਨੇ ਪਹਿਲਾਂ ਮਰਵਾਈਆਂ ਸੀ ਨਾ ਹੁਣ ਮਰਵਾਉਣਗੇ ਜੇ ਤੁਸੀਂ ਕਿਸਾਨ ਹੋ ਜੇ ਅਸੀਂ ਕਿਸਾਨ ਆ ਜਿੰਨਾ ਤੁਸੀਂ ਸਹਿਯੋਗ ਕੀਤਾ ਉਹਨਾਂ ਅਸੀਂ ਕੀਤਾ ਕਿਸਾਨ ਅੰਦੋਲਨ ਚ ਸਹਿਯੋਗ ਜੇਜੇਪੀ ਸੀਗੀ ਟੋਟਲੀ ਪੋਲੀਟੀਕਲ ਪ੍ਰੋਪਗੈਂਡਾ ਤੇ ਚੱਲ ਰਹੀ ਟੋਟਲੀ ਪੋਲੀਟੀਕਲ ਪ੍ਰੋਪਗੈਂਡਾ ਚੱਲ ਮੈਂ ਆਪਣੇ ਸਾਥੀਆਂ ਨਾਲ बीजेपी के साथ अगर हम खड़े हुए तो उसके लिए मैं माफी चाहता हूँ हम इस बात को नाराज हैं बस ठीक है आगे नहीं करेंगे ਨਹੀਂ ਇਹਦਾ ਸਾਨੂੰ ਕੀ ਭਰੋਸਾ मेरे पे भरोसा करने मेरे पे भरोसा करने ਨਹੀਂ ਪਹਿਲਾਂ ਵੀ ਤੁਹਾਡੇ ਤੇ ਭਰੋਸਾ ਕਰਕੇ ਤੁਹਾਨੂੰ 10 ਸੀਟਾਂ ਦਿੱਤੀਆਂ ਤੁਹਾਨੂੰ 10 मेरे को किया क्या मेरे को किया अच्छा दुष्यंत मकान अच्छा मुझे एक बात बताओ नहीं एक मिनट ਭਰਾ ਨਹੀਂ ਤੁਹਾਡਾ सुन मेरी बात एक तो गर्म होके बात कर ਨਾ ਗਰਮ ਹੋ ਗਿਆ ਅਸੀਂ ਗੱਲ ਕਰ ਸਾਡੇ ਗਰਮ ਹੁੰਦੇ ਅਸੀਂ ਸਾਰਿਆਂ ਨੂੰ ਰੋਕਿਆ ਵੀ ਅਸੀਂ ਗੱਲ ਕਰ ਰਹੇ ਹਾਂ ਅਸੀਂ ਗੱਲ ਕਰ ਰਹੇ ਹਾਂ और रुक जा रो वाले टाइम मुझे पता है रुक जा ਨਹੀਂ ਇੱਕ ਮਿੰਟ ਉਹ ਵੀ ਸਾਡਾ ਸਾਥੀ ਆ ਫਿਰ ਤੁਸੀਂ ਧਮਕਾਉਣੇ तुम हमारे ਮੈਂ ਚਾਚਾ ਜੀ ਗੱਲ ਕਰ ਰਹੇ ਹਾਂ ਫਿਰ ਉਹਨੂੰ ਧਮਕਾਉਣੇ ਹੋ ਤੁਸੀਂ ਸਾਨੂੰ वो बदतमीजी कर रहे हैं ਕੋਈ ਨਹੀਂ ਕਰਦਾ ਸ਼ਰਮ ਮੰਨੋ ਤੁਸੀਂ ਇੱਕ ਮਿੰਟ ਖੜ ਜਾਓ ਬਦਤਮੀਜ਼ੀ परिवार का कोई बीजेपी में गया बीजेपी में गए कौन गया बीजेपी 4 साल बीजेपी में शामिल नहीं हुए गठबंधन काम के लिए गए थे लोगों के काम के लिए 50% आरक्षण लागू कराया महिला को 50% आरक्षण दिया 8% बैकवर्ड को आरक्षण दिया सारी फसल मंडी जो है ना किसान की खरीदी नहीं बिक रही ਕੋਈ ਨਹੀਂ ਕਿਤੇ ਨਹੀਂ ਵਿਕ ਰਹੀ ਜੀ ਪੰਜਾਬ ਵਾਲੀ ਮੰਡੀ ਦੇ ਵਿੱਚ ਸਰੋਂ ਦੀਆਂ ਲੱਸੀਆਂ ਲੱਗ ਰਹੀਆਂ ਜੀ ਸਾਡੇ ਕੋਲ ਸੰਵਿਧਾਨਿਕ ਅਧਿਕਾਰ ਹੈਗਾ ਕਿ ਨਹੀਂ ਸਾਡੇ ਕੋਲ ਸੰਵਿਧਾਨਿਕ ਅਧਿਕਾਰ ਹੈ ਸਾਨੂੰ ਦਿੱਲੀ ਜਾਣ ਤੋਂ ਕਿਉਂ ਰੋਕਿਆ ਕਿਆ ਰੋਕਿਆ ਕਿ ਪੱਥਰ ਲਾਏ ਗਏ ਤੁਸੀਂ ਸੱਤਾ ਚ ਸੀਗੇ मैंने सबसे ज्यादा कही थी तुम्हारी बात हक से कही थी ਸਾਨੂੰ ਜਾਣ मेरा ही विरोध करो ਨਾ ਵਿਰੋਧ ਕੌਣ ਕਰ ਰਿਹਾ ਮੈਂ ਤੁਸੀਂ ਇਹਨੂੰ ਵਿਰੋਧ ਮੰਨਦੇ ਹੋ ਤੁਸੀਂ ਗੱਲ ਕਰਨ ਨੂੰ ਵਿਰੋਧ ਮੰਨਦੇ ਅਸੀਂ ਵਿਰੋਧ ਤਾਂ ਨਹੀਂ सबसे ज्यादा मैं तो लंगर सेवा तुम्हारी ਆਵਾਜ਼ ਉਠਾਈ ਇੱਕ ਮਿੰਟ ਦੇਖੋ ਚੌਧਰੀ ਸਾਹਿਬ ਅਸੀਂ ਭਾਈ ਜੋ ਅਸੀਂ ਤੁਸੀਂ ਮੇਰੀ ਗੱਲ ਸੁਣੋ ਤੁਸੀਂ ਸਾਡੇ
ਤੁਸੀਂ ਸਾਡੇ ਏਰੀਏ ਦੇ ਹੋ, ਕਿੱਥੇ ਜਾਓਗੇ? सेवा करके आया हूँ वहाँ पे। ਤੁਸੀਂ ਸਾਡੇ ਏਰੀਏ ਦੇ ਹੋ। ਸਾਡੇ ਜਿਹੜੇ ਲੋਕ ਮਰੇ ਆ ਉਹਨਾਂ ਵਾਸਤੇ ਕੀ ਕੀਤਾ? ਜਿਹੜੇ ਲੋਕ ਸਾਡੇ ਮਰੇ ਆ ਉਹਨਾਂ ਵਾਸਤੇ ਕੀ ਕੀਤਾ? सबसे पहले आवाज उठाने वाला जो भैया था, ਨਹੀਂ ਸੱਤਾ ਚ 4 ਸਾਲ ਸੁੱਖ ਵੀ ਤੁਸੀਂ ਭੋਗਿਆ। ਕੀ ਲਾਲਚ ਪੈ ਗਿਆ ਸੀ? ਕੀ ਲਾਲਚ ਪੈ ਗਿਆ ਸੀ? ਇਹਨੂੰ ਪਾਸੇ ਲੈ ਕੇ ਜਾ, ਇਹਨੂੰ ਪਾਸੇ ਲੈ ਕੇ ਜਾ। मैं तो डट के भाजपा के खिलाफ था। कहीं मेरी एक स्टेटमेंट भाजपा के पक्ष में हो तो बताओ। ਫਿਰ ਆਪਾਂ ਸਾਥ ਕਾਹ ਤੋਂ ਦਿੱਤਾ 4 ਸਾਲ ਇਹੋ ਜਿਹਾ ਕਿਹੜਾ ਲਾਲਚ ਸੀ ਆਪਾਂ ਨੂੰ ਵੀ ਜਿਹੜਾ ਆਪਾਂ ਨੂੰ ਉਹਨਾਂ ਦੇ ਨਾਲ ਬਹਿਣਾ ਪੈ मैं ਗਿਆ? तो शुरू से विरोध हूँ, आज भी विरोध कर रहा हूँ ਅੱਜ भाजपा ਕਰ ਰਹੇ ਹੋ ਅੱਜ ਭਾਈ ਸਾਹਿਬ ਉਹਨਾਂ ਨੇ ਕਾਲਾ ਨਾਰੇ ਲਾਓ ਤੁਸੀਂ ਉਹਨਾਂ ਦੇ ਹੁਣ। ਗਠਬੰਧਨ ਤੋੜਦਾ ਅੱਜ ਤੁਸੀਂ ਤਾਂ ਵਿਰੋਧ ਕਰ ਰਹੇ ਹੋ। ਮੋਦੀ ਮੁਰਦਾਬਾਦ ਦੇ ਨਾਰੇ ਲਾਓ। ਭਾਜਪਾ ਨੇ ਮੋਦੀ ਮੁਰਦਾਬਾਦ ਦੇ ਨਾਰੇ ਲਾਓ। ਮੋਦੀ ਮੁਰਦਾਬਾਦ ਦੇ ਨਾਰੇ ਲਾਓ ਤੁਸੀਂ। ਭਾਜਪਾ ਦੇ ਖਿਲਾਫ ਚੋਣਾਂ। ਮੋਦੀ ਮੁਰਦਾਬਾਦ ਦੇ ਨਾਰੇ ਲਾਓ ਮੇਰੇ ਭਾਜਪਾ ਦੇ ਖਿਲਾਫ। ਠੀਕ ਹੈ हर एक बार मान सत्कार होता चाहे तो दफ्तर के कोई नहीं है। अब ਮੈਂ ਕੋਈ ਅਪਸ਼ਬਦ ਬੋਲਿਆ? ਮੈਂ ਕੋਈ ਅਪਸ਼ਬਦ तू ये बता, मैं अपशब्द अब तू बोला। ये बता, अब तू ये बता कि कैसा क्या फैसला करवाएगा मेरे से आप? ਨਹੀਂ ਅਸੀਂ ਤਾਂ ਪੁੱਛਦੇ ਹਾਂ ਜੀ, ਤੁਹਾਨੂੰ ਸਰਕਾਰ ਚ ਪਾਇਆ, ਤੁਸੀਂ ਸੜਕਾਂ ਹੀ ਪਰਸੀਆਂ ਸਾਡੇ ਜੇ ਫੇਰ ਕਿਤੇ ਲੋਕਾਂ ਨੇ ਗਲਤੀ ਕਰ ਲਈ ਫੇਰ ਤੁਸੀਂ ਉਹਨਾਂ ਨਾਲ ਹੀ ऐसा ਜਾਓਗੇ है। ਤੇ ਸਾਡੇ ਤੇ ਗੋਲੀਆਂ ना ਚਲਾ तो- ਕੇ ਮਾਰੋਗੇ ना ਸਾਨੂੰ। तो पहले मैं रड़ा और ना बाद में रड़ू। मैं बीजेपी के खिलाफ था, ये कैमरा रहा, आज भी खिलाफ और कल भी खिलाफ। ਨਹੀਂ ਇਹ ਤਾਂ ਮੀਡੀਆ ਇਹ ਤਾਂ ਸਭ ਦਾ ਸਾਂਝਾ ਹੈ। ਤੁਹਾਡੀ ਗੱਲ ਵੀ ਬਚਾਊਗਾ ਸਾਡੀ ਵੀ ਬਚਾਊਗਾ। ਤੁਸੀਂ ਇਹ ਗੱਲ ਕਿਵੇਂ ਖਿਲਾਫ ਵਾਲੀ ਕਿਹੜੀ ਗੱਲ ਸੀਗੀ ਉਹਨਾਂ ਦੇ ਇਹ ਤਾਂ ਦੱਸੋ। मैं तो डट के खिलाफ था। मैं तो जिस दिन तुम्हारा आंदोलन हुआ, ਤੁਸੀਂ ਬੈਰੀਕੇਡ ਖਿਲਾਉਣ ਕਿਉਂ ਨਹੀਂ ਆਏ? ਦੁਸ਼ਮਣ ਅੱਡ ਹੈ ਬੈਰੀਕੇਡ ਖਿਲਾਉਣ ਕਿਉਂ ਨਹੀਂ ਆਏ ਡੱਬੜੀ ਚ? ਤੇ ਦੁਸ਼ਮਣ ਅੱਡ ਹੈ ਦੋਨੋਂ। कोई अड नहीं है, फिर- कोई अड नहीं है। ਮਤਲਬ ਵੀ ਦੁਸ਼ਮਣ ਨਾਲ ਹੈ ਦਿਗਵਿਜੇ ਭਾਜਪਾ ਨਾਲ ਕਦੇ ਹੈ ਨਹੀਂ ਸੀ। मैं तो कभी भी नहीं था। ਦੁਸ਼ਮਣ ਸੀਗਾ ਦੁਸ਼ਮਣ ਸੀਗੇ। ਦੁਸ਼ਮਣ ਵੀ ਹੈ ਨਹੀਂ ਸੀ। ਮੈਡਮ ਨੈਣਾ ਚਟਾਲਾ ਸੀਗੇ। कोई साथ नहीं, कोई साथ नहीं। ਡਾਕਟਰ ਆਲਾ ਸਿੰਘ ਸੀ। ਹੁਣ ਹੈਗਾ ਕਿ ਫੇਰ ਵੋਟਾਂ ਲੈ ਲਓ, ਫੇਰ ਕਹਿੰਦੇ ਅਸੀਂ ਕਿਹੜਾ ਸਾਥ ਦੋਨੋਂ ਕੰਮ ਗਿਆ ਕਰਦੇ ਆ। ਤੁਸੀਂ ਸਾਡੇ ਪਿੰਡਾਂ ਚ ਉਹਨੂੰ ਰਹਿਣ ਦਿਓ। ਜਿਹੜੇ ਕੰਮ ਤੁਸੀਂ ਪਹਿਲਾਂ ਕਰਤੇ ਅਸੀਂ ਉਹਨਾਂ ਤੋਂ ਪਹਿਲਾਂ ਗਦਗਦ ਹੋ ਗਏ। ਸਾਨੂੰ ਹੋਰ ਤੁਹਾਡੇ ਪਿਤਾ ਜੀ ਦੇ ਬਿਆਨ ਨੇ ਉਹ किसान आंदोलन आपके पापा ने बताया किसान आंदोलन बीमारी थी। ਉਹਨਾਂ ਦੇ बीमारी थी कि ਅਸੀਂ एक बीमारी ਅਸੀਂ बीमारी है। ਅਸੀਂ ਬਿਮਾਰੀ ਹੈ ਅਸੀਂ ਤੁਹਾਨੂੰ ਕਹਿੰਦੇ ਅਸੀਂ ਕਿਉਂ ਇਲੈਕਸ਼ਨ ਲੜ ਗਏ? ਅਸੀਂ ਤਾਂ ਇਹ ਕਹਿੰਦੇ ਹਾਂ, ਸਾਨੂੰ ਇਹਨਾਂ ਨਾਲ ਗੱਲ ਗੱਲ ਸੁਣਾ ਇੱਕ ਮਿੰਟ। ਪੰਚ ਕੋਲੇ ਛੋਟੇ ਡਾਂਗਾ ਨਹੀਂ ਮਾਰੀਆਂ। ਪੰਚ ਕੋਲੇ ਤੂੰ ਸਰਪੰਚਾਂ ਮੌਕੇ ਦਾ ਤੇਰੇ ਡਾਂਗਾ ਨਹੀਂ ਮਾਰੀਆਂ। ਮੈਂ ਨਾਲ ਸੀ ਕੁੱਟੇ ਨਹੀਂ ਤੁਹਾਨੂੰ। ਪੰਚ ਕੋਲੇ ਕੁੱਟੇ ਨਹੀਂ ਤੁਹਾਨੂੰ। ਇਹ ਮੌਜੂਦਾ ਸਰਕਾਰ ਦਾ ਭਾਈਵਾਲ ਸੀ। ਸਰਪੰਚ ਤੁਸੀਂ ਵੀ ਸੀ। ਸਾਡਾ ਘਰ ਸਾਡੇ ਪਿੰਡ ਮੇਰੇ बीजेपी मुर्दाबाद, बीजेपी मुर्दाबाद, बीजेपी मुर्दाबाद, किसानां दे कातल मुर्दाबाद, किसानां दे कातल मुर्दाबाद, किसानां दे कातल मुर्दाबाद, बीजेपी मुर्दाबाद, बीजेपी मुर्दाबाद। चुप कर दे कातल मुर्दाबाद, ਇਹਨਾਂ ਨੇ ਕਿਹਾ ਕਿਸਾਨ ਅੰਦੋਲਨ ਇੱਕ ਬਿਮਾਰੀ ਸੀ। ਇਹਨਾਂ ਦੇ ਪਾਪਾ ਜੀ ਨੇ ਖੁਦ ਫਾਦਰ ਸਾਹਿਬ ਨੇ। ਜੇ ਤੁਸੀਂ ਸਰਪੰਚਾਂ ਦਾ ਡਾਂਗਾ ਪਈਆਂ ਤੁਹਾਡੇ ਵੀ ਪੰਚ ਕੋਲੇ ਡਾਂਗਾ। ਸਾਡੇ ਲੀੜੇ ਪਾੜੇ ਗਏ ਆ। ਡਾਂਗਾ ਮਾਰ ਕੇ ਸਾਡਾ ਡਾਂਗਾ। ਹੋਈ ਹੈ ਇਹ ਵੀ ਕੁਛ ਨਹੀਂ ਅਸੀਂ ਤਾਂ ਗੱਲਾਂ ਬਾਤਾਂ ਹੀ ਕਰ ਰਹੇ ਹਾਂ। ਸਾਡੇ 4 ਸਾਲ ਹੋ ਗਏ ਆ ਸੜਕਾਂ ਤੇ ਬਹਿ ਕੇ ਰਾਤਾਂ ਕੱਟ 4 ਸਾਲ ਹੈ ਸਾਡੇ ਇੱਕ ਜਣਾ ਦੀ ਕਿਹੜੀ ਕੋਈ ਗੱਲ ਨਹੀਂ ਹੈਗੇ ਜਨਤਾ ਪਾਰਟੀ ਮੁਰਦਾਬਾਦ ਹੋ ਜੇ ਅਸੀਂ ਕਹਾਂ ਨਾ ਬਈ ਨਾ। ਇੱਕ ਮਿੰਟ ਕਿੱਧਰ ਹੈਗੇ ਨਾ ਤੁਸੀਂ ਆਖੋ ਮੁਰਦਾਬਾਦ ਮੁਰਦਾਬਾਦ। ਕਹੋ
ਅਸੀਂ ਸਾਥ ਦਿੱਤਾ ਯਾਰ ਸਾਥ ਦਿੱਤਾ ਅਸੀਂ ਕਿਉਂ ਨਾ ਸੀ ਆਖਿਆ ਨਹੀਂ ਤੁਸੀਂ ਕਿਹਾ ਨਹੀਂ ਤੁਸੀਂ ਉਹ ਡਾਂਗਾ ਖਾਂਦੀਆਂ ਪੰਚ ਕੋਲੇ ਫੈਕਟਰੀ ਧਮਕਾਉਂਦਾ ਫੈਕਟਰੀ ਧਮਕਾਉਂਦਾ ਕਿੰਨੇ ਤਰੀਕੇ ਮੇਰੇ ਕੋਲੇ ਤੂੰ ਕੀ ਬੋਲਣ ਨੂੰ ਮਰਦਾ ਪੈਸੇ ਦੀ ਗੱਲ ਨਹੀਂ ਕਰ ਲੋਕਾਂ ਨੂੰ ਧਮਕੀ ਦੇ ਨਾਲ ਤੇਰਾ ਪੰਜਾਬ ਦਾ ਲੋੜ ਨਹੀਂ ਲੱਗ ਰਿਹਾ ਬੋਲਣ ਨੂੰ ਧਮਕੀ ਸਾਰੇ ਇਹਨਾਂ ਨੇ ਇੱਕ ਮਿੰਟ ਅਸੀਂ ਕਿਹਾ ਨਹੀਂ ਕਿ ਬਹਿ ਜਾਓ ਆਰਾਮ ਨਾਲ ਗੱਲ ਕਰ ਲਓ। ਤੁਸੀਂ ਪਹਿਲਾ ਅੰਦੋਲਨ ਭੁਗਤਿਆ ਹੱਡਾਂ ਤੇ ਹੰਡਾਇਆ ਤੁਸੀਂ ਬੈਠੇ ਤੁਹਾਡੇ ਡਾਂਗਾ ਪੈਂਦੀਆਂ ਬਹੁਤ ਪਈਆਂ ਬਹੁਤ 4 ਸਾਲ ਖਾਧੀਆਂ ਦੂਜੇ ਅੰਦੋਲਨ 'ਚ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ ਕੁਝ ਬੋਲਣ ਦੀ ਲੋੜ ਨਹੀਂ ਇੱਥੇ ਬੈਠ ਜਾਓ ਇਹਨਾਂ ਕੋਲੇ ਬਹੁਤ ਪਾਵਰ ਅੱਜ ਵੀ ਗਨ ਮੈਣਾ ਆਪਾਂ ਨੂੰ ਕੁੱਟ ਕੇ ਪਾਸੇ ਕਰ ਦਿੰਦੇ ਕੰਡਿਆਂ ਦੀ ਤਾਰਾਂ ਲਾ ਦੇਣਗੇ ਅੱਜ ਆਪਣੇ ਬੈਰੀਕੇਡ ਆ ਇਹ ਆਪਣੇ ਕੰਡੇ ਵੀ ਤਾਂ ਪਹਿਲੀ ਵਾਈ ਇੱਥੇ ਕਿਸੇ ਨੇ ਵਾਈ ਹੈ ਗੋਲੀਆਂ ਮਾਰ ਕੇ ਕਿਸੇ ਦੇ ਬੈਠੀ ਹੈ ਬਹਿ ਜਾਓ ਨਾ ਗੋਲੀਆਂ ਦਿਗਵਿਜੇ ਨੇ ਪਹਿਲਾਂ ਮਰਵਾਈਆਂ ਸੀ ਨਾ ਹੁਣ ਮਰਵਾਉਣਗੇ ਜੇ ਤੁਸੀਂ ਕਿਸਾਨ ਹੋ ਜੇ ਅਸੀਂ ਕਿਸਾਨ ਹਾਂ ਜਿੰਨਾ ਤੁਸੀਂ ਸਹਿਯੋਗ ਕੀਤਾ ਉਹਨਾਂ ਅਸੀਂ ਕੀਤਾ ਕਿਸਾਨ ਅੰਦੋਲਨ 'ਚ ਸਹਿਯੋਗ ਜੇਜੇਪੀ ਸੀਗੀ ਨਾ ਟੋਟਲੀ ਪੋਲੀਟੀਕਲ ਪ੍ਰੋਪਗੈਂਡਾ ਤੇ ਚੱਲ ਰਹੀ ਟੋਟਲੀ ਪੋਲੀਟੀਕਲ ਪ੍ਰੋਪਗੈਂਡਾ ਚੱਲ ਰਹੀ बीजेपी के साथ अगर हम खड़े हुए तो उसके लिए मैं माफी चाहता हूँ। हम इस बात को नाराज हैं बस ठीक है आगे नहीं करेंगे ਨਹੀਂ ਇਹਦਾ ਸਾਨੂੰ ਕੀ ਭਰੋਸਾ मेरे पे भरोसा करने मेरे पे भरोसा करने ਨਹੀਂ ਪਹਿਲਾਂ ਵੀ ਤੁਹਾਡੇ ਤੇ ਭਰੋਸਾ ਕਰਕੇ ਤੁਹਾਨੂੰ 10 ਸੀਟਾਂ ਦਿੱਤੀਆਂ ਤੁਹਾਨੂੰ 10 ਸੀਟਾਂ मेरे को किया क्या मेरे को किया अच्छा दुष्यंत बगाना अच्छा मुझे एक बात बताओ नहीं एक मिनट एक प्राणी थोड़ा सुन मेरी बात एक तो गर्म होके बात ਨਾ ਗਰਮ ਹੋ ਗਿਆ ਅਸੀਂ ਗੱਲ ਕਰ ਸਾਡੇ ਗਰਮ ਹੁੰਦੇ ਅਸੀਂ ਸਾਰਿਆਂ ਨੂੰ ਰੋਕਿਆ ਵੀ ਅਸੀਂ ਗੱਲ ਕਰ ਰਹੇ ਹਾਂ ਅਸੀਂ ਗੱਲ ਕਰ ਰਹੇ ਹਾਂ और रुक जा रो माने टाइम मुझे पता है रुक जा ਨਹੀਂ ਨਹੀਂ ਇੱਕ ਮਿੰਟ ਉਹ ਵੀ ਸਾਡਾ ਸਾਥੀ ਆ ਫਿਰ ਤੁਸੀਂ ਧਮਕਾਉਣੇ ਹੋ ਮਤਲਬ तुम हमारे ਗੱਲ ਕਰ ਰਹੇ ਆ ਫਿਰ ਉਹ ਧਮਕਾਉਣੇ ਹੋ ਤੁਸੀਂ ਸਾਨੂੰ वो बदतमीजी कर रहे हैं ਕੋਈ ਨਹੀਂ ਕਰਦਾ ਮੰਨੋ ਤੁਸੀਂ ਇੱਕ ਮਿੰਟ ਖੜ ਜਾਓ ਬਦਤਮੀਜ਼ੀ ਕਰ परिवार का कोई बीजेपी में गया कहाँ बीजेपी में गए कौन गया बीजेपी 4 साल बीजेपी में शामिल नहीं हुए गठबंधन काम के लिए गए थे लोगों के काम के लिए 1% आरक्षण लागू कराया महिला को 50% आरक्षण दिया 8% बैकवर्ड को आरक्षण दिया सारी फसल मंडी जो है ना किसान की खरीदी नहीं बिक रही ਕੋਈ ਨਹੀਂ ਕਿਤੇ ਨਹੀਂ ਵਿਕ ਰਹੀ ਜੀ ਪੰਜਾਬ ਵਾਲੀ ਮੰਡੀ ਦੇ ਵਿੱਚ ਸਰੋਂ ਦੀਆਂ ਲੱਸੀਆਂ ਲੱਗਣੀਆਂ ਜੀ ਸਾਡੇ ਕੋਲ ਸੰਵਿਧਾਨਿਕ ਅਧਿਕਾਰ ਹੈਗਾ ਕਿ ਨਹੀਂ ਸਾਡੇ ਕੋਲ ਸੰਵਿਧਾਨਿਕ ਅਧਿਕਾਰ ਹੈਗਾ ਸਾਨੂੰ ਦਿੱਲੀ ਜਾਣ ਤੋਂ ਕਿਉਂ ਰੋਕਿਆ ਪੱਥਰ ਲਾਏ ਗਏ मैंने सबसे ज्यादा कही थी तुम्हारी बात हक से कही थी ਸਾਨੂੰ ਜਾਣ मेरा ही विरोध करो ਨਾ ਵਿਰੋਧ ਕੌਣ ਕਰ ਰਿਹਾ ਤੁਸੀਂ ਇਹਨੂੰ ਵਿਰੋਧ ਮੰਨਦੇ ਹੋ ਤੁਸੀਂ ਗੱਲ ਕਰਨ ਨੂੰ ਵਿਰੋਧ ਮੰਨਦੇ ਅਸੀਂ ਵਿਰੋਧ ਤਾਂ ਨਹੀਂ सबसे ज्यादा मैं तो लंगर सेवा तुम्हारी ਆਵਾਜ਼ ਉਠਾਈ ਇੱਕ ਮਿੰਟ ਦੇਖੋ ਤੁਸੀਂ ਸਾਡੇ ਏਰੀਏ ਦੇ ਹੋ ਕਿੱਥੇ ਜਾਓਗੇ सेवा करके आए वहाँ पे ਤੁਸੀਂ ਸਾਡੇ ਏਰੀਏ ਦੇ ਹੋ ਸਾਡੇ ਜਿਹੜੇ ਲੋਕ ਮਰੇ ਉਹਨਾਂ ਵਾਸਤੇ ਕੀ ਕੀਤਾ ਜਿਹੜੇ ਲੋਕ ਸਾਡੇ ਮਰੇ ਉਹਨਾਂ ਵਾਸਤੇ ਕੀ ਕੀਤਾ सबसे पहले आवाज उठाने वाला जो भैया था ਨਹੀਂ ਨਹੀਂ ਸੱਤਾ ਚ 4 ਸਾਲ ਸੁੱਖ ਵੀ ਤੁਸੀਂ ਭੋਗਿਆ ਕੀ ਲਾਲਚ ਪੈ ਗਿਆ ਸੀ ਕੀ ਲਾਲਚ ਪੈ ਗਿਆ ਸੀ
ਆਸੇ ਲੈ ਕੇ ਜਾ, ਇਹਨੂੰ ਆਸੇ ਲੈ ਕੇ ਜਾ। मैं तो डट के भाजपा के खिलाफ था। कहीं मेरी एक स्टेटमेंट भाजपा के पक्ष में हो तो बताओ। ਫਿਰ ਆਪਾਂ ਸਾਥ ਕਾਹਤੋਂ ਦਿੱਤਾ 4 ਸਾਲ ਇਹਨਾਂ ਦਾ? ਇਹੋ ਜਿਹਾ ਕਿਹੜਾ ਲਾਲਚ ਸੀ ਆਪਾਂ ਨੂੰ ਵੀ ਜਿਹੜਾ ਆਪਾਂ ਨੂੰ ਉਹਨਾਂ ਦੇ ਨਾਲ ਬਹਿਣਾ ਪੈ मैं ਗਿਆ? तो शुरू से विरोध हूँ, आज भी विरोध कर रहा हूँ ਅੱਜ भाजपा ਕਰ ਰਹੇ ਹੋ, ਅੱਜ ਭਾਈ ਸਾਹਿਬ ਉਹਨਾਂ ਨੇ ਕਾਲਾ ਨਾਰੇ ਲਾਓ ਤੁਸੀਂ ਉਹਨਾਂ ਦੇ ਹੁਣ ਤੋੜਦਾ, ਅੱਜ ਤੁਸੀਂ ਤਾਂ ਵਿਰੋਧ ਕਰ ਰਹੇ ਹੋ। ਮੋਦੀ ਮੁਰਦਾਬਾਦ ਦੇ ਨਾਰੇ ਲਾਓ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਤੁਸੀਂ ਭਾਜਪਾ ਦੇ ਖਿਲਾਫ ਚੋਣਾਂ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਮੇਰੇ ਭਾਜਪਾ ਖਿਲਾਫ ਠੀਕ ਹੈ। हर एक बार मान सत्कार होता चाहे तो दफ्तर के कोई नहीं है। अब तो मैं कोई अपशब्द बोलिया? मैं कोई अपशब्द तू ये बता, मैं अब अपशब्द तू बोलिया? ये बता, अब तू ये बता कि कैसा क्या फैसला करवाएगा मेरे से आप? ਨਹੀਂ ਅਸੀਂ ਤਾਂ ਪੁੱਛਦੇ ਹਾਂ ਜੀ, ਤੁਹਾਨੂੰ ਸਰਕਾਰ ਚ ਪਾਇਆ, ਤੁਸੀਂ ਸੜਕਾਂ ਹੀ ਪੱਟੀਆਂ ਸਾਡੇ ਜੇ ਫੇਰ ਕਿਤੇ ਲੋਕਾਂ ਨੇ ਗਲਤੀ ਕਰ ਲਈ ਫੇਰ ਤੁਸੀਂ ਉਹਨਾਂ ਨਾਲ ਹੀ ऐसा ਜਾਓਗੇ है ਤੇ ਸਾਡੇ ਤੇ ਗੋਲੀਆਂ ਚਲਾ ਕੇ ਮਾਰੋਗੇ ना ਸਾਨੂੰ। तो पहले मैं लड़ा और ना बाद में लड़ूं। मैं बीजेपी के खिलाफ था, ये कैमरा रहा, आज भी खिलाफ और कल भी खिलाफ। ਨਹੀਂ ਇਹ ਤਾਂ ਮੀਡੀਆ ਇਹ ਤਾਂ ਸਭ ਦਾ ਸਾਂਝਾ ਹੈ। ਤੁਹਾਡੀ ਗੱਲ ਵੀ ਬਚਾਊਗਾ, ਸਾਡੀ ਵੀ ਬਚਾਊਗਾ। ਤੁਸੀਂ ਇਹ ਗੱਲ ਕਿਵੇਂ ਖਿਲਾਫ ਵਾਲੀ ਕਿਹੜੀ ਗੱਲ ਸੀਗੀ ਉਹਨਾਂ ਦੇ? ਇਹ ਤਾਂ ਦੱਸੋ। मैं तो डट के खिलाफ था। मैं तो जिस दिन तुम्हारा आंदोलन हुआ ਤੁਸੀਂ ਬੈਰੀਕੇਡ ਖਿਲਾਉਣ ਕਿਉਂ ਨਹੀਂ ਆਏ ਬੈਰੀਕੇਡ ਖਿਲਾਉਣ ਕਿਉਂ ਨਹੀਂ ਆਏ ਡੱਬੜੀ ਚ ਦੁਸ਼ੰਤ ਅੱਡ ਹੈ ਦੋਨੋਂ। कोई अड नहीं है, ਫਿਰ कोई अड नहीं है। ਮਤਲਬ ਵੀ ਦੁਸ਼ੰਤ ਨਾਲ ਹੈ, ਦਿਗਵਿਜੇ ਭਾਜਪਾ ਨਾਲ ਕਦੇ ਹੈ ਨਹੀਂ ਸੀ। मैं तो कभी भी नहीं था। ਦੁਸ਼ੰਤ ਸੀਗਾ, ਦੁਸ਼ੰਤ ਵੀ ਹੈ ਨਹੀਂ ਸੀ। ਮੈਡਮ ਨੈਣਾ ਚਟਾਲਾ ਸੀਗੇ। कोई साथ नहीं। ਡਾਕਟਰ ਆਲਾ ਸਿੰਘ ਸੀ ਹੁਣ ਹੈਗਾ ਕਿ ਫੇਰ ਵੋਟਾਂ ਲੈ ਲਓ, ਫੇਰ ਕਹਿੰਦੇ ਅਸੀਂ ਕਿਹੜਾ ਕੰਮ ਗਿਆ। ਕਰਦੇ ਆ ਤੁਸੀਂ ਸਾਡੇ ਪਿੰਡਾਂ ਚ ਉਹਨੂੰ ਰਹਿਣ ਦਿਓ। ਜਿਹੜੇ ਕੰਮ ਤੁਸੀਂ ਪਹਿਲਾਂ ਕਰਤੇ ਅਸੀਂ ਉਹਨਾਂ ਤੋਂ ਪਹਿਲਾਂ ਗਦਗਦ ਹੋ ਗਏ। ਸਾਨੂੰ ਹੋਰ ਤੁਹਾਡੇ ਪਿਤਾ ਜੀ ਦੇ ਬਿਆਨ ਨੇ ਉਹ किसान आंदोलन आपके पापा ने बताया किसान आंदोलन बीमारी थी ਉਹਨਾਂ ਦੇ बीमारी थी ਅਸੀਂ एक बीमारी ਅਸੀਂ बीमारी है ਅਸੀਂ ਬਿਮਾਰੀ ਹੈ ਆਪ ਦਾ ਤੁਸੀਂ ਕੈਂਡੀਡੇਟ ਬਣਾ ਲਓ। ਅਸੀਂ ਨਾ ਨੂੰ ਕਹਿੰਦੇ ਅਸੀਂ ਕਿਉਂ ਇਲੈਕਸ਼ਨ ਲੜ ਗਏ ਅਸੀਂ ਤਾਂ ਇਹ ਕਹਿੰਦੇ ਆ ਸਾਨੂੰ ਇਹਨਾਂ ਨਾਲ ਗੱਲ ਗੱਲ ਸੁਣਾ ਸਾਨੂੰ ਇੱਕ ਮਿੰਟ ਪੰਚ ਕੋਲੇ ਛੋਟੇ ਡਾਂਗਾ ਨਹੀਂ ਮਾਰੀਆਂ ਪੰਚ ਕੋਲੇ ਤੂੰ ਸਰਪੰਚਾਂ ਮੌਕੇ ਦਾ ਤੇਰੇ ਡਾਂਗਾ ਨਹੀਂ ਮਾਰੀਆਂ ਮੈਂ ਨਾਲ ਸੀ ਕੁੱਟੇ ਨਹੀਂ ਤੁਹਾਨੂੰ ਪੰਚ ਕੋਲੇ ਕੁੱਟੇ ਨਹੀਂ ਤੁਹਾਨੂੰ ਇਹ ਮੌਜੂਦਾ ਸਰਕਾਰ ਦਾ ਭਾਈਵਾਲ ਸੀ ਸਰਪੰਚ ਤੁਸੀਂ ਵੀ ਸੀ ਸਾਡਾ ਗੱਲ ਸਾਡੇ ਪਿੰਡ ਮੇਰਾ ਗਿਆ बीजेपी मुर्दाबाद बीजेपी मुर्दाबाद बीजेपी मुर्दाबाद किसानों के कातल मुर्दाबाद किसानों के कातल मुर्दाबाद किसानों के कातल मुर्दाबाद बीजेपी मुर्दाबाद बीजेपी मुर्दाबाद चुप कर दे कातल मुर्दाबाद ਇਹਨਾਂ ਨੇ ਕਿਹਾ ਕਿਸਾਨ ਅੰਦੋਲਨ ਇੱਕ ਬਿਮਾਰੀ ਸੀ ਇਹਨਾਂ ਦੇ ਪਾਪਾ ਜੀ ਨੇ ਖੁਦ ਫਾਦਰ ਸਾਹਿਬ ਨੇ ਤੁਸੀਂ ਸਰਪੰਚਾਂ ਦੇ ਡਾਂਗਾ ਪਈਆਂ ਤੁਹਾਡੇ ਵੀ ਪੰਚ ਕੋਲੇ ਡਾਂਗਾ ਸਾਡੇ ਲੀੜੇ ਮਾਰੇ ਗਏ ਆ ਡਾਂਗਾ ਮਾਰ ਕੇ ਸਾਡਾ ਡਾਂਗਾ ਹੋਈ ਹੈ ਇਹ ਵੀ ਕੁਛ ਨਹੀਂ ਅਸੀਂ ਤਾਂ ਗੱਲਾਂ ਬਾਤਾਂ ਹੀ ਕਰ ਰਹੇ ਹਾਂ। ਸਾਡੇ 4 ਸਾਲ ਹੋ ਗਏ ਸੜਕਾਂ ਤੇ ਬਹਿ ਕੇ ਰਾਤਾਂ ਕਰ 4 ਸਾਲ ਹੈ ਸਾਡੇ ਇੱਕ ਜਣਾ ਦੀ ਨਹੀਂ ਹੈਗੇ ਜਨਤਾ ਪਾਰਟੀ ਮੁਰਦਾਬਾਦ ਹੋ ਜੇ ਅਸੀਂ ਕਿਸਾਨ ਆ ਬਈ ਨਾ ਇੱਕ ਮਿੰਟ ਕਿੱਧਰ ਹੈਗੇ ਨਾ ਤੁਸੀਂ ਮੁਰਦਾਬਾਦ ਮੁਰਦਾਬਾਦ ਕਹੋ ਅਸੀਂ ਸਾਥ ਦਿੱਤਾ ਯਾਰ ਅਸੀਂ ਕਿਉਂ ਨਹੀਂ ਆਖਿਆ ਨਹੀਂ ਤੁਸੀਂ ਕਿਹਾ ਨਹੀਂ ਤੁਸੀਂ ਉਹ ਡਾਂਗਾ ਖਾਂਦੀਆਂ ਪੰਚ ਕੋਲੇ ਫੈਕਟਰੀ ਤੁਮ ਤੋਂ ਫੈਕਟਰੀ ਤੁਮ ਤੋਂ ਮੇਰੇ ਕੋਲੇ ਤੂੰ ਕੀ ਬੋਲਣ ਨੂੰ ਮਰਦਾ ਪੈਸੇ ਨਹੀਂ ਲੋਕਾਂ ਨੂੰ ਤਾਂ ਕਿਹਨੇ ਨਾ ਤੇਰਾ ਪੰਜਾਬ ਦਾ ਲੋੜ ਨਹੀਂ ਲੱਗਾ
ਸਾਰੇ ਕਿਸਾਨਾਂ ਨੇ ਇੱਕ ਮਿੰਟ ਅਸੀਂ ਕਿਸਾਨ ਹੈਗੇ ਜੀ ਬਹਿ ਜਾਓ ਆਰਾਮ ਨਾਲ ਗੱਲ ਕਰ ਲਓ। ਤੁਸੀਂ ਪਹਿਲਾ ਅੰਦੋਲਨ ਭੁਗਤਿਆ, ਹੱਡਾਂ ਤੇ ਹੰਡਾਇਆ, ਤੁਸੀਂ ਬੈਠੇ ਤੁਹਾਡੇ ਡਾਂਗਾ ਪੈਂਦੀਆਂ ਬਹੁਤ ਪੈਂਗਾ ਬਹੁਤ 4 ਸਾਲ ਖਾਧੀਆਂ। ਦੂਜੇ ਅੰਦੋਲਨ 'ਚ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ। ਕੁਝ ਬੋਲਣ ਦੀ ਲੋੜ ਨਹੀਂ, ਇੱਥੇ ਬੈਠ ਜਾਓ, ਇਹਨਾਂ ਕੋਲੇ ਬਹੁਤ ਪਾਵਰ। ਅੱਜ ਵੀ ਗਨ ਮੈਣਾ ਆਪਾਂ ਨੂੰ ਕੁੱਟ ਕੇ ਪਾਸੇ ਕਰ ਦਿੰਦੇ। ਕੰਡਿਆਂ ਦੀ ਤਾਰਾਂ ਲਾ ਦੇ ਅੱਜ ਆਪਣੇ ਬੈਰੀਕੇਡ ਆ ਇਹ ਆਪਣੇ ਕੰਡੇ ਵੀ ਤਾਂ ਪਹਿਲੀ ਵਾਈ ਇੱਥੇ ਕਿਸੇ ਨੇ ਵਾਈ ਹੈ ਗੋਲੀਆਂ ਮਾਰ ਕੇ ਕਿਸੇ ਦੇ ਬੈਠੀ ਹੈ ਬਹਿ ਜਾਓ ਨਾ ਗੋਲੀਆਂ ਦਿਗਵਿਜੇ ਨੇ ਪਹਿਲਾਂ ਮਰਵਾਈਆਂ ਸੀ ਨਾ ਹੁਣ ਮਰਵਾਉਣਗੇ। ਜੇ ਤੁਸੀਂ ਕਿਸਾਨ ਹੋ ਜੇ ਅਸੀਂ ਕਿਸਾਨ ਹਾਂ। ਜਿੰਨਾ ਤੁਸੀਂ ਸਹਿਯੋਗ ਕੀਤਾ ਉਹਨਾਂ ਅਸੀਂ ਕੀਤਾ ਕਿਸਾਨ ਅੰਦੋਲਨ 'ਚ ਸਹਿਯੋਗ। ਜੇਜੇਪੀ ਸੀਗੀ ਟੋਟਲੀ ਪੋਲੀਟੀਕਲ ਪ੍ਰੋਪਗੈਂਡਾ ਤੇ ਚੱਲ ਰਹੀ ਟੋਟਲੀ ਪੋਲੀਟੀਕਲ ਪ੍ਰੋਪਗੈਂਡਾ ਚੱਲ ਮੈਂ ਆਪਣੇ ਸਾਥੀਆਂ ਨਾਲ बीजेपी के साथ अगर हम खड़े हुए तो उसके लिए मैं माफी चाहता हूँ। हम इस बात को नाराज हैं, बस ठीक है, आगे नहीं करेंगे। ਨਹੀਂ ਇਹਦਾ ਸਾਨੂੰ ਕੀ ਭਰੋਸਾ मेरे पे भरोसा करने, मेरे पे भरोसा करने। ਨਹੀਂ ਪਹਿਲਾਂ ਵੀ ਤੁਹਾਡੇ ਤੇ ਭਰੋਸਾ ਕਰਕੇ ਤੁਹਾਨੂੰ 10 ਸੀਟਾਂ ਦਿੱਤੀਆਂ ਸੀ। ਤੁਹਾਨੂੰ 10 ਸੀਟਾਂ मेरे को किया क्या? मेरे को किया। अच्छा दुष्यंत पगाना अच्छा मुझे एक बात बताओ। नहीं एक ਭਰਾ ਨਹੀਂ ਤੁਹਾਡਾ सुन मेरी बात। एक तो गर्म होके बात मार। ਨਾ ਗਰਮ ਹੋ ਗਿਆ ਅਸੀਂ ਗੱਲ ਕਰ ਸਾਡੇ ਗਰਮ ਹੁੰਦੇ ਅਸੀਂ ਸਾਰਿਆਂ ਨੂੰ ਰੋਕਿਆ ਵੀ ਅਸੀਂ ਗੱਲ ਕਰ ਰਹੇ ਹਾਂ। ਅਸੀਂ ਗੱਲ ਕਰ ਰਹੇ ਹਾਂ और रुक जा, रो वाले टाइम मुझे पता है, रुक जा। ਨਹੀਂ ਨਹੀਂ ਇੱਕ ਮਿੰਟ ਉਹ ਵੀ ਸਾਡਾ ਸਾਥੀ ਆ। ਫਿਰ ਤੁਸੀਂ ਧਮਕਾਉਣੇ ਮਤਲਬ तुम हमारे ਮੈਂ ਚਾਚਾ ਜੀ ਗੱਲ ਕਰ ਰਹੇ ਹਾਂ। ਫਿਰ ਉਹਨੂੰ ਧਮਕਾਉਣੇ ਹੋ ਤੁਸੀਂ ਸਾਨੂੰ। वो बदतमीजी कर रहे हैं। ਕੋਈ ਨਹੀਂ ਕਰਦਾ। ਇੱਕ ਮਿੰਟ ਖੜ ਜਾਓ ਬਦਤਮੀਜ਼ੀ ਕਰ परिवार का कोई बीजेपी में गया, बीजेपी में गए, कौन गया बीजेपी? 4 साल बीजेपी में शामिल नहीं हुए। गठबंधन काम के लिए गए थे, लोगों के काम के लिए। 1% आरक्षण लागू कराया, महिला को 50% आरक्षण दिया, 8% बैकवर्ड को आरक्षण दिया, सारी फसल मंडी जो है ना किसान की खरीदी नहीं बिक रही। ਕੋਈ ਨਹੀਂ ਕਿਤੇ ਨਹੀਂ ਵਿਕ ਰਹੀ ਜੀ ਗਾਬਾਲੀ ਮੰਡੀ ਦੇ ਵਿੱਚ ਸਰੋਂ ਦੀਆਂ ਲੱਸੀਆਂ ਲੱਗ ਰਹੀਆਂ ਜੀ ਸਾਡੇ ਕੋਲ ਸੰਵਿਧਾਨਿਕ ਅਧਿਕਾਰ ਹੈਗਾ ਕਿ ਨਹੀਂ? ਸਾਡੇ ਕੋਲ ਸੰਵਿਧਾਨਿਕ ਅਧਿਕਾਰ ਹੈ। ਸਾਨੂੰ ਦਿੱਲੀ ਜਾਣ ਤੋਂ ਕਿਉਂ ਰੋਕਿਆ? ਪੱਥਰ ਲਾਏ ਗਏ ਤੁਸੀਂ ਸੱਤਾ 'ਚ ਸੀਗੇ। मैंने सबसे ज्यादा कही थी तुम्हारी बात, हक से कही थी। ਸਾਨੂੰ ਜਾਣ ਮੇਰਾ ਹੀ ਵਿਰੋਧ ਕਰੋ। ਨਾ ਵਿਰੋਧ ਕੌਣ ਕਰ ਰਿਹਾ? ਮੈਂ ਤੁਸੀਂ ਇਹਨੂੰ ਵਿਰੋਧ ਮੰਨਦੇ ਹੋ? ਤੁਸੀਂ ਗੱਲ ਕਰਨ ਨੂੰ ਵਿਰੋਧ ਮੰਨਦੇ ਹੋ? ਅਸੀਂ ਵਿਰੋਧ ਤਾਂ ਨਹੀਂ ਕੀਤਾ। सबसे ज्यादा मैं तो लंगर सेवा तुम्हारी ਆਵਾਜ਼ ਉਠਾਈ। ਇੱਕ ਮਿੰਟ ਚੌਧਰੀ ਸਾਹਿਬ ਅਸੀਂ ਛੋਟੇ ਬੰਦੇ ਆ। ਤੁਸੀਂ ਸਾਡੇ ਏਰੀਏ ਦੇ ਹੋ ਕਿੱਥੇ ਜਾਓਗੇ? सेवा करके आए वहाँ पे। ਤੁਸੀਂ ਸਾਡੇ ਏਰੀਏ ਦੇ ਹੋ ਸਾਡੇ ਜਿਹੜੇ ਲੋਕ ਮਰੇ ਉਹਨਾਂ ਵਾਸਤੇ ਕੀ ਕੀਤਾ? ਜਿਹੜੇ ਲੋਕ ਸਾਡੇ ਮਰੇ ਉਹਨਾਂ ਵਾਸਤੇ ਕੀ ਕੀਤਾ? सबसे पहले आवाज उठाने वाला जो भैया था। ਨਹੀਂ ਸੱਤਾ 'ਚ 4 ਸਾਲ ਸੁੱਖ ਵੀ ਤੁਸੀਂ ਭੋਗਿਆ। ਕੀ ਲਾਲਚ ਪੈ ਗਿਆ ਸੀ? ਕੀ ਲਾਲਚ ਪੈ ਗਿਆ ਸੀ? ਇਹਨੂੰ ਪਾਸੇ ਲੈ ਕੇ ਜਾ, ਇਹਨੂੰ ਪਾਸੇ ਲੈ ਕੇ ਜਾ। मैं तो डट के भाजपा के खिलाफ था। कहीं
मेरी एक स्टेटमेंट भाजपा के पक्ष में हो तो बताओ। ਫਿਰ ਆਪਾਂ ਸਾਥ ਕਾਹ ਤੋਂ ਦਿੱਤਾ 4 ਸਾਲ ਇਹੋ ਜਿਹਾ ਕਿਹੜਾ ਲਾਲਚ ਸੀ ਆਪਾਂ ਨੂੰ ਵੀ ਜਿਹੜਾ ਆਪਾਂ ਨੂੰ ਉਹਨਾਂ ਦੇ ਨਾਲ ਬਹਿਣਾ ਪੈ मैं ਗਿਆ तो शुरू से विरोध हूँ, आज भी विरोध कर रहा हूँ ਅੱਜ भाजपा ਕਰ ਰਹੇ ਹੋ ਅੱਜ ਭਾਈ ਸਾਹਿਬ ਉਹਨਾਂ ਨੇ ਗਾਲਾਂ ਨਾਰੇ ਲਾਓ ਤੁਸੀਂ ਉਹਨਾਂ ਦੇ ਹੁਣ ਮੰਡਲ ਤੋੜਦਾ ਅੱਜ ਤੁਸੀਂ ਤਾਂ ਵਿਰੋਧ ਕਰ ਰਹੇ ਹੋ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਤੁਸੀਂ ਭਾਜਪਾ ਦੇ ਖਿਲਾਫ ਚੋਣਾਂ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਮੇਰੇ ਭਾਜਪਾ ਖਿਲਾਫ ਠੀਕ ਹੈ हर एक बार मान सत्कार होता चाहे तो दफ्तर के कोई नहीं है अब तो ਮੈਂ ਕੋਈ ਅਪਸ਼ਬਦ ਬੋਲਿਆ ਮੈਂ ਕੋਈ ਅਪਸ਼ਬਦ ये बता मैं अपशब्द अब तू बोला। ये बता अब तू ये बता कि कैसा क्या फैसला करवाएगा मेरे से आप ਨਹੀਂ ਅਸੀਂ ਤਾਂ ਪੁੱਛਦੇ ਹਾਂ ਜੀ ਤੁਹਾਨੂੰ ਸਰਕਾਰ ਚ ਪਾਇਆ ਤੁਸੀਂ ਸੜਕਾਂ ਹੀ ਪਰਸੀਆਂ ਜੇ ਫੇਰ ਕਿਤੇ ਲੋਕਾਂ ਨੇ ਗਲਤੀ ਕਰ ਲਈ ਫੇਰ ਤੁਸੀਂ ਉਹਨਾਂ ਨਾਲ ਹੀ ऐसा ਜਾਓਗੇ है ਤੇ ਸਾਡੇ ਤੇ ਗੋਲੀਆਂ ਚਲਾ ਕੇ ਮਾਰੋਗੇ ना ਸਾਨੂੰ तो पहले मैं रड़ा और ना बाद में रड़ू मैं बीजेपी के खिलाफ था ये कैमरा रहा आज भी खिलाफ और कल भी खिलाफ ਨਹੀਂ ਇਹ ਤਾਂ ਮੀਡੀਆ ਇਹ ਤਾਂ ਸਭ ਦਾ ਸਾਂਝਾ ਹੈ ਤੁਹਾਡੀ ਗੱਲ ਵੀ ਬਚਾਊਗਾ ਸਾਡੀ ਵੀ ਬਚਾਊਗਾ ਤੁਸੀਂ ਇਹ ਗੱਲ ਕਿਵੇਂ ਖਿਲਾਫ ਵਾਲੀ ਕਿਹੜੀ ਗੱਲ ਸੀਗੀ ਉਹਨਾਂ ਦੇ ਇਹ ਤਾਂ ਦੱਸੋ मैं तो डट के खिलाफ था मैं तो जिस दिन तुम्हारा आंदोलन हुआ ਤੁਸੀਂ ਬੈਰੀਕੇਡ ਖਿਲਾਉਣ ਕਿਉਂ ਨਹੀਂ ਆਏ ਦੁਸ਼ੰਤ ਅੱਡ ਹੈ ਬੈਰੀਕੇਡ ਖਿਲਾਉਣ ਕਿਉਂ ਨਹੀਂ ਆਏ ਡੱਬਲ ਚ ਤੇ ਦੁਸ਼ੰਤ ਅੱਡ ਹੈ ਦੋਨੋਂ कोई अड नहीं है फिर- कोई अड नहीं है ਮਤਲਬ ਵੀ ਦੁਸ਼ੰਤ ਨਾਲ ਹੈ ਦਿਗਵਿਜੇ ਭਾਜਪਾ ਨਾਲ ਕਦੇ ਹੈ ਨਹੀਂ ਸੀ मैं तो कभी भी नहीं था ਦੁਸ਼ੰਤ ਸੀਗਾ ਦੁਸ਼ੰਤ ਸੀਗੇ ਦੁਸ਼ੰਤ ਵੀ ਹੈ ਨਹੀਂ ਸੀ ਮੈਡਮ ਨੈਣਾ ਚਟਾਲਾ ਸੀਗੇ कोई साथ नहीं ਡਾਕਟਰ ਆਲਾ ਸਿੰਘ ਸੀ ਹੁਣ ਹੈਗਾ ਕਿ ਫੇਰ ਵੋਟਾਂ ਲੈ ਲਓ ਫੇਰ ਕਹਿੰਦੇ ਅਸੀਂ ਕਿਹੜਾ ਕੰਮ ਗਿਆ ਅਸੀਂ ਕਰਦੇ ਆ ਤੁਸੀਂ ਸਾਡੇ ਪਿੰਡਾਂ ਚ ਉਹਨੂੰ ਰਹਿਣ ਦਿਓ ਜਿਹੜੇ ਕੰਮ ਤੁਸੀਂ ਪਹਿਲਾਂ ਕਰਤੇ ਅਸੀਂ ਉਹਨਾਂ ਤੋਂ ਪਹਿਲਾਂ ਗਦਗਦ ਹੋ ਸਾਨੂੰ ਹੋਰ ਤੁਹਾਡੇ ਪਿਤਾ ਜੀ ਦੇ ਬਿਆਨ ਨੇ ਉਹ किसान आंदोलन आपके पापा ने बताया किसान आंदोलन बीमारी थी ਉਹਨਾਂ ਦੇ ਸ਼ਬਦ बीमारी थी कि ਅਸੀਂ एक बीमारी ਅਸੀਂ बीमारी है ਅਸੀਂ ਬਿਮਾਰੀ ਹੈ ਅਸੀਂ ਤੁਹਾਨੂੰ ਕਹਿੰਦੇ ਅਸੀਂ ਕਿਉਂ ਇਲੈਕਸ਼ਨ ਲੜ ਗਏ ਅਸੀਂ ਤਾਂ ਇਹ ਕਹਿੰਦੇ ਆ, ਸਾਨੂੰ ਇਹਨਾਂ ਨਾਲ ਗੱਲ ਓਏ ਗੱਲ ਸੁਣ ਸਾਨੂੰ ਇੱਕ ਮਿੰਟ ਪੰਚ ਕੋਲੇ ਛੋਟੇ ਡਾਂਗਾ ਨਹੀਂ ਮਾਰੀਆਂ ਪੰਚ ਕੋਲੇ ਤੂੰ ਸਰਪੰਚਾਂ ਮੌਕੇ ਦਾ ਤੇਰੇ ਡਾਂਗਾ ਨਹੀਂ ਮਾਰੀਆਂ ਮੈਂ ਨਾਲ ਸੀ ਕੁੱਟੇ ਨਹੀਂ ਤੁਹਾਨੂੰ ਪੰਚ ਕੋਲੇ ਕੁੱਟੇ ਨਹੀਂ ਤੁਹਾਨੂੰ ਇਹ ਮੌਜੂਦਾ ਸਰਕਾਰ ਦਾ ਭਾਈਵਾਲ ਸੀ ਸਰਪੰਚ ਤੁਸੀਂ ਵੀ ਸੀ ਸਾਡਾ ਗੱਲ ਸਾਡੇ ਪਿੰਡ ਮੇਰੇ ਗਿਆ बीजेपी मुर्दाबाद बीजेपी मुर्दाबाद बीजेपी मुर्दाबाद किसानों के कातल मुर्दाबाद किसानों के कातल मुर्दाबाद किसानों के कातल मुर्दाबाद बीजेपी मुर्दाबाद बीजेपी मुर्दाबाद शस्त्र दे कातल मुर्दाबाद ਇਹਨਾਂ ਨੇ ਕਿਹਾ ਕਿਸਾਨ ਅੰਦੋਲਨ ਇੱਕ ਬਿਮਾਰੀ ਸੀ ਇਹਨਾਂ ਦੇ ਪਾਪਾ ਜੀ ਨੇ ਖੁਦ ਫਾਦਰ ਸਾਹਿਬ ਨੇ ਜੇ ਤੁਸੀਂ ਸਰਪੰਚਾਂ ਦਾ ਡਾਂਗਾ ਪਈਆਂ ਤੁਹਾਡੇ ਵੀ ਪੰਚ ਕੋਲੇ ਡਾਂਗਾ ਸਾਡੇ ਲੀੜੇ ਪਾੜੇ ਗਏ ਆ ਡਾਂਗਾ ਮਾਰ ਕੇ ਸਾਡਾ ਡਾਂਗਾ ਹੋਈ ਆ ਇਹ ਵੀ ਕੁਛ ਨਹੀਂ ਅਸੀਂ ਤਾਂ ਗੱਲਾਂ ਬਾਤਾਂ ਹੀ ਕਰ ਰਹੇ ਹਾਂ ਸਾਡੇ 4 ਸਾਲ ਹੋ ਗਏ ਆ ਸੜਕਾਂ ਤੇ ਬਹਿ ਕੇ ਰਾਤਾਂ ਕੱਟ 4 ਸਾਲ ਹੈ ਸਾਡੇ ਇੱਕ ਜਣਾ ਦੀ ਗੜੀ ਨਹੀਂ ਹੈਗੇ ਜਨਤਾ ਪਾਰਟੀ ਮੁਰਦਾਬਾਦ ਹੋ ਜੇ ਅਸੀਂ ਕਿਸਾਨ ਆ ਬਈ ਨਾ ਇੱਕ ਮਿੰਟ ਤੁਸੀਂ ਆਖੋ ਮੁਰਦਾਬਾਦ ਮੁਰਦਾਬਾਦ ਕਹੋ ਅਸੀਂ ਸਾਥ ਦਿੱਤਾ ਯਾਰ ਕਿਉਂ ਨਾ ਸੀ ਆਖਿਆ ਨਹੀਂ ਤੁਸੀਂ ਕਿਹਾ ਨਹੀਂ ਤੁਸੀਂ ਉਹ ਡਾਂਗਾ ਖਾਂਦੀਆਂ ਪੰਚ ਕੋਲੇ ਇਹਨੂੰ ਫੈਕਟਰੀ ਧਮਕਾਉਂਦਾ ਫੈਕਟਰੀ ਧਮਕਾਉਂਦਾ ਕਿੰਨੇ ਤਰੀਕੇ ਮੇਰੇ ਕੋਲੇ ਤੂੰ ਕੀ ਬੋਲਣ ਨੂੰ ਮਰਦਾ ਪੈਸੇ ਦੀ ਲੋਕਾਂ ਨੂੰ ਧਮਕੀ ਦਿੰਦਾ ਤੇਰਾ ਪੰਜਾਬ ਦਾ ਲੋੜ ਨਹੀਂ ਲੱਗਾ ਸਾਰੇ ਇਹਨਾਂ ਨੇ ਇੱਕ ਮਿੰਟ ਅਸੀਂ ਕਿਸਾਨ ਨਹੀਂ ਖੇਤੀ ਬਹਿ ਜਾਓ ਆਰਾਮ ਨਾਲ ਗੱਲ ਕਰ ਲਓ ਤੁਸੀਂ ਪਹਿਲਾ ਅੰਦੋਲਨ ਭੁਗਤਿਆ
ਹੱਡਾਂ ਤੇ ਹੰਡਾਇਆ, ਤੁਸੀਂ ਬੈਠੇ ਤੁਹਾਡੇ ਡਾਂਗਾ ਪੈਂਦੀਆਂ ਬਹੁਤ ਪਈਆਂ ਬਹੁਤ 4 ਸਾਲ ਖਾਧੀਆਂ। ਦੂਜੇ ਅੰਦੋਲਨ 'ਚ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ। ਕੁਝ ਬੋਲਣ ਦੀ ਲੋੜ ਨਹੀਂ, ਇੱਥੇ ਬੈਠ ਜਾਓ, ਇਹਨਾਂ ਕੋਲੇ ਬਹੁਤ ਪਾਵਰ, ਅੱਜ ਵੀ ਗਨ ਮੈਣਾ ਆਪਾਂ ਨੂੰ ਕੁੱਟ ਕੇ ਪਾਸੇ ਕਰ ਦਿੰਦੇ। ਕੰਡਿਆਂ ਦੀ ਤਾਰਾਂ ਲਾ ਦੇਣਗੇ। ਅੱਜ ਆਪਣੇ ਬੈਰੀਕੇਡ ਆ ਇਹ ਆਪਣੇ ਕੰਡੇ ਵੀ ਤਾਂ ਪਹਿਲੀ ਵਾਈ ਇੱਥੇ ਕਿਸੇ ਨੇ ਵਾਈ ਹੈ ਗੋਲੀਆਂ ਮਾਰ ਕੇ ਕਿਸੇ ਦੇ ਬੈਠੀ ਆ ਬਹਿ ਜਾਓ ਨਾ ਗੋਲੀਆਂ ਦਿਗਵਿਜੇ ਨੇ ਪਹਿਲਾਂ ਮਰਵਾਈਆਂ ਸੀ ਨਾ ਹੁਣ ਮਰਵਾਉਣਗੇ। ਜੇ ਤੁਸੀਂ ਕਿਸਾਨ ਹੋ, ਜੇ ਅਸੀਂ ਕਿਸਾਨ ਹਾਂ, ਜਿੰਨਾ ਤੁਸੀਂ ਸਹਿਯੋਗ ਕੀਤਾ ਉਹਨਾਂ ਅਸੀਂ ਕੀਤਾ ਕਿਸਾਨ ਅੰਦੋਲਨ 'ਚ ਸਹਿਯੋਗ। ਜੇਜੇਪੀ ਸੀਗੀ ਨਾ ਟੋਟਲੀ ਪੋਲੀਟੀਕਲ ਪ੍ਰੋਪਗੈਂਡਾ ਤੇ ਚੱਲ ਰਹੀ, ਟੋਟਲੀ ਪੋਲੀਟੀਕਲ ਪ੍ਰੋਪਗੈਂਡਾ ਤੇ ਚੱਲ बीजेपी के साथ अगर हम खड़े हुए तो उसके लिए मैं माफी चाहता हूँ। हम इस बात को करा देंगे, बस ठीक है, आगे नहीं करेंगे। नहीं ਇਹਦਾ ਸਾਨੂੰ ਕੀ ਭਰੋਸਾ? मेरे पे भरोसा करने, मेरे पे भरोसा करने। ਨਹੀਂ ਪਹਿਲਾਂ ਵੀ ਤੁਹਾਡੇ ਤੇ ਭਰੋਸਾ ਕਰਕੇ ਤੁਹਾਨੂੰ 10 ਸੀਟਾਂ ਦਿੱਤੀਆਂ। ਤੁਹਾਨੂੰ 10 ਸੀਟਾਂ मेरे को किया क्या? मेरे को किया। अच्छा दुष्यंत बगाना अच्छा, मुझे एक बात बताओ। नहीं एक प्राणी थोड़ा सुन मेरी बात। एक तो गर्म होके बात ਨਾ ਗਰਮ ਹੋ ਗਿਆ। ਅਸੀਂ ਗੱਲ ਕਰ ਸਾਡੇ ਗਰਮ ਹੁੰਦੇ ਸੀ, ਅਸੀਂ ਸਾਰਿਆਂ ਨੂੰ ਰੋਕਿਆ ਵੀ ਅਸੀਂ ਗੱਲ ਕਰ ਰਹੇ ਹਾਂ। ਅਸੀਂ ਗੱਲ ਕਰ ਰਹੇ ਹਾਂ, ਅਸੀਂ ਗੱਲ ਕਰ ਰਹੇ ਹਾਂ। और रुक जा, रो वाले टाइम मुझे पता है, रुक जा। ਨਹੀਂ ਨਹੀਂ ਇੱਕ ਮਿੰਟ, ਉਹ ਵੀ ਸਾਡਾ ਸਾਥੀ ਆ। ਫਿਰ ਤੁਸੀਂ ਧਮਕਾਉਣੇ ਹੋ, ਧਮਕਾਉਣੇ ਹੋ हमारे तुम हमारे ਗੱਲ ਕਰ ਰਹੇ ਹਾਂ। ਫਿਰ ਉਹ ਧਮਕਾਉਣੇ ਹੋ ਤੁਸੀਂ ਸਾਨੂੰ। वो बदतमीजी कर रहे हैं। ਕੋਈ ਨਹੀਂ ਕਰਦਾ। ਇੱਕ ਮਿੰਟ ਖੜ ਜਾਓ, ਖੜ ਜਾਓ। ਬਦਤਮੀਜ਼ੀ ਕਰ परिवार का बीजेपी में गया, बीजेपी में गए, कौन गया बीजेपी? 4 साल बीजेपी में शामिल नहीं हुए। गठबंधन काम के लिए गए थे, लोगों के काम के लिए। 1% आरक्षण लागू कराया, महिला को 50% आरक्षण दिया, 8% बैकवर्ड को आरक्षण दिया, सारी फसल मंडी जो है ना किसान की खरीदी नहीं बिक रही। ਕੋਈ ਨਹੀਂ ਕਿਤੇ ਨਹੀਂ ਵਿਕ ਰਹੀ ਜੀ। ਕੱਪ ਵਾਲੀ ਮੰਡੀ ਦੇ ਵਿੱਚ ਸਰੋਂ ਦੀਆਂ ਲੱਸੀਆਂ ਲੱਗਣਗੀਆਂ ਜੀ। ਸਾਡੇ ਕੋਲ ਸੰਵਿਧਾਨਿਕ ਅਧਿਕਾਰ ਹੈਗਾ ਕਿ ਨਹੀਂ? ਸਾਡੇ ਕੋਲ ਸੰਵਿਧਾਨਿਕ ਅਧਿਕਾਰ ਹੈਗਾ। ਸਾਨੂੰ ਦਿੱਲੀ ਜਾਣ ਤੋਂ ਕਿਉਂ ਰੋਕਿਆ? ਪੱਥਰ ਲਾਏ ਤੁਸੀਂ ਸੱਤਾ 'ਚ ਸੀਗੇ। मैंने सबसे ज्यादा कही थी तुम्हारी बात, हक से कही थी। ਸਾਨੂੰ ਜਾਣ मेरा ही विरोध करो। ਨਾ ਵਿਰੋਧ ਕੌਣ ਕਰ ਰਿਹਾ? ਤੁਸੀਂ ਇਹਨੂੰ ਵਿਰੋਧ ਮੰਨਦੇ ਹੋ? ਤੁਸੀਂ ਗੱਲ ਕਰਨ ਨੂੰ ਵਿਰੋਧ ਮੰਨਦੇ ਹੋ? ਅਸੀਂ ਵਿਰੋਧ ਤਾਂ ਨਹੀਂ ਕੀਤਾ। सबसे ज्यादा मैं तो लंगर सेवा तुम्हारी ਆਵਾਜ਼ ਉਠਾਈ। ਇੱਕ ਮਿੰਟ ਦੇਖੋ ਸਾਡੇ ਤੁਸੀਂ ਸਾਡੇ ਏਰੀਏ ਦੇ ਹੋ, ਕਿੱਥੇ ਜਾਓਗੇ? सेवा करके आए वहाँ पे। ਤੁਸੀਂ ਸਾਡੇ ਏਰੀਏ ਦੇ ਹੋ। ਸਾਡੇ ਜਿਹੜੇ ਲੋਕ ਮਰੇ ਆ ਉਹਨਾਂ ਵਾਸਤੇ ਕੀ ਕੀਤਾ? ਜਿਹੜੇ ਲੋਕ ਸਾਡੇ ਮਰੇ ਆ ਉਹਨਾਂ ਵਾਸਤੇ ਕੀ ਕੀਤਾ? सबसे पहले आवाज उठाने वाला जो भैया था। ਨਹੀਂ ਨਹੀਂ ਸੱਤਾ 'ਚ 4 ਸਾਲ ਸੁੱਖ ਵੀ ਤੁਸੀਂ ਭੋਗਿਆ। ਕੀ ਲਾਲਚ ਪੈ ਗਿਆ ਸੀ? ਕੀ ਲਾਲਚ ਪੈ ਗਿਆ ਸੀ? ਇਹਨੂੰ ਪਾਸੇ ਲੈ ਕੇ ਜਾ, ਇਹਨੂੰ ਪਾਸੇ ਲੈ ਕੇ ਜਾ। मैं तो डट के भाजपा के खिलाफ था। कहीं मेरी एक स्टेटमेंट भाजपा के पक्ष में हो तो बताओ। ਫਿਰ ਆਪਾਂ ਸਾਥ ਕਾਹਤੋਂ ਦਿੱਤਾ 4 ਸਾਲ ਇਹਨਾਂ ਦਾ? ਇਹੋ ਜਿਹਾ ਕਿਹੜਾ ਲਾਲਚ ਸੀ ਆਪਾਂ ਨੂੰ ਵੀ ਜਿਹੜਾ ਆਪਾਂ ਨੂੰ ਉਹਨਾਂ ਦੇ ਨਾਲ ਬਹਿਣਾ ਪੈ मैं ਗਿਆ? तो शुरू से विरोध हूँ, आज भी विरोध कर रहा हूँ। ਅੱਜ ਕਰ ਰਹੇ ਹੋ, ਅੱਜ ਭਾਈ ਸਾਹਿਬ ਉਹਨਾਂ ਨੇ ਕਾਲਾ ਨਾਰੇ ਲਾਓ ਤੁਸੀਂ ਉਹਨਾਂ ਦੇ ਹੁਣ। ਤੋੜਦਾ, ਅੱਜ ਤੁਸੀਂ ਤਾਂ ਵਿਰੋਧ ਕਰ ਰਹੇ ਹੋ। ਮੋਦੀ ਮੁਰਦਾਬਾਦ ਦੇ ਨਾਰੇ ਲਾਓ। ਮੋਦੀ ਮੁਰਦਾਬਾਦ ਦੇ ਨਾਰੇ ਲਾਓ। ਮੋਦੀ ਮੁਰਦਾਬਾਦ ਦੇ ਨਾਰੇ ਲਾਓ ਤੁਸੀਂ। ਭਾਜਪਾ ਦੇ ਖਿਲਾਫ ਚੋਣਾਂ।
ਮੋਦੀ ਮੁਰਦਾਬਾਦ ਨਾਰੇ ਲਾਵੇ ਭਾਈ ਖਿਲਾਫ ठीक है हर एक बार मान सत्कार होता चाहे तो दफ्तर के कोई नहीं है अब मैं कोई अपशब्द बोलिया मैं कोई अपशब्द ये बता मैं अपशब्द तू ये बता अब तू ये बता कैसा क्या फैसला करवाएगा मेरे से आप नहीं ਅਸੀਂ ਤਾਂ ਪੁੱਛਦੇ ਆਂ ਜੀ ਤੁਹਾਨੂੰ ਸਰਕਾਰ ਚ ਪਾਇਆ ਤੁਸੀਂ ਸੜਕਾਂ ਹੀ ਪੱਕੀਆਂ ਜੇ ਫੇਰ ਕਿਤੇ ਲੋਕਾਂ ਨੇ ਗਲਤੀ ਕਰ ਲਈ ਫੇਰ ਤੁਸੀਂ ਉਹਨਾਂ ਨਾਲ ਹੀ ऐसा ਜਾਓਗੇ है ਤੇ ਸਾਡੇ ਤੇ ਗੋਲੀਆਂ ਚਲਾ ਕੇ ਮਾਰੋਗੇ ना ਸਾਨੂੰ तो पहले मैं रड़ा और ना बाद में रड़ू मैं बीजेपी के खिलाफ था ये कैमरा रहा आज भी खिलाफ और कल भी खिलाफ ਨਹੀਂ ਇਹ ਤਾਂ ਮੀਡੀਆ ਇਹ ਤਾਂ ਸਭ ਦਾ ਸਾਂਝਾ ਹੈ ਤੁਹਾਡੀ ਗੱਲ ਵੀ ਬਚਾਊਗਾ ਸਾਡੀ ਵੀ ਬਚਾਊਗਾ ਤੁਸੀਂ ਇਹ ਗੱਲ ਕਿਵੇਂ ਖਿਲਾਫ ਵਾਲੀ ਕਿਹੜੀ ਗੱਲ ਸੀਗੀ ਉਹਨਾਂ ਦੇ ਇਹ ਤਾਂ ਦੱਸੋ मैं तो डट के खिलाफ था मैं तो जिस दिन तुम्हारा आंदोलन हुआ ਤੁਸੀਂ ਬੈਰੀਕੇਡ ਖਿਲਾਉਣ ਕਿਉਂ ਨਹੀਂ ਆਏ ਬੈਰੀਕੇਡ ਖਿਲਾਉਣ ਕਿਉਂ ਨਹੀਂ ਆਏ ਡੱਬੜੀ ਚ ਤੇ ਦੁਸ਼ੰਤ ਅੱਡ ਹੈ ਦੋਨੋਂ कोई अड नहीं है कोई अड नहीं है ਮਤਲਬ ਵੀ ਦੁਸ਼ੰਤ ਨਾਲ ਹੈ ਦਿਗਵਿਜੇ ਭਾਜਪਾ ਨਾਲ ਕਦੇ ਹੈ ਨਹੀਂ ਸੀ मैं तो कभी भी नहीं था ਦੁਸ਼ੰਤ ਸੀਗਾ ਦੁਸ਼ੰਤ ਵੀ ਹੈ ਨਹੀਂ ਸੀ ਮੈਡਮ ਨੈਣਾ ਚਟਾਲਾ ਸੀਗੇ कोई साथ नहीं ਡਾਕਟਰ ਆਲਾ ਸਿੰਘ ਸੀ ਹੁਣ ਹੈਗਾ ਕਿ ਫੇਰ ਵੋਟਾਂ ਲੈ ਲਓ ਫੇਰ ਕਹਿੰਦੇ ਅਸੀਂ ਕਿਹੜਾ ਕੰਮ ਗਿਆ ਕਰਦੇ ਆ ਤੁਸੀਂ ਸਾਡੇ ਪਿੰਡਾਂ 'ਚ ਉਹਨੂੰ ਰਹਿਣ ਦਿਓ ਜਿਹੜੇ ਕੰਮ ਤੁਸੀਂ ਪਹਿਲਾਂ ਕਰਤੇ ਅਸੀਂ ਉਹਨਾਂ ਤੋਂ ਪਹਿਲਾਂ ਗਦਗਦ ਹੋ ਸਾਨੂੰ ਹੋਰ ਤੁਹਾਡੇ ਪਿਤਾ ਜੀ ਦੇ ਬਿਆਨ ਨੇ ਉਹ किसान आंदोलन आपके पापा ने बताया किसान आंदोलन बीमारी थी बीमारी थी एक बीमारी बीमारी है ਅਸੀਂ ਬਿਮਾਰੀ ਹੈ ਆਪ ਦਾ ਤੁਸੀਂ ਕੈਂਡੀਡੇਟ ਬਣਾ ਲਓ ਅਸੀਂ ਨਾ ਨੂੰ ਕਹਿੰਦੇ ਅਸੀਂ ਕਿਉਂ ਇਲੈਕਸ਼ਨ ਲੜ ਗਏ ਅਸੀਂ ਤਾਂ ਕਹਿੰਦੇ ਆ ਸਾਨੂੰ ਇਹਨਾਂ ਨਾਲ ਗੱਲ ਸੁਣਾ ਸਾਨੂੰ ਇੱਕ ਮਿੰਟ ਪੰਚ ਕੋਲੇ ਛੋਟੇ ਡਾਂਗਾ ਨਹੀਂ ਮਾਰੀਆਂ ਪੰਚ ਕੋਲੇ ਤੂੰ ਸਰਪੰਚਾਂ ਮੌਕੇ ਦਾ ਤੇਰੇ ਡਾਂਗਾ ਨਹੀਂ ਮਾਰੀਆਂ ਮੈਂ ਨਾਲ ਸੀ ਕੁੱਟੇ ਨਹੀਂ ਤੁਹਾਨੂੰ ਪੰਚ ਕੋਲੇ ਕੁੱਟੇ ਨਹੀਂ ਤੁਹਾਨੂੰ ਇਹ ਮੌਜੂਦਾ ਸਰਕਾਰ ਦਾ ਭਾਈਵਾਲ ਸੀ ਸਰਪੰਚ ਤੁਸੀਂ ਵੀ ਸੀ ਮੇਰਾ ਨਹੀਂ बीजेपी मुर्दाबाद बीजेपी मुर्दाबाद बीजेपी मुर्दाबाद किसानां दे कातल मुर्दाबाद किसानां दे कातल मुर्दाबाद किसानां दे कातल मुर्दाबाद बीजेपी मुर्दाबाद बीजेपी मुर्दाबाद चुप कर दे कातल मुर्दाबाद ਇਹਨਾਂ ਨੇ ਕਿਹਾ ਕਿਸਾਨ ਅੰਦੋਲਨ ਇੱਕ ਬਿਮਾਰੀ ਸੀ ਇਹਨਾਂ ਦੇ ਪਾਪਾ ਜੀ ਨੇ ਖੁਦ ਫਾਦਰ ਸਾਹਿਬ ਨੇ ਤੁਸੀਂ ਸਰਪੰਚਾਂ ਦਾ ਡਾਂਗਾ ਪਈਆਂ ਤੁਹਾਡੇ ਵੀ ਪੰਚ ਕੋਲੇ ਸਾਡੇ ਲੀੜੇ ਪਾੜੇ ਗਏ ਆ ਡਾਂਗਾ ਮਾਰ ਕੇ ਸਾਡਾ ਡਾਂਗਾ ਹੋਈ ਹੈ ਇਹ ਵੀ ਕੁਛ ਨਹੀਂ ਅਸੀਂ ਤਾਂ ਗੱਲਾਂ ਬਾਤਾਂ ਹੀ ਕਰ ਰਹੇ ਸਾਡੇ 4 ਸਾਲ ਹੋ ਗਏ ਸੜਕਾਂ ਤੇ ਬਹਿ ਕੇ ਰਾਤਾਂ ਕਰ 4 ਸਾਲ ਹੈ ਸਾਡੇ ਇੱਕ ਜਣਾ ਨਹੀਂ ਹੈਗੇ ਜਨਤਾ ਪਾਰਟੀ ਮੁਰਦਾਬਾਦ ਹੋ ਜੇ ਅਸੀਂ ਕਿਸਾਨ ਆ ਬਈ ਨਾ ਇੱਕ ਮਿੰਟ ਕਿੱਧਰ ਹੈਗੇ ਨਾ ਤੁਸੀਂ ਮੁਰਦਾਬਾਦ ਮੁਰਦਾਬਾਦ ਕਹੋ ਅਸੀਂ ਸਾਥ ਦਿੱਤਾ ਅਸੀਂ ਕਿਉਂ ਨਹੀਂ ਆਖਿਆ ਨਹੀਂ ਤੁਸੀਂ ਕਿਹਾ ਨਹੀਂ ਤੁਸੀਂ ਉਹ ਡਾਂਗਾ ਖਾਂਦੀਆਂ ਪੰਚ ਕੋਲੇ ਫੈਕਟਰੀ ਤੁਮ ਤੋਂ ਫੈਕਟਰੀ ਤੁਮ ਤੋਂ ਮੇਰੇ ਕੋਲੇ ਤੂੰ ਕੀ ਬੋਲਣ ਨੂੰ ਮਰਦਾ ਪੈਸੇ ਨਹੀਂ ਲੋਕਾਂ ਨੂੰ ਤਾਂ ਤੇਰਾ ਪੰਜਾਬ ਦਾ ਲੋੜ ਨਹੀਂ ਸਾਰੇ ਇਹਨਾਂ ਨੇ ਇੱਕ ਮਿੰਟ ਅਸੀਂ ਚਾਹੁੰਦੇ ਬਹਿ ਜਾਓ आराम ਨਾਲ ਗੱਲ ਕਰ ਲੋ ਤੁਸੀਂ ਪਹਿਲਾ ਅੰਦੋਲਨ ਭੁਗਤਿਆ ਹੱਡਾਂ ਤੇ ਹੰਡਾਇਆ ਤੁਸੀਂ ਬੈਠੇ ਤੁਹਾਡੇ ਡਾਂਗਾ ਪੈਂਦੀਆਂ ਬਹੁਤ ਪੈਂਗਾ ਬਹੁਤ 4 ਸਾਲ ਖਾਧੀਆਂ ਦੂਜੇ ਅੰਦੋਲਨ 'ਚ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ ਕੁਝ ਬੋਲਣ ਦੀ ਲੋੜ ਨਹੀਂ ਇੱਥੇ ਬੈਠ ਜਾਓ ਇਹਨਾਂ ਕੋਲੇ ਬਹੁਤ ਪਾਵਰ ਅੱਜ ਵੀ ਗਨ ਮੈਣਾ ਆਪਾਂ ਨੂੰ ਕੁੱਟ ਕੇ ਪਾਸੇ ਕਰ ਦਿੰਦੇ ਕੰਡਿਆਂ ਦੀ ਤਾਰਾਂ ਲਾਵੇ ਅੱਜ ਆਪਣੇ ਬੈਰੀਕੇਡ ਆ ਇਹ ਆਪਣੇ ਕੰਡੇ ਵੀ ਤਾਂ ਪਹਿਲੀ ਵਾਈ ਇੱਥੇ ਕਿਸੇ ਨੇ ਵਾਈ ਹੈ ਗੋਲੀਆਂ ਮਾਰ ਕੇ ਕਿਸੇ ਦੇ ਬੈਠੀ ਹੈ ਬਹਿ ਜਾਓ
ਨਾ ਗੋਲੀਆਂ ਦਿਗਵਿਜੇ ਨੇ ਪਹਿਲਾਂ ਮਰਵਾਈਆਂ ਸੀ ਨਾ ਹੁਣ ਮਰਵਾਉਣਗੇ। ਜੇ ਤੁਸੀਂ ਕਿਸਾਨ ਹੋ ਜੇ ਅਸੀਂ ਕਿਸਾਨ ਹਾਂ। ਜਿੰਨਾ ਤੁਸੀਂ ਸਹਿਯੋਗ ਕੀਤਾ ਉਹਨਾਂ ਅਸੀਂ ਕੀਤਾ ਕਿਸਾਨ ਅੰਦੋਲਨ ਚ ਸਹਿਯੋਗ। जेजेपी सीधी ना ਟੋਟਲੀ ਪੋਲੀਟੀਕਲ ਪ੍ਰੋਪਗੈਂਡਾ ਤੇ ਚੱਲ ਰਹੀ ਟੋਟਲੀ ਪੋਲੀਟੀਕਲ ਪ੍ਰੋਪਗੈਂਡਾ ਚੱਲ बीजेपी के साथ अगर हम खड़े हुए तो उसके लिए मैं माफी चाहता हूँ। हम इस बात में नाराज हैं, बस ठीक है, आगे नहीं करेंगे। ਨਹੀਂ ਇਹਦਾ ਸਾਨੂੰ ਕੀ ਭਰੋਸਾ मेरे पे भरोसा करने, मेरे पे भरोसा करने। ਨਹੀਂ ਪਹਿਲਾਂ ਵੀ ਤੁਹਾਡੇ ਤੇ ਭਰੋਸਾ ਕਰਕੇ ਤੁਹਾਨੂੰ 10 ਸੀਟਾਂ ਦਿੱਤੀਆਂ ਸੀ। ਤੁਹਾਨੂੰ 10 ਸੀਟਾਂ मेरे को किया क्या? मेरे को किया। ਅੱਛਾ ਦੁਸ਼ਯੰਤ ਬਗਾਨਾ अच्छा मुझे एक बात बताओ। नहीं एक मिनट, एक ਭਰਾ ਨਹੀਂ ਤੁਹਾਡਾ सुन मेरी बात। एक तो गर्म होके बात मार। ਨਾ ਗਰਮ ਹੋ ਗਿਆ ਅਸੀਂ ਗੱਲ ਕਰ ਸਾਡੇ ਗਰਮ ਹੁੰਦੇ ਅਸੀਂ ਸਾਰਿਆਂ ਨੂੰ ਰੋਕਿਆ ਵੀ ਅਸੀਂ ਗੱਲ ਕਰ ਰਹੇ ਹਾਂ। ਅਸੀਂ ਗੱਲ ਕਰ ਰਹੇ ਹਾਂ और रुक जा, रो वाले टाइम मुझे पता है, रुक जा। ਨਹੀਂ ਨਹੀਂ ਇੱਕ ਮਿੰਟ ਉਹ ਵੀ ਸਾਡਾ ਸਾਥੀ ਆ ਫਿਰ ਤੁਸੀਂ ਧਮਕਾਉਣੇ ਮਤਲਬ तुम हमारे ਮੈਂ ਚਾਚਾ ਜੀ ਗੱਲ ਕਰ ਰਹੇ ਹਾਂ ਫਿਰ ਉਹ ਧਮਕਾਉਣੇ ਹੋ ਤੁਸੀਂ ਸਾਨੂੰ वो बदतमीजी कर रहे हैं। ਕੋਈ ਨਹੀਂ ਕਰਦਾ ਇੱਕ ਮਿੰਟ ਖੜ ਜਾਓ ਬਦਤਮੀਜ਼ੀ ਕਰਦੇ परिवार का कोई बीजेपी में गया, कहाँ बीजेपी में गए? कौन गया बीजेपी? 4 साल बीजेपी में शामिल नहीं हुए। गठबंधन काम के लिए गए थे, लोगों के काम के लिए। 1% आरक्षण लागू कराया, महिला को 50% आरक्षण दिया, 8% बैकवर्ड को आरक्षण दिया, सारी फसल मंडी जो है ना किसान की खरीदी नहीं बिक रही। ਕੋਈ ਨਹੀਂ ਕਿਤੇ ਨਹੀਂ ਵਿਕ ਰਹੀ ਜੀ ਵਾਲੀ ਮੰਡੀ ਦੇ ਵਿੱਚ ਸਰੋਂ ਦੀਆਂ ਲੱਸੀਆਂ ਲੱਗਣੀਆਂ ਜੀ ਸਾਡੇ ਕੋਲ ਸੰਵਿਧਾਨਿਕ ਅਧਿਕਾਰ ਹੈਗਾ ਕਿ ਨਹੀਂ ਸਾਡੇ ਕੋਲ ਸੰਵਿਧਾਨਿਕ ਅਧਿਕਾਰ ਹੈਗਾ ਸਾਨੂੰ ਦਿੱਲੀ ਜਾਣ ਤੋਂ ਕਿਉਂ ਰੋਕਿਆ ਪੱਥਰ ਲਾਏ ਗਏ मैंने सबसे ज्यादा कही थी तुम्हारी बात, हक से कही थी। ਸਾਨੂੰ ਜਾਣ मेरा ही विरोध करो। ਨਾ ਵਿਰੋਧ ਕੌਣ ਕਰ ਰਿਹਾ ਮੈਂ ਤੁਸੀਂ ਇਹਨੂੰ ਵਿਰੋਧ ਮੰਨਦੇ ਹੋ ਤੁਸੀਂ ਗੱਲ ਕਰਨ ਨੂੰ ਵਿਰੋਧ ਮੰਨਦੇ ਅਸੀਂ ਵਿਰੋਧ ਤਾਂ ਨਹੀਂ ਕੀਤਾ सबसे ज्यादा मैं तो लंगर सेवा तुम्हारी ਆਵਾਜ਼ ਉਠਾਈ ਇੱਕ ਮਿੰਟ ਦੇਖੋ ਤੁਸੀਂ ਸਾਡੇ ਏਰੀਏ ਦੇ ਹੋ ਕਿੱਥੇ ਜਾਓਗੇ सेवा करके आए वहाँ पे। ਤੁਸੀਂ ਸਾਡੇ ਏਰੀਏ ਦੇ ਹੋ ਸਾਡੇ ਜਿਹੜੇ ਲੋਕ ਮਰੇ ਉਹਨਾਂ ਵਾਸਤੇ ਕੀ ਕੀਤਾ ਜਿਹੜੇ ਲੋਕ ਸਾਡੇ ਮਰੇ ਉਹਨਾਂ ਵਾਸਤੇ ਕੀ ਕੀਤਾ सबसे पहले आवाज उठाने वाला जो भैया था। ਨਹੀਂ ਸੰਤਾ ਚ 4 ਸਾਲ ਸੁੱਖ ਵੀ ਤੁਸੀਂ ਭੋਗਿਆ ਕੀ ਲਾਲਚ ਪੈ ਗਿਆ ਸੀ ਇਹਨੂੰ ਪਾਸੇ ਲੈ ਕੇ ਜਾ ਇਹਨੂੰ ਪਾਸੇ ਲੈ ਕੇ ਜਾ मैं तो डट के भाजपा के खिलाफ था, कहीं मेरी एक स्टेटमेंट भाजपा के पक्ष में हो तो बताओ। ਫਿਰ ਆਪਾਂ ਸਾਥ ਕਾਹ ਤੋਂ ਦਿੱਤਾ 4 ਸਾਲ ਇਹੋ ਜਿਹਾ ਕਿਹੜਾ ਲਾਲਚ ਸੀ ਆਪਾਂ ਨੂੰ ਵੀ ਜਿਹੜਾ ਆਪਾਂ ਨੂੰ ਉਹਨਾਂ ਦੇ ਨਾਲ ਬਹਿਣਾ ਪੈ मैं ਗਿਆ तो शुरू से विरोध हूँ, आज भी विरोध कर रहा हूँ ਅੱਜ भाजपा। ਕਰ ਰਹੇ ਹੋ ਅੱਜ ਭਾਈ ਸਾਹਿਬ ਉਹਨਾਂ ਨੇ ਗਾਲਾਂ ਨਾਰੇ ਲਾਓ ਤੁਸੀਂ ਉਹਨਾਂ ਦੇ ਹੁਣ ਗਠਬੰਧਨ ਤੋੜਦਾ ਤੁਸੀਂ ਤਾਂ ਵਿਰੋਧ ਕਰ ਰਹੇ ਹੋ ਮੁਰਦਾਬਾਦ ਦੇ ਨਾਰੇ ਲਾਓ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਤੁਸੀਂ ਭਾਜਪਾ ਦੇ ਖਿਲਾਫ ਚੋਣਾਂ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਮੇਰੇ ਭਾਜਪਾ ਖਿਲਾਫ ਠੀਕ ਹੈ हर एक बार मान सत्कार होता चाहे तो दफ्तर के कोई नहीं है। अब तो ਮੈਂ ਕੋਈ अपशब्द बोलिਆ मैं कोई अपशब्द ये बता, मैं अपशब्द अब तू बोलिया ये बता, अब तू ये बता, कैसा क्या फैसला करवाएगा मेरे से आप?
ਨਹੀਂ ਅਸੀਂ ਤਾਂ ਪੁੱਛਦੇ ਹਾਂ ਜੀ, ਅਸੀਂ ਤਾਂ ਇਹ ਤੁਹਾਨੂੰ ਪੁੱਛਦੇ ਸਰਕਾਰ ਚ ਪਾਇਆ, ਜਿਹੜੀ ਤੁਸੀਂ ਸੱਤਾ ਸੜਕਾਂ ਹੀ ਪੱਟੀਆਂ ਤੁਸੀਂ ਉਹਨਾਂ ਨਾਲ ਰਲ ਤੁਸੀਂ। ਗਏ ਸੀ। ਜੇ ਫੇਰ ਕਿਤੇ ਲੋਕਾਂ ਨੇ ਗਲਤੀ ਕਰ ਲਈ ਫੇਰ ਤੁਸੀਂ ਉਹਨਾਂ ਨਾਲ ਹੀ ऐसा ਜਾਓਗੇ है ਤੇ ਸਾਡੇ ਤੇ ਗੋਲੀਆਂ ਚਲਾ ਕੇ ਮਾਰੋਗੇ ना ਸਾਨੂੰ। तो पहले मैं रला और ना बाद में रलूं। मैं बीजेपी के खिलाफ था, ये कैमरा रहा आज भी खिलाफ और कल भी खिलाफ। ਨਹੀਂ ਇਹ ਤਾਂ ਮੀਡੀਆ ਇਹ ਤਾਂ ਸਭ ਦਾ ਸਾਂਝਾ ਹੈ। ਤੁਹਾਡੀ ਗੱਲ ਵੀ ਬਚਾਊਗਾ ਸਾਡੀ ਵੀ ਬਚਾਊਗਾ। ਤੁਸੀਂ ਇਹ ਗੱਲ ਕਿਵੇਂ ਖਿਲਾਫ ਵਾਲੀ ਕਿਹੜੀ ਗੱਲ ਸੀਗੀ ਉਹਨਾਂ ਦੇ ਇਹ ਤਾਂ ਦੱਸੋ। मैं तो डट के खिलाफ था। मैं तो जिस दिन तुम्हारा आंदोलन हुआ ਤੁਸੀਂ ਬੈਰੀਕੇਡ ਖਿਲਾਉਣ ਕਿਉਂ ਨਹੀਂ ਆਏ? ਦੁਸ਼ੰਤ ਅੱਡ ਹੈ ਕਿ ਬੈਰੀਕੇਡ ਖਿਲਾਉਣ ਕਿਉਂ ਨਹੀਂ ਆਏ ਡੱਬੜੀ ਚ? ਤੇ ਦੁਸ਼ੰਤ ਅੱਡ ਹੈ ਦੋਨੋਂ। कोई अड नहीं है, कोई अड नहीं है। ਮਤਲਬ ਵੀ ਦੁਸ਼ੰਤ ਨਾਲ ਹੈ ਦਿਗਵਿਜੇ ਭਾਜਪਾ ਨਾਲ ਕਦੇ ਹੈ ਨਹੀਂ ਸੀ। मैं तो कभी भी नहीं था। ਦੁਸ਼ੰਤ ਸੀਗਾ ਦੁਸ਼ੰਤ ਵੀ ਹੈ ਨਹੀਂ ਸੀ। ਮੈਡਮ ਨੈਣਾ ਚਟਾਲਾ ਸੀਗੇ। कोई साथ नहीं। ਡਾਕਟਰ ਆਲਾ ਸਿੰਘ ਸੀ। ਹੁਣ ਹੈ ਕਿ ਫੇਰ ਵੋਟਾਂ ਲੈ ਲਓ, ਫੇਰ ਕਹਿੰਦੇ ਅਸੀਂ ਕਿਹੜਾ ਸਾਥ ਕੰਮ ਗਿਆ। ਅਸੀਂ ਕਰਦੇ ਆ ਤੁਸੀਂ ਸਾਡੇ ਪਿੰਡਾਂ ਚ ਉਹਨੂੰ ਰਹਿਣ ਦਿਓ। ਜਿਹੜੇ ਕੰਮ ਤੁਸੀਂ ਪਹਿਲਾਂ ਕਰਤੇ ਅਸੀਂ ਉਹਨਾਂ ਤੋਂ ਪਹਿਲਾਂ ਗਦਗਦ ਹੋ ਸਾਨੂੰ ਤੁਹਾਡੇ ਪਿਤਾ ਜੀ ਦੇ ਬਿਆਨ ਨੇ ਉਹ किसान आंदोलन आपके पापा ने बताया किसान आंदोलन बीमारी थी, ਉਹਨਾਂ ਦੇ बीमारी थी, कि ਅਸੀਂ एक बीमारी ਅਸੀਂ बीमारी है। ਅਸੀਂ ਬਿਮਾਰੀ ਹੈ ਅਸੀਂ ਤੁਹਾਨੂੰ ਕਹਿੰਦੇ ਅਸੀਂ ਕਿਉਂ ਇਲੈਕਸ਼ਨ ਲੜ ਗਏ? ਅਸੀਂ ਤਾਂ ਇਹ ਕਹਿੰਦੇ ਆ ਸਾਨੂੰ ਇਹਨਾਂ ਨਾਲ ਓਏ ਗੱਲ ਸੁਣ ਓਏ ਇੱਕ ਮਿੰਟ, ਪੰਚ ਕੋਲੇ ਛੋਟੇ ਡਾਂਗਾ ਨਹੀਂ ਮਾਰੀਆਂ। ਪੰਚ ਕੋਲੇ ਤੂੰ ਸਰਪੰਚਾਂ ਮੌਕੇ ਦਾ ਤੇਰੇ ਡਾਂਗਾ ਨਹੀਂ ਮਾਰੀਆਂ। ਮੈਂ ਨਾਲ ਸੀ ਕੁੱਤੇ ਨਹੀਂ ਤੁਹਾਨੂੰ। ਪੰਚ ਕੋਲੇ ਕੁੱਤੇ ਨਹੀਂ ਤੁਹਾਨੂੰ। ਇਹ ਮੌਜੂਦਾ ਸਰਕਾਰ ਦਾ ਭਾਈਵਾਲ ਸੀ, ਸਰਪੰਚ ਤੁਸੀਂ ਵੀ ਸੀ। ਸਾਡਾ ਘਰ ਸਾਡੇ ਪਿੰਡ ਸਾਡੇ ਪਿੰਡ ਮੇਰੇ बीजेपी बीजेपी मुर्दाबाद, बीजेपी बीजेपी मुर्दाबाद, बीजेपी बीजेपी मुर्दाबाद, किसानां दे कातल मुर्दाबाद, किसानां दे कातल मुर्दाबाद, किसानां दे कातल मुर्दाबाद, बीजेपी बीजेपी मुर्दाबाद, बीजेपी बीजेपी मुर्दाबाद, बीजेपी बीजेपी मुर्दाबाद, ओए चुप कर दे कातल मुर्दाबाद, कातल मुर्दाबाद, ਇਹਨਾਂ ਨੇ ਕਿਹਾ ਕਿਸਾਨ ਅੰਦੋਲਨ ਇੱਕ ਬਿਮਾਰੀ ਸੀ। ਇਹਨਾਂ ਦੇ ਪਾਪਾ ਜੀ ਨੇ ਖੁਦ ਫਾਦਰ ਸਾਹਿਬ ਨੇ ਤੁਸੀਂ ਸਰਪੰਚਾਂ ਦਾ ਡਾਂਗਾ ਪਈਆਂ ਤੁਹਾਡੇ ਵੀ ਪੰਚ ਕੋਲੇ ਲੀੜੇ ਪਾੜੇ ਗਏ ਆ, ਡਾਂਗਾ ਮਾਰ ਗਏ ਸਾਡਾ ਡਾਂਗਾ। ਹੋਈ ਹੈ ਇਹ ਵੀ ਕੁਛ ਨਹੀਂ ਅਸੀਂ ਤਾਂ ਗੱਲਾਂ ਬਾਤਾਂ ਹੀ ਕਰ ਰਹੇ ਹਾਂ। ਸਾਡੇ 4 ਸਾਲ ਹੋ ਗਏ ਆ ਸੜਕਾਂ ਤੇ ਬਹਿ ਕੇ ਰਾਤਾਂ ਕੱਟੀਆਂ। 4 ਸਾਲ ਸਾਡੇ ਇੱਕ ਜਣਾ ਦੀ ਗਣੀ ਕੋਈ ਨਹੀਂ ਹੈਗੇ ਜਨਤਾ ਪਾਰਟੀ ਦੇ ਤੁਸੀਂ ਕਿਸਾਨ ਹੋ ਜੇ ਅਸੀਂ ਕਿਸਾਨ ਆ ਬਈ ਨਾ ਇੱਕ ਮਿੰਟ ਕਿੱਧਰ ਹੈਗੇ ਨਾ ਤੁਸੀਂ ਆਖੋ ਮੁਰਦਾਬਾਦ ਕਹੋ ਅਸੀਂ ਸਾਥ ਦਿੱਤਾ ਯਾਰ ਅਸੀਂ ਕਿਉਂ ਨਹੀਂ ਆਖਿਆ ਨਹੀਂ ਤੁਸੀਂ ਕਿਹਾ ਨਹੀਂ ਤੁਸੀਂ ਉਹ ਡਾਂਗਾ ਖਾਂਦੀਆਂ ਪੰਚ ਕੋਲੇ ਇਹਨੂੰ ਫੈਕਟਰੀ ਤੋਂ ਨਿਕਾਲਦਾ ਫੈਕਟਰੀ ਤੋਂ ਨਿਕਾਲਦਾ ਕਿੰਨੇ ਤਰੀਕੇ ਮੇਰੇ ਕੋਲੇ ਤੂੰ ਕੀ ਬੋਲਣ ਨੂੰ ਮਰਦਾ ਪੈਸੇ ਨਿਕਾਲ ਲੋਕਾਂ ਨੂੰ ਧਮਕੀ ਦੇ ਨਾਲ ਤੇਰਾ ਪੰਜਾਬ ਦਾ ਜੋੜ ਨਹੀਂ ਸਾਰੇ ਇਹਨਾਂ ਨੇ ਇੱਕ ਮਿੰਟ ਅਸੀਂ ਕਿਸਾਨ ਹੈਗੇ ਅਸੀਂ ਬਹਿ ਜਾਓ ਆਰਾਮ ਨਾਲ ਗੱਲ ਕਰ ਲਓ। ਤੁਸੀਂ ਪਹਿਲਾ ਅੰਦੋਲਨ ਭੁਗਤਿਆ ਹੱਡਾਂ ਤੇ ਹੰਡਾਇਆ ਤੁਸੀਂ ਬੈਠੇ ਤੁਹਾਡੇ ਡਾਂਗਾ ਪੈਂਦੀਆਂ ਬਹੁਤ ਪਈਆਂ ਬਹੁਤ 4 ਸਾਲ ਖਾਧੀਆਂ। ਦੂਜੇ ਅੰਦੋਲਨ 'ਚ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ। ਕੁਝ ਬੋਲਣ ਦੀ ਲੋੜ ਨਹੀਂ ਇੱਥੇ ਬੈਠ ਜਾਓ ਇਹਨਾਂ ਕੋਲੇ ਬਹੁਤ ਪਾਵਰ ਅੱਜ ਵੀ ਗਨ ਮੈਣਾ ਆਪਾਂ ਨੂੰ ਕੁੱਟ ਕੇ ਪਾਸੇ ਕਰ ਦਿੰਦੇ ਕੰਡਿਆਂ ਦੀ ਤਾਰਾਂ ਲਾ ਦੇਣਗੇ। ਅੱਜ ਆਪਣੇ ਬੈਰੀਕੇਡ ਆ ਇਹ ਆਪਣੇ ਕੰਡੇ ਵੀ ਤਾਂ ਪਹਿਲੀ ਵਾਈ ਇੱਥੇ ਕਿਸੇ ਨੇ ਵਾਈ ਹੈ ਗੋਲੀਆਂ ਮਾਰ ਕੇ ਕਿਸੇ ਦੇ ਬੈਠੀ ਹੈ ਬਹਿ ਜਾਓ ਨਾ ਗੋਲੀਆਂ ਦਿਗਵਿਜੇ ਨੇ ਪਹਿਲਾਂ ਮਰਵਾਈਆਂ ਸੀ ਨਾ ਹੁਣ ਮਰਵਾਉਣਗੇ। ਜੇ ਤੁਸੀਂ ਕਿਸਾਨ ਹੋ ਜੇ ਅਸੀਂ ਕਿਸਾਨ ਆ। ਜਿੰਨਾ ਤੁਸੀਂ ਸਹਿਯੋਗ ਕੀਤਾ ਉਹਨਾਂ ਅਸੀਂ ਕੀਤਾ ਕਿਸਾਨ ਅੰਦੋਲਨ 'ਚ ਸਹਿਯੋਗ। ਜੇਜੇਪੀ ਸੀਗੀ ਨਾ ਟੋਟਲੀ ਪੋਲੀਟੀਕਲ ਪ੍ਰੋਪਗੈਂਡਾ ਤੇ ਚੱਲ ਰਹੀ ਟੋਟਲੀ ਪੋਲੀਟੀਕਲ ਪ੍ਰੋਪਗੈਂਡਾ ਤੇ ਚੱਲ ਰਹੀ
बीजेपी के साथ अगर हम खड़े हुए तो उसके लिए मैं माफी चाहता हूँ। हम इस बात को करा देते हैं, बस ठीक है, आगे नहीं करेंगे। ਨਹੀਂ ਇਹਦਾ ਸਾਨੂੰ ਕੀ ਭਰੋਸਾ मेरे पे भरोसा करने, मेरे पे भरोसा करने। ਨਹੀਂ ਪਹਿਲਾਂ ਵੀ ਤੁਹਾਡੇ ਤੇ ਭਰੋਸਾ ਕਰਕੇ ਤੁਹਾਨੂੰ 10 ਸੀਟਾਂ ਦਿੱਤੀਆਂ ये कैसे नाराज हो? ਤੁਹਾਨੂੰ 10 ਸੀਟਾਂ मेरे को किया क्या? मेरे को किया। ਅੱਛਾ ਦੁਸ਼ਮਣ ਪਕਾਣਾ अच्छा मुझे एक बात बताओ। नहीं एक ਪੁਰਾਣੀ ਤੁਹਾਡਾ सुन मेरी बात। एक तो गर्म होके बात ਨਾ ਗਰਮ ਹੋ ਗਿਆ ਅਸੀਂ ਗੱਲ ਕਰ ਸਾਡੇ ਗਰਮ ਹੁੰਦੇ ਅਸੀਂ ਸਾਰਿਆਂ ਨੂੰ ਰੋਕਿਆ ਵੀ ਅਸੀਂ ਗੱਲ ਕਰ ਰਹੇ ਹਾਂ ਅਸੀਂ ਗੱਲ ਕਰ ਰਹੇ ਹਾਂ और रुक जा, रो वाले टाइम मुझे पता है, रुक जा। ਨਹੀਂ ਨਹੀਂ ਇੱਕ ਮਿੰਟ ਉਹ ਵੀ ਸਾਡਾ ਸਾਥੀ ਆ ਫਿਰ ਤੁਸੀਂ ਧਮਕਾਉਣੇ ਹੋ ਮਤਲਬ हमारे तुम हमारे ਗੱਲ ਕਰ ਰਹੇ ਹਾਂ ਫਿਰ ਉਹ ਧਮਕਾਉਣੇ ਹੋ ਤੁਸੀਂ ਸਾਨੂੰ वो बदतमीजी कर रहा है। ਕੋਈ ਨਹੀਂ ਕਰਦਾ ਇੱਕ ਮਿੰਟ ਖੜ ਜਾਓ ਬਦਤਮੀਜ਼ੀ ਕਰ परिवार का कोई बीजेपी में गया, कहाँ बीजेपी में गए? कौन गया बीजेपी? 4 साल बीजेपी में शामिल नहीं हुए। गठबंधन काम के लिए गए थे, लोगों के काम के लिए। 1% आरक्षण लागू कराया, महिला को 50% आरक्षण दिया, 8% बैकवर्ड को आरक्षण दिया, सारी फसल मंडी जो है ना किसान की खरीदी नहीं बिक रही। ਕੋਈ ਨਹੀਂ ਕਿਤੇ ਨਹੀਂ ਵਿਕ ਰਹੀ ਜੀ ਗੱਲ ਵਾਲੀ ਮੰਡੀ ਦੇ ਵਿੱਚ ਸਰੋਂ ਦੀਆਂ ਲੱਸੀਆਂ ਲੱਗ ਰਹੀਆਂ ਜੀ ਸਾਡੇ ਕੋਲ ਸੰਵਿਧਾਨਿਕ ਅਧਿਕਾਰ ਹੈਗਾ ਕਿ ਨਹੀਂ ਸਾਡੇ ਕੋਲ ਸੰਵਿਧਾਨਿਕ ਅਧਿਕਾਰ ਹੈ ਸਾਨੂੰ ਦਿੱਲੀ ਜਾਣ ਤੋਂ ਕਿਉਂ ਰੋਕਿਆ ਰੋਕਿਆ ਪੱਥਰ ਲਾਏ ਗਏ मैंने सबसे ज्यादा कही थी तुम्हारी बात, हक से कही थी। ਸਾਨੂੰ ਜਾਣ मेरा ही विरोध करो। ਨਾ ਵਿਰੋਧ ਕੌਣ ਕਰ ਰਿਹਾ ਤੁਸੀਂ ਇਹਨੂੰ ਵਿਰੋਧ ਮੰਨਦੇ ਹੋ ਤੁਸੀਂ ਗੱਲ ਕਰਨ ਨੂੰ ਵਿਰੋਧ ਮੰਨਦੇ ਹੋ ਅਸੀਂ ਵਿਰੋਧ ਤਾਂ ਨਹੀਂ सबसे ज्यादा मैं तो लंगर सेवा तुम्हारी ਆਵਾਜ਼ ਉਠਾਈ ਇੱਕ ਮਿੰਟ ਦੇਖੋ ਤੁਸੀਂ ਸਾਡੇ ਏਰੀਏ ਦੇ ਹੋ ਕਿੱਥੇ ਜਾਓਗੇ सेवा करके आया हूँ वहाँ पे। ਤੁਸੀਂ ਸਾਡੇ ਏਰੀਏ ਦੇ ਹੋ ਸਾਡੇ ਜਿਹੜੇ ਲੋਕ ਮਰੇ ਆ ਉਹਨਾਂ ਵਾਸਤੇ ਕੀ ਕੀਤਾ ਜਿਹੜੇ ਲੋਕ ਸਾਡੇ ਮਰੇ ਆ ਉਹਨਾਂ ਵਾਸਤੇ ਕੀ ਕੀਤਾ सबसे पहले आवाज उठाने वाला जो भैया था। ਨਹੀਂ ਸੰਤਾ ਚ 4 ਸਾਲ ਸੁੱਖ ਵੀ ਤੁਸੀਂ ਭੋਗਿਆ ਕੀ ਲਾਲਚ ਪੈ ਗਿਆ ਕੀ ਲਾਲਚ ਪੈ ਗਿਆ ਸੀ ਇਹਨੂੰ ਪਾਸੇ ਲੈ ਕੇ ਜਾ ਇਹਨੂੰ ਪਾਸੇ ਲੈ ਕੇ ਜਾ मैं तो डट के भाजपा के खिलाफ था, कहीं मेरी एक स्टेटमेंट भाजपा के पक्ष में हो तो बताओ। ਫਿਰ ਆਪਾਂ ਸਾਥ ਕਾਹ ਤੋਂ ਦਿੱਤਾ 4 ਸਾਲ ਇਹਨਾਂ ਦਾ ਇਹੋ ਜਿਹਾ ਕਿਹੜਾ ਲਾਲਚ ਸੀ ਆਪਾਂ ਨੂੰ ਵੀ ਜਿਹੜਾ ਆਪਾਂ ਨੂੰ ਉਹਨਾਂ ਦੇ ਨਾਲ ਬਹਿਣਾ ਪੈ मैं ਗਿਆ तो शुरू से विरोध हूँ, आज भी विरोध कर रहा हूँ। ਅੱਜ ਕਰ ਰਹੇ ਹੋ ਅੱਜ ਭਾਈ ਸਾਹਿਬ ਉਹਨਾਂ ਨੇ ਕਾਲਾ ਨਾਰੇ ਲਾਓ ਤੁਸੀਂ ਉਹਨਾਂ ਦੇ ਹੁਣ ਤੋੜਦਾ ਅੱਜ ਤੁਸੀਂ ਤਾਂ ਵਿਰੋਧ ਕਰ ਰਹੇ ਹੋ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਤੁਸੀਂ ਭਾਜਪਾ ਦੇ ਖਿਲਾਫ ਚੋਣਾਂ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਮੇਰੇ ਭਾਜਪਾ ਖਿਲਾਫ ਠੀਕ ਹੈ हर एक बार मान सत्कार होता चाहे तो दफ्तर के कोई नहीं है। अब मैं कोई अपशब्द बोलिया मैं कोई अपशब्द तू ये बता, मैं अपशब्द तू ये बता, अब तू ये बता कि कैसा क्या फैसला करवाएगा मेरे से आप? नहीं ਅਸੀਂ ਤਾਂ ਪੁੱਛਦੇ ਹਾਂ ਜੀ ਤੁਹਾਨੂੰ ਸਰਕਾਰ ਚ ਪਾਇਆ ਤੁਸੀਂ ਸੜਕਾਂ ਹੀ ਪੱਕੀਆਂ ਜੇ ਫੇਰ ਕਿਤੇ ਲੋਕਾਂ ਨੇ ਗਲਤੀ ਕਰ ਲਈ ਫੇਰ ਤੁਸੀਂ ਉਹਨਾਂ ਨਾਲ ਹੀ ਜਾਓਗੇ ਤੇ ਸਾਡੇ ਤੇ ਗੋਲੀਆਂ ਚਲਾ ਕੇ ਮਾਰੋਗੇ ना ਸਾਨੂੰ तो पहले मैं लड़ा और ना बाद में लड़ूं। मैं बीजेपी के खिलाफ था, ये कैमरा रहा, आज भी खिलाफ और कल भी खिलाफ। ਨਹੀਂ ਇਹ ਤਾਂ ਮੀਡੀਆ ਇਹ ਤਾਂ ਸਭ ਦਾ ਸਾਂਝਾ ਹੈ ਤੁਹਾਡੀ ਗੱਲ ਵੀ ਬਚਾਊਗਾ ਸਾਡੀ ਵੀ ਬਚਾਊਗਾ ਤੁਸੀਂ ਇਹ ਗੱਲ ਕਿਵੇਂ ਖਿਲਾਫ ਵਾਲੀ ਕਿਹੜੀ ਗੱਲ ਸੀਗੀ ਉਹਨਾਂ ਦੇ ਇਹ ਤਾਂ ਦੱਸੋ मैं तो डट के खिलाफ था। मैं तो जिस दिन तुम्हारा आंदोलन हुआ ਤੁਸੀਂ ਬੈਰੀਕੇਡ ਖਿਲਾਉਣ ਕਿਉਂ ਨਹੀਂ ਆਏ ਬੈਰੀਕੇਡ ਖਿਲਾਉਣ ਕਿਉਂ ਨਹੀਂ ਆਏ ਡੱਬੜੀ ਚ ਦੁਸ਼ੰਤ ਅੱਡ ਹੈ ਦੋਨੋਂ कोई अड नहीं है, कोई अड नहीं है। ਮਤਲਬ ਵੀ ਦੁਸ਼ੰਤ ਨਾਲ ਹੈ ਦਿਗਵਿਜੇ ਭਾਜਪਾ ਨਾਲ ਕਦੇ ਹੈ ਨਹੀਂ ਸੀ मैं तो कभी भी नहीं था। ਦੁਸ਼ੰਤ ਸੀਗਾ ਦੁਸ਼ੰਤ ਵੀ ਹੈ ਨਹੀਂ ਸੀ ਮੈਡਮ ਨੈਣਾ ਚਟਾਲਾ ਸੀਗੇ
कोई साथ नहीं। ਡਾਕਟਰ ਅਮਰ ਸਿੰਘ ਸੀ ਹੁਣ ਹੈ ਕਿ ਫੇਰ ਵੋਟਾਂ ਲੈ ਲੈ ਫੇਰ ਕਹਿੰਦੇ ਅਸੀਂ ਕੰਮ ਗਿਆ ਕਰਦੇ ਆ ਤੁਸੀਂ ਸਾਡੇ ਪਿੰਡਾਂ 'ਚ ਉਹਨੂੰ ਰਹਿਣ ਦਿਓ ਜਿਹੜੇ ਕੰਮ ਤੁਸੀਂ ਪਹਿਲਾਂ ਕਰਤੇ ਅਸੀਂ ਉਹਨਾਂ ਤੋਂ ਪਹਿਲਾਂ ਗਦਗਦ ਹੋ ਸਾਨੂੰ ਤੁਹਾਡੇ ਪਿਤਾ ਜੀ ਦੇ ਬਿਆਨ ਨੇ ਉਹ किसान आंदोलन आपके पापा ने बताया किसान आंदोलन बीमारी थी बीमारी थी एक बीमारी बीमारी है ਅਸੀਂ ਬਿਮਾਰੀ ਆਪਦਾ ਤੁਸੀਂ ਕੈਂਡੀਡੇਟ ਖਿਲਾ ਲਓ ਅਸੀਂ ਨਾ ਨੂੰ ਕਹਿੰਦੇ ਅਸੀਂ ਕਿਉਂ ਇਲੈਕਸ਼ਨ ਲੜ ਗਏ ਅਸੀਂ ਤਾਂ ਕਹਿੰਦੇ ਸਾਨੂੰ ਇਹਨਾਂ ਨਾਲ ਗੱਲ ਸੁਣ ਇੱਕ ਮਿੰਟ ਪੰਚ ਕੋਲੇ ਛੋਟੇ ਡਾਂਗਾ ਨਹੀਂ ਮਾਰੀਆਂ ਪੰਚ ਕੋਲੇ ਤੂੰ ਸਰਪੰਚਾਂ ਮੌਕੇ ਦਾ ਤੇਰੇ ਡਾਂਗਾ ਨਹੀਂ ਮਾਰੀਆਂ ਮੈਂ ਨਾਲ ਸੀ ਕੁੱਟੇ ਨਹੀਂ ਤੁਹਾਨੂੰ ਪੰਚ ਕੋਲੇ ਕੁੱਟੇ ਨਹੀਂ ਤੁਹਾਨੂੰ ਇਹ ਮੌਜੂਦਾ ਸਰਕਾਰ ਦਾ ਭਾਈਵਾਲ ਸੀ ਸਰਪੰਚ ਤੁਸੀਂ ਵੀ ਸੀ बीजेपी मुर्दाबाद बीजेपी मुर्दाबाद बीजेपी मुर्दाबाद किसानां दे कातल मुर्दाबाद किसानां दे कातल मुर्दाबाद किसानां दे कातल मुर्दाबाद बीजेपी मुर्दाबाद बीजेपी मुर्दाबाद चुप कर दे कातल मुर्दाबाद ਇਹਨਾਂ ਨੇ ਕਿਹਾ ਕਿਸਾਨ ਅੰਦੋਲਨ ਇੱਕ ਬਿਮਾਰੀ ਸੀ ਇਹਨਾਂ ਦੇ ਪਾਪਾ ਜੀ ਨੇ ਖੁਦ ਫਾਦਰ ਸਾਹਿਬ ਨੇ ਤੁਸੀਂ ਸਰਪੰਚਾਂ ਦਾ ਡਾਂਗਾ ਪਈਆਂ ਤੁਹਾਡੇ ਵੀ ਪੰਚ ਕੋਲੇ ਡਾਂਗਾ ਸਾਡੇ ਲੀੜੇ ਪਾੜੇ ਗਏ ਆ ਡਾਂਗਾ ਮਾਰ ਕੇ ਸਾਡਾ ਡਾਂਗਾ ਹੋਈ ਹੈ ਇਹ ਵੀ ਕੁਛ ਨਹੀਂ ਅਸੀਂ ਤਾਂ ਗੱਲਾਂ ਬਾਤਾਂ ਹੀ ਕਰ ਰਹੇ ਹਾਂ ਸਾਡੇ 4 ਸਾਲ ਹੋ ਗਏ ਸੜਕਾਂ ਤੇ ਬਹਿ ਕੇ ਰਾਤਾਂ ਕਰ 4 ਸਾਲ ਹੈ ਸਾਡੇ ਇੱਕ ਜਣਾ ਦੀ ਨਹੀਂ ਹੈਗੇ ਜਨਤਾ ਪਾਰਟੀ ਮੁਰਦਾਬਾਦ ਹੋ ਜੇ ਅਸੀਂ ਖਾਣ ਬਈ ਨਾ ਇੱਕ ਮਿੰਟ ਤੁਸੀਂ ਕਹੋ ਅਸੀਂ ਸਾਥ ਦਿੱਤਾ ਯਾਰ ਆਖਿਆ ਨਹੀਂ ਤੁਸੀਂ ਕਿਹਾ ਨਹੀਂ ਤੁਸੀਂ ਉਹ ਡਾਂਗਾ ਖਾਂਦੀਆਂ ਪੰਚ ਕੋਲੇ ਫੈਕਟਰੀ ਧਮਕਾਉਂਦਾ ਫੈਕਟਰੀ ਧਮਕਾਉਂਦਾ ਮੇਰੇ ਕੋਲੇ ਤੂੰ ਕੀ ਬੋਲਣ ਨੂੰ ਮਰਦਾ ਪੈਸੇ ਨਹੀਂ ਲੋਕਾਂ ਨੂੰ ਧਮਕੀ ਦਿੰਦਾ ਤੈਨੂੰ ਪੰਜਾਂ ਦਾ ਲੋੜ ਨਹੀਂ ਸਾਰੇ ਇਹਨਾਂ ਨੇ ਇੱਕ ਮਿੰਟ ਅਸੀਂ ਕਹਿੰਦੇ ਕਿ ਆਰਾਮ ਨਾਲ ਗੱਲ ਕਰ ਲੋ ਤੁਸੀਂ ਪਹਿਲਾ ਅੰਦੋਲਨ ਭੁਗਤਿਆ ਹੱਡਾਂ ਤੇ ਹੰਡਾਇਆ ਤੁਸੀਂ ਬੈਠੇ ਤੁਹਾਡੇ ਡਾਂਗਾ ਪੈਂਦੀਆਂ ਬਹੁਤ ਪੈਂਗਾ 4 ਸਾਲ ਖਾਧੀਆਂ ਦੂਜੇ ਅੰਦੋਲਨ 'ਚ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ ਕੁਝ ਬੋਲਣ ਦੀ ਲੋੜ ਨਹੀਂ ਇੱਥੇ ਬੈਠ ਜਾਓ ਇਹਨਾਂ ਕੋਲੇ ਬਹੁਤ ਪਾਵਰ ਅੱਜ ਵੀ ਗਨ ਮੈਣਾ ਆਪਾਂ ਨੂੰ ਕੁੱਟ ਕੇ ਪਾਸੇ ਕਰ ਦਿੰਦੇ ਕੰਡਿਆਂ ਦੀ ਤਾਰਾਂ ਲਾਵੇ ਮੈਨੂੰ ਅੱਜ ਆਪਣੇ ਬੈਰੀਕੇਡ ਆ ਇਹ ਆਪਣੇ ਕੰਡੇ ਵੀ ਤਾਂ ਪਹਿਲੀ ਵਾਈ ਇੱਥੇ ਕਿਸੇ ਨੇ ਵਾਈ ਹੈ ਦੋਆਂ ਮਾਰ ਕੇ ਕਿਸੇ ਦੇ ਬੈਠੀ ਆ ਬਹਿ ਜਾਓ ਨਾ ਕੋਈ ਨਾ ਦਿਗਵਿਜੇ ਨੇ ਪਹਿਲਾਂ ਮਰਵਾਈਆਂ ਸੀ ਨਾ ਹੁਣ ਮਰਵਾਉਣਗੇ ਜੇ ਤੁਸੀਂ ਕਿਸਾਨ ਹੋ ਜੇ ਅਸੀਂ ਕਿਸਾਨ ਆ ਜਿੰਨਾ ਤੁਸੀਂ ਸਹਿਯੋਗ ਕੀਤਾ ਉਹਨਾਂ ਅਸੀਂ ਕੀਤਾ ਕਿਸਾਨ ਅੰਦੋਲਨ 'ਚ ਸਹਿਯੋਗ ਜੇਜੇਪੀ ਸੀਗੀ ਨਾ ਟੋਟਲੀ ਪੋਲੀਟੀਕਲ ਪ੍ਰੋਪਗੈਂਡਾ ਤੇ ਚੱਲ ਰਹੀ ਟੋਟਲੀ ਪੋਲੀਟੀਕਲ ਪ੍ਰੋਪਗੈਂਡਾ ਚੱਲ ਰਹੀ ਮੈਂ ਆਪਣੇ ਸਾਥੀਆਂ ਨਾਲ बीजेपी के साथ अगर हम खड़े हुए तो उसके लिए मैं माफी चाहता हूँ हम इस बात में नाराज हैं बस ठीक है आगे नहीं करेंगे ਨਹੀਂ ਇਹਦਾ ਸਾਨੂੰ ਕੀ ਭਰੋਸਾ मेरे पे भरोसा करने मेरे पे भरोसा करने ਨਹੀਂ ਪਹਿਲਾਂ ਵੀ ਤੁਹਾਡੇ ਤੇ ਭਰੋਸਾ ਕਰਕੇ ਤੁਹਾਨੂੰ 10 ਸੀਟਾਂ ਦਿੱਤੀਆਂ ਤੁਹਾਨੂੰ 10 ਸੀਟਾਂ ਦਿੱਤੀਆਂ
मेरे को किया क्या मेरे को अच्छा दुष्यंत पगाना अच्छा मुझे एक बात बताओ नहीं एक प्राणी थोड़ा सुन मेरी बात एक तो गर्म होके बात ਨਾ ਗਰਮ ਹੋ ਗਿਆ ਅਸੀਂ ਗੱਲ ਕਰ ਸਾਡੇ ਗਰਮ ਹੁੰਦੇ ਅਸੀਂ ਸਾਰਿਆਂ ਨੂੰ ਰੋਕਿਆ ਵੀ ਅਸੀਂ ਗੱਲ ਕਰ ਰਹੇ ਹਾਂ ਅਸੀਂ ਗੱਲ ਕਰ ਰਹੇ ਹਾਂ और रुक जा रो वाले टाइम मुझे पता है रुक जा ਨਹੀਂ ਨਹੀਂ ਇੱਕ ਮਿੰਟ ਉਹ ਵੀ ਸਾਡਾ ਸਾਥੀ ਆ ਫਿਰ ਤੁਸੀਂ ਧਮਕਾਉਣੇ ਹੋ ਮਤਲਬ तुम हमारे ਮੈਂ ਚਾਚਾ ਜੀ ਗੱਲ ਕਰ ਰਹੇ ਹਾਂ ਫਿਰ ਉਹ ਧਮਕਾਉਣੇ ਹੋ ਤੁਸੀਂ ਸਾਨੂੰ वो बदतमीजी कर रहे हैं ਕੋਈ ਨਹੀਂ ਕਰਦਾ ਇੱਕ ਮਿੰਟ ਖੜ ਜਾਓ ਬਦਤਮੀਜ਼ੀ ਕਰਦੇ परिवार का कोई बीजेपी में गया कहाँ बीजेपी में गए कौन गया बीजेपी 4 साल बीजेपी में शामिल नहीं हुए गठबंधन काम के लिए गए थे लोगों के काम के लिए 1% आरक्षण लागू कराया महिला को 50% आरक्षण दिया 8% बैकवर्ड को आरक्षण दिया सारी फसल मंडी जो है ना किसान की खरीदी नहीं बिक रही ਸੰਵਿਧਾਨਿਕ ਅਧਿਕਾਰ ਹੈਗਾ ਕਿ ਨਹੀਂ ਸਾਡੇ ਕੋਲ ਸੰਵਿਧਾਨਿਕ ਅਧਿਕਾਰ ਹੈ ਸਾਨੂੰ ਦਿੱਲੀ ਜਾਣ ਤੋਂ ਕਿਉਂ ਰੋਕਿਆ ਪੱਥਰ ਲਾਏ ਤੁਸੀਂ ਸੱਤਾ ਚ ਸੀਗੇ मैंने सबसे ज्यादा कही थी तुम्हारी बात हक से कही थी ਸਾਨੂੰ ਜਾਣ मेरा ही विरोध करो ਨਾ ਵਿਰੋਧ ਕੌਣ ਕਰ ਰਿਹਾ ਮੈਂ ਤੁਸੀਂ ਇਹਨੂੰ ਵਿਰੋਧ ਮੰਨਦੇ ਹੋ ਤੁਸੀਂ ਗੱਲ ਕਰਨ ਨੂੰ ਵਿਰੋਧ ਮੰਨਦੇ ਅਸੀਂ ਵਿਰੋਧ ਤਾਂ ਨਹੀਂ सबसे ज्यादा मैं तो लंगर सेवा तुम्हारी आवाज उठाई ਇੱਕ ਮਿੰਟ ਦੇਖੋ ਤੁਸੀਂ ਸਾਡੇ ਏਰੀਏ ਦੇ ਹੋ ਕਿੱਥੇ ਜਾਓਗੇ सेवा करके आए वहाँ पे ਤੁਸੀਂ ਸਾਡੇ ਏਰੀਏ ਦੇ ਹੋ ਸਾਡੇ ਜਿਹੜੇ ਲੋਕ ਮਰੇ ਆ ਉਹਨਾਂ ਵਾਸਤੇ ਕੀ ਕੀਤਾ ਜਿਹੜੇ ਲੋਕ ਸਾਡੇ ਮਰੇ ਆ ਉਹਨਾਂ ਵਾਸਤੇ ਕੀ ਕੀਤਾ सबसे पहले आवाज उठाने वाला जो भैया था ਨਹੀਂ ਸੱਤਾ ਚ 4 ਸਾਲ ਸੁੱਖ ਵੀ ਤੁਸੀਂ ਭੋਗਿਆ ਕੀ ਲਾਲਚ ਪੈ ਗਿਆ ਸੀ ਇਹਨੂੰ ਪਾਸੇ ਲੈ ਕੇ ਜਾ ਇਹਨੂੰ ਪਾਸੇ ਲੈ ਕੇ ਜਾ मैं तो डट के भाजपा के खिलाफ था कहीं मेरी एक स्टेटमेंट भाजपा के पक्ष में हो तो बताओ ਫਿਰ ਆਪਾਂ ਸਾਥ ਕਾਹ ਤੋਂ ਦਿੱਤਾ 4 ਸਾਲ ਇਹੋ ਜਿਹਾ ਕਿਹੜਾ ਲਾਲਚ ਸੀ ਆਪਾਂ ਨੂੰ ਵੀ ਜਿਹੜਾ ਆਪਾਂ ਨੂੰ ਉਹਨਾਂ ਦੇ ਨਾਲ ਬਹਿਣਾ ਪੈ मैं ਗਿਆ तो शुरू से विरोध हूँ आज भी विरोध कर रहा हूँ ਅੱਜ ਕਰ ਰਹੇ ਹੋ ਅੱਜ ਭਾਈ ਸਾਹਿਬ ਉਹਨਾਂ ਨੇ ਨਾਰੇ ਲਾਓ ਤੁਸੀਂ ਉਹਨਾਂ ਦੇ ਹੁਣ ਗਠਬੰਧਨ ਤੋੜਦਾ ਤੁਸੀਂ ਤਾਂ ਵਿਰੋਧ ਕਰ ਰਹੇ ਹੋ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਤੁਸੀਂ ਭਾਜਪਾ ਦੇ ਖਿਲਾਫ ਚੋਣਾਂ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਮੇਰੇ ਭਾਜਪਾ ਖਿਲਾਫ ਠੀਕ ਹੈ हर एक बार मान सत्कार होता चाहे तो दफ्तर की कोई नहीं है अब ਮੈਂ ਕੋਈ ਅਪਸ਼ਬਦ ਬੋਲਿਆ मैं कोई अपशब्द ये बता मैं अपशब्द अब तू ये बता अब तू ये बता कि कैसा क्या फैसला करवाएगा मेरे से आप ਨਹੀਂ ਅਸੀਂ ਤਾਂ ਪੁੱਛਦੇ ਆਂ ਜੀ ਤੁਹਾਨੂੰ ਸਰਕਾਰ ਚ ਪਾਇਆ ਤੁਸੀਂ ਸੜਕਾਂ ਹੀ ਪੱਕੀਆਂ ਉਹਨਾਂ ਨਾਲ ਗੱਲ ਕੀਤੀ ਜੇ ਫੇਰ ਕਿਤੇ ਲੋਕਾਂ ਨੇ ਗਲਤੀ ਕਰ ਲਈ ਫੇਰ ਤੁਸੀਂ ਉਹਨਾਂ ਨਾਲ ਹੀ ਜਾਓਗੇ ਤੇ ਸਾਡੇ ਤੇ ਗੋਲੀਆਂ ਚਲਾ ਕੇ ਮਾਰੋਗੇ ना ਸਾਨੂੰ तो पहले मैं रला और ना बाद में रलूं मैं बीजेपी के खिलाफ था ये कैमरा रहा आज भी खिलाफ और कल भी खिलाफ ਨਹੀਂ ਇਹ ਤਾਂ ਮੀਡੀਆ ਇਹ ਤਾਂ ਸਭ ਦਾ ਸਾਂਝਾ ਹੈ ਤੁਹਾਡੀ ਗੱਲ ਵੀ ਬਚਾਊਗਾ ਸਾਡੀ ਵੀ ਬਚਾਊਗਾ ਤੁਸੀਂ ਇਹ ਗੱਲ ਕਿਵੇਂ ਖਿਲਾਫ ਵਾਲੀ ਕਿਹੜੀ ਗੱਲ ਸੀਗੀ ਉਹਨਾਂ ਦੇ ਇਹ ਤਾਂ ਦੱਸੋ मैं तो डट के खिलाफ था मैं तो जिस दिन तुम्हारा आंदोलन हुआ ਤੁਸੀਂ ਬੈਰੀਕੇਡ ਖਿਲਾਉਣ ਕਿਉਂ ਨਹੀਂ ਆਏ ਬੈਰੀਕੇਡ ਖਿਲਾਉਣ ਕਿਉਂ ਨਹੀਂ ਆਏ ਡੱਬਲ ਚ ਦੁਸ਼ਯੰਤ ਅੱਡਾ ਦੋਨੋਂ कोई अड नहीं है कोई अड नहीं है ਮਤਲਬ ਵੀ ਦੁਸ਼ਯੰਤ ਨਾਲ ਹੈ ਦਿਗਵਿਜੇ ਭਾਜਪਾ ਨਾਲ ਕਦੇ ਹੈ ਨਹੀਂ ਸੀ मैं तो कभी भी नहीं था ਦੁਸ਼ਯੰਤ ਸੀਗਾ ਦੁਸ਼ਯੰਤ ਵੀ ਹੈ ਨਹੀਂ ਸੀ ਮੈਡਮ ਨੈਣਾ ਚਟਾਲਾ ਸੀਗੇ कोई साथ नहीं ਡਾਕਟਰ ਆਲਾ ਸਿੰਘ ਸੀ ਹੁਣ ਹੈਗਾ ਕਿ ਫੇਰ ਵੋਟਾਂ ਲੈ ਲਓ ਫੇਰ ਕਹਿੰਦੇ ਅਸੀਂ ਕਿਹੜਾ ਕੰਮ ਗਿਆ ਕਰਦੇ ਆ ਤੁਸੀਂ ਸਾਡੇ ਪਿੰਡਾਂ ਚ ਉਹਨੂੰ ਰਹਿਣ ਦਿਓ ਜਿਹੜੇ ਕੰਮ ਤੁਸੀਂ ਪਹਿਲਾਂ ਕਰਤੇ ਅਸੀਂ ਉਹਨਾਂ ਤੋਂ ਪਹਿਲਾਂ ਗਦਗਦ ਹੋ ਸਾਨੂੰ ਤੁਹਾਡੇ ਪਿਤਾ ਜੀ ਦੇ ਬਿਆਨ ਨੇ ਉਹ किसान आंदोलन आपके पापा ने बताया किसान आंदोलन बीमारी थी बीमारी थी एक बीमारी
ਅਸੀਂ ਬਿਮਾਰੀ ਆ ਅਸੀਂ ਬਿਮਾਰੀ ਹੈ ਆਪ ਦਾ ਤੁਸੀਂ ਕੈਂਡੀਡੇਟ ਬਣਾ ਲਓ ਅਸੀਂ ਨਾਲ ਨੂੰ ਕਹਿੰਦੇ ਅਸੀਂ ਕਿਉਂ ਇਲੈਕਸ਼ਨ ਲੜ ਗਏ ਅਸੀਂ ਤਾਂ ਕਹਿੰਦੇ ਸਾਨੂੰ ਇਹਨਾਂ ਨਾਲ ਗੱਲ ਸੁਣਾ ਸਾਨੂੰ ਇੱਕ ਮਿੰਟ ਪੰਚ ਕੋਲੇ ਛੋਟੇ ਡਾਂਗਾ ਨਹੀਂ ਮਾਰੀਆਂ ਪੰਚ ਕੋਲੇ ਤੂੰ ਸਰਪੰਚਾਂ ਮੌਕੇ ਦਾ ਤੇਰੇ ਡਾਂਗਾ ਨਹੀਂ ਮਾਰੀਆਂ ਮੈਂ ਨਾਲ ਸੀ ਕੁੱਤੇ ਨਹੀਂ ਤੁਹਾਨੂੰ ਪੰਚ ਕੋਲੇ ਕੁੱਤੇ ਨਹੀਂ ਤੁਹਾਨੂੰ ਇਹ ਮੌਜੂਦਾ ਸਰਕਾਰ ਦਾ ਭਾਈਵਾਲ ਸੀ ਸਰਪੰਚ ਤੁਸੀਂ ਵੀ ਸੀ ਸਾਡਾ ਘਰ ਸਾਡੇ ਪਿੰਡ ਮੇਰਾ ਗਿਆ बीजेपी मुर्दाबाद बीजेपी मुर्दाबाद बीजेपी मुर्दाबाद साना दे कातल मुर्दाबाद साना दे कातल मुर्दाबाद साना दे कातल मुर्दाबाद बीजेपी मुर्दाबाद बीजेपी मुर्दाबाद चुप कर दे कातल मुर्दाबाद ਇਹਨਾਂ ਨੇ ਕਿਹਾ ਕਿਸਾਨ ਅੰਦੋਲਨ ਇੱਕ ਬਿਮਾਰੀ ਸੀ ਇਹਨਾਂ ਦੇ ਪਾਪਾ ਜੀ ਨੇ ਖੁਦ ਫਾਦਰ ਸਾਹਿਬ ਨੇ ਤੁਸੀਂ ਸਰਪੰਚਾਂ ਦੇ ਡਾਂਗਾ ਪਈਆਂ ਤੁਹਾਡੇ ਵੀ ਪੰਚ ਕੋਲੇ ਸਾਡੇ ਲੀੜੇ ਮਾਰੇ ਗਏ ਆ ਡਾਂਗਾ ਮਾਰ ਗਏ ਸਾਡਾ ਡਾਂਗਾ ਹੋਈ ਹੈ ਇਹ ਵੀ ਕੁਛ ਨਹੀਂ ਅਸੀਂ ਤਾਂ ਗੱਲਾਂ ਬਾਤਾਂ ਹੀ ਕਰ ਰਹੇ ਹਾਂ ਸਾਡੇ 4 ਸਾਲ ਹੋ ਗਏ ਸੜਕਾਂ ਤੇ ਬਹਿ ਕੇ ਰਾਤਾਂ ਕੱਟੀਆਂ ਸਾਲਾਂ ਸਾਡੇ ਇੱਕ ਜਣਾ ਦੀ ਗੜੀ ਨਹੀਂ ਹੈਗੇ ਜਨਤਾ ਪਾਰਟੀ ਦੇ ਤੁਸੀਂ ਕਿਸਾਨ ਹੋ ਜੇ ਅਸੀਂ ਕਿਸਾਨ ਹੋ ਬਈ ਨਾ ਇੱਕ ਮਿੰਟ ਕਿੱਧਰ ਹੈਗੇ ਨਾ ਤੁਸੀਂ ਆਖੋ ਮੁਰਦਾਬਾਦ ਕਹੋ ਅਸੀਂ ਸਾਥ ਦਿੱਤਾ ਯਾਰ ਕਮਾਲ ਕਰੀਏ ਕਿਉਂ ਨਹੀਂ ਆਖਿਆ ਨਹੀਂ ਤੁਸੀਂ ਕਿਹਾ ਨਹੀਂ ਤੁਸੀਂ ਉਹ ਡਾਂਗਾ ਖਾਂਦੀਆਂ ਪੰਚ ਕੋਲੇ ਇਹਨੂੰ ਫੈਕਟਰੀ ਤੋਂ ਨਿਕਾਲਦਾ ਫੈਕਟਰੀ ਤੋਂ ਨਿਕਾਲਦਾ ਕਿੰਨੇ ਤਰੀਕੇ ਮੇਰੇ ਕੋਲੇ ਤੂੰ ਕੀ ਬੋਲਣ ਨੂੰ ਮਰਦਾ ਪੈਸੇ ਨਿਕਾਲ ਲੋਕਾਂ ਨੂੰ ਧਮਕੀਆਂ ਦੇਣਾ ਇਹਨਾਂ ਨੇ ਤੇਰਾ ਪੰਜਾਬ ਦਾ ਲੋੜ ਨਹੀਂ ਲੱਗਾ ਕਰੇ ਅਸੀਂ ਵੀ ਉਹਨਾਂ ਨੂੰ ਧਮਕ ਸਾਰੇ ਕਿਸਾਨਾਂ ਨੇ ਇੱਕ ਮਿੰਟ ਅਸੀਂ ਕਿਸਾਨ ਹੈਗੇ ਜੀ ਬਹਿ ਜਾਓ ਆਰਾਮ ਨਾਲ ਗੱਲ ਕਰ ਲਓ ਤੁਸੀਂ ਪਹਿਲਾ ਅੰਦੋਲਨ ਭੁਗਤਿਆ ਹੱਡਾਂ ਤੇ ਹੰਡਾਇਆ ਤੁਸੀਂ ਬੈਠੇ ਤੁਹਾਡੇ ਡਾਂਗਾ ਪੈਂਦੀਆਂ ਬਹੁਤ ਪੰਗਾ 4 ਸਾਲ ਖਾਧੀਆਂ ਦੂਜੇ ਅੰਦੋਲਨ 'ਚ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ ਕੁਝ ਬੋਲਣ ਦੀ ਲੋੜ ਨਹੀਂ ਇੱਥੇ ਬੈਠ ਜਾਓ ਇਹਨਾਂ ਕੋਲੇ ਬਹੁਤ ਪਾਵਰ ਅੱਜ ਵੀ ਗਨ ਮੈਣਾ ਆਪਾਂ ਨੂੰ ਕੁੱਟ ਕੇ ਪਾਸੇ ਕਰ ਦਿੰਦੇ ਕੰਡਿਆਂ ਦੀ ਤਾਰਾਂ ਲਾ ਦੇਣਗੇ ਅੱਜ ਆਪਣੇ ਬੈਰੀਕੇਡ ਆ ਇਹ ਆਪਣੇ ਕੰਡੇ ਵੀ ਤਾਂ ਪਹਿਲੀ ਵਾਈ ਇੱਥੇ ਕਿਸੇ ਨੇ ਵਾਈ ਹੈ ਗੋਲੀਆਂ ਮਾਰ ਕੇ ਕਿਸੇ ਦੇ ਬੈਠੀ ਹੈ ਬਹਿ ਜਾਓ ਨਾ ਗੋਲੀਆਂ ਦਿਗਵਿਜੇ ਨੇ ਪਹਿਲਾਂ ਮਰਵਾਈਆਂ ਸੀ ਨਾ ਹੁਣ ਮਰਵਾਉਣਗੇ ਜੇ ਤੁਸੀਂ ਕਿਸਾਨ ਹੋ ਜੇ ਅਸੀਂ ਕਿਸਾਨ ਹਾਂ ਕਿੰਨਾ ਤੁਸੀਂ ਸਹਿਯੋਗ ਕੀਤਾ ਉਹਨਾਂ ਅਸੀਂ ਕੀਤਾ ਕਿਸਾਨ ਅੰਦੋਲਨ ਚ ਸਹਿਯੋਗ ਜੇਜੇਪੀ ਸੀਗੀ ਨਾ ਟੋਟਲੀ ਪੋਲੀਟੀਕਲ ਪ੍ਰੋਪਗੈਂਡਾ ਤੇ ਚੱਲ ਰਹੀ ਟੋਟਲੀ ਪੋਲੀਟੀਕਲ ਪ੍ਰੋਪਗੈਂਡਾ ਚੱਲ ਰਹੀ ਮੈਂ ਤੁਹਾਡੇ ਸਾਥੀਆਂ ਨਾਲ बीजेपी के साथ अगर हम खड़े हुए तो उसके लिए मैं माफी चाहता हूँ हम इस बात को करा देंगे बस ठीक है आगे नहीं करेंगे ਨਹੀਂ ਇਹਦਾ ਸਾਨੂੰ ਕੀ ਭਰੋਸਾ मेरे पे भरोसा करने मेरे पे भरोसा करने ਨਹੀਂ ਪਹਿਲਾਂ ਵੀ ਤੁਹਾਡੇ ਤੇ ਭਰੋਸਾ ਕਰਕੇ ਤੁਹਾਨੂੰ 10 ਸੀਟਾਂ ਦਿੱਤੀਆਂ ਤੁਹਾਨੂੰ 10 ਸੀਟਾਂ
मेरे को किया क्या मेरे को किया अच्छा दुष्यंत बगाना अच्छा मुझे एक बात बताओ नहीं एक प्राणी थोड़ा सुन मेरी बात एक तो गर्म होके बात ਨਾ ਗਰਮ ਹੋ ਗਿਆ ਅਸੀਂ ਗੱਲ ਕਰ ਸਾਡੇ ਗਰਮ ਹੁੰਦੇ ਅਸੀਂ ਸਾਰਿਆਂ ਨੂੰ ਰੋਕਿਆ ਵੀ ਅਸੀਂ ਗੱਲ ਕਰ ਰਹੇ ਹਾਂ ਅਸੀਂ ਗੱਲ ਕਰ ਰਹੇ ਹਾਂ और रुक जा रो वाले टाइम मुझे पता है रुक जा ਨਹੀਂ ਨਹੀਂ ਇੱਕ ਮਿੰਟ ਉਹ ਵੀ ਸਾਡਾ ਸਾਥੀ ਆ ਫਿਰ ਤੁਸੀਂ ਧਮਕਾਉਣੇ ਹੋ तुम हमारे ਗੱਲ ਕਰ ਰਹੇ ਹਾਂ ਫਿਰ ਉਹ ਧਮਕਾਉਣੇ ਹੋ ਤੁਸੀਂ ਸਾਨੂੰ वो बदतमीजी कर रहा है ਕੋਈ ਨਹੀਂ ਕਰਦਾ ਮੰਨੋ ਤੁਸੀਂ ਇੱਕ ਮਿੰਟ ਖੜ ਜਾਓ ਬਦਤਮੀਜ਼ੀ परिवार का कोई बीजेपी में गया कहाँ बीजेपी में गए कौन गया बीजेपी 4 साल बीजेपी में शामिल नहीं हुए गठबंधन काम के लिए गए थे लोगों के काम के लिए 1% आरक्षण लागू कराया महिला को 50% आरक्षण दिया 8% बैकवर्ड को आरक्षण दिया सारी फसल मंडी जो है ना किसान की खरीदी नहीं बिक रही ਕੋਈ ਨਹੀਂ ਕਿਤੇ ਨਹੀਂ ਵਿਕ ਰਹੀ ਜੀ ਪੰਜਾਬ ਵਾਲੀ ਮੰਡੀ ਦੇ ਵਿੱਚ ਸਰੋਂ ਦੀਆਂ ਲੱਸੀਆਂ ਲੱਗਣਗੀਆਂ ਜੀ ਸਾਡੇ ਕੋਲ ਸੰਵਿਧਾਨਿਕ ਅਧਿਕਾਰ ਹੈਗਾ ਕਿ ਨਹੀਂ ਸਾਡੇ ਕੋਲ ਸੰਵਿਧਾਨਿਕ ਅਧਿਕਾਰ ਹੈ ਸਾਨੂੰ ਦਿੱਲੀ ਜਾਣ ਤੋਂ ਕਿਉਂ ਰੋਕਿਆ ਕਿਆ ਰੋਕੇਗਾ ਪੱਥਰ ਲਾਏਗੇ मैंने सबसे ज्यादा कही थी तुम्हारी बात हक से कही थी ਸਾਨੂੰ ਜਾਣ मेरा ही विरोध करो ਨਾ ਵਿਰੋਧ ਕੌਣ ਕਰ ਰਿਹਾ ਤੁਸੀਂ ਇਹਨੂੰ ਵਿਰੋਧ ਮੰਨਦੇ ਹੋ ਤੁਸੀਂ ਗੱਲ ਕਰਨ ਨੂੰ ਵਿਰੋਧ ਮੰਨਦੇ ਅਸੀਂ ਵਿਰੋਧ ਤਾਂ ਨਹੀਂ सबसे ज्यादा मैं तो लंगर सेवा तुम्हारी ਆਵਾਜ਼ ਉਠਾਈ ਇੱਕ ਮਿੰਟ ਦੇਖੋ ਤੁਸੀਂ ਸਾਡੇ ਏਰੀਏ ਦੇ ਹੋ ਕਿੱਥੇ ਜਾਓਗੇ सेवा करके आए वहाँ पे ਤੁਸੀਂ ਸਾਡੇ ਏਰੀਏ ਦੇ ਹੋ ਸਾਡੇ ਜਿਹੜੇ ਲੋਕ ਮਰੇ ਉਹਨਾਂ ਵਾਸਤੇ ਕੀ ਕੀਤਾ ਜਿਹੜੇ ਲੋਕ ਸਾਡੇ ਮਰੇ ਉਹਨਾਂ ਵਾਸਤੇ ਕੀ ਕੀਤਾ सबसे पहले आवाज उठाने वाला जो भैया था ਨਹੀਂ ਨਹੀਂ ਸੰਤਾ ਚ 4 ਸਾਲ ਸੁੱਖ ਵੀ ਤੁਸੀਂ ਭੋਗਿਆ ਕੀ ਲਾਲਚ ਪੈ ਗਿਆ ਕੀ ਲਾਲਚ ਪੈ ਗਿਆ ਸੀ ਇਹਨੂੰ ਪਾਸੇ ਲੈ ਕੇ ਜਾ ਇਹਨੂੰ ਪਾਸੇ ਲੈ ਕੇ ਜਾ मैं तो डट के भाजपा के खिलाफ था कहीं मेरी एक स्टेटमेंट भाजपा के पक्ष में हो तो बताओ ਫਿਰ ਆਪਾਂ ਸਾਥ ਕਾਹਤੋਂ ਦਿੱਤਾ 4 ਸਾਲ ਇਹਨਾਂ ਦਾ ਇਹੋ ਜਿਹਾ ਕਿਹੜਾ ਲਾਲਚ ਸੀ ਆਪਾਂ ਨੂੰ ਵੀ ਜਿਹੜਾ ਆਪਾਂ ਨੂੰ ਉਹਨਾਂ ਦੇ ਨਾਲ ਬਹਿਣਾ ਪੈ मैं ਗਿਆ तो शुरू से विरोध हूँ आज भी विरोध करूँगा ਅੱਜ ਕਰ ਰਹੇ ਹੋ ਅੱਜ ਭਾਈ ਸਾਹਿਬ ਉਹਨਾਂ ਨੇ ਕਾਲਾ ਨਾਰੇ ਲਾਓ ਤੁਸੀਂ ਉਹਨਾਂ ਦੇ ਹੁਣ ਤੋੜਦਾ ਅੱਜ ਤੁਸੀਂ ਤਾਂ ਵਿਰੋਧ ਕਰ ਰਹੇ ਹੋ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਤੁਸੀਂ ਭਾਜਪਾ ਦੇ ਖਿਲਾਫ ਚੋਣਾਂ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਮੇਰੇ ਭਾਜਪਾ ਖਿਲਾਫ ਹੋ ਠੀਕ ਹੈ हर एक बार मान सत्कार होता चाहे तो दफ्तर के कोई नहीं है अब मैं कोई अपशब्द बोले मैं मुझे कोई अपशब्द तू ये बता मैं अपशब्द तू ये बता अब तू ये बता कि कैसा क्या फैसला करवाएगा मेरे से आप ਨਹੀਂ ਅਸੀਂ ਤਾਂ ਪੁੱਛਦੇ ਹਾਂ ਜੀ ਤੁਹਾਨੂੰ ਸਰਕਾਰ ਚ ਪਾਇਆ ਤੁਸੀਂ ਸੜਕਾਂ ਹੀ ਪੱਕੀਆਂ ਜੇ ਫੇਰ ਕਿਤੇ ਲੋਕਾਂ ਨੇ ਗਲਤੀ ਕਰ ਲਈ ਫੇਰ ਤੁਸੀਂ ਉਹਨਾਂ ਨਾਲ ਹੀ ऐसा ਜਾਓਗੇ है ਤੇ ਸਾਡੇ ਤੇ ਗੋਲੀਆਂ ਚਲਾ ਕੇ ਮਾਰੋਗੇ ना ਸਾਨੂੰ तो पहले मैं रड़ा और ना बाद में रड़ू मैं बीजेपी के खिलाफ था ये कैमरा रहा आज भी खिलाफ और कल भी खिलाफ ਨਹੀਂ ਇਹ ਤਾਂ ਮੀਡੀਆ ਇਹ ਤਾਂ ਸਭ ਦਾ ਸਾਂਝਾ ਹੈ ਤੁਹਾਡੀ ਗੱਲ ਵੀ ਬਚਾਊਗਾ ਸਾਡੀ ਵੀ ਬਚਾਊਗਾ ਤੁਸੀਂ ਇਹ ਗੱਲ ਕਿਵੇਂ ਖਿਲਾਫ ਵਾਲੀ ਕਿਹੜੀ ਗੱਲ ਸੀਗੀ ਉਹਨਾਂ ਦੇ ਇਹ ਤਾਂ ਦੱਸੋ मैं तो डट के खिलाफ था मैं तो जिस दिन तुम्हारा आंदोलन हुआ ਤੁਸੀਂ ਬੈਰੀਕੇਡ ਖਿਲਾਉਣ ਕਿਉਂ ਨਹੀਂ ਆਏ ਬੈਰੀਕੇਡ ਖਿਲਾਉਣ ਕਿਉਂ ਨਹੀਂ ਆਏ ਡੱਬੜੀ ਚ ਦੁਸ਼ੰਤ ਅੱਡਾ ਦੋਨੋਂ कोई अड नहीं है कोई अड नहीं है ਮਤਲਬ ਵੀ ਦੁਸ਼ੰਤ ਨਾਲ ਹੈ ਦਿਗਵਿਜੇ ਭਾਜਪਾ ਨਾਲ ਕਦੇ ਹੈ ਨਹੀਂ ਸੀ मैं तो कभी भी नहीं था ਦੁਸ਼ੰਤ ਸੀਗਾ ਦੁਸ਼ੰਤ ਵੀ ਹੈ ਨਹੀਂ ਸੀ ਮੈਡਮ ਨੈਣਾ ਚਟਾਲਾ ਸੀਗੇ कोई साथ नहीं ਡਾਕਟਰ ਆਲਾ ਸਿੰਘ ਸੀ ਹੁਣ ਹੈ ਕਿ ਫੇਰ ਵੋਟਾਂ ਲੈ ਲਓ ਫੇਰ ਕਹਿੰਦੇ ਸੀ ਕਿ ਅਸੀਂ ਕੰਮ ਕਰਦੇ ਆ ਤੁਸੀਂ ਸਾਡੇ ਪਿੰਡਾਂ ਚ ਉਹਨੂੰ ਰਹਿਣ ਦਿਓ ਜਿਹੜੇ ਕੰਮ ਤੁਸੀਂ ਪਹਿਲਾਂ ਕਰਤੇ ਅਸੀਂ ਉਹਨਾਂ ਤੋਂ ਪਹਿਲਾਂ ਗਦਗਦ ਹੋ ਸਾਨੂੰ ਹੋਰ ਤੁਹਾਡੇ ਪਿਤਾ ਜੀ ਦੇ ਬਿਆਨ ਨੇ ਉਹ किसान आंदोलन आपके पापा ने बताया किसान आंदोलन बीमारी थी बीमारी थी एक बीमारी ਅਸੀਂ ਬਿਮਾਰੀ ਆ ਅਸੀਂ ਬਿਮਾਰੀ ਅਸੀਂ ਨਾਲ ਨੂੰ ਕਹਿੰਦੇ ਅਸੀਂ ਕਿਉਂ ਇਲੈਕਸ਼ਨ ਲੜ ਗਏ ਅਸੀਂ ਤਾਂ ਕਹਿੰਦੇ ਸਾਨੂੰ ਇਹਨਾਂ ਨਾਲ ਗੱਲ ਸੁਣ ਸਾਨੂੰ ਇੱਕ ਮਿੰਟ ਪੰਚ ਕੋਲੇ ਛੋਟੇ ਡਾਂਗਾ ਨਹੀਂ ਮਾਰੀਆਂ ਪੰਚ ਕੋਲੇ ਤੂੰ ਸਰਪੰਚਾਂ ਮੌਕੇ ਦਾ ਤੇਰੇ ਡਾਂਗਾ ਨਹੀਂ ਮਾਰੀਆਂ ਮੈਂ ਨਾਲ ਸੀ
ਮੈਂ ਨਾਲ ਸੀ ਕੁੱਟੇ ਨਹੀਂ ਤੁਹਾਨੂੰ ਪੰਜ ਕੋਲੇ ਕੁੱਟੇ ਨਹੀਂ ਤੁਹਾਨੂੰ ਇਹ ਮੌਜੂਦਾ ਸਰਕਾਰ ਦਾ ਭਾਈਵਾਲ ਸੀ ਸਰਪੰਚ ਤੁਸੀਂ ਵੀ ਸੀ बीजेपी मुर्दाबाद बीजेपी मुर्दाबाद बीजेपी मुर्दाबाद साना दे कातल मुर्दाबाद साना दे कातल मुर्दाबाद साना दे कातल मुर्दाबाद बीजेपी मुर्दाबाद बीजेपी मुर्दाबाद कातल ਇਹਨਾਂ ਨੇ ਕਿਹਾ ਕਿਸਾਨ ਅੰਦੋਲਨ ਇੱਕ ਬਿਮਾਰੀ ਸੀ ਇਹਨਾਂ ਦੇ ਪਾਪਾ ਜੀ ਨੇ ਖੁਦ ਫਾਦਰ ਸਾਹਿਬ ਨੇ ਤੁਸੀਂ ਸਰਪੰਚਾਂ ਦਾ ਡਾਂਗਾ ਪਈਆਂ ਤੁਹਾਡੇ ਵੀ ਪੰਜ ਕੋਲੇ ਲੀੜੇ ਪਾੜੇ ਗਏ ਆ ਡਾਂਗਾ ਮਾਰ ਕੇ ਸਾਡਾ ਡਾਂਗਾ ਹੋਈ ਹੈ ਇਹ ਵੀ ਕੁਛ ਨਹੀਂ ਅਸੀਂ ਤਾਂ ਗੱਲਾਂ ਬਾਤਾਂ ਹੀ ਕਰ ਰਹੇ ਸੀ ਸਾਡੇ 4 ਸਾਲ ਹੋ ਗਏ ਸੜਕਾਂ ਤੇ ਬਹਿ ਕੇ ਰਾਤਾਂ ਕਰ 4 ਸਾਲ ਸਾਡੇ ਇੱਕ ਜਣਾ ਦੀ ਨਹੀਂ ਹੈਗੇ ਜਨਤਾ ਪਾਰਟੀ ਮੁਰਦਾਬਾਦ ਹੋ ਜੇ ਅਸੀਂ ਕਹਾਣਾ ਬਈ ਨਾ ਇੱਕ ਮਿੰਟ ਹੈਗੇ ਨਾ ਤੁਸੀਂ ਮੁਰਦਾਬਾਦ ਮੁਰਦਾਬਾਦ ਕਹੋ ਅਸੀਂ ਸਾਥ ਦਿੱਤਾ ਕਿਉਂ ਨਾ ਸੀ ਆਖਿਆ ਨਹੀਂ ਤੁਸੀਂ ਕਿਹਾ ਨਹੀਂ ਤੁਸੀਂ ਉਹ ਡਾਂਗਾ ਖਾਂਦੀਆਂ ਪੰਚ ਕੋਲੇ ਫੈਕਟਰੀ ਧਮਕਾਉਂਦਾ ਫੈਕਟਰੀ ਧਮਕਾਉਂਦਾ ਮੇਰੇ ਕੋਲੇ ਤੂੰ ਕੀ ਬੋਲਣ ਨੂੰ ਮਰਦਾ ਪੈਸੇ ਨਹੀਂ ਲੋਕਾਂ ਨੂੰ ਧਮਕੀ ਸਾਰੇ ਇਹਨਾਂ ਨੇ ਇੱਕ ਮਿੰਟ ਅਸੀਂ ਕਹਿੰਦੇ ਕਿ आराम नाल गल कर लो ਤੁਸੀਂ ਪਹਿਲਾ ਅੰਦੋਲਨ ਭੁਗਤਿਆ ਹੱਡਾਂ ਤੇ ਹੰਡਾਇਆ ਤੁਸੀਂ ਬੈਠੇ ਤੁਹਾਡੇ ਡਾਂਗਾ ਪੈਂਦੀਆਂ ਬਹੁਤ ਪਈਆਂ ਬਹੁਤ 4 ਸਾਲ ਖਾਧੀਆਂ ਦੂਜੇ ਅੰਦੋਲਨ 'ਚ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ ਕੁਝ ਬੋਲਣ ਦੀ ਲੋੜ ਨਹੀਂ ਇੱਥੇ ਬੈਠ ਜਾਓ ਇਹਨਾਂ ਕੋਲੇ ਬਹੁਤ ਪਾਵਰ ਅੱਜ ਵੀ ਗਨ ਮੈਣਾ ਆਪਾਂ ਨੂੰ ਕੁੱਟ ਕੇ ਪਾਸੇ ਕਰ ਦਿੰਦੇ ਕੰਡਿਆਂ ਦੀ ਤਾਰਾਂ ਲਾ ਲੈਣ ਅੱਜ ਆਪਣੇ ਬੈਰੀਕੇਡ ਆ ਇਹ ਆਪਣੇ ਕੰਡੇ ਵੀ ਤਾਂ ਪਹਿਲੀ ਵਾਈ ਇੱਥੇ ਕਿਸੇ ਨੇ ਵਾਈ ਹੈ ਗੋਲੀਆਂ ਮਾਰ ਕੇ ਕਿਸੇ ਦੇ ਬੈਠੀ ਹੈ ਬਹਿ ਜਾਓ ਨਾ ਗੋਲੀਆਂ ਦਿਗਵਿਜੇ ਨੇ ਪਹਿਲਾਂ ਮਰਵਾਈਆਂ ਸੀ ਨਾ ਹੁਣ ਮਰਵਾਉਣਗੇ ਜੇ ਤੁਸੀਂ ਕਿਸਾਨ ਹੋ ਜੇ ਅਸੀਂ ਕਿਸਾਨ ਆ ਜਿੰਨਾ ਤੁਸੀਂ ਸਹਿਯੋਗ ਕੀਤਾ ਉਹਨਾਂ ਅਸੀਂ ਕੀਤਾ ਕਿਸਾਨ ਅੰਦੋਲਨ 'ਚ ਸਹਿਯੋਗ ਜੇਜੇਪੀ ਸੀਗੀ ਨਾ ਟੋਟਲੀ ਪੋਲੀਟੀਕਲ ਪ੍ਰੋਪਗੈਂਡਾ ਤੇ ਚੱਲ ਰਹੀ ਟੋਟਲੀ ਪੋਲੀਟੀਕਲ ਪ੍ਰੋਪਗੈਂਡਾ ਚੱਲ ਰਹੀ ਮੈਂ ਆਪਣੇ ਸਾਥੀਆਂ ਨਾਲ बीजेपी के साथ अगर हम खड़े हुए तो उसके लिए मैं माफी चाहता हूँ हम इस बात में नाराज हैं बस ठीक है आगे नहीं करेंगे ਨਹੀਂ ਇਹਦਾ ਸਾਨੂੰ ਕੀ ਭਰੋਸਾ मेरे पे भरोसा करने मेरे पे भरोसा करने ਨਹੀਂ ਪਹਿਲਾਂ ਵੀ ਤੁਹਾਡੇ ਤੇ ਭਰੋਸਾ ਕਰਕੇ ਤੁਹਾਨੂੰ 10 ਸੀਟਾਂ ਦਿੱਤੀਆਂ ਤੁਹਾਨੂੰ 10 ਸੀਟਾਂ मेरे को किया क्या मेरे को किया अच्छा दुष्यंत मकान अच्छा मुझे एक बात बताओ नहीं एक पुरानी थोड़ा सुन मेरी बात एक तो गर्म होके बात ना गर्म हो ਗਿਆ ਅਸੀਂ ਗੱਲ ਕਰ ਜਿਹੜੇ गर्म ਹੁੰਦੇ ਅਸੀਂ ਸਾਰਿਆਂ ਨੂੰ ਰੋਕਿਆ ਵੀ ਅਸੀਂ ਗੱਲ ਕਰ ਰਹੇ ਹਾਂ ਅਸੀਂ ਗੱਲ ਕਰ ਰਹੇ ਹਾਂ और रुक जा रोब आने टाइम मुझे पता है रुक जा ਨਹੀਂ ਇੱਕ ਮਿੰਟ ਉਹ ਵੀ ਸਾਡਾ ਸਾਥੀ ਆ ਫਿਰ ਤੁਸੀਂ ਧਮਕਾਉਣੇ ਮਤਲਬ तुम हमारे
बदतमीजी कर रहे हैं ਕੋਈ ਨਹੀਂ ਕਰਦਾ ਮੰਨੋ ਤੁਸੀਂ ਇੱਕ ਮਿੰਟ ਖੜ ਜਾਓ परिवार का कोई बीजेपी में गया कहाँ बीजेपी में गए कौन गया बीजेपी 4 साल बीजेपी में शामिल नहीं हुए गठबंधन काम के लिए गए थे लोगों के काम के लिए 1% आरक्षण लागू कराया महिला को 50% आरक्षण दिया सारी फसल मंडी जो है ना किसान की नहीं बिक रही ਕੋਈ ਨਹੀਂ ਕਰੋਗੇ ਲੱਗੇ ਲੱਗ ਰਹੀਆਂ ਜੀ ਸਾਡੇ ਕੋਲ ਸੰਵਿਧਾਨਿਕ ਅਧਿਕਾਰ ਹੈਗਾ ਕਿ ਨਹੀਂ ਸਾਡੇ ਕੋਲ ਸੰਵਿਧਾਨਿਕ ਅਧਿਕਾਰ ਹੈਗਾ ਸਾਨੂੰ ਦਿੱਲੀ ਜਾਣ ਤੋਂ ਕਿਉਂ ਰੋਕਿਆ ਪੱਥਰ ਲਾਏ मैंने सबसे ज्यादा कही थी तुम्हारी बात हक से कही थी ਸਾਨੂੰ ਜਾਣ मेरा ही विरोध करो ਨਾ ਵਿਰੋਧ ਕੌਣ ਕਰ ਰਿਹਾ मैं ਤੁਸੀਂ ਇਹਨੂੰ ਵਿਰੋਧ ਮੰਨਦੇ ਹੋ ਤੁਸੀਂ ਗੱਲ ਕਰਨ ਨੂੰ ਵਿਰੋਧ ਮੰਨਦੇ ਹੋ ਅਸੀਂ ਵਿਰੋਧ ਤਾਂ ਨਹੀਂ सबसे ज्यादा मैं तो लंगर सेवा तुम्हारी ਆਵਾਜ਼ ਉਠਾਈ ਇੱਕ ਮਿੰਟ ਦੇਖੋ ਤੁਸੀਂ ਸਾਡੇ ਏਰੀਏ ਦੇ ਹੋ ਕਿੱਥੇ ਜਾਓਗੇ सेवा करके आया हूँ वहाँ पे ਤੁਸੀਂ ਸਾਡੇ ਏਰੀਏ ਦੇ ਹੋ ਸਾਡੇ ਜਿਹੜੇ ਲੋਕ ਮਰੇ ਆ ਉਹਨਾਂ ਵਾਸਤੇ ਕੀ ਕੀਤਾ ਜਿਹੜੇ ਲੋਕ ਸਾਡੇ ਮਰੇ ਆ ਉਹਨਾਂ ਵਾਸਤੇ ਕੀ ਕੀਤਾ सबसे पहले आवाज उठाने वाला जो भैया था ਨਹੀਂ ਸੰਤਾ ਚ 4 ਸਾਲ ਸੁੱਖ ਵੀ ਤੁਸੀਂ ਭੋਗਿਆ ਕੀ ਲਾਲਚ ਪੈ ਗਿਆ ਸੀ ਇਹਨੂੰ ਪਾਸੇ ਲੈ ਕੇ ਜਾਓ मैं तो डट के भाजपा के खिलाफ था कहीं मेरी एक स्टेटमेंट भाजपा के पक्ष में हो तो बताओ ਫਿਰ ਆਪਾਂ ਸਾਥ ਕਾਹ ਤੋਂ ਦਿੱਤਾ 4 ਸਾਲ ਇਹੋ ਜਿਹਾ ਕਿਹੜਾ ਲਾਲਚ ਸੀ ਆਪਾਂ ਨੂੰ ਵੀ ਜਿਹੜਾ ਆਪਾਂ ਨੂੰ ਉਹਨਾਂ ਦੇ ਨਾਲ ਬਹਿਣਾ ਪੈ मैं ਗਿਆ तो शुरू से विरोध हूँ आज भी विरोध कर रहा हूँ ਅੱਜ ਕਰ ਰਹੇ ਹੋ ਅੱਜ ਭਾਈ ਸਾਹਿਬ ਉਹਨਾਂ ਨੇ ਕਾਲਾ ਨਾਰੇ ਲਾਓ ਤੁਸੀਂ ਉਹਨਾਂ ਦੇ ਹੁਣ ਤੋੜਦਾ ਅੱਜ ਤੁਸੀਂ ਤਾਂ ਵਿਰੋਧ ਕਰ ਰਹੇ ਹੋ ਮੁਰਦਾਬਾਦ ਦੇ ਨਾਰੇ ਲਾਓ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਤੁਸੀਂ ਭਾਜਪਾ ਦੇ ਖਿਲਾਫ ਚੋਣਾਂ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਮੇਰੇ ਭਾਜਪਾ ਖਿਲਾਫ ਠੀਕ ਹੈ हर एक बार मान सत्कार होता चाहे तो दफ्तर के कोई नहीं है अब मैं कोई अपशब्द बोलिया मैं कोई अपशब्द तू ये बता मैं अपशब्द तू ये बता अब तू ये बता कैसा क्या फैसला करवाएगा मेरे से आप ਨਹੀਂ ਅਸੀਂ ਤਾਂ ਪੁੱਛਦੇ ਹਾਂ ਜੀ ਤੁਹਾਨੂੰ ਸਰਕਾਰ ਚ ਪਾਇਆ ਤੁਸੀਂ ਸੜਕਾਂ ਹੀ ਪੱਟੀਆਂ ਜੇ ਫੇਰ ਕਿਤੇ ਲੋਕਾਂ ਨੇ ਗਲਤੀ ਕਰ ਲਈ ਫੇਰ ਤੁਸੀਂ ਉਹਨਾਂ ਨਾਲ ਹੀ ऐसा ਜਾਓਗੇ है ਤੇ ਸਾਡੇ ਤੇ ਗੋਲੀਆਂ ਚਲਾ ਕੇ ਮਾਰੋਗੇ ना ਸਾਨੂੰ तो पहले मैं रड़ा और ना बाद में रड़ू मैं बीजेपी के खिलाफ था ये कैमरा रहा आज भी खिलाफ और कल भी खिलाफ ਨਹੀਂ ਇਹ ਤਾਂ ਮੀਡੀਆ ਇਹ ਤਾਂ ਸਭ ਦਾ ਸਾਂਝਾ ਹੈ ਤੁਹਾਡੀ ਗੱਲ ਵੀ ਬਚਾਊਗਾ ਸਾਡੀ ਵੀ ਬਚਾਊਗਾ ਤੁਸੀਂ ਇਹ ਗੱਲ ਕਿਵੇਂ ਖਿਲਾਫ ਵਾਲੀ ਕਿਹੜੀ ਗੱਲ ਸੀਗੀ ਉਹਨਾਂ ਦੇ ਇਹ ਤਾਂ ਦੱਸੋ मैं तो डट के खिलाफ था मैं तो जिस दिन तुम्हारा आंदोलन हुआ ਤੁਸੀਂ ਬੈਰੀਕੇਡ ਖਿਲਾਉਣ ਕਿਉਂ ਨਹੀਂ ਆਏ ਬੈਰੀਕੇਡ ਖਿਲਾਉਣ ਕਿਉਂ ਨਹੀਂ ਆਏ ਡੱਬੜੀ ਚ ਦੁਸ਼ੰਤ ਅੱਡ ਹੈ ਦੋਨੋਂ कोई अड नहीं है कोई अड नहीं है ਮਤਲਬ ਵੀ ਦੁਸ਼ੰਤ ਨਾਲ ਹੈ ਦਿਗਵਿਜੇ ਭਾਜਪਾ ਨਾਲ ਕਦੇ ਹੈ ਨਹੀਂ ਸੀ मैं तो कभी भी नहीं था ਦੁਸ਼ੰਤ ਸੀਗਾ ਦੁਸ਼ੰਤ ਵੀ ਹੈ ਨਹੀਂ ਸੀ ਮੈਡਮ ਨੈਣਾ ਚਟਾਲਾ ਸੀਗੇ कोई साथ नहीं ਡਾਕਟਰ ਆਲਾ ਸਿੰਘ ਸੀ ਹੁਣ ਹੈਗਾ ਕਿ ਫੇਰ ਵੋਟਾਂ ਲੈ ਲਓ ਫੇਰ ਕਹਿੰਦੇ ਸੀ ਕਿ ਕਰਦੇ ਆ ਤੁਸੀਂ ਸਾਡੇ ਪਿੰਡਾਂ ਚ ਉਹਨੂੰ ਰਹਿਣ ਦਿਓ ਜਿਹੜੇ ਕੰਮ ਤੁਸੀਂ ਪਹਿਲਾਂ ਕਰਤੇ ਅਸੀਂ ਉਹਨਾਂ ਤੋਂ ਪਹਿਲਾਂ ਗਦਗਦ ਹੋ ਗਏ ਸਾਨੂੰ ਹੋਰ ਤੁਹਾਡੇ ਪਿਤਾ ਜੀ ਦੇ ਬਿਆਨ ਨੇ ਉਹ किसान आंदोलन आपके पापा ने बताया किसान आंदोलन बीमारी थी बीमारी थी एक बीमारी बीमारी है ਅਸੀਂ ਬਿਮਾਰੀ ਹੈ ਅਸੀਂ ਨਾਲ ਨੂੰ ਕਹਿੰਦੇ ਅਸੀਂ ਕੌਣ ਇਲੈਕਸ਼ਨ ਲੜ ਗਏ ਅਸੀਂ ਤਾਂ ਇਹ ਕਹਿੰਦੇ ਆ ਸਾਨੂੰ ਇਹਨਾਂ ਨਾਲ ਗੱਲ ਗੱਲ ਸੁਣਾ ਇੱਕ ਮਿੰਟ ਪੰਚ ਕੋਲੇ ਛੋਟੇ ਡਾਂਗਾ ਨਹੀਂ ਮਾਰੀਆਂ ਪੰਚ ਕੋਲੇ ਤੂੰ ਸਰਪੰਚਾਂ ਮੌਕੇ ਦਾ ਤੇਰੇ ਡਾਂਗਾ ਨਹੀਂ ਮਾਰੀਆਂ ਮੈਂ ਨਾਲ ਸੀ ਕੁੱਟੇ ਨਹੀਂ ਤੁਹਾਨੂੰ ਪੰਚ ਕੋਲੇ ਕੁੱਟੇ ਨਹੀਂ ਤੁਹਾਨੂੰ ਇਹ ਮੌਜੂਦਾ ਸਰਕਾਰ ਦਾ ਭਾਈਵਾਲ ਸੀ ਸਰਪੰਚ ਤੁਸੀਂ ਵੀ ਸੀ ਸਾਡਾ ਗੱਲ ਸਾਡੇ ਪਿੰਡ ਮੇਰਾ ਗਿਆ बीजेपी मुर्दाबाद बीजेपी मुर्दाबाद बीजेपी मुर्दाबाद किसानां दे कातल मुर्दाबाद किसानां दे कातल मुर्दाबाद किसानां दे कातल मुर्दाबाद बीजेपी मुर्दाबाद मुर्दाबाद बीजेपी मुर्दाबाद
ਕੋਸ਼ਿਸ਼ ਕਰਨ ਦੇ ਕਾਤਲ ਮੁਰਦਾਬਾਦ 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 ਕਾਤਲ ਮੁਰਦਾਬਾਦ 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 ਇਹਨਾਂ ਦੇ ਪਾਪਾ ਜੀ ਨੇ ਖੁਦ ਫਾਦਰ ਸਾਹਿਬ ਨੇ ਤੁਸੀਂ ਸਰਪੰਚਾਂ ਦਾ ਡਾਂਗਾ ਪਈਆਂ ਤੁਹਾਡੇ ਵੀ ਪੰਚ ਕੋਲੇ ਲੀੜੇ ਪਾੜੇ ਗਏ ਆ ਡਾਂਗਾ ਮਾਰ ਕੇ ਸਾਡਾ ਡਾਂਗਾ ਹੋਈ ਹੈ ਇਹ ਵੀ ਕੁਛ ਨਹੀਂ ਅਸੀਂ ਤਾਂ ਗੱਲਾਂ ਬਾਤਾਂ ਹੀ ਕਰ ਰਹੇ ਹਾਂ ਸਾਡੇ 4 ਸਾਲ ਹੋ ਗਏ ਆ ਸੜਕਾਂ ਤੇ ਬਹਿ ਕੇ ਰਾਤਾਂ ਕੱਟ 4 ਸਾਲ ਹੈ ਸਾਡੇ ਇੱਕ ਜਣਾ ਦੇਖਣ ਨਹੀਂ ਨਾ ਆਖਿਆ ਨਹੀਂ ਤੁਸੀਂ ਕਿਹਾ ਨਹੀਂ ਤੁਸੀਂ ਉਹ ਡਾਂਗਾ ਖਾਂਦੀਆਂ ਪੰਚ ਕੋਲੇ ਫੈਕਟਰੀ ਤੋਂ ਨਿਕਾਲਦਾ ਫੈਕਟਰੀ ਤੋਂ ਨਿਕਾਲਦਾ ਮੇਰੇ ਕੋਲੇ ਤੂੰ ਕੀ ਬੋਲਣ ਨੂੰ ਮਰਦਾ ਪੈਸੇ ਨਿਕਾਲ ਲੋਕਾਂ ਨੂੰ ਧਮਕੀ ਦੇਣਾ ਸਾਰੇ ਇਹਨਾਂ ਨੇ ਅਸੀਂ ਕਹਿੰਦੇ ਕਿ ਬਹਿ ਜਾਓ ਆਰਾਮ ਨਾਲ ਗੱਲ ਕਰ ਲਓ। ਤੁਸੀਂ ਪਹਿਲਾ ਅੰਦੋਲਨ ਭੁਗਤਿਆ ਹੱਡਾ ਤੇ ਹੰਡਾਇਆ ਤੁਸੀਂ ਬੈਠੇ ਤੁਹਾਡੇ ਡਾਂਗਾ ਪੈਂਦੀਆਂ ਬਹੁਤ ਪੈਂਗਾ ਬਹੁਤ 4 ਸਾਲ ਖਾਧੀਆਂ ਦੂਜੇ ਅੰਦੋਲਨ 'ਚ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ ਕੁਝ ਬੋਲਣ ਦੀ ਲੋੜ ਨਹੀਂ ਇੱਥੇ ਬੈਠ ਜਾਓ ਇਹਨਾਂ ਕੋਲੇ ਬਹੁਤ ਪਾਵਰ ਅੱਜ ਵੀ ਗਨ ਮੈਣਾ ਆਪਾਂ ਨੂੰ ਕੁੱਟ ਕੇ ਪਾਸੇ ਕਰ ਦਿੰਦੇ ਕੰਡਿਆਂ ਦੀ ਤਾਰਾਂ ਲਾ ਮੈਂ ਅੱਜ ਆਪਣੇ ਬੈਰੀਕੇਡ ਆ ਇਹ ਆਪਣੇ ਕੰਡੇ ਵੀ ਤਾਂ ਪਹਿਲੀ ਵਾਈ ਇੱਥੇ ਕਿਸੇ ਨੇ ਵਾਈ ਹੈ ਦੋਆਂ ਮਾਰ ਕੇ ਕਿਸੇ ਦੇ ਬੈਠੀ ਹੈ ਬਹਿ ਜਾਓ ਨਾ ਕੋਈ ਨਾ ਦਿਗਵਿਜੇ ਨੇ ਪਹਿਲਾਂ ਮਰਵਾਈਆਂ ਸੀ ਨਾ ਹੁਣ ਮਰਵਾਉਣਗੇ ਜੇ ਤੁਸੀਂ ਕਿਸਾਨ ਹੋ ਜੇ ਅਸੀਂ ਕਿਸਾਨ ਆ ਜਿੰਨਾ ਤੁਸੀਂ ਸਹਿਯੋਗ ਕੀਤਾ ਉਹਨਾਂ ਅਸੀਂ ਕੀਤਾ ਕਿਸਾਨ ਅੰਦੋਲਨ ਚ ਸਹਿਯੋਗ ਜੇਜੇਪੀ ਸੀਗੀ ਨਾ ਟੋਟਲੀ ਪੋਲੀਟੀਕਲ ਪ੍ਰੋਪਗੈਂਡਾ ਤੇ ਚੱਲ ਰਹੀ ਟੋਟਲੀ ਪੋਲੀਟੀਕਲ ਪ੍ਰੋਪਗੈਂਡਾ ਚੱਲ बीजेपी साथ अगर हम खड़े हुए तो उसके लिए मैं माफी चाहता हूँ। हम इस बात में नाराज हैं बस ठीक है आगे नहीं करेंगे। ਨਹੀਂ ਇਹਦਾ ਸਾਨੂੰ ਕੀ ਭਰੋਸਾ मेरे पे भरोसा करने मेरे पे भरोसा करने ਨਹੀਂ ਪਹਿਲਾਂ ਵੀ ਤੁਹਾਡੇ ਤੇ ਭਰੋਸਾ ਕਰਕੇ ਤੁਹਾਨੂੰ 10 ਸੀਟਾਂ ਦਿੱਤੀਆਂ ਤੁਹਾਨੂੰ 10 ਸੀਟਾਂ मेरे को किया क्या मेरे को किया। अच्छा दुष्यंत बगाना अच्छा मुझे एक बात बताओ नहीं एक पुरानी थोड़ा सुन मेरी बात एक तो गर्म होके बात ਨਾ ਗਰਮ ਹੋ ਗਿਆ ਅਸੀਂ ਗੱਲ ਸਾਡੇ ਗਰਮ ਹੁੰਦੇ ਅਸੀਂ ਸਾਰਿਆਂ ਨੂੰ ਰੋਕਿਆ ਵੀ ਅਸੀਂ ਗੱਲ ਕਰ ਰਹੇ ਹਾਂ ਅਸੀਂ ਗੱਲ ਕਰ ਰਹੇ ਹਾਂ और रुक जा रो वाले टाइम मुझे पता है रुक जा ਨਹੀਂ ਇੱਕ ਮਿੰਟ ਉਹ ਵੀ ਸਾਡਾ ਸਾਥੀ ਆ ਫਿਰ ਤੁਸੀਂ ਧਮਕਾਉਣੇ तुम हमारे ਗੱਲ ਕਰ ਰਹੇ ਆ ਫਿਰ ਉਹ ਧਮਕਾਉਣੇ ਹੋ ਤੁਸੀਂ ਸਾਨੂੰ वो बदतमीजी कर रहा है ਕੋਈ ਨਹੀਂ ਕਰਦਾ ਮੰਨੋ ਤੁਸੀਂ ਇੱਕ ਮਿੰਟ ਖੜ ਜਾਓ ਤੁਹਾਨੂੰ ਜਵਾਬ ਦਿੰਦੇ ਜਿਹੜੇ ਬਦਤਮੀਜ਼ੀ ਕਰਦੇ ਗੱਲ ਕਰ ਰਹੇ ਨੇ ਹੋਰ ਹੀ ਧੰਦਾ ਖਾ ਲੈਂਗੇ ਇੱਕ ਮਿੰਟ अपना परिवार का कोई बीजेपी में गया कहाँ बीजेपी में गए कौन गया बीजेपी 4 साल बीजेपी में शामिल नहीं हुए गठबंधन काम के लिए गए थे लोगों के काम के लिए 50% आरक्षण लागू कराया महिला को 50% आरक्षण दिया 8% बैकवर्ड को आरक्षण दिया
सारी फसल मंडी जो है ना किसान की खरीदी नहीं बिक रही। ਕੋਈ ਨਹੀਂ ਕਿਤੇ ਨਹੀਂ ਵਿਕ ਰਹੀ ਜੀ ਕੱਪ ਵਾਲੀ ਮੰਡੀ ਦੇ ਵਿੱਚ ਸਰੋਂ ਦੀਆਂ ਲੱਸੀਆਂ ਲੱਗ ਰਹੀਆਂ ਜੀ ਸੰਵਿਧਾਨਿਕ ਅਧਿਕਾਰ ਹੈਗਾ ਕਿ ਨਹੀਂ? ਸਾਡੇ ਕੋਲ ਸੰਵਿਧਾਨਿਕ ਅਧਿਕਾਰ ਹੈ। ਸਾਨੂੰ ਦਿੱਲੀ ਜਾਣ ਤੋਂ ਕਿਉਂ ਰੋਕਿਆ? ਕਿਆ ਰੋਕਿਆ ਕੇ ਪੱਥਰ ਲਾਏ ਗਏ मैंने सबसे ज्यादा कही थी तुम्हारी बात, हक से कही थी। ਸਾਨੂੰ ਜਾਣ मेरा ही विरोध करो। ਨਾ ਵਿਰੋਧ ਕੌਣ ਕਰ ਰਿਹਾ? ਮੈਂ ਤੁਸੀਂ ਇਹਨੂੰ ਵਿਰੋਧ ਮੰਨਦੇ ਹੋ? ਤੁਸੀਂ ਗੱਲ ਕਰਨ ਨੂੰ ਵਿਰੋਧ ਮੰਨਦੇ ਹੋ? ਅਸੀਂ ਵਿਰੋਧ ਤਾਂ ਨਹੀਂ ਕੀਤਾ। सबसे ज्यादा मैं तो लंगर सेवा तुम्हारी ਆਵਾਜ਼ ਉਠਾਈ। ਇੱਕ ਮਿੰਟ ਦੇਖੋ ਚੌਧਰੀ ਸਾਹਿਬ ਅਸੀਂ ਭਾਈ ਜੋ ਅਸੀਂ ਛੋਟੇ ਬੰਦੇ ਤੁਸੀਂ ਮੇਰੀ ਗੱਲ ਸੁਣੋ ਤੁਸੀਂ ਸਾਡੇ ਏਰੀਏ ਦੇ ਹੋ ਕਿੱਥੇ ਜਾਓਗੇ सेवा करके आया हूँ वहाँ पे। ਤੁਸੀਂ ਸਾਡੇ ਏਰੀਏ ਦੇ ਹੋ ਸਾਡੇ ਜਿਹੜੇ ਲੋਕ ਮਰੇ ਉਹਨਾਂ ਵਾਸਤੇ ਕੀ ਕੀਤਾ? ਜਿਹੜੇ ਲੋਕ ਸਾਡੇ ਮਰੇ ਉਹਨਾਂ ਵਾਸਤੇ ਕੀ ਕੀਤਾ? सबसे पहले आवाज उठाने वाला जो भैया था। ਨਹੀਂ ਸੰਤਾ ਚ 4 ਸਾਲ ਸੁੱਖ ਵੀ ਤੁਸੀਂ ਭੋਗਿਆ। ਕੀ ਲਾਲਚ ਪੈ ਗਿਆ? ਕੀ ਲਾਲਚ ਪੈ ਗਿਆ ਸੀ? ਇਹਨੂੰ ਪਾਸੇ ਲੈ ਕੇ ਜਾ, ਇਹਨੂੰ ਪਾਸੇ ਲੈ ਕੇ ਜਾ। मैं तो डट के भाजपा के खिलाफ था। कहीं मेरी एक स्टेटमेंट भाजपा के पक्ष में हो तो बताओ। ਫਿਰ ਆਪਾਂ ਸਾਥ ਕਾਹ ਤੋਂ ਦਿੱਤਾ 4 ਸਾਲ ਇਹੋ ਜਿਹਾ ਕਿਹੜਾ ਲਾਲਚ ਸੀ ਆਪਾਂ ਨੂੰ ਵੀ ਜਿਹੜਾ ਆਪਾਂ ਨੂੰ ਉਹਨਾਂ ਦੇ ਨਾਲ ਬਹਿਣਾ ਪੈ मैं ਗਿਆ? तो शुरू से विरोध हूँ, आज भी विरोध कर रहा हूँ। ਅੱਜ ਕਰ ਰਹੇ ਹੋ ਅੱਜ ਭਾਈ ਸਾਹਿਬ ਉਹਨਾਂ ਨੇ ਕਾਲਾ ਨਾਰੇ ਲਾਓ ਤੁਸੀਂ ਉਹਨਾਂ ਦੇ ਹੁਣ ਤੋੜਦਾ ਅੱਜ ਤੁਸੀਂ ਤਾਂ ਵਿਰੋਧ ਕਰ ਰਹੇ ਹੋ। ਮੋਦੀ ਮੁਰਦਾਬਾਦ ਦੇ ਨਾਰੇ ਲਾਓ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਤੁਸੀਂ ਭਾਜਪਾ ਦੇ ਖਿਲਾਫ ਚੋਣਾਂ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਮੇਰੇ ਭਾਈ ਦੇ ਖਿਲਾਫ ਠੀਕ ਹੈ हर एक बार मान सत्कार होता चाहे तो दफ्तर के कोई नहीं है। अब मैं कोई अपशब्द बोले? मैं कोई अपशब्द तू ये बता, मैं अपशब्द तू बोले? ये बता, अब तू ये बता कि कैसा क्या फैसला करवाएगा मेरे से आप? ਨਹੀਂ ਅਸੀਂ ਤਾਂ ਪੁੱਛਦੇ ਹਾਂ ਜੀ ਤੁਹਾਨੂੰ ਸਰਕਾਰ ਚ ਪਾਇਆ ਤੁਸੀਂ ਸੜਕਾਂ ਹੀ ਪੱਕੀਆਂ ਉਹਨਾਂ ਨਾਲ ਰਲ ਕੇ ਜੇ ਫੇਰ ਕਿਤੇ ਲੋਕਾਂ ਨੇ ਗਲਤੀ ਕਰ ਲਈ ਫੇਰ ਤੁਸੀਂ ਉਹਨਾਂ ਨਾਲ ਹੀ ऐसा ਜਾਓਗੇ है ਤੇ ਸਾਡੇ ਤੇ ਗੋਲੀਆਂ ਚਲਾ ਕੇ ਮਾਰੋਗੇ ना ਸਾਨੂੰ। तो पहले मैं रला और ना बाद में रलूं। मैं बीजेपी के खिलाफ था, ये कैमरा रहा आज भी खिलाफ और कल भी खिलाफ। ਨਹੀਂ ਇਹ ਤਾਂ ਮੀਡੀਆ ਇਹ ਤਾਂ ਸਭ ਦਾ ਸਾਂਝਾ ਹੈ। ਤੁਹਾਡੀ ਗੱਲ ਵੀ ਬਚਾਊਗਾ ਸਾਡੀ ਵੀ ਬਚਾਊਗਾ। ਤੁਸੀਂ ਇਹ ਗੱਲ ਕਿਵੇਂ ਖਿਲਾਫ ਵਾਲੀ ਕਿਹੜੀ ਗੱਲ ਸੀਗੀ ਉਹਨਾਂ ਦੇ ਇਹ ਤਾਂ ਦੱਸੋ। मैं तो डट के खिलाफ था। मैं तो जिस दिन तुम्हारा आंदोलन हुआ ਤੁਸੀਂ ਬੈਰੀਕੇਡ ਖਿਲਾਉਣ ਕਿਉਂ ਨਹੀਂ ਆਏ ਅੱਡ ਹੈਗੇ ਬੈਰੀਕੇਡ ਖਿਲਾਉਣ ਕਿਉਂ ਨਹੀਂ ਆਏ ਡੱਬੜੀ ਚ ਤੇ ਦੁਸ਼ੰਤ ਅੱਡ ਹੈ ਦੋਨੋਂ। कोई अड नहीं है, फिर- कोई अड नहीं है। ਮਤਲਬ ਵੀ ਦੁਸ਼ੰਤ ਨਾਲ ਹੈ ਦਿਗਵਿਜੇ ਭਾਜਪਾ ਨਾਲ ਕਦੇ ਹੈ ਨਹੀਂ ਸੀ। मैं तो कभी भी नहीं था। ਦੁਸ਼ੰਤ ਸੀਗਾ ਦੁਸ਼ੰਤ ਵੀ ਹੈ ਨਹੀਂ ਸੀ। ਮੈਡਮ ਨੈਣਾ ਚਟਾਲਾ ਸੀਗੇ। कोई साथ नहीं। ਡਾਕਟਰ ਆਲਾ ਸਿੰਘ ਸੀ ਹੁਣ ਹੈਗਾ ਕਿ ਫੇਰ ਵੋਟਾਂ ਲੈ ਲਓ ਫੇਰ ਕਹਿੰਦੇ ਅਸੀਂ ਕਿਹੜਾ ਕੰਮ ਗਿਆ ਅਸੀਂ ਕਰਦੇ ਆ ਤੁਸੀਂ ਸਾਡੇ ਪਿੰਡਾਂ ਚ ਉਹਨੂੰ ਰਹਿਣ ਦਿਓ। ਜਿਹੜੇ ਕੰਮ ਤੁਸੀਂ ਪਹਿਲਾਂ ਕਰਤੇ ਅਸੀਂ ਉਹਨਾਂ ਤੋਂ ਪਹਿਲਾਂ ਗਦਗਦ ਹੋ ਗਏ। ਸਾਨੂੰ ਹੋਰ ਤੁਹਾਡੇ ਪਿਤਾ ਜੀ ਦੇ ਬਿਆਨ ਨੇ ਉਹ किसान आंदोलन आपके पापा ने बताया किसान आंदोलन बीमारी थी ਅਸੀਂ बीमारी बीमारी ਅਸੀਂ ਬਿਮਾਰੀ ਆਪਦਾ ਤੁਸੀਂ ਕੈਂਡੀਡੇਟ ਖਿਲਾ ਲਓ ਸਾਰਾ ਨੂੰ ਕਹਿੰਦੇ ਅਸੀਂ ਕਿਉਂ ਇਲੈਕਸ਼ਨ ਲੜ ਗਏ ਅਸੀਂ ਤਾਂ ਇਹ ਕਹਿੰਦੇ ਸਾਨੂੰ ਇਹਨਾਂ ਨਾਲ ਗੱਲ ਸੁਣ ਇੱਕ ਮਿੰਟ ਪੰਚ ਕੋਲੇ ਛੋਟੇ ਡਾਂਗਾ ਨਹੀਂ ਮਾਰੀਆਂ ਪੰਚ ਕੋਲੇ ਤੂੰ ਸਰਪੰਚਾਂ ਮੌਕੇ ਦਾ ਤੇਰੇ ਡਾਂਗਾ ਨਹੀਂ ਮਾਰੀਆਂ ਮੈਂ ਨਾਲ ਸੀ ਕੁੱਟੇ ਨਹੀਂ ਤੁਹਾਨੂੰ ਪੰਚ ਕੋਲੇ ਕੁੱਟੇ ਨਹੀਂ ਤੁਹਾਨੂੰ ਇਹ ਮੌਜੂਦਾ ਸਰਕਾਰ ਦਾ ਭਾਈਵਾਲ ਸੀ ਸਰਪੰਚ ਤੁਸੀਂ ਵੀ ਸੀ ਸਾਡਾ ਘਰ ਸਾਡੇ ਪਿੰਡ ਮੇਰੇ बीजेपी मुर्दाबाद बीजेपी मुर्दाबाद बीजेपी मुर्दाबाद किसानां दे कातल मुर्दाबाद किसानां दे कातल मुर्दाबाद किसानां दे कातल मुर्दाबाद बीजेपी मुर्दाबाद कातल मुर्दाबाद ਇਹਨਾਂ ਨੇ ਕਿਹਾ ਕਿਸਾਨ ਅੰਦੋਲਨ ਇੱਕ ਬਿਮਾਰੀ ਸੀ ਇਹਨਾਂ ਦੇ ਪਾਪਾ ਜੀ ਨੇ ਖੁਦ ਫਾਦਰ ਸਾਹਿਬ ਨੇ ਤੁਸੀਂ ਸਰਪੰਚਾਂ ਦਾ ਡਾਂਗਾ ਪਈਆਂ ਤੁਹਾਡੇ ਵੀ ਪੰਚ ਕੋਲੇ ਡਾਂਗਾ ਸਾਡੇ
ਹੱਕ ਸਾਡੇ ਹੱਕ ਸਾਡੇ ਲੀੜੇ ਪਾੜੇ ਗਏ ਆ ਡਾਂਗਾ ਮਾਰ ਕੇ ਸਾਡਾ ਇਹ ਵੀ ਕੁਝ ਨਹੀਂ, ਅਸੀਂ ਤਾਂ ਗੱਲਾਂ ਬਾਤਾਂ ਹੀ ਕਰ ਰਹੇ ਹਾਂ। ਸਾਡੇ 4 ਸਾਲ ਹੋ ਗਏ ਆ ਸੜਕਾਂ ਤੇ ਬਹਿ ਕੇ ਰਾਤਾਂ ਕੱਟ 4 ਸਾਲ ਹੈ ਸਾਡੇ ਇੱਕ ਜਣਾ ਦੀ ਨਹੀਂ ਹੈਗੇ ਜਨਤਾ ਪਾਰਟੀ ਮੁਰਦਾਬਾਦ ਹੋ ਜੇ ਅਸੀਂ ਖਾਣ ਬਈ ਨਾ ਇੱਕ ਮਿੰਟ ਮੁਰਦਾਬਾਦ ਮੁਰਦਾਬਾਦ ਕਹੋ ਅਸੀਂ ਸਾਥ ਦਿੱਤਾ ਯਾਰ ਕਮਾਲ ਕਰੀਏ ਕਿਉਂ ਆਖਿਆ ਨਹੀਂ ਤੁਸੀਂ ਕਿਹਾ ਨਹੀਂ ਤੁਸੀਂ ਉਹ ਡਾਂਗੇ ਫੈਕਟਰੀ ਧਮਕਾਉਂਦਾ ਫੈਕਟਰੀ ਧਮਕਾਉਂਦਾ ਕਿੰਨੇ ਤਰੀਕੇ ਮੇਰੇ ਕੋਲੇ ਤੂੰ ਕੀ ਬੋਲਣ ਨੂੰ ਮਰਦਾ ਮੈਂ ਸਮਝ ਲੋਕਾਂ ਨੂੰ ਧਮਕੀ ਦੇ ਨਾਲ ਤੇਰਾ ਪੰਜਾਬ ਦਾ ਜੋੜ ਨਹੀਂ ਲੱਗਾ ਕਰੇ ਉਹਨਾਂ ਨੂੰ ਸਾਰੇ ਇਹਨਾਂ ਨੇ ਇੱਕ ਮਿੰਟ ਅਸੀਂ ਕਹਿੰਦੇ ਕਿ ਬਹਿ ਜਾਓ ਜਰਾ ਆਰਾਮ ਨਾਲ ਗੱਲ ਕਰ ਲਓ ਤੁਸੀਂ ਪਹਿਲਾ ਅੰਦੋਲਨ ਹੰਡੇ ਡਾਂਗਾ ਪੈਂਦੀਆਂ ਬਹੁਤ ਪੈਂਗਾ 4 ਸਾਲ ਖਾਧੀਆਂ ਦੂਜੇ ਅੰਦੋਲਨ 'ਚ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ ਕੁਝ ਬੋਲਣ ਦੀ ਲੋੜ ਨਹੀਂ ਇੱਥੇ ਬੈਠ ਜਾਓ ਇਹਨਾਂ ਕੋਲੇ ਬਹੁਤ ਪਾਵਰ ਅੱਜ ਵੀ ਗਨ ਮੈਣਾ ਆਪਾਂ ਨੂੰ ਕੁੱਟ ਕੇ ਪਾਸੇ ਕਰ ਦਿੰਦੇ ਕੰਡਿਆਂ ਦੀ ਤਾਰਾਂ ਲਾ ਲੈ ਅੱਜ ਆਪਣੇ ਬੈਰੀਕੇਡ ਆ ਇਹ ਕੰਡੇ ਵੀ ਤਾਂ ਪਹਿਲੀ ਵਾਈ ਇੱਥੇ ਕਿਸੇ ਨੇ ਵਾਈ ਹੈ ਗੋਲੀਆਂ ਮਾਰ ਕੇ ਕਿਸੇ ਦੇ ਬੈਠੀ ਹੈ ਬਹਿ ਜਾਓ ਨਾ ਗੋਲੀਆਂ ਦਿਗਵਿਜੇ ਨੇ ਪਹਿਲਾਂ ਮਰਵਾਈਆਂ ਸੀ ਨਾ ਹੁਣ ਮਰਵਾਉਣਗੇ ਜੇ ਤੁਸੀਂ ਕਿਸਾਨ ਹੋ ਜੇ ਅਸੀਂ ਕਿਸਾਨ ਹਾਂ ਜਿੰਨਾ ਤੁਸੀਂ ਸਹਿਯੋਗ ਕੀਤਾ ਉਹਨਾਂ ਅਸੀਂ ਕੀਤਾ ਕਿਸਾਨ ਅੰਦੋਲਨ ਚ ਸਹਿਯੋਗ ਜੇਜੇਪੀ ਸੀਗੀ ਨਾ ਟੋਟਲੀ ਪੋਲੀਟੀਕਲ ਪ੍ਰੋਪਗੈਂਡਾ ਤੇ ਚੱਲ ਰਹੀ ਟੋਟਲੀ ਪੋਲੀਟੀਕਲ ਪ੍ਰੋਪਗੈਂਡਾ ਚੱਲ बीजेपी के साथ अगर हम खड़े हुए तो उसके लिए मैं माफी मांगता हूँ। हम इस बात में नाराज हैं बस ठीक है आगे नहीं करेंगे ਨਹੀਂ ਇਹਦਾ ਸਾਨੂੰ ਕੀ ਭਰੋਸਾ मेरे पे भरोसा करने मेरे पे भरोसा करने ਨਹੀਂ ਪਹਿਲਾਂ ਵੀ ਤੁਹਾਡੇ ਤੇ ਭਰੋਸਾ ਕਰਕੇ ਤੁਹਾਨੂੰ 10 ਸੀਟਾਂ ਦਿੱਤੀਆਂ ਤੁਹਾਨੂੰ 10 ਸੀਟਾਂ मेरे को किया क्या मेरे को किया अच्छा दुष्यंत पगाना अच्छा मुझे एक बात बताओ नहीं एक मिनट एक ਭਰਾ ਨਹੀਂ ਤੁਹਾਡਾ सुन मेरी बात एक तो गर्म होके बात मान ਨਾ ਗਰਮ ਹੋ ਗਿਆ ਅਸੀਂ ਗੱਲ ਕਰ ਸਾਡੇ ਗਰਮ ਹੁੰਦੇ ਅਸੀਂ ਸਾਰਿਆਂ ਨੂੰ ਰੋਕਿਆ ਵੀ ਅਸੀਂ ਗੱਲ ਕਰ ਰਹੇ ਹਾਂ ਅਸੀਂ ਗੱਲ ਕਰ ਰਹੇ ਹਾਂ ਅਸੀਂ ਗੱਲ ਕਰ ਰਹੇ ਹਾਂ और रुक जा रोब आने टाइम मुझे पता है रुक जा ਨਹੀਂ ਇੱਕ ਮਿੰਟ ਉਹ ਵੀ ਸਾਡਾ ਸਾਥੀ ਆ ਫਿਰ ਤੁਸੀਂ ਧਮਕਾਉਣੇ ਹੋ ਧਮਕਾਉਣੇ ਹੋ तुम हमारे ਮੈਂ ਚਾਚਾ ਜੀ ਗੱਲ ਕਰ ਰਹੇ ਹਾਂ ਫਿਰ ਉਹ ਧਮਕਾਉਣੇ ਹੋ ਤੁਸੀਂ ਸਾਨੂੰ वो बदतमीजी कर रहे हैं ਕੋਈ ਨਹੀਂ ਕਰਦਾ ਮੰਨੋ ਤੁਸੀਂ ਇੱਕ ਮਿੰਟ ਖੜ ਜਾਓ ਹੁਣ ਮੈਂ ਜਵਾਬ ਦਿੰਦਾ ਕਿ ਬਦਤਮੀਜ਼ੀ ਕਰਦੇ परिवार का कोई बीजेपी में गया कहाँ बीजेपी में गए कौन गया बीजेपी 4 साल बीजेपी में शामिल नहीं हुए गठबंधन काम के लिए गए थे लोगों के काम के लिए 50% आरक्षण लागू कराया महिला को 50% आरक्षण दिया 8% बैकवर्ड को आरक्षण दिया सारी फसल मंडी जो है ना किसान की खरीदी नहीं बिक रही ਕੋਈ ਨਹੀਂ ਕਿਤੇ ਨਹੀਂ ਵਿਕ ਰਹੀ ਜੀ ਕਾਬਾਲੀ ਮੰਡੀ ਦੇ ਵਿੱਚ ਸਰੋਂ ਦੀਆਂ ਲੱਸੀਆਂ ਲੱਗਣਗੀਆਂ ਜੀ ਸਾਡੇ ਕੋਲ ਸੰਵਿਧਾਨਿਕ ਅਧਿਕਾਰ ਹੈਗਾ ਕਿ ਨਹੀਂ ਸਾਡੇ ਕੋਲ ਸੰਵਿਧਾਨਿਕ ਅਧਿਕਾਰ ਹੈ ਸਾਨੂੰ ਦਿੱਲੀ ਜਾਣ ਤੋਂ ਕਿਉਂ ਰੋਕਿਆ ਯਾਰ ਉਹ ਕਹਿ ਪੱਥਰ ਲਾਏਗੇ ਤੁਸੀਂ ਸੱਤਾ ਚ ਸੀਗੇ मैंने सबसे ज्यादा कही थी तुम्हारी बात हक से कही थी ਸਾਨੂੰ ਜਾਣ मेरा ही विरोध करो ਨਾ ਵਿਰੋਧ ਕੌਣ ਕਰ ਰਿਹਾ ਮੈਂ ਤੁਸੀਂ ਇਹਨੂੰ ਵਿਰੋਧ ਮੰਨਦੇ ਹੋ ਤੁਸੀਂ ਗੱਲ ਕਰਨ ਨੂੰ ਵਿਰੋਧ ਮੰਨਦੇ ਅਸੀਂ ਵਿਰੋਧ ਤਾਂ ਨਹੀਂ ਕੀਤਾ सबसे ज्यादा मैं तो लंगर सेवा तुम्हारी ਆਵਾਜ਼ ਉਠਾਈ ਇੱਕ ਮਿੰਟ ਦੇਖੋ ਸਾਡਾ
ਅਸੀਂ ਛੋਟੇ ਜਾਂਦੇ ਆ ਤੁਸੀਂ ਸਾਡੇ ਏਰੀਏ ਦੇ ਹੋ, ਕਿੱਥੇ ਜਾਓਗੇ? सेवा करके आए वहाँ पे ਤੁਸੀਂ ਸਾਡੇ ਏਰੀਏ ਦੇ ਹੋ। ਸਾਡੇ ਜਿਹੜੇ ਲੋਕ ਮਰੇ ਉਹਨਾਂ ਵਾਸਤੇ ਕੀ ਕੀਤਾ? ਜਿਹੜੇ ਲੋਕ ਸਾਡੇ ਮਰੇ ਉਹਨਾਂ ਵਾਸਤੇ ਕੀ ਕੀਤਾ? सबसे पहले आवाज उठाने वाला जो विजय था ਨਹੀਂ ਸੱਤਾ ਚ 4 ਸਾਲ ਸੁੱਖ ਵੀ ਤੁਸੀਂ ਭੋਗਿਆ। ਕੀ ਲਾਲਚ ਪੈ ਗਿਆ ਸੀ? ਕੀ ਲਾਲਚ ਪੈ ਗਿਆ ਸੀ? ਇਹਨੂੰ ਪਾਸੇ ਲੈ ਕੇ ਜਾ, ਇਹਨੂੰ ਪਾਸੇ ਲੈ ਕੇ ਜਾ। मैं तो डट के भाजपा के खिलाफ था। कहीं मेरी एक स्टेटमेंट भाजपा के पक्ष में हो तो बताओ। ਫਿਰ ਆਪਾਂ ਸਾਥ ਕਾਹ ਤੋਂ ਦਿੱਤਾ 4 ਸਾਲ ਇਹਨਾਂ ਦਾ? ਇਹੋ ਜਿਹਾ ਕਿਹੜਾ ਲਾਲਚ ਸੀ ਆਪਾਂ ਨੂੰ ਵੀ ਜਿਹੜਾ ਆਪਾਂ ਨੂੰ ਉਹਨਾਂ ਦੇ ਨਾਲ ਬਹਿਣਾ ਪੈ मैं ਗਿਆ? तो शुरू से विरोध हूँ, आज भी विरोध कर रहा हूँ ਅੱਜ भाजपा ਕਰ ਰਹੇ ਹੋ, ਅੱਜ ਭਾਈ ਸਾਹਿਬ ਉਹਨਾਂ ਨੇ ਕਾਲਾ ਨਾਰੇ ਲਾਓ ਤੁਸੀਂ ਉਹਨਾਂ ਦੇ ਹੁਣ। ਮੰਡਲ ਤੋੜਦਾ, ਅੱਜ ਤੁਸੀਂ ਤਾਂ ਵਿਰੋਧ ਕਰ ਰਹੇ ਹੋ। ਮੋਦੀ ਮੁਰਦਾਬਾਦ ਦੇ ਨਾਰੇ ਲਾਓ। ਮੋਦੀ ਮੁਰਦਾਬਾਦ ਦੇ ਨਾਰੇ ਲਾਓ। ਮੋਦੀ ਮੁਰਦਾਬਾਦ ਦੇ ਨਾਰੇ ਲਾਓ ਤੁਸੀਂ। ਭਾਜਪਾ ਦੇ ਖਿਲਾਫ ਚੋਣਾਂ। ਮੋਦੀ ਮੁਰਦਾਬਾਦ ਦੇ ਨਾਰੇ ਲਾਓ ਮੇਰੇ ਭਾਜਪਾ ਖਿਲਾਫ। ਠੀਕ ਹੈ। हर एक बार मान सत्कार होता चाहे तो दफ्तर के कोई नहीं है। अब तो मैं कोई अपशब्द बोलिया? मैं कोई अपशब्द ये बता, मैं अपशब्द अब तू ये बता, अब तू ये बता कि कैसा क्या फैसला करवाएगा मेरे से आप? नहीं ਅਸੀਂ ਤਾਂ ਪੁੱਛਦੇ ਆਂ ਜੀ, ਤੁਹਾਨੂੰ ਸਰਕਾਰ ਚ ਪਾਇਆ, ਤੁਸੀਂ ਸੜਕਾਂ ਹੀ ਪੱਟੀਆਂ ਜੇ ਫੇਰ ਕਿਤੇ ਲੋਕਾਂ ਨੇ ਗਲਤੀ ਕਰ ਲਈ ਫੇਰ ਤੁਸੀਂ ਉਹਨਾਂ ਨਾਲ ਹੀ ऐसा ਜਾਓਗੇ है ਤੇ ਸਾਡੇ ਤੇ ਗੋਲੀਆਂ ਚਲਾ ਕੇ ਮਾਰੋਗੇ ना ਸਾਨੂੰ। तो पहले मैं रड़ा और ना बाद में रड़ू। मैं बीजेपी के खिलाफ था, ये कैमरा रहा, आज भी खिलाफ और कल भी खिलाफ। ਨਹੀਂ ਇਹ ਤਾਂ ਮੀਡੀਆ, ਇਹ ਤਾਂ ਸਭ ਦਾ ਸਾਂਝਾ ਹੈ। ਤੁਹਾਡੀ ਗੱਲ ਵੀ ਬਚਾਊਗਾ, ਸਾਡੀ ਵੀ ਬਚਾਊਗਾ। ਤੁਸੀਂ ਇਹ ਗੱਲ ਕਿਵੇਂ ਖਿਲਾਫ ਵਾਲੀ ਕਿਹੜੀ ਗੱਲ ਸੀਗੀ ਉਹਨਾਂ ਦੇ? ਇਹ ਤਾਂ ਦੱਸੋ। मैं तो डट के खिलाफ था। मैं तो जिस दिन तुम्हारा आंदोलन हुआ ਤੁਸੀਂ ਬੈਰੀਕੇਡ ਖਿਲਾਉਣ ਕਿਉਂ ਨਹੀਂ ਆਏ? ਬੈਰੀਕੇਡ ਖਿਲਾਉਣ ਕਿਉਂ ਨਹੀਂ ਆਏ? ਡੱਬਲ ਚ ਦੁਸ਼ੰਤ ਅੱਡ ਹੈ ਦੋਨੋਂ। कोई अड नहीं है, फिर- कोई अड नहीं है। ਮਤਲਬ ਵੀ ਦੁਸ਼ੰਤ ਨਾਲ ਹੈ, ਦਿਗਵਿਜੇ ਭਾਜਪਾ ਨਾਲ ਕਦੇ ਹੈ ਨਹੀਂ ਸੀ। मैं तो कभी भी नहीं था। ਦੁਸ਼ੰਤ ਸੀਗਾ, ਦੁਸ਼ੰਤ ਸੀਗੇ। ਦੁਸ਼ੰਤ ਵੀ ਹੈ ਨਹੀਂ ਸੀ। ਮੈਡਮ ਨੈਣਾ ਚਟਾਲਾ ਸੀਗੇ। कोई साथ नहीं। कोई साथ नहीं। ਡਾਕਟਰ ਆਨੰਦ ਸਿੰਘ ਸੀ। ਹੁਣ ਹੈਗਾ ਕਿ ਫੇਰ ਵੋਟਾਂ ਲੈ ਲਓ, ਫੇਰ ਕਹਿੰਦੇ ਅਸੀਂ ਕਿਹੜਾ ਕੰਮ ਗਿਆ। ਅਸੀਂ ਕਰਦੇ ਆ, ਤੁਸੀਂ ਸਾਡੇ ਪਿੰਡਾਂ ਚ ਉਹਨੂੰ ਰਹਿਣ ਦਿਓ। ਜਿਹੜੇ ਕੰਮ ਤੁਸੀਂ ਪਹਿਲਾਂ ਕਰਤੇ ਅਸੀਂ ਉਹਨਾਂ ਤੋਂ ਪਹਿਲਾਂ ਗਦਗਦ ਹੋ ਗਏ। ਸਾਨੂੰ ਹੋਰ ਤੁਹਾਡੇ ਪਿਤਾ ਜੀ ਦੇ ਬਿਆਨ ਨੇ ਉਹ किसान आंदोलन आपके पापा ने बताया किसान आंदोलन बीमारी थी, ਉਹਨਾਂ ਦੇ बीमारी थी, कि ਅਸੀਂ एक बीमारी ਅਸੀਂ बीमारी है। ਅਸੀਂ ਬਿਮਾਰੀ ਹੈ। ਅਸੀਂ ਨਾ ਨੂੰ ਕਹਿੰਦੇ ਅਸੀਂ ਕਿਉਂ ਇਲੈਕਸ਼ਨ ਲੜ ਗਏ? ਅਸੀਂ ਤਾਂ ਇਹ ਕਹਿੰਦੇ ਆ, ਸਾਨੂੰ ਇਹਨਾਂ ਨਾਲ ਗੱਲ ਗੱਲ ਸੁਣਾ ਇੱਕ ਮਿੰਟ। ਪੰਚ ਕੋਲੇ ਛੋਟੇ ਡਾਂਗਾ ਨਹੀਂ ਮਾਰੀਆਂ। ਪੰਚ ਕੋਲੇ ਤੂੰ ਸਰਪੰਚਾਂ ਮੌਕੇ ਦਾ ਤੇਰੇ ਡਾਂਗਾ ਨਹੀਂ ਮਾਰੀਆਂ। ਮੈਂ ਨਾਲ ਸੀ ਕੁੱਟੇ ਨਹੀਂ ਤੁਹਾਨੂੰ। ਪੰਚ ਕੋਲੇ ਕੁੱਟੇ ਨਹੀਂ ਤੁਹਾਨੂੰ। ਇਹ ਮੌਜੂਦਾ ਸਰਕਾਰ ਦਾ ਭਾਈਵਾਲ ਸੀ, ਸਰਪੰਚ ਤੁਸੀਂ ਵੀ ਸੀ। ਸਾਡਾ ਘਰ ਸਾਡੇ ਪਿੰਡ ਮੇਰੇ ਨਾਲ बीजेपी मुर्दाबाद, बीजेपी मुर्दाबाद, बीजेपी मुर्दाबाद, किसानां दे कातल मुर्दाबाद, किसानां दे कातल मुर्दाबाद, किसानां दे कातल मुर्दाबाद, बीजेपी मुर्दाबाद, बीजेपी मुर्दाबाद, चुप कर दे कातल मुर्दाबाद, ਇਹਨਾਂ ਨੇ ਕਿਹਾ ਕਿਸਾਨ ਅੰਦੋਲਨ ਇੱਕ ਬਿਮਾਰੀ ਸੀ। ਇਹਨਾਂ ਦੇ ਪਾਪਾ ਜੀ ਨੇ ਖੁਦ ਫਾਦਰ ਸਾਹਿਬ ਨੇ। ਤੁਸੀਂ ਸਰਪੰਚਾਂ ਦੇ ਡਾਂਗਾ ਪਈਆਂ ਤੁਹਾਡੇ ਵੀ ਪੰਚ ਕੋਲੇ ਡਾਂਗਾ। ਲੀੜੇ ਪਾੜੇ ਗਏ ਆ, ਡਾਂਗਾ ਮਾਰ ਕੇ ਸਾਡਾ ਡਾਂਗਾ। ਹੋਈ ਆ ਇਹ ਵੀ ਕੁਛ ਨਹੀਂ, ਅਸੀਂ ਤਾਂ ਗੱਲਾਂ ਬਾਤਾਂ ਹੀ ਕਰ ਰਹੇ ਹਾਂ। ਸਾਡੇ 4 ਸਾਲ ਹੋ ਗਏ ਆ ਸੜਕਾਂ ਤੇ ਬਹਿ ਕੇ ਰਾਤਾਂ ਕੱਟ 4 ਸਾਲ ਹੈ ਸਾਡੇ ਇੱਕ ਜਣਾ ਦੀ ਗਣੀ ਨਹੀਂ ਹੈਗੇ ਜਨਤਾ ਪਾਰਟੀ ਦੇ ਤੁਸੀਂ ਕਿਸਾਨ ਹੋ ਜੇ ਅਸੀਂ ਕਿਸਾਨ ਆ ਬਈ ਨਾ। ਇੱਕ ਮਿੰਟ ਤੁਸੀਂ ਮੁਰਦਾਬਾਦ ਮੁਰਦਾਬਾਦ ਕਹੋ ਅਸੀਂ ਸਾਥ ਦਿੱਤਾ ਯਾਰ ਕਿਉਂ ਨਹੀਂ
ਆਖਿਆ ਨਹੀਂ ਤੁਸੀਂ ਕਿਹਾ ਨਹੀਂ ਤੁਸੀਂ ਉਹ ਡਾਂਗਾ ਖਾਂਦੀਆਂ ਪੰਚਕੂਲੇ ਫੈਕਟਰੀ ਧਮਕਾਉਂਦਾ ਫੈਕਟਰੀ ਧਮਕਾਉਂਦਾ ਕਿੰਨੇ ਤਰੀਕੇ ਮੇਰੇ ਕੋਲੇ ਤੂੰ ਕੀ ਬੋਲਣ ਨੂੰ ਮਰਦਾ ਪੈਸੇ ਦੀ ਗੱਲ ਨਹੀਂ ਕਰਦਾ ਲੋਕਾਂ ਨੂੰ ਧਮਕੀ ਦੇ ਨਾਲ ਇਹਨਾਂ ਨੇ ਤੇਰਾ ਪੰਜਾਬ ਦਾ ਲੋੜ ਨਹੀਂ ਕਰਦਾ ਕਰੇ ਉਹਨਾਂ ਨੂੰ ਧਮਕੀ ਸਾਰੇ ਇਹਨਾਂ ਨੇ ਇੱਕ ਮਿੰਟ ਅਸੀਂ ਚਾਹੁੰਦੇ ਕਿ ਬਹਿ ਜਾਓ ਆਰਾਮ ਨਾਲ ਗੱਲ ਕਰ ਲਓ। ਤੁਸੀਂ ਪਹਿਲਾ ਅੰਦੋਲਨ ਭੁਗਤਿਆ ਹੱਡਾਂ ਤੇ ਹੰਡਾਇਆ ਤੁਸੀਂ ਬੈਠੇ ਤੁਹਾਡੇ ਡਾਂਗਾ ਪੈਂਦੀਆਂ ਬਹੁਤ ਪਈਆਂ ਬਹੁਤ 4 ਸਾਲ ਖਾਧੀਆਂ ਦੂਜੇ ਅੰਦੋਲਨ 'ਚ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ ਕੁਝ ਬੋਲਣ ਦੀ ਲੋੜ ਨਹੀਂ ਇੱਥੇ ਬੈਠ ਜਾਓ ਇਹਨਾਂ ਕੋਲੇ ਬਹੁਤ ਪਾਵਰ ਅੱਜ ਵੀ ਗਨ ਮੈਣਾ ਆਪਾਂ ਨੂੰ ਕੁੱਟ ਕੇ ਪਾਸੇ ਕਰ ਦਿੰਦੇ ਕੰਡਿਆਂ ਦੀ ਤਾਰਾਂ ਲਾ ਦੇਣਗੇ ਅੱਜ ਆਪਣੇ ਬੈਰੀਕੇਡ ਆ ਇਹ ਆਪਣੇ ਕੰਡੇ ਵੀ ਤਾਂ ਪਹਿਲੀ ਵਾਈ ਇੱਥੇ ਕਿਸੇ ਨੇ ਵਾਈ ਹੈ ਦੋਆਂ ਮਾਰ ਕੇ ਕਿਸੇ ਦੇ ਬੈਠੀ ਹੈ ਬਹਿ ਜਾਓ ਨਾ ਗੋਲੀਆਂ ਦਿਗਵਿਜੇ ਨੇ ਪਹਿਲਾਂ ਮਰਵਾਈਆਂ ਸੀ ਨਾ ਹੁਣ ਮਰਵਾਉਣਗੇ ਜੇ ਤੁਸੀਂ ਕਿਸਾਨ ਹੋ ਜੇ ਅਸੀਂ ਕਿਸਾਨ ਆ ਜਿੰਨਾ ਤੁਸੀਂ ਸਹਿਯੋਗ ਕੀਤਾ ਉਹਨਾਂ ਅਸੀਂ ਕੀਤਾ ਕਿਸਾਨ ਅੰਦੋਲਨ 'ਚ ਸਹਿਯੋਗ ਜੇਜੇਪੀ ਸੀਗੀ ਨਾ ਟੋਟਲੀ ਪੋਲੀਟੀਕਲ ਪ੍ਰੋਪਗੈਂਡਾ ਤੇ ਚੱਲ ਰਹੀ ਟੋਟਲੀ ਪੋਲੀਟੀਕਲ ਪ੍ਰੋਪਗੈਂਡਾ ਤੇ ਚੱਲ ਮੈਂ ਤੁਹਾਡੇ ਸਾਥੀਆਂ ਨਾਲ ਆਪਣੇ ਸਾਥੀਆਂ ਨਾਲ ਜਾਣਦਾ ਸਾਡੇ ਕੋਲ ਇਹ ਗੱਲ ਕਰੇਗਾ बीजेपी के साथ अगर हम खड़े हुए तो उसके लिए मैं माफी चाहता हूँ। हम इस बात को करा देते बस ठीक है आगे नहीं करेंगे। ਨਹੀਂ ਇਹਦਾ ਸਾਨੂੰ ਕੀ ਭਰੋਸਾ मेरे पे भरोसा करने मेरे पे भरोसा करने ਨਹੀਂ ਪਹਿਲਾਂ ਵੀ ਤੁਹਾਡੇ ਤੇ ਭਰੋਸਾ ਕਰਕੇ ਤੁਹਾਨੂੰ 10 ਸੀਟਾਂ ਦਿੱਤੀਆਂ ਤੁਹਾਨੂੰ 10 मेरे को किया क्या मेरे को किया अच्छा दुष्यंत पगाना अच्छा मुझे एक बात बताओ नहीं एक प्राणी थोड़ा सुन मेरी बात एक तो गर्म होके बात ਨਾ ਗਰਮ ਹੋ ਗਿਆ ਸਾਡੇ ਗਰਮ ਹੁੰਦੇ ਸੀ ਅਸੀਂ ਸਾਰਿਆਂ ਨੂੰ ਰੋਕਿਆ ਵੀ ਅਸੀਂ ਗੱਲ ਕਰ ਰਹੇ ਹਾਂ ਅਸੀਂ ਗੱਲ ਕਰ ਰਹੇ ਹਾਂ और रुक जा रो वाले टाइम मुझे पता है रुक जा ਨਹੀਂ ਨਹੀਂ ਇੱਕ ਮਿੰਟ ਉਹ ਵੀ ਸਾਡਾ ਸਾਥੀ ਆ ਫਿਰ ਤੁਸੀਂ ਧਮਕਾਉਣੇ ਹੋ ਮਤਲਬ हमारे तुम हमारे ਗੱਲ ਕਰ ਰਹੇ ਹਾਂ ਫਿਰ ਉਹ ਧਮਕਾਉਣੇ ਹੋ ਤੁਸੀਂ ਸਾਨੂੰ वो बदतमीजी कर रहे हैं ਕੋਈ ਨਹੀਂ ਕਰਦਾ ਮੰਨੋ ਤੁਸੀਂ ਇੱਕ ਮਿੰਟ ਖੜ ਜਾਓ ਬਦਤਮੀਜ਼ੀ ਕਰ परिवार का कोई बीजेपी में गया कहाँ बीजेपी में गए कौन गया बीजेपी 4 साल बीजेपी में शामिल नहीं हुए गठबंधन काम के लिए गए थे लोगों के काम के लिए 1% आरक्षण लागू कराया महिला को 50% आरक्षण दिया 8% बैकवर्ड को आरक्षण दिया सारी फसल मंडी जो है ना किसान की खरीदी नहीं बिक रही ਕੋਈ ਨਹੀਂ ਕਿਤੇ ਨਹੀਂ ਵਿਕ ਰਹੀ ਜੀ ਪੰਜਾਬ ਵਾਲੀ ਮੰਡੀ ਦੇ ਵਿੱਚ ਸਰੋਂ ਦੀਆਂ ਲੱਸੀਆਂ ਲੱਗ ਰਹੀਆਂ ਜੀ ਸਾਡੇ ਕੋਲੇ ਸੰਵਿਧਾਨਿਕ ਅਧਿਕਾਰ ਹੈਗਾ ਕਿ ਨਹੀਂ ਸਾਡੇ ਕੋਲੇ ਸੰਵਿਧਾਨਿਕ ਅਧਿਕਾਰ ਹੈ ਸਾਨੂੰ ਦਿੱਲੀ ਜਾਣ ਤੋਂ ਕਿਉਂ ਰੋਕਿਆ ਰੋਕਿਆ ਪੱਥਰ ਲਾਏ ਗਏ मैंने सबसे ज्यादा कही थी तुम्हारी बात हक से कही थी ਸਾਨੂੰ ਜਾਣ मेरा ही विरोध करो ਨਾ ਵਿਰੋਧ ਕੌਣ ਕਰ ਰਿਹਾ ਮੈਂ ਤੁਸੀਂ ਇਹਨੂੰ ਵਿਰੋਧ ਮੰਨਦੇ ਹੋ ਤੁਸੀਂ ਗੱਲ ਕਰਨ ਨੂੰ ਵਿਰੋਧ ਮੰਨਦੇ ਅਸੀਂ ਵਿਰੋਧ ਤਾਂ ਨਹੀਂ सबसे ज्यादा मैं तो लंगर सेवा तुम्हारी ਆਵਾਜ਼ ਉਠਾਈ ਇੱਕ ਮਿੰਟ ਦੇਖੋ ਚੌਧਰੀ ਤੁਸੀਂ ਸਾਡੇ ਏਰੀਏ ਦੇ ਹੋ ਕਿੱਥੇ ਜਾਓਗੇ सेवा करके आए वहाँ पे ਤੁਸੀਂ ਸਾਡੇ ਏਰੀਏ ਦੇ ਹੋ ਸਾਡੇ ਜਿਹੜੇ ਲੋਕ ਮਰੇ ਉਹਨਾਂ ਵਾਸਤੇ ਕੀ ਕੀਤਾ ਜਿਹੜੇ ਲੋਕ ਸਾਡੇ ਮਰੇ ਉਹਨਾਂ ਵਾਸਤੇ ਕੀ ਕੀਤਾ सबसे पहले आवाज उठाने वाला जो भैया था ਨਹੀਂ ਸੰਤਾ ਚ 4 ਸਾਲ ਸੁੱਖ ਵੀ ਤੁਸੀਂ ਭੋਗਿਆ ਕੀ ਲਾਲਚ ਪੈ ਗਿਆ ਸੀ ਇਹਨੂੰ ਪਾਸੇ ਲੈ ਕੇ ਜਾ ਇਹਨੂੰ ਪਾਸੇ ਲੈ ਕੇ ਜਾ ਅਸੀਂ
मैं तो डट के भाजपा के खिलाफ था। कहीं मेरी एक स्टेटमेंट भाजपा के पक्ष में हो तो बताओ। ਫਿਰ ਆਪਾਂ ਸਾਥ ਕਾਹਤੋਂ ਦਿੱਤਾ 4 ਸਾਲ ਇਹਨਾਂ ਦਾ ਇਹੋ ਜਿਹਾ ਕਿਹੜਾ ਲਾਲਚ ਸੀ ਆਪਾਂ ਨੂੰ ਵੀ ਜਿਹੜਾ ਆਪਾਂ ਨੂੰ ਉਹਨਾਂ ਦੇ ਨਾਲ ਬਹਿਣਾ ਪੈ मैं ਗਿਆ तो शुरू से विरोध हूँ, आज भी विरोध कर रहा हूँ। ਅੱਜ ਕਰ ਰਹੇ ਹੋ ਅੱਜ ਭਾਈ ਸਾਹਿਬ ਉਹਨਾਂ ਨੇ ਗਾਲਾਂ ਨਾਰੇ ਲਾਓ ਤੁਸੀਂ ਉਹਨਾਂ ਦੇ ਹੁਣ ਮੰਡਲ ਤੋੜਦਾ ਅੱਜ ਤੁਸੀਂ ਤਾਂ ਵਿਰੋਧ ਕਰ ਰਹੇ ਹੋ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਤੁਸੀਂ ਭਾਜਪਾ ਦੇ ਖਿਲਾਫ ਚੋਣਾਂ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਮੇਰੇ ਭਾਈ ਖਿਲਾਫ ਠੀਕ ਹੈ हर एक बार मान सत्कार होता चाहे तो दफ्तर के कोई नहीं है। अब तो मैं कोई अपशब्द बोलिया मैं मुझे कोई अब अपशब्द तू ये बता, मैं अब अपशब्द तू बोलिया ये बता, अब तू ये बता कि कैसा क्या फैसला करवाएगा मेरे से आप? ਨਹੀਂ ਅਸੀਂ ਤਾਂ ਪੁੱਛਦੇ ਹਾਂ ਜੀ, ਤੁਹਾਨੂੰ ਸਰਕਾਰ ਚ ਪਾਇਆ, ਤੁਸੀਂ ਸੜਕਾਂ ਹੀ ਪੱਕੀਆਂ ਉਹਨਾਂ ਨਾਲ ਰਲ ਕੇ ਸੀ। ਜੇ ਫੇਰ ਕਿਤੇ ਲੋਕਾਂ ਨੇ ਗਲਤੀ ਕਰ ਲਈ ਫੇਰ ਤੁਸੀਂ ਉਹਨਾਂ ਨਾਲ ਹੀ ऐसा ਜਾਓਗੇ है ਤੇ ਸਾਡੇ ਤੇ ਗੋਲੀਆਂ ਚਲਾ ਕੇ ਮਾਰੋਗੇ ना ਸਾਨੂੰ तो पहले मैं लड़ा और ना बाद में लड़ूं। मैं बीजेपी के खिलाफ था, ये कैमरा रहा आज भी खिलाफ और कल भी खिलाफ। ਨਹੀਂ ਇਹ ਤਾਂ ਮੀਡੀਆ ਇਹ ਤਾਂ ਸਭ ਦਾ ਸਾਂਝਾ ਹੈ ਤੁਹਾਡੀ ਗੱਲ ਵੀ ਬਚਾਊਗਾ ਸਾਡੀ ਵੀ ਬਚਾਊਗਾ ਤੁਸੀਂ ਇਹ ਗੱਲ ਕਿਵੇਂ ਖਿਲਾਫ ਵਾਲੀ ਕਿਹੜੀ ਗੱਲ ਸੀਗੀ ਉਹਨਾਂ ਦੇ ਇਹ ਤਾਂ ਦੱਸੋ मैं तो डट के खिलाफ था। मैं तो जिस दिन तुम्हारा आंदोलन हुआ ਤੁਸੀਂ ਬੈਰੀਕੇਡ ਖਿਲਾਉਣ ਕਿਉਂ ਨਹੀਂ ਆਏ ਬੈਰੀਕੇਡ ਖਿਲਾਉਣ ਕਿਉਂ ਨਹੀਂ ਆਏ ਡੱਬੜੀ ਚ ਤੇ ਦੁਸ਼ੰਤ ਆਟਾ ਦੋਨੋਂ कोई अड नहीं है, कोई अड नहीं है। ਮਤਲਬ ਵੀ ਦੁਸ਼ੰਤ ਨਾਲ ਹੈ ਦਿਗਵਿਜੇ ਭਾਜਪਾ ਨਾਲ ਕਦੇ ਹੈ ਨਹੀਂ ਸੀ मैं तो कभी भी नहीं था। ਦੁਸ਼ੰਤ ਸੀਗਾ ਦੁਸ਼ੰਤ ਵੀ ਹੈ ਨਹੀਂ ਸੀ ਮੈਡਮ ਨੈਣਾ ਚਟਾਲਾ ਸੀਗੇ कोई साथ नहीं। ਡਾਕਟਰ ਆਨੰਦ ਸਿੰਘ ਸੀ ਹੁਣ ਹੈਗਾ ਕਿ ਫੇਰ ਵੋਟਾਂ ਲੈ ਲਓ, ਫੇਰ ਕਹਿੰਦੇ ਅਸੀਂ ਕਿਹੜਾ ਕੰਮ ਗਿਆ। ਕਰਦੇ ਆ ਤੁਸੀਂ ਸਾਡੇ ਪਿੰਡਾਂ ਚ ਉਹਨੂੰ ਰਹਿਣ ਦਿਓ ਜਿਹੜੇ ਕੰਮ ਤੁਸੀਂ ਪਹਿਲਾਂ ਕਰਤੇ ਅਸੀਂ ਉਹਨਾਂ ਤੋਂ ਪਹਿਲਾਂ ਗਦਗਦ ਹੋ ਸਾਨੂੰ ਹੋਰ ਤੁਹਾਡੇ ਪਿਤਾ ਜੀ ਦੇ ਬਿਆਨ ਨੇ ਉਹ किसान आंदोलन आपके पापा ने बताया किसान आंदोलन बीमारी थी बीमारी थी एक बीमारी बीमारी है ਅਸੀਂ ਬਿਮਾਰੀ ਆਪਦਾ ਤੁਸੀਂ ਕੈਂਡੀਡੇਟ ਬਣਾ ਲਓ ਅਸੀਂ ਨਾ ਨੂੰ ਕਹਿੰਦੇ ਅਸੀਂ ਕਿਉਂ ਇਲੈਕਸ਼ਨ ਲੜ ਗਏ ਅਸੀਂ ਤਾਂ ਕਹਿੰਦੇ ਸਾਨੂੰ ਇਹਨਾਂ ਨਾਲ ਗੱਲ ਸੁਣਾ ਇੱਕ ਮਿੰਟ ਪੰਚ ਕੋਲੇ ਛੋਟੇ ਡਾਂਗਾ ਨਹੀਂ ਮਾਰੀਆਂ ਪੰਚ ਕੋਲੇ ਤੂੰ ਸਰਪੰਚਾਂ ਮੌਕੇ ਦਾ ਤੇਰੇ ਡਾਂਗਾ ਨਹੀਂ ਮਾਰੀਆਂ ਮੈਂ ਨਾਲ ਸੀ ਕੁੱਟੇ ਨਹੀਂ ਤੁਹਾਨੂੰ ਪੰਚ ਕੋਲੇ ਕੁੱਟੇ ਨਹੀਂ ਤੁਹਾਨੂੰ ਇਹ ਮੌਜੂਦਾ ਸਰਕਾਰ ਦਾ ਭਾਈਵਾਲ ਸੀ ਸਰਪੰਚ ਤੁਸੀਂ ਵੀ ਸੀ ਮੈਂ ਗਿਆ बीजेपी मुर्दाबाद बीजेपी मुर्दाबाद बीजेपी मुर्दाबाद किसानां दे कातल मुर्दाबाद किसानां दे कातल मुर्दाबाद किसानां दे कातल मुर्दाबाद बीजेपी मुर्दाबाद कातल मुर्दाबाद ਇਹਨਾਂ ਨੇ ਕਿਹਾ ਕਿਸਾਨ ਅੰਦੋਲਨ ਇੱਕ ਬਿਮਾਰੀ ਸੀ ਇਹਨਾਂ ਦੇ ਪਾਪਾ ਜੀ ਨੇ ਖੁਦ ਫਾਦਰ ਸਾਹਿਬ ਨੇ ਜੇ ਤੁਸੀਂ ਸਰਪੰਚਾਂ ਦਾ ਡਾਂਗਾ ਪਈਆਂ ਤੁਹਾਡੇ ਵੀ ਪੰਚ ਕੋਲੇ ਸਾਡੇ ਲੀੜੇ ਪਾੜੇ ਗਏ ਆ ਡਾਂਗਾ ਮਾਰ ਕੇ ਸਾਡਾ ਡਾਂਗਾ ਹੋਈ ਹੈ ਇਹ ਵੀ ਕੁਛ ਨਹੀਂ ਅਸੀਂ ਤਾਂ ਗੱਲਾਂ ਬਾਤਾਂ ਹੀ ਕਰ ਰਹੇ ਸਾਡੇ 4 ਸਾਲ ਹੋ ਗਏ ਸੜਕਾਂ ਤੇ ਬਹਿ ਕੇ ਰਾਤਾਂ ਕੱਟ 4 ਸਾਲ ਹੈ ਸਾਡੇ ਇੱਕ ਜਣਾ ਦੀ ਨਹੀਂ ਹੈਗੇ ਜਨਤਾ ਪਾਰਟੀ ਮੁਰਦਾਬਾਦ ਹੋ ਜੇ ਅਸੀਂ ਕਿਸਾਨ ਆ ਬਈ ਨਾ ਇੱਕ ਮਿੰਟ ਕਿੱਧਰ ਹੈਗੇ ਨਾ ਤੁਸੀਂ ਆਖੋ ਮੁਰਦਾਬਾਦ ਕਹੋ ਅਸੀਂ ਸਾਥ ਦਿੱਤਾ ਕਿਉਂ ਨਾ ਸੀ ਆਖਿਆ ਨਹੀਂ ਤੁਸੀਂ ਕਿਹਾ ਨਹੀਂ ਤੁਸੀਂ ਉਹ ਡਾਂਗਾ ਖਾਂਦੀਆਂ ਪੰਚ ਕੋਲੇ ਫੈਕਟਰੀ ਤੁਮ ਕੋ ਫੈਕਟਰੀ ਤੁਮ ਕੋ ਮੇਰੇ ਕੋਲੇ ਤੂੰ ਕੀ ਬੋਲਣ ਨੂੰ ਮਰਦਾ ਪੈਸੇ ਲੋਕਾਂ ਨੂੰ ਧਮਕੀ ਇਹਨਾਂ ਤੇਰਾ ਪੰਜਾਬ ਦਾ ਜੋੜ ਨਹੀਂ ਲੱਗ ਰਿਹਾ ਅਸੀਂ ਵੀ ਉਹਨਾਂ ਨੂੰ ਤੰਗ ਕਰ ਦੇਣਾ
ਸਾਰੇ ਇਹਨਾਂ ਨੇ ਇੱਕ ਮਿੰਟ ਅਸੀਂ ਚਾਹੁੰਦੇ ਕਿ ਬਹਿ ਜਾਓ ਆਰਾਮ ਨਾਲ ਗੱਲ ਕਰ ਲਓ। ਤੁਸੀਂ ਪਹਿਲਾ ਅੰਦੋਲਨ ਭੁਗਤਿਆ, ਹੱਡਾਂ ਤੇ ਹੰਡਾਇਆ, ਤੁਸੀਂ ਬੈਠੇ ਤੁਹਾਡੇ ਡਾਂਗਾ ਪੈਂਦੀਆਂ ਬਹੁਤ ਪੈਂਗਾ ਬਹੁਤ 4 ਸਾਲ ਖਾਧੀਆਂ। ਦੂਜੇ ਅੰਦੋਲਨ 'ਚ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ। ਕੁਝ ਬੋਲਣ ਦੀ ਲੋੜ ਨਹੀਂ, ਇੱਥੇ ਬੈਠ ਜਾਓ, ਇਹਨਾਂ ਕੋਲੇ ਬਹੁਤ ਪਾਵਰ। ਅੱਜ ਵੀ ਗਨ ਮੈਣਾ ਆਪਾਂ ਨੂੰ ਕੁੱਟ ਕੇ ਪਾਸੇ ਕਰ ਦਿੰਦੇ। ਕੰਡਿਆਂ ਦੀ ਤਾਰਾਂ ਲਾ ਮੈਨੂੰ ਅੱਜ ਆਪਣੇ ਬੈਰੀਕੇਡ ਆ ਇਹ ਕੰਡੇ ਵੀ ਤਾਂ ਪਹਿਲੀ ਵਾਈ ਇੱਥੇ ਕਿਸੇ ਨੇ ਵਾਈ ਹੈ ਗੋਲੀਆਂ ਮਾਰ ਕੇ ਕਿਸੇ ਦੇ ਬੈਠੀ ਹੈ ਬਹਿ ਜਾਓ ਨਾ ਗੋਲੀਆਂ ਦਿਗਵਿਜੇ ਨੇ ਪਹਿਲਾਂ ਮਰਵਾਈਆਂ ਸੀ ਨਾ ਹੁਣ ਮਰਵਾਉਣਗੇ। ਜੇ ਤੁਸੀਂ ਕਿਸਾਨ ਹੋ ਜੇ ਅਸੀਂ ਕਿਸਾਨ ਆ। ਜਿੰਨਾ ਤੁਸੀਂ ਸਹਿਯੋਗ ਕੀਤਾ ਉਹਨਾਂ ਅਸੀਂ ਕੀਤਾ ਕਿਸਾਨ ਅੰਦੋਲਨ 'ਚ ਸਹਿਯੋਗ। ਜੇਜੇਪੀ ਸੀਗੀ ਟੋਟਲੀ ਪੋਲੀਟੀਕਲ ਪ੍ਰੋਪਗੈਂਡਾ ਤੇ ਚੱਲ ਰਹੀ ਟੋਟਲੀ ਪੋਲੀਟੀਕਲ ਪ੍ਰੋਪਗੈਂਡਾ ਚੱਲ ਰਹੀ बीजेपी के साथ अगर हम खड़े हुए तो उसके लिए मैं माफी चाहता हूँ। हम इस बात में नाराज हैं, बस ठीक है, आगे नहीं करेंगे। ਨਹੀਂ ਇਹਦਾ ਸਾਨੂੰ ਕੀ ਭਰੋਸਾ मेरे पे भरोसा करने, मेरे पे भरोसा करने। ਨਹੀਂ ਪਹਿਲਾਂ ਵੀ ਤੁਹਾਡੇ ਤੇ ਭਰੋਸਾ ਕਰਕੇ ਤੁਹਾਨੂੰ 10 ਸੀਟਾਂ ਦਿੱਤੀਆਂ ਸੀ। ਤੁਹਾਨੂੰ 10 ਸੀਟਾਂ मेरे को किया क्या? मेरे को किया। अच्छा दुष्यंत मकान अच्छा मुझे एक बात बताओ। नहीं एक ਭਰਾ ਨਹੀਂ ਤੁਹਾਡਾ सुन मेरी बात। एक तो गर्म होके बात ਨਾ ਗਰਮ ਹੋ ਗਿਆ ਅਸੀਂ ਗੱਲ ਕਰ ਸਾਡੇ ਗਰਮ ਹੁੰਦੇ ਅਸੀਂ ਸਾਰਿਆਂ ਨੂੰ ਰੋਕਿਆ ਵੀ ਅਸੀਂ ਗੱਲ ਕਰ ਰਹੇ ਹਾਂ और रुक जा, रो वाले टाइम मुझे पता है, रुक जा। ਨਹੀਂ ਇੱਕ ਮਿੰਟ ਉਹ ਵੀ ਸਾਡਾ ਸਾਥੀ ਆ ਫਿਰ ਤੁਸੀਂ ਧਮਕਾਉਣੇ ਮਤਲਬ तुम हमारे ਮੈਂ ਚਾਚਾ ਜੀ ਗੱਲ ਕਰ ਰਹੇ ਹਾਂ ਫਿਰ ਉਹ ਧਮਕਾਉਣੇ ਹੋ ਤੁਸੀਂ ਸਾਨੂੰ वो बदतमीजी कर रहे हैं। ਕੋਈ ਨਹੀਂ ਕਰਦਾ ਇੱਕ ਮਿੰਟ ਖੜ ਜਾਓ ਬਦਤਮੀਜ਼ੀ ਕਰਦੇ परिवार का बीजेपी में गया, कहाँ बीजेपी में गए? कौन गया बीजेपी? 4 साल बीजेपी में शामिल नहीं हुए। गठबंधन काम के लिए गए थे, लोगों के काम के लिए। 1% आरक्षण लागू कराया, महिला को 50% आरक्षण दिया, 8% बैकवर्ड को आरक्षण दिया, सारी फसल मंडी जो है ना किसान की खरीदी नहीं बिक रही। ਕੋਈ ਨਹੀਂ ਕਿਤੇ ਨਹੀਂ ਵਿਕ ਰਹੀ ਜੀ ਕਾਬਾਲੀ ਮੰਡੀ ਦੇ ਵਿੱਚ ਸਰੋਂ ਦੀਆਂ ਲੱਸੀਆਂ ਲੱਗਣਗੀਆਂ ਜੀ ਸਾਡੇ ਕੋਲ ਸੰਵਿਧਾਨਿਕ ਅਧਿਕਾਰ ਹੈਗਾ ਕਿ ਨਹੀਂ? ਸਾਡੇ ਕੋਲ ਸੰਵਿਧਾਨਿਕ ਅਧਿਕਾਰ ਹੈ। ਸਾਨੂੰ ਦਿੱਲੀ ਜਾਣ ਤੋਂ ਕਿਉਂ ਰੋਕਿਆ? ਪੱਥਰ ਲਾਏ ਗਏ मैंने सबसे ज्यादा कही थी तुम्हारी बात, हक से कही थी। ਸਾਨੂੰ ਜਾਣ मेरा ही विरोध करो। ਨਾ ਵਿਰੋਧ ਕੌਣ ਕਰ ਰਿਹਾ? ਮੈਂ ਤੁਸੀਂ ਇਹਨੂੰ ਵਿਰੋਧ ਮੰਨਦੇ ਹੋ? ਤੁਸੀਂ ਗੱਲ ਕਰਨ ਨੂੰ ਵਿਰੋਧ ਮੰਨਦੇ ਹੋ? ਅਸੀਂ ਵਿਰੋਧ ਤਾਂ ਨਹੀਂ सबसे ज्यादा मैं तो लंगर सेवा तुम्हारी ਆਵਾਜ਼ ਉਠਾਈ। ਇੱਕ ਮਿੰਟ ਦੇਖੋ ਤੁਸੀਂ ਸਾਡੇ ਏਰੀਏ ਦੇ ਹੋ ਕਿੱਥੇ ਜਾਓਗੇ सेवा करके आए वहाँ पे। ਤੁਸੀਂ ਸਾਡੇ ਏਰੀਏ ਦੇ ਹੋ ਸਾਡੇ ਜਿਹੜੇ ਲੋਕ ਮਰੇ ਆ ਉਹਨਾਂ ਵਾਸਤੇ ਕੀ ਕੀਤਾ? ਜਿਹੜੇ ਲੋਕ ਸਾਡੇ ਮਰੇ ਆ ਉਹਨਾਂ ਵਾਸਤੇ ਕੀ ਕੀਤਾ? सबसे पहले आवाज उठाने वाला जो भैया था। ਨਹੀਂ ਸੱਤਾ ਚ 4 ਸਾਲ ਸੁੱਖ ਵੀ ਤੁਸੀਂ ਭੋਗਿਆ। ਕੀ ਲਾਲਚ ਪੈ ਗਿਆ ਸੀ? ਕੀ ਲਾਲਚ ਪੈ ਗਿਆ ਸੀ? ਇਹਨੂੰ ਪਾਸੇ ਲੈ ਕੇ ਜਾ, ਇਹਨੂੰ ਪਾਸੇ ਲੈ ਕੇ ਜਾ। मैं तो डट के भाजपा के खिलाफ था। कहीं मेरी एक स्टेटमेंट भाजपा के पक्ष में हो तो बताओ। ਫਿਰ ਆਪਾਂ ਸਾਥ ਕਾਹਤੋਂ ਦਿੱਤਾ 4 ਸਾਲਾਂ ਦਾ? ਇਹੋ ਜਿਹਾ ਕਿਹੜਾ ਲਾਲਚ ਸੀ ਆਪਾਂ ਨੂੰ ਵੀ ਜਿਹੜਾ ਆਪਾਂ ਨੂੰ ਉਹਨਾਂ ਦੇ ਨਾਲ ਬਹਿਣਾ ਪੈ मैं ਗਿਆ? तो शुरू से विरोध हूँ, आज भी विरोध कर रहा हूँ। ਅੱਜ ਕਰ ਰਹੇ ਹੋ ਅੱਜ ਭਾਈ ਸਾਹਿਬ ਉਹਨਾਂ ਨੇ ਕਾਲਾ ਨਾਰੇ ਲਾਓ ਤੁਸੀਂ ਉਹਨਾਂ ਦੇ ਹੁਣ ਬੰਦਨ ਤੋੜਦਾ ਅੱਜ ਤੁਸੀਂ ਤਾਂ ਵਿਰੋਧ ਕਰ ਰਹੇ ਹੋ। ਮੁਰਦਾਬਾਦ ਦੇ ਨਾਰੇ ਲਾਓ ਭਾਜਪਾ ਨੇ ਮੋਦੀ ਮੁਰਦਾਬਾਦ ਦੇ ਨਾਰੇ ਲਾਓ
ਮੋਦੀ ਮੁਰਦਾਬਾਦ ਦੇ ਨਾਰੇ ਲਾਓ ਤੁਸੀਂ ਭਾਜਪਾ ਦੇ ਖਿਲਾਫ ਚੋਣਾਂ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਭਾਜਪਾ ਦੇ ਖਿਲਾਫ ਠੀਕ ਹੈ मान सत्कार होता चाहे अब तो मैं कोई अपशब्द बोलिया मैं कोई अपशब्द ये बता मैं अपशब्द तू ये बता अब तू ये बता कि कैसा क्या फैसला करवाएगा मेरे से आप नहीं ਅਸੀਂ ਤਾਂ ਪੁੱਛਦੇ ਆਂ ਜੀ ਤੁਹਾਨੂੰ ਸਰਕਾਰ ਚ ਪਾਇਆ ਤੁਸੀਂ ਸੜਕਾਂ ਹੀ ਪੱਕੀਆਂ ਜੇ ਫੇਰ ਕਿਤੇ ਲੋਕਾਂ ਨੇ ਗਲਤੀ ਕਰ ਲਈ ਫੇਰ ਤੁਸੀਂ ਉਹਨਾਂ ਨਾਲ ਹੀ ऐसा ਜਾਓ है ਤੇ ਸਾਡੇ ਤੇ ਗੋਲੀਆਂ ਚਲਾ ਕੇ ਮਾਰੋਗੇ ना ਸਾਨੂੰ तो पहले मैं रला और ना बाद में रलूं मैं बीजेपी के खिलाफ था ये कैमरा रहा आज भी खिलाफ और कल भी खिलाफ ਨਹੀਂ ਇਹ ਤਾਂ ਮੀਡੀਆ ਇਹ ਤਾਂ ਸਭ ਦਾ ਸਾਂਝਾ ਹੈ ਤੁਹਾਡੀ ਗੱਲ ਵੀ ਬਚਾਊਗਾ ਸਾਡੀ ਵੀ ਬਚਾਊਗਾ ਤੁਸੀਂ ਇਹ ਗੱਲ ਕਿਵੇਂ ਖਿਲਾਫ ਵਾਲੀ ਕਿਹੜੀ ਗੱਲ ਸੀਗੀ ਉਹਨਾਂ ਦੇ ਇਹ ਤਾਂ ਦੱਸੋ मैं तो डट के खिलाफ था मैं तो जिस दिन तुम्हारा आंदोलन हुआ ਤੁਸੀਂ ਬੈਰੀਕੇਡ ਖਿਲਾਉਣ ਕਿਉਂ ਨਹੀਂ ਆਏ ਬੈਰੀਕੇਡ ਖਿਲਾਉਣ ਕਿਉਂ ਨਹੀਂ ਆਏ ਡੱਬਲ ਚ ਤੇ ਦੁਸ਼ੰਤ ਅੱਡਾ ਦੋਨੋਂ कोई अड नहीं है कोई अड नहीं है ਮਤਲਬ ਵੀ ਦੁਸ਼ੰਤ ਨਾਲ ਹੈ ਦਿਗਵਿਜੇ ਭਾਜਪਾ ਨਾਲ ਕਦੇ ਹੈ ਨਹੀਂ ਸੀ मैं तो कभी भी नहीं था ਦੁਸ਼ੰਤ ਸੀਗਾ ਦੁਸ਼ੰਤ ਵੀ ਹੈ ਨਹੀਂ ਸੀ ਮੈਡਮ ਨੈਣਾ ਚਟਾਲਾ ਸੀਗੇ कोई साथ नहीं ਡਾਕਟਰ ਆਲਾ ਸਿੰਘ ਸੀ ਹੁਣ ਹੈਗਾ ਕਿ ਫੇਰ ਵੋਟਾਂ ਲੈ ਲਓ ਫੇਰ ਕਹਿੰਦੇ ਅਸੀਂ ਕਿਹੜਾ ਸਾਥ ਕੰਮ ਗਿਆ ਅਸੀਂ ਕਰਦੇ ਆ ਤੁਸੀਂ ਸਾਡੇ ਪਿੰਡਾਂ ਚ ਉਹਨੂੰ ਰਹਿਣ ਦਿਓ ਜਿਹੜੇ ਕੰਮ ਤੁਸੀਂ ਪਹਿਲਾਂ ਕਰਤੇ ਅਸੀਂ ਉਹਨਾਂ ਤੋਂ ਪਹਿਲਾਂ ਗਦਗਦ ਹੋ ਸਾਨੂੰ ਤੁਹਾਡੇ ਪਿਤਾ ਜੀ ਦੇ ਬਿਆਨ ਨੇ ਉਹ किसान आंदोलन आपके पापा ने बताया किसान आंदोलन बीमारी थी ਉਹਨਾਂ ਦੇ बीमारी थी कि ਅਸੀਂ एक बीमारी ਅਸੀਂ बीमारी है ਅਸੀਂ ਬਿਮਾਰੀ ਹੈ ਅਸੀਂ ਨੂੰ ਕਹਿੰਦੇ ਅਸੀਂ ਕਿਉਂ ਇਲੈਕਸ਼ਨ ਲੜ ਗਏ ਅਸੀਂ ਤਾਂ ਇਹ ਕਹਿੰਦੇ ਆ, ਸਾਨੂੰ ਇਹਨਾਂ ਨਾਲ ਗੱਲ ਗੱਲ ਸੁਣਾ ਇੱਕ ਮਿੰਟ ਪੰਚ ਕੋਲੇ ਛੋਟੇ ਡਾਂਗਾ ਨਹੀਂ ਮਾਰੀਆਂ ਪੰਚ ਕੋਲੇ ਤੂੰ ਸਰਪੰਚਾਂ ਮੌਕੇ ਦਾ ਤੇਰੇ ਡਾਂਗਾ ਨਹੀਂ ਮਾਰੀਆਂ ਮੈਂ ਨਾਲ ਸੀ ਕੁੱਤੇ ਨਹੀਂ ਤੁਹਾਨੂੰ ਪੰਚ ਕੋਲੇ ਕੁੱਤੇ ਨਹੀਂ ਤੁਹਾਨੂੰ ਇਹ ਮੌਜੂਦਾ ਸਰਕਾਰ ਦਾ ਭਾਈਵਾਲ ਸੀ ਸਰਪੰਚ ਤੁਸੀਂ ਵੀ ਸੀ ਸਾਡਾ ਗੱਲ ਸਾਡੇ ਪਿੰਡ ਮੇਰਾ बीजेपी मुर्दाबाद बीजेपी मुर्दाबाद बीजेपी मुर्दाबाद किसानां दे कातल मुर्दाबाद किसानां दे कातल मुर्दाबाद किसानां दे कातल मुर्दाबाद बीजेपी मुर्दाबाद बीजेपी मुर्दाबाद चुप कर दे कातल मुर्दाबाद ਇਹਨਾਂ ਨੇ ਕਿਹਾ ਕਿਸਾਨ ਅੰਦੋਲਨ ਇੱਕ ਬਿਮਾਰੀ ਸੀ ਇਹਨਾਂ ਦੇ ਪਾਪਾ ਜੀ ਨੇ ਖੁਦ ਫਾਦਰ ਸਾਹਿਬ ਨੇ ਤੁਸੀਂ ਸਰਪੰਚਾਂ ਦਾ ਡਾਂਗਾ ਪਈਆਂ ਤੁਹਾਡੇ ਵੀ ਪੰਚ ਕੋਲੇ ਲੀੜੇ ਪਾੜੇ ਗਏ ਆ ਡਾਂਗਾ ਮਾਰ ਕੇ ਸਾਡਾ ਡਾਂਗਾ ਹੋਈ ਹੈ ਇਹ ਵੀ ਕੁਛ ਨਹੀਂ ਅਸੀਂ ਤਾਂ ਗੱਲਾਂ ਬਾਤਾਂ ਹੀ ਕਰ ਰਹੇ ਹਾਂ ਸਾਡੇ 4 ਸਾਲ ਹੋ ਗਏ ਆ ਸੜਕਾਂ ਤੇ ਬਹਿ ਕੇ ਰਾਤਾਂ ਕੱਟ 4 ਸਾਲ ਹੈ ਸਾਡੇ ਇੱਕ ਜਣਾ ਦੀ ਨਹੀਂ ਹੈਗੇ ਜਨਤਾ ਪਾਰਟੀ ਮੁਰਦਾਬਾਦ ਹੋ ਜੇ ਅਸੀਂ ਕਿਸਾਨ ਆ ਬਈ ਨਾ ਇੱਕ ਮਿੰਟ ਕਿੱਧਰ ਹੈਗੇ ਨਾ ਤੁਸੀਂ ਮੁਰਦਾਬਾਦ ਕਹੋ ਅਸੀਂ ਸਾਥ ਦਿੱਤਾ ਯਾਰ ਕਿਉਂ ਨਹੀਂ ਆਖਿਆ ਨਹੀਂ ਤੁਸੀਂ ਕਿਹਾ ਨਹੀਂ ਤੁਸੀਂ ਉਹ ਡਾਂਗਾ ਖਾਂਦੀਆਂ ਪੰਚ ਕੋਲੇ ਇਹਨੂੰ ਫੈਕਟਰੀ ਤੋਂ ਨਿਕਾਲਦਾ ਫੈਕਟਰੀ ਤੋਂ ਨਿਕਾਲਦਾ ਮੇਰੇ ਕੋਲੇ ਤੂੰ ਕੀ ਬੋਲਣ ਨੂੰ ਮਰਦਾ ਪੈਸੇ ਨਿਕਾਲ ਲੋਕਾਂ ਨੂੰ ਧਮਕੀ ਦੇ ਨਾਲ ਤੇਰਾ ਪੰਜਾਬ ਦਾ ਲੋੜ ਨਹੀਂ ਉਹਨਾਂ ਨੂੰ ਤੰਗ ਸਾਰੇ ਇਹਨਾਂ ਨੇ ਇੱਕ ਮਿੰਟ ਅਸੀਂ ਕਿਸਾਨ ਹੈਗੇ ਜੀ ਬਹਿ ਜਾਓ ਆਰਾਮ ਨਾਲ ਗੱਲ ਕਰ ਲਓ ਤੁਸੀਂ ਪਹਿਲਾ ਅੰਦੋਲਨ ਭੁਗਤਿਆ ਹੱਡਾਂ ਤੇ ਹੰਡਾਇਆ ਤੁਸੀਂ ਬੈਠੇ ਤੁਹਾਡੇ ਡਾਂਗਾ ਪੈਂਦੀਆਂ ਬਹੁਤ ਪੰਗਾ 4 ਸਾਲ ਖਾਧੀਆਂ ਦੂਜੇ ਅੰਦੋਲਨ 'ਚ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ ਕੁਝ ਬੋਲਣ ਦੀ ਲੋੜ ਨਹੀਂ ਇੱਥੇ ਬੈਠ ਜਾਓ ਇਹਨਾਂ ਕੋਲੇ ਬਹੁਤ ਪਾਵਰ ਅੱਜ ਵੀ ਗਨ ਮੈਣਾ ਆਪਾਂ ਨੂੰ ਕੁੱਟ ਕੇ ਪਾਸੇ ਕਰ ਦਿੰਦੇ ਕੰਡਿਆਂ ਦੀ ਤਾਰਾਂ ਲਾ ਦੇਣਗੇ ਅੱਜ ਆਪਣੇ ਬੈਰੀਕੇਡ ਆ ਇਹ ਆਪਣੇ ਕੰਡੇ ਵੀ ਤਾਂ ਪਹਿਲੀ ਵਾਈ ਇੱਥੇ ਕਿਸੇ ਨੇ ਵਾਈ ਹੈ ਗੋਲੀਆਂ ਮਾਰ ਕੇ ਕਿਸੇ ਦੇ ਬੈਠੀ ਆ ਬਹਿ ਜਾਓ
ਨਾ ਗੋਲੀਆਂ ਦਿਗਵਿਜੇ ਨੇ ਪਹਿਲਾਂ ਮਰਵਾਇਆ ਟੋਟਲੀ ਪੋਲੀਟੀਕਲ ਪ੍ਰੋਪਗੈਂਡਾ ਤੇ ਚੱਲ ਰਹੀ ਟੋਟਲੀ ਪੋਲੀਟੀਕਲ ਪ੍ਰੋਪਗੈਂਡਾ ਚੱਲ बीजेपी के साथ अगर हम खड़े हुए तो उसके लिए मैं माफी चाहता हूँ। हम इस बात को करा देते बस, ठीक है, आगे नहीं करेंगे। ਨਹੀਂ ਇਹਦਾ ਸਾਨੂੰ ਕੀ ਭਰੋਸਾ मेरे पे भरोसा करने, मेरे पे भरोसा करने। ਨਹੀਂ ਪਹਿਲਾਂ ਵੀ ਤੁਹਾਡੇ ਤੇ ਭਰੋਸਾ ਕਰਕੇ ਤੁਹਾਨੂੰ 10 ਸੀਟਾਂ ਦਿੱਤੀਆਂ ये इससे नाराज हो, ਤੁਹਾਨੂੰ 10 ਸੀਟਾਂ मेरे को किया क्या? मेरे को किया। ਅੱਛਾ ਦੁਸ਼ਮਣ ਪਗਾਨਾ अच्छा मुझे एक बात बताओ। नहीं एक ਭਰਾ ਨਹੀਂ ਤੁਹਾਡਾ सुन मेरी बात। एक तो गर्म होके बात ਨਾ ਗਰਮ ਹੋ ਗਿਆ ਅਸੀਂ ਗੱਲ ਕਰ ਸਾਡੇ ਗਰਮ ਹੁੰਦੇ ਅਸੀਂ ਸਾਰਿਆਂ ਨੂੰ ਰੋਕਿਆ ਵੀ ਅਸੀਂ ਗੱਲ ਕਰ ਰਹੇ ਹਾਂ ਅਸੀਂ ਗੱਲ ਕਰ ਰਹੇ ਹਾਂ और रुक जा, रो मारे टाइम मुझे पता है, रुक जा। ਨਹੀਂ ਨਹੀਂ ਇੱਕ ਮਿੰਟ ਉਹ ਵੀ ਸਾਡਾ ਸਾਥੀ ਆ ਫਿਰ ਤੁਸੀਂ ਧਮਕਾਉਣੇ ਹੋ ਮਤਲਬ तुम हमारे ਗੱਲ ਕਰ ਰਹੇ ਹਾਂ ਫਿਰ ਉਹ ਸਮਝਾਉਣੇ ਹੋ ਤੁਸੀਂ ਸਾਨੂੰ वो बदतमीजी कर रहे हैं। ਕੋਈ ਨਹੀਂ ਕਰਦਾ ਮੰਨੋ ਤੁਸੀਂ ਇੱਕ ਮਿੰਟ ਖੜ ਜਾਓ ਬਦਤਮੀਜ਼ੀ परिवार का कोई बीजेपी में गया, कहाँ बीजेपी में गए? कौन गया बीजेपी? 4 साल बीजेपी में शामिल नहीं हुए। गठबंधन काम के लिए गए थे, लोगों के काम के लिए। 50% आरक्षण लागू कराया, महिला को 50% आरक्षण दिया, 8% बैकवर्ड को आरक्षण दिया, सारी फसल मंडी जो है ना किसान की खरीदी नहीं बिक रही। ਕੋਈ ਨਹੀਂ ਕਿਤੇ ਨਹੀਂ ਵਿਕ ਰਹੀ ਜੀ ਪੰਜਾਬ ਵਾਲੀ ਮੰਡੀ ਦੇ ਵਿੱਚ ਸਰੋਂ ਦੀਆਂ ਲੱਸੀਆਂ ਲੱਗਣਗੀਆਂ ਜੀ ਸਾਡੇ ਕੋਲ ਸੰਵਿਧਾਨਿਕ ਅਧਿਕਾਰ ਹੈਗਾ ਕਿ ਨਹੀਂ ਸਾਡੇ ਕੋਲ ਸੰਵਿਧਾਨਿਕ ਅਧਿਕਾਰ ਹੈਗਾ ਸਾਨੂੰ ਦਿੱਲੀ ਜਾਣ ਤੋਂ ਕਿਉਂ ਰੋਕਿਆ ਪੱਥਰ ਲਾਏ मैंने सबसे ज्यादा कही थी तुम्हारी बात, हक से कही थी। ਸਾਨੂੰ ਜਾਣ मेरा ही विरोध करो। ਨਾ ਵਿਰੋਧ ਕੌਣ ਕਰ ਰਿਹਾ ਮੈਂ ਤੁਸੀਂ ਇਹਨੂੰ ਵਿਰੋਧ ਮੰਨਦੇ ਹੋ ਤੁਸੀਂ ਗੱਲ ਕਰਨ ਨੂੰ ਵਿਰੋਧ ਮੰਨਦੇ ਅਸੀਂ ਵਿਰੋਧ ਤਾਂ ਨਹੀਂ ਕੀਤਾ सबसे ज्यादा मैं तो लंगर सेवा तुम्हारी ਇੱਕ ਮਿੰਟ ਦੇਖੋ ਤੁਸੀਂ ਮੇਰੀ ਗੱਲ ਸੁਣੋ ਤੁਸੀਂ ਸਾਡੇ ਏਰੀਏ ਦੇ ਹੋ ਕਿੱਥੇ ਜਾਓਗੇ सेवा करके आए वहाँ पे। ਤੁਸੀਂ ਸਾਡੇ ਏਰੀਏ ਦੇ ਹੋ ਸਾਡੇ ਜਿਹੜੇ ਲੋਕ ਮਰੇ ਉਹਨਾਂ ਵਾਸਤੇ ਕੀ ਕੀਤਾ ਜਿਹੜੇ ਲੋਕ ਸਾਡੇ ਮਰੇ ਉਹਨਾਂ ਵਾਸਤੇ ਕੀ ਕੀਤਾ सबसे पहले आवाज उठाने वाला जो भैया था। ਨਹੀਂ ਸੰਤਾ ਚ 4 ਸਾਲ ਸੁੱਖ ਵੀ ਤੁਸੀਂ ਭੋਗਿਆ ਕੀ ਲਾਲਚ ਪੈ ਗਿਆ ਸੀ ਇਹਨੂੰ ਪਾਸੇ ਲੈ ਕੇ ਜਾ ਇਹਨੂੰ ਪਾਸੇ ਲੈ ਕੇ ਜਾ मैं तो डट के भाजपा के खिलाफ था, कहीं मेरी एक स्टेटमेंट भाजपा के पक्ष में हो तो बताओ। ਫਿਰ ਆਪਾਂ ਸਾਥ ਕਾ ਤੋਂ ਦਿੱਤਾ 4 ਸਾਲ ਇਹਨਾਂ ਦਾ ਇਹੋ ਜਿਹਾ ਕਿਹੜਾ ਲਾਲਚ ਸੀ ਆਪਾਂ ਨੂੰ ਵੀ ਜਿਹੜਾ ਆਪਾਂ ਨੂੰ ਉਹਨਾਂ ਦੇ ਨਾਲ ਬਹਿਣਾ ਪੈ मैं ਗਿਆ तो शुरू से विरोध हूँ, आज भी विरोध कर रहा हूँ। ਅੱਜ ਕਰ ਰਹੇ ਹੋ ਅੱਜ ਭਾਈ ਸਾਹਿਬ ਉਹਨਾਂ ਨੇ ਕਾਲਾ ਨਾਰੇ ਲਾਓ ਤੁਸੀਂ ਉਹਨਾਂ ਦੇ ਹੁਣ ਮੰਡਲ ਤੋੜਦਾ ਅੱਜ ਤੁਸੀਂ ਤਾਂ ਵਿਰੋਧ ਕਰ ਰਹੇ ਹੋ ਮੁਰਦਾਬਾਦ ਦੇ ਨਾਰੇ ਲਾਓ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਤੁਸੀਂ ਭਾਜਪਾ ਦੇ ਖਿਲਾਫ ਚੋਣਾਂ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਮੇਰੇ ਭਾਜਪਾ ਖਿਲਾਫ ਠੀਕ ਹੈ हर एक बार मान सत्कार होता चाहे तो दफ्तर के कोई नहीं है। अब तो ਮੈਂ ਕੋਈ ਅਪਸ਼ਬਦ ਬੋਲਿਆ ਮੈਂ मुझे ਕੋਈ अब ਅਪਸ਼ਬਦ तू ये बता, मैं अब अपशब्द तू बोल ये बता, अब तू ये बता, कैसा क्या फैसला करवाएगा मेरे से आप?
ਨਹੀਂ ਅਸੀਂ ਤਾਂ ਪੁੱਛਦੇ ਹਾਂ ਜੀ, ਤੁਹਾਨੂੰ ਪੁੱਛਦੇ ਸਰਕਾਰ ਚ ਪਾਇਆ, ਤੁਸੀਂ ਸੜਕਾਂ ਹੀ ਪੱਟੀਆਂ ਉਹਨਾਂ ਨਾਲ ਰਲ ਗਏ ਸੀ। ਜੇ ਫੇਰ ਕਿਤੇ ਲੋਕਾਂ ਨੇ ਗਲਤੀ ਕਰ ਲਈ ਫੇਰ ਤੁਸੀਂ ਉਹਨਾਂ ਨਾਲ ਹੀ ਜਾਓਗੇ ਤੇ ਸਾਡੇ ਤੇ ਗੋਲੀਆਂ ਚਲਾ ਕੇ ਮਾਰੋਗੇ ना ਸਾਨੂੰ। तो पहले मैं रला और ना बाद में रलू। मैं बीजेपी के खिलाफ था, ये कैमरा रहा आज भी खिलाफ और कल भी खिलाफ। ਨਹੀਂ ਇਹ ਤਾਂ ਮੀਡੀਆ ਇਹ ਤਾਂ ਸਭ ਦਾ ਸਾਂਝਾ ਹੈ। ਤੁਹਾਡੀ ਗੱਲ ਵੀ ਬਚਾਊਗਾ, ਸਾਡੀ ਵੀ ਬਚਾਊਗਾ। ਤੁਸੀਂ ਇਹ ਗੱਲ ਕਿਵੇਂ ਖਿਲਾਫ ਵਾਲੀ ਕਿਹੜੀ ਗੱਲ ਸੀਗੀ ਉਹਨਾਂ ਦੇ, ਇਹ ਤਾਂ ਦੱਸੋ। मैं तो डट के खिलाफ था। मैं तो जिस दिन तुम्हारा आंदोलन हुआ ਤੁਸੀਂ ਬੈਰੀਕੇਡ ਖਿਲਾਉਣ ਕਿਉਂ ਨਹੀਂ ਆਏ? ਦੁਸ਼ੰਤ ਅੱਡ ਹੈ ਬੈਰੀਕੇਡ ਖਿਲਾਉਣ ਕਿਉਂ ਨਹੀਂ ਆਏ? ਡੱਬਲ ਚ ਤੇ ਦੁਸ਼ੰਤ ਅੱਡ ਹੈ ਦੋਨੋਂ। कोई अड नहीं है, कोई अड नहीं है। ਮਤਲਬ ਵੀ ਦੁਸ਼ੰਤ ਨਾਲ ਹੈ, ਦਿਗਵਿਜੇ ਭਾਜਪਾ ਨਾਲ ਕਦੇ ਹੈ ਨਹੀਂ ਸੀ। मैं तो कभी भी नहीं था। ਦੁਸ਼ੰਤ ਸੀਗਾ, ਦੁਸ਼ੰਤ ਵੀ ਹੈ ਨਹੀਂ ਸੀ। ਮੈਡਮ ਨੈਣਾ ਚਟਾਲਾ ਸੀਗੇ। कोई साथ नहीं। ਡਾਕਟਰ ਆਲਾ ਸਿੰਘ ਸੀ। ਹੁਣ ਹੈਗਾ ਕਿ ਫੇਰ ਵੋਟਾਂ ਲੈ ਲਓ, ਫੇਰ ਕਹਿੰਦੇ ਅਸੀਂ ਕਿਹੜਾ ਕੰਮ ਗਿਆ। ਕਰਦੇ ਆ ਤੁਸੀਂ ਸਾਡੇ ਪਿੰਡਾਂ 'ਚ ਉਹਨੂੰ ਰਹਿਣ ਦਿਓ। ਜਿਹੜੇ ਕੰਮ ਤੁਸੀਂ ਪਹਿਲਾਂ ਕਰਤੇ ਅਸੀਂ ਉਹਨਾਂ ਤੋਂ ਪਹਿਲਾਂ ਗਦਗਦ ਹੋ ਗਏ। ਸਾਨੂੰ ਹੋਰ ਤੁਹਾਡੇ ਪਿਤਾ ਜੀ ਦੇ ਬਿਆਨ ਨੇ ਉਹ किसान आंदोलन आपके पापा ने बताया, किसान आंदोलन बीमारी थी, बीमारी थी, एक बीमारी बीमारी है। ਅਸੀਂ ਬਿਮਾਰੀ ਹੈ ਆਪਦਾ ਤੁਸੀਂ ਕੈਂਡੀਡੇਟ ਬਣਾ ਲਓ। ਅਸੀਂ ਨਾ ਨੂੰ ਕਹਿੰਦੇ ਅਸੀਂ ਕਿਉਂ ਇਲੈਕਸ਼ਨ ਲੜ ਗਏ? ਅਸੀਂ ਤਾਂ ਇਹ ਕਹਿੰਦੇ ਆ ਸਾਨੂੰ ਇਹਨਾਂ ਨਾਲ ਗੱਲ ਗੱਲ ਸੁਣਾ ਇੱਕ ਮਿੰਟ। ਪੰਚ ਕੋਲੇ ਛੋਟੇ ਡਾਂਗਾ ਨਹੀਂ ਮਾਰੀਆਂ, ਪੰਚ ਕੋਲੇ ਤੂੰ ਸਰਪੰਚਾਂ ਮੌਕੇ ਦਾ ਤੇਰੇ ਡਾਂਗਾ ਨਹੀਂ ਮਾਰੀਆਂ। ਮੈਂ ਨਾਲ ਸੀ, ਕੁੱਟੇ ਨਹੀਂ ਤੁਹਾਨੂੰ। ਪੰਚ ਕੋਲੇ ਕੁੱਟੇ ਨਹੀਂ ਤੁਹਾਨੂੰ। ਇਹ ਮੌਜੂਦਾ ਸਰਕਾਰ ਦਾ ਭਾਈਵਾਲ ਸੀ, ਸਰਪੰਚ ਤੁਸੀਂ ਵੀ ਸੀ। ਮੇਰਾ ਗਿਆ बीजेपी मुर्दाबाद, बीजेपी मुर्दाबाद, बीजेपी मुर्दाबाद, किसानां दे कातल मुर्दाबाद, किसानां दे कातल मुर्दाबाद, किसानां दे कातल मुर्दाबाद, बीजेपी मुर्दाबाद, बीजेपी मुर्दाबाद, चुप कर दे कातल मुर्दाबाद, ਇਹਨਾਂ ਨੇ ਕਿਹਾ ਕਿਸਾਨ ਅੰਦੋਲਨ ਇੱਕ ਬਿਮਾਰੀ ਸੀ। ਇਹਨਾਂ ਦੇ ਪਾਪਾ ਜੀ ਨੇ ਖੁਦ ਫਾਦਰ ਸਾਹਿਬ ਨੇ। ਜੇ ਤੁਸੀਂ ਸਰਪੰਚਾਂ ਦੇ ਡਾਂਗਾ ਪਈਆਂ ਤੁਹਾਡੇ ਵੀ ਪੰਚ ਕੋਲੇ ਸਾਡੇ ਲੀੜੇ ਪਾੜੇ ਗਏ ਆ, ਡਾਂਗਾ ਮਾਰ ਕੇ ਸਾਡਾ ਡਾਂਗਾ ਹੋਈ ਹੈ। ਇਹ ਵੀ ਕੁਛ ਨਹੀਂ, ਅਸੀਂ ਤਾਂ ਗੱਲਾਂ ਬਾਤਾਂ ਹੀ ਕਰ ਰਹੇ ਸਾਡੇ 4 ਸਾਲ ਹੋ ਗਏ ਸੜਕਾਂ ਤੇ ਬਹਿ ਕੇ ਰਾਤਾਂ ਕੱਟ 4 ਸਾਲ ਹੈ ਸਾਡੇ ਇੱਕ ਜਣਾ ਦੀ ਨਹੀਂ ਹੈਗੇ। ਜਨਤਾ ਪਾਰਟੀ ਮੁਰਦਾਬਾਦ ਹੋ ਜੇ ਅਸੀਂ ਕਿਸਾਨ ਆ ਬਈ ਨਾ ਇੱਕ ਮਿੰਟ ਹੈਗੇ ਨਾ ਤੁਸੀਂ ਆਖੋ ਮੁਰਦਾਬਾਦ ਕਹੋ ਅਸੀਂ ਸਾਥ ਦਿੱਤਾ ਯਾਰ ਅਸੀਂ ਕਿਉਂ ਨਹੀਂ ਆਖਿਆ ਨਹੀਂ ਤੁਸੀਂ, ਕਿਹਾ ਨਹੀਂ ਤੁਸੀਂ। ਉਹ ਡਾਂਗਾ ਖਾਂਦੀਆਂ ਪੰਚ ਕੋਲੇ ਫੈਕਟਰੀ ਤੁਮ ਕਹੋ ਫੈਕਟਰੀ ਤੁਮ ਕਹੋ ਮੇਰੇ ਕੋਲੇ ਤੂੰ ਕੀ ਬੋਲਣ ਨੂੰ ਮਰਦਾ। ਪੈਸੇ ਨਹੀਂ ਲੋਕਾਂ ਨੂੰ ਤਾਂ ਕਿਹਨੇ ਨੰਬਰ ਤੇਰਾ ਪੰਜਾਬ ਦਾ ਲੋੜ ਨਹੀਂ ਲੱਗ ਰਿਹਾ। ਅਸੀਂ ਵੀ ਉਹਨਾਂ ਨੂੰ ਤਾਂ ਸਾਰੇ ਇਹਨਾਂ ਨੇ ਇੱਕ ਮਿੰਟ ਅਸੀਂ ਕਿਸਾਨ ਬਹਿ ਜਾਓ ਆਰਾਮ ਨਾਲ ਗੱਲ ਕਰ ਲਓ। ਤੁਸੀਂ ਪਹਿਲਾ ਅੰਦੋਲਨ ਭੁਗਤਿਆ, ਹੱਡਾਂ ਤੇ ਹੰਡਾਇਆ, ਤੁਸੀਂ ਬੈਠੇ ਤੁਹਾਡੇ ਡਾਂਗਾ ਪੈਂਦੀਆਂ ਬਹੁਤ ਪਈਆਂ 4 ਸਾਲ ਖਾਧੀਆਂ। ਦੂਜੇ ਅੰਦੋਲਨ 'ਚ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ। ਕੁਝ ਬੋਲਣ ਦੀ ਲੋੜ ਨਹੀਂ, ਇੱਥੇ ਬੈਠ ਜਾਓ। ਇਹਨਾਂ ਕੋਲੇ ਬਹੁਤ ਪਾਵਰ, ਅੱਜ ਵੀ ਗਨ ਮੈਣਾ ਆਪਾਂ ਨੂੰ ਕੁੱਟ ਕੇ ਪਾਸੇ ਕਰ ਦਿੰਦੇ। ਕੰਡਿਆਂ ਦੀ ਤਾਰਾਂ ਲਾ ਦੇ ਅੱਜ ਆਪਣੇ ਬੈਰੀਕੇਡ ਆ ਇਹ ਆਪਣੇ ਕੰਡੇ ਵੀ ਤਾਂ ਪਹਿਲੀ ਵਾਈ ਇੱਥੇ ਕਿਸੇ ਨੇ ਵਾਈ ਹੈ ਗੋਲੀਆਂ ਮਾਰ ਕੇ ਕਿਸੇ ਦੇ ਬੈਠੀ ਹੈ ਬਹਿ ਜਾਓ ਨਾ ਗੋਲੀਆਂ ਦਿਗਵਿਜੇ ਨੇ ਪਹਿਲਾਂ ਮਰਵਾਈਆਂ ਸੀ ਨਾ ਹੁਣ ਮਰਵਾਉਣਗੇ। ਜੇ ਤੁਸੀਂ ਕਿਸਾਨ ਹੋ ਜੇ ਅਸੀਂ ਕਿਸਾਨ ਆ। ਜਿੰਨਾ ਤੁਸੀਂ ਸਹਿਯੋਗ ਕੀਤਾ ਉਹਨਾਂ ਅਸੀਂ ਕੀਤਾ ਕਿਸਾਨ ਅੰਦੋਲਨ 'ਚ ਸਹਿਯੋਗ। ਜੇਜੇਪੀ ਸੀਗੀ ਟੋਟਲੀ ਪੋਲੀਟੀਕਲ ਪ੍ਰੋਪਗੈਂਡਾ ਤੇ ਚੱਲ ਰਹੀ ਟੋਟਲੀ ਪੋਲੀਟੀਕਲ ਪ੍ਰੋਪਗੈਂਡਾ ਚੱਲ ਰਹੀ
बीजेपी के साथ अगर हम खड़े हुए तो उसके लिए मैं माफी चाहता हूँ। हम इस बात में नाराज हैं, बस ठीक है, आगे नहीं करेंगे। ਨਹੀਂ ਇਹਦਾ ਸਾਨੂੰ ਕੀ ਭਰੋਸਾ मेरे पे भरोसा करने, मेरे पे भरोसा करने। ਨਹੀਂ ਪਹਿਲਾਂ ਵੀ ਤੁਹਾਡੇ ਤੇ ਭਰੋਸਾ ਕਰਕੇ ਤੁਹਾਨੂੰ 10 ਸੀਟਾਂ ਦਿੱਤੀਆਂ ਸੀ। ਤੁਹਾਨੂੰ 10 ਸੀਟਾਂ मेरे को किया क्या? मेरे को किया। ਅੱਛਾ ਦੁਸ਼ਯੰਤ ਪਗਾਨਾ अच्छा मुझे एक बात बताओ, नहीं एक मिनट, एक ਭਰਾ ਨਹੀਂ ਤੁਹਾਡਾ सुन मेरी बात, एक तो गर्म होके बात ना ਨਾ ਗਰਮ ਹੋ ਗਿਆ ਅਸੀਂ ਗੱਲ ਕਰ ਰਹੇ ਹਾਂ ਸਾਡੇ ਗਰਮ ਹੁੰਦੇ ਅਸੀਂ ਸਾਰਿਆਂ ਨੂੰ ਰੋਕਿਆ ਵੀ ਅਸੀਂ ਗੱਲ ਕਰ ਰਹੇ ਹਾਂ ਅਸੀਂ ਗੱਲ ਕਰ ਰਹੇ ਹਾਂ और रुक जा, रो वाले टाइम मुझे पता है, रुक जा। ਨਹੀਂ ਨਹੀਂ ਇੱਕ ਮਿੰਟ ਉਹ ਵੀ ਸਾਡਾ ਸਾਥੀ ਆ ਫਿਰ ਤੁਸੀਂ ਧਮਕਾਉਣੇ ਮਤਲਬ तुम हमारे ਮੈਂ ਚਾਚਾ ਜੀ ਗੱਲ ਕਰ ਰਹੇ ਹਾਂ ਫਿਰ ਉਹ ਧਮਕਾਉਣੇ ਹੋ ਤੁਸੀਂ ਸਾਨੂੰ वो बदतमीजी कर रहे हैं। ਕੋਈ ਨਹੀਂ ਕਰਦਾ ਇੱਕ ਮਿੰਟ ਖੜ ਜਾਓ ਤੁਹਾਨੂੰ ਮੈਂ ਜਵਾਬ ਦਿੰਦਾ ਕਿ ਬਦਤਮੀਜ਼ੀ ਕਰਦੇ परिवार का कोई बीजेपी में गया, कहाँ बीजेपी में गए? कौन गया बीजेपी? 4 साल बीजेपी 4 साल बीजेपी में शामिल नहीं हुए। गठबंधन काम के लिए गए थे, लोगों के काम के लिए। 1% आरक्षण लागू कराया, महिला को 50% आरक्षण दिया, 8% बैकवर्ड को आरक्षण दिया, सारी फसल मंडी जो है ना किसान की खरीदी नहीं बिक रही। ਕੋਈ ਨਹੀਂ ਕਿਤੇ ਨਹੀਂ ਵਿਕ ਰਹੀ ਜੀ ਕਾਬਾਲੀ ਮੰਡੀ ਦੇ ਵਿੱਚ ਸਰੋਂ ਦੀਆਂ ਲੱਸੀਆਂ ਲੱਗਣੀਆਂ ਜੀ ਸਾਡੇ ਕੋਲ ਸੰਵਿਧਾਨਿਕ ਅਧਿਕਾਰ ਹੈਗਾ ਕਿ ਨਹੀਂ ਸਾਡੇ ਕੋਲ ਸੰਵਿਧਾਨਿਕ ਅਧਿਕਾਰ ਹੈ ਸਾਨੂੰ ਦਿੱਲੀ ਜਾਣ ਤੋਂ ਕਿਉਂ ਰੋਕਿਆ ਪੱਥਰ ਲਾਏ ਗਏ ਤੁਸੀਂ ਸੱਤਾ ਚ ਸੀਗੇ मैंने सबसे ज्यादा कही थी तुम्हारी बात, हक से कही थी। ਸਾਨੂੰ ਜਾਣ ਮੇਰਾ ਹੀ ਵਿਰੋਧ ਕਰੋ। ਨਾ ਵਿਰੋਧ ਕੌਣ ਕਰ ਰਿਹਾ ਮੈਂ ਤੁਸੀਂ ਇਹਨੂੰ ਵਿਰੋਧ ਮੰਨਦੇ ਹੋ ਤੁਸੀਂ ਗੱਲ ਕਰਨ ਨੂੰ ਵਿਰੋਧ ਮੰਨਦੇ ਅਸੀਂ ਵਿਰੋਧ ਤਾਂ ਨਹੀਂ ਕੀਤਾ सबसे ज्यादा मैं तो लंगर सेवा तुम्हारी ਆਵਾਜ਼ ਉਠਾਈ ਇੱਕ ਮਿੰਟ ਤੁਸੀਂ ਸਾਡੇ ਏਰੀਏ ਦੇ ਹੋ ਕਿੱਥੇ ਜਾਓਗੇ सेवा करके आए वहाँ पे। ਤੁਸੀਂ ਸਾਡੇ ਏਰੀਏ ਦੇ ਹੋ ਸਾਡੇ ਜਿਹੜੇ ਲੋਕ ਮਰੇ ਉਹਨਾਂ ਵਾਸਤੇ ਕੀ ਕੀਤਾ ਜਿਹੜੇ ਲੋਕ ਸਾਡੇ ਮਰੇ ਉਹਨਾਂ ਵਾਸਤੇ ਕੀ ਕੀਤਾ सबसे पहले आवाज उठाने वाला जो भैया था। ਨਹੀਂ ਨਹੀਂ ਸੱਤਾ ਚ 4 ਸਾਲ ਸੁੱਖ ਵੀ ਤੁਸੀਂ ਭੋਗਿਆ ਕੀ ਲਾਲਚ ਪੈ ਗਿਆ ਕੀ ਲਾਲਚ ਪੈ ਗਿਆ ਸੀ ਕਰਦਾ ਇਹਨੂੰ ਪਾਸੇ ਲੈ ਕੇ ਜਾ ਇਹਨੂੰ ਪਾਸੇ ਲੈ ਕੇ ਜਾ मैं तो डट के भाजपा के खिलाफ था, कहीं मेरी एक स्टेटमेंट भाजपा के पक्ष में हो तो बताओ। ਫਿਰ ਆਪਾਂ ਸਾਥ ਕਾਹ ਤੋਂ ਦਿੱਤਾ 4 ਸਾਲ ਇਹੋ ਜਿਹਾ ਕਿਹੜਾ ਲਾਲਚ ਸੀ ਆਪਾਂ ਨੂੰ ਵੀ ਜਿਹੜਾ ਆਪਾਂ ਨੂੰ ਉਹਨਾਂ ਦੇ ਨਾਲ ਬਹਿਣਾ ਪੈ मैं ਗਿਆ तो शुरू से विरोध हूँ, आज भी विरोध कर रहा हूँ। ਅੱਜ ਕਰ ਰਹੇ ਹੋ ਅੱਜ ਭਾਈ ਸਾਹਿਬ ਉਹਨਾਂ ਨੇ ਕਾਲਾ ਨਾਰੇ ਲਾਓ ਤੁਸੀਂ ਉਹਨਾਂ ਦੇ ਹੁਣ ਗਠਬੰਧਨ ਤੋੜਦਾ ਅੱਜ ਤੁਸੀਂ ਤਾਂ ਵਿਰੋਧ ਕਰ ਰਹੇ ਹੋ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਤੁਸੀਂ ਭਾਜਪਾ ਦੇ ਖਿਲਾਫ ਚੋਣਾਂ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਮੇਰੇ ਭਾਜਪਾ ਖਿਲਾਫ ਠੀਕ ਹੈ हर एक बार मान सत्कार होता चाहे तो दफ्तर के कोई नहीं है। अब तो मैं कोई अपशब्द बोलिया मैं कोई अपशब्द ये बता, मैं अपशब्द अब तू ये बता, अब तू ये बता कैसा क्या फैसला करवाएगा मेरे से आप? नहीं ਅਸੀਂ ਤਾਂ ਪੁੱਛਦੇ ਆਂ ਜੀ ਤੁਹਾਨੂੰ ਸਰਕਾਰ ਚ ਪਾਇਆ ਤੁਸੀਂ ਸੜਕਾਂ ਹੀ ਪੱਟੀਆਂ ਜੇ ਫੇਰ ਕਿਤੇ ਲੋਕਾਂ ਨੇ ਗਲਤੀ ਕਰ ਲਈ ਫੇਰ ਤੁਸੀਂ ਉਹਨਾਂ ਨਾਲ ਹੀ ऐसा ਜਾਓਗੇ है। ਤੇ ਸਾਡੇ ਤੇ ਗੋਲੀਆਂ ਚਲਾ ਕੇ ਮਾਰੋਗੇ ना ਸਾਨੂੰ तो पहले मैं रड़ा और ना बाद में रड़ू। मैं बीजेपी के खिलाफ था, ये कैमरा रहा, आज भी खिलाफ और कल भी खिलाफ। ਨਹੀਂ ਇਹ ਤਾਂ ਮੀਡੀਆ ਇਹ ਤਾਂ ਸਭ ਦਾ ਸਾਂਝਾ ਹੈ ਤੁਹਾਡੀ ਗੱਲ ਵੀ ਬਚਾਊਗਾ ਸਾਡੀ ਵੀ ਬਚਾਊਗਾ ਤੁਸੀਂ ਇਹ ਗੱਲ ਕਿਵੇਂ ਖਿਲਾਫ ਵਾਲੀ ਕਿਹੜੀ ਗੱਲ ਸੀਗੀ ਉਹਨਾਂ ਦੇ ਇਹ ਤਾਂ ਦੱਸੋ मैं तो डट के खिलाफ था। मैं तो जिस दिन तुम्हारा आंदोलन हुआ ਤੁਸੀਂ ਬੈਰੀਕੇਡ ਖਿਲਾਉਣ ਕਿਉਂ ਨਹੀਂ ਆਏ ਬੈਰੀਕੇਡ ਖਿਲਾਉਣ ਕਿਉਂ ਨਹੀਂ ਆਏ ਡੱਬੜੀ ਚ ਦੁਸ਼ਯੰਤ ਅੱਡ ਹੈ ਦੋਨੋਂ कोई अड नहीं है, कोई अड नहीं है। ਮਤਲਬ ਵੀ ਦੁਸ਼ਯੰਤ ਨਾਲ ਹੈ ਦਿਗਵਿਜੇ ਭਾਜਪਾ ਨਾਲ ਕਦੇ ਹੈ ਨਹੀਂ ਸੀ मैं तो कभी भी नहीं था। ਦੁਸ਼ਯੰਤ ਸੀਗਾ ਦੁਸ਼ਯੰਤ ਵੀ ਹੈ ਨਹੀਂ ਸੀ ਮੈਡਮ ਨੈਣਾ ਚਟਾਲਾ ਸੀਗੇ
ਕੋਈ ਸਾਥ ਨਹੀਂ। ਡਾਕਟਰ ਆਲਾ ਸਿੰਘ ਸੀ ਹੁਣ ਹੈ ਕਿ ਫੇਰ ਵੋਟਾਂ ਲੈ ਲਓ ਫੇਰ ਕਹਿੰਦੇ ਅਸੀਂ ਕਿਹੜਾ ਸਾਥ ਉਹ ਕੰਮ ਗਿਆ ਅਸੀਂ ਕਰਦੇ ਆ ਤੁਸੀਂ ਸਾਡੇ ਪਿੰਡਾਂ ਚ ਉਹਨੂੰ ਰਹਿਣ ਦਿਓ ਜਿਹੜੇ ਕੰਮ ਤੁਸੀਂ ਪਹਿਲਾਂ ਕਰਤੇ ਅਸੀਂ ਉਹਨਾਂ ਤੋਂ ਪਹਿਲਾਂ ਗੱਦ-ਗੱਦ ਹੋ ਸਾਨੂੰ ਹੋਰ ਤੁਹਾਡੇ ਪਿਤਾ ਜੀ ਦੇ ਬਿਆਨ ਨੇ ਉਹ किसान आंदोलन आपके पापा ने बताया किसान आंदोलन बीमारी थी बीमारी थी ਅਸੀਂ एक बीमारी ਅਸੀਂ बीमारी है ਅਸੀਂ ਬਿਮਾਰੀ ਹੈ ਆਪਦਾ ਤੁਸੀਂ ਕੈਂਡੀਡੇਟ ਬਣਾ ਲਓ ਅਸੀਂ ਨਾ ਨੂੰ ਕਹਿੰਦੇ ਅਸੀਂ ਕਿਉਂ ਇਲੈਕਸ਼ਨ ਲੜ ਗਏ ਅਸੀਂ ਤਾਂ ਇਹ ਕਹਿੰਦੇ ਸਾਨੂੰ ਇਹਨਾਂ ਨਾਲ ਗੱਲ ਸੁਣਾ ਸਾਨੂੰ ਇੱਕ ਮਿੰਟ ਪੰਚ ਕੋਲੇ ਛੋਟੇ ਡਾਂਗਾ ਨਹੀਂ ਮਾਰੀਆਂ ਪੰਚ ਕੋਲੇ ਤੂੰ ਸਰਪੰਚਾਂ ਮੌਕੇ ਦਾ ਤੇਰੇ ਡਾਂਗਾ ਨਹੀਂ ਮਾਰੀਆਂ ਮੈਂ ਨਾਲ ਸੀ ਕੁੱਤੇ ਨਹੀਂ ਤੁਹਾਨੂੰ ਪੰਚ ਕੋਲੇ ਕੁੱਤੇ ਨਹੀਂ ਤੁਹਾਨੂੰ ਇਹ ਮੌਜੂਦਾ ਸਰਕਾਰ ਦਾ ਭਾਈਵਾਲ ਸੀ ਸਰਪੰਚ ਤੁਸੀਂ ਵੀ ਸੀ ਸਾਡਾ ਗੱਲ ਸਾਡੇ ਪਿੰਡ ਮੇਰੇ ਬੀਜੇਪੀ ਬੀਜੇਪੀ ਮੁਰਦਾਬਾਦ ਮੁਰਦਾਬਾਦ ਬੀਜੇਪੀ ਮੁਰਦਾਬਾਦ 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 ਬੀਜੇਪੀ ਮੁਰਦਾਬਾਦ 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 ਕਿਸਾਨਾਂ ਦੇ ਕਾਤਲ ਮੁਰਦਾਬਾਦ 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 ਕਿਸਾਨਾਂ ਦੇ ਕਾਤਲ ਮੁਰਦਾਬਾਦ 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 ਕਿਸਾਨਾਂ ਦੇ ਕਾਤਲ ਮੁਰਦਾਬਾਦ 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 ਬੀਜੇਪੀ ਮੁਰਦਾਬਾਦ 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 ਬੀਜੇਪੀ ਮੁਰਦਾਬਾਦ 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 ਬੀਜੇਪੀ ਮੁਰਦਾਬਾਦ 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 ਓਏ ਚੁੱਪ ਕਰਨ ਦੇ ਕਾਤਲ ਮੁਰਦਾਬਾਦ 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 ਕਾਤਲ ਮੁਰਦਾਬਾਦ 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 ਇਹਨਾਂ ਨੇ ਕਿਹਾ ਕਿਸਾਨ ਅੰਦੋਲਨ ਇੱਕ ਬਿਮਾਰੀ ਸੀ ਇਹਨਾਂ ਦੇ ਪਾਪਾ ਜੀ ਨੇ ਖੁਦ ਫਾਦਰ ਸਾਹਿਬ ਨੇ ਤੁਸੀਂ ਸਰਪੰਚਾਂ ਦਾ ਡਾਂਗਾ ਪਈਆਂ ਡਾਂਗਾ ਮਾਰ ਗਿਆ ਸਾਡਾ ਡਾਂਗਾ ਹੋਈ ਹੈ ਪਿਛਲੀ ਅਸੀਂ ਤਾਂ ਗੱਲਾਂ ਤੇ ਹੀ ਸਾਡੇ 4 ਸਾਲ ਹੋ ਗਏ ਨਹੀਂ ਹੈਗੇ ਜਨਤਾ ਪਾਰਟੀ ਨਾ ਅੰਦੋਲਨ ਭੁਗਤਿਆ ਡਾਟੇ ਹੰਡਾ ਤੁਸੀਂ ਬੈਠੇ ਤੁਹਾਡੇ ਡੰਗ ਬਹੁਤ ਪੰਗਾ 4 ਸਾਲ ਖਾਧੀਆਂ ਦੂਜੇ ਅੰਦੋਲਨ ਚ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ ਕੁਛ ਬੋਲ ਲੋੜ ਨਹੀਂ ਇੱਥੇ ਬੈਠ ਜਾਓ ਇਹਨਾਂ ਕੋਲ ਬਹੁਤ ਭਰਾਜ ਵੀ ਗੰਨ ਆਪਾਂ ਨੂੰ ਕੁੱਟ ਕੇ ਪਾਸੇ ਕਰ ਦਿੰਦੇ ਕੰਡਿਆਂ ਦੀ ਤਾਰਾਂ ਲਾ ਆਪਣੇ ਬੈਰੀਕੇਡ ਆਪਣੇ ਕੰਡੇ ਵੀ ਪਹਿਲੀ ਵਾਈ ਹੈ ਕਿਸੇ ਨੇ ਵਾਈ ਹੈ ਦੋਆਂ ਮਾਰ ਕੇ ਬੈਠੀ ਪਹਿਲਾਂ ਮਰਵਾਈਆਂ ਹੁਣ ਮਰਵਾਉਂਗੇ ਜੇ ਤੁਸੀਂ ਕਿਸਾਨ ਹੋ ਜੇ ਅਸੀਂ ਕਿਸਾਨ ਹਾਂ ਜਿੰਨਾ ਤੁਸੀਂ ਸਹਿਯੋਗ ਕੀਤਾ ਉਹਨਾਂ ਅਸੀਂ ਕੀਤਾ ਕਿਸਾਨ ਅੰਦੋਲਨ ਤੇ ਜਿਹੜੀ ਸੀਗੀ ਨਾ
ठीक है, नहीं करेंगे। ਨਹੀਂ ਇਹਦਾ ਸਾਨੂੰ ਕੀ ਭਰੋਸਾ मेरे ਨਹੀਂ ਪਹਿਲਾਂ ਵੀ ਤੁਹਾਡੇ ਤੇ ਭਰੋਸਾ ਕਿ ਉਹਨੂੰ 10 ਸੀਟਾਂ ਦਿੱਤੀਆਂ अच्छा मुझे एक बात बताओ, एक मेरी बात, एक तो कर्म के बाद ना गर्म हो गया और क्या रोग टाइम मुझे पता है, रुक गया नहीं नहीं एक मिनट वो भी साडा साथी है फिर ਤੁਸੀਂ ਧਮਕਾਉਣੇ हमारे तुम हमारे ਗੱਲ ਕਰ ਰਹੇ हैं ਫਿਰ ਉਹ ਧਮਕਾਉਣੇ ਹੋ ਤੁਸੀਂ ਸਾਨੂੰ वो बदतमीजी कर रही है। ਕੋਈ ਨਹੀਂ ਕਰਦਾ ਇੱਕ ਮਿੰਟ ਖੜ ਜਾਓ हमारा परिवार का कोई बीजेपी में गया, कहाँ बीजेपी में गए, कौन गया बीजेपी? 4 साल बीजेपी में शामिल नहीं हुए, गए थे लोगों के काम के लिए। 50% आरक्षण लागू कराया, महिला को 50% आरक्षण दिया, 8% बैकवर्ड को आरक्षण दिया, सारी फसल मंडी जो दी ਕੋਈ ਨਹੀਂ ਕਿਤੇ ਨਹੀਂ ਵਿਕ ਰਹੀ ਜੀ ਕੱਪ ਵਾਲੀ ਮੰਡੀ ਦੇ ਵਿੱਚ ਸਰੋਂ ਦੀਆਂ ਲੱਗੇ ਸਾਡੇ ਕੋਲ ਸੰਵਿਧਾਨਿਕ ਅਧਿਕਾਰ ਹੈਗਾ ਕਿ ਨਹੀਂ ਸਾਡੇ ਕੋਲ ਸੰਵਿਧਾਨਿਕ ਅਧਿਕਾਰ ਹੈਗਾ ਸਾਨੂੰ ਦਿੱਲੀ ਜਾਣ ਤੋਂ ਕਿਉਂ ਰੋਕਿਆ ਤੁਸੀਂ ਸੱਤਾ ਚ ਸੀਗੇ मैंने सबसे ज्यादा कही थी तुम्हारी बात, ਸਾਨੂੰ ਜਾਣ मेरा ही विरोध करो। ਨਾ ਵਿਰੋਧ ਕੌਣ ਕਰ ਰਿਹਾ ਤੁਸੀਂ ਇਹਨੂੰ ਵਿਰੋਧ ਦਿੰਦੇ ਹੋ ਤੁਸੀਂ ਗੱਲ ਕਰਨ ਨੂੰ ਵਿਰੋਧ ਅਸੀਂ ਵਿਰੋਧ ਤਾਂ ਨਹੀਂ सबसे ज्यादा मैं तो लंगर सेवा तुम्हारी ਆਵਾਜ਼ ਉਠਾਈ ਇੱਕ ਮਿੰਟ ਤੁਸੀਂ ਮੇਰੀ ਗੱਲ ਸੁਣੋ ਤੁਸੀਂ ਸਾਡੇ ਏਰੀਏ ਦੇ ਹੋ ਕਿੱਥੇ ਜਾਓਗੇ सेवा करके आए वहाँ पे। ਤੁਸੀਂ ਸਾਡੇ ਏਰੀਏ ਦੇ ਹੋ ਸਾਡੇ ਜਿਹੜੇ ਲੋਕ ਮਰੇ ਆ ਉਹਨਾਂ ਵਾਸਤੇ ਕੀ ਕੀਤਾ ਜਿਹੜੇ ਲੋਕ ਸਾਡੇ ਮਰੇ ਆ ਉਹਨਾਂ ਵਾਸਤੇ ਕੀ ਕੀਤਾ सबसे पहले आवाज उठाने वाला जो भैया था, ਨਹੀਂ ਨਹੀਂ ਸੰਤਾ ਚ ਤੁਸੀਂ ਭੋਗਿਆ ਕੀ ਲਾਲਚ ਪੈ ਗਿਆ ਕੀ ਲਾਲਚ ਪੈ ਗਿਆ ਸੀ ਇਹਨੂੰ ਪਾਸੇ ਲੈ ਕੇ ਜਾ ਇਹਨੂੰ ਪਾਸੇ ਲੈ ਕੇ ਜਾ तोट के भाजपा के खिलाफ था, कहीं मेरी एक ਮੇਰਾ ਆਪਾਂ ਸਾਥ ਕਾਹ ਤੋਂ ਦਿੱਤਾ 4 ਸਾਲ ਇਹੋ ਜਿਹਾ ਕਿਹੜਾ ਲਾਲਚ ਸੀ ਆਪਾਂ ਨੂੰ ਵੀ ਜਿਹੜਾ ਆਪਾਂ ਨੂੰ ਉਹਨਾਂ ਦੇ ਨਾਲ ਬਹਿਣਾ ਪੈ ਗਿਆ तो शुरू से विरोध हूँ, आज भी विरोध कर रहा हूँ। ਅੱਜ ਕਰ ਰਹੇ ਹੋ ਭਾਈ ਸਾਹਿਬ ਉਹਨਾਂ ਦੇ ਗਾਲਾਂ ਨਾਰੇ ਲਾਓ ਤੁਸੀਂ ਉਹਨਾਂ ਦੇ ਹੁਣ ਤੋੜਨਾ ਤੁਸੀਂ ਤਾਂ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਤੁਸੀਂ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਮੇਰੇ ਭਾਈ ਖਿਲਾਫ ਠੀਕ ਹੈ हर एक बार मान सत्कार होता चाहे तो दफ्तर के कोई नहीं। मैं कोई अपशब्द बोले मैं कोई अपशब्द तू ये बता, मैं अपशब्द तू बोले ये बता, अब तू ये बता कि कैसा क्या फैसला करवाएगा मेरे से आप? नहीं ਅਸੀਂ ਸਰਕਾਰ ਚ ਪਾਇਆ ਤੁਸੀਂ ਜੇ ਫੇਰ ਕਿਤੇ ਲੋਕਾਂ ਨੇ ਗਲਤੀ ਕਰ ਲਈ ਫੇਰ ਤੁਸੀਂ ਉਹਨਾਂ ਨਾਲ ਹੀ ऐसा ਜਾਓਗੇ है। ਤੇ ਸਾਡੇ ਤੇ ਗੋਲੀਆਂ ना ਚਲਾ तो- ਕੇ ਮਾਰੋਗੇ ना ਸਾਨੂੰ तो पहले मैं रड़ा और ना बाद में रड़ू, मैं बीजेपी के खिलाफ था, ये कैमरा रहा, आज भी खिलाफ और कल भी खिलाफ। ਨਹੀਂ ਇਹ ਤਾਂ ਮੀਡੀਆ ਇਹ ਤਾਂ ਸਭ ਦਾ ਸਾਂਝਾ ਹੈ ਤੁਹਾਡੀ ਗੱਲ ਵੀ ਬਚਾਊਗਾ ਸਾਡੀ ਵੀ ਬਚਾਊਗਾ ਤੁਸੀਂ ਇਹ ਗੱਲ ਕਿਵੇਂ ਖਿਲਾਫ ਵਾਲੀ ਕਿਹੜੀ ਗੱਲ ਸੀਗੀ ਉਹਨਾਂ ਦੇ ਇਹ ਤਾਂ ਦੱਸੋ मैं तो डट के खिलाफ था, मेरा आंदोलन हुआ। ਤੁਸੀਂ ਬੈਰੀਕੇਡ ਖਿਲਾਉਣ ਕਿਉਂ ਨਹੀਂ ਆਏ ਦੁਸ਼ੰਤ ਅੱਡ ਹੈਗੇ ਬੈਰੀਕੇਡ ਖਿਲਾਉਣ ਕਿਉਂ ਨਹੀਂ ਆਏ ਡੱਬਾ ਚ ਤੇ ਦੁਸ਼ੰਤ ਅੱਡ ਦੋਨੋਂ कोई अड नहीं है, फिर- कोई अड नहीं है। ਮਤਲਬ ਦਿਗਵਿਜੇ ਭਾਜਪਾ ਨਾਲ ਕਦੇ ਹੈ ਨਹੀਂ ਸੀ मैं तो कभी भी नहीं था। ਦੁਸ਼ੰਤ ਸੀਗਾ ਦੁਸ਼ੰਤ ਸੀਗੇ। ਦੁਸ਼ੰਤ ਵੀ ਹੈ ਨਹੀਂ ਸੀ ਮੈਡਮ ਨੈਣਾ ਚਟਾ
ਕੋਈ ਸਾਥ ਨਹੀਂ। ਡਾਕਟਰ ਆਲਾ ਸਿੰਘ ਸੀ ਹੁਣ ਹੈ ਕਿ ਫੇਰ ਵੋਟਾਂ ਲੈ ਲਓ ਫੇਰ ਕਹਿੰਦੇ ਅਸੀਂ ਕਿਹੜਾ ਸਾਥ ਉਹ ਕੰਮ ਗਿਆ ਕਰਦੇ ਆ ਤੁਸੀਂ ਸਾਡੇ ਪਿੰਡਾਂ ਚ ਉਹਨੂੰ ਰਹਿਣ ਦਿਓ ਜਿਹੜੇ ਕੰਮ ਤੁਸੀਂ ਪਹਿਲਾਂ ਕਰਤੇ ਅਸੀਂ ਉਹਨਾਂ ਤੋਂ ਪਹਿਲਾਂ ਗਦਗਦ ਹੋ ਗਏ ਸਾਨੂੰ ਹੋਰ ਤੁਹਾਡੇ ਪਿਤਾ ਜੀ ਦੇ ਬਿਆਨ ਨੇ ਉਹ किसान आंदोलन आपके पापा ने बताया किसान आंदोलन बीमारी थी बीमारी थी एक बीमारी थी बीमारी है ਅਸੀਂ ਬਿਮਾਰੀ ਆਪਦਾ ਤੁਸੀਂ ਕੈਂਡੀਡੇਟ ਅਸੀਂ ਨਾ ਨੂੰ ਕਹਿੰਦੇ ਅਸੀਂ ਕਿਉਂ ਇਲੈਕਸ਼ਨ ਲੜ ਗਏ ਅਸੀਂ ਤਾਂ ਇਹ ਕਹਿੰਦੇ ਆ ਸਾਨੂੰ ਇਹਨਾਂ ਨਾਲ ਗੱਲ ਸੁਣਾ ਸਾਨੂੰ ਇੱਕ ਮਿੰਟ ਪੰਚ ਕੋਲੇ ਛੋਟੇ ਡਾਂਗਲੇ ਤੂੰ ਸਰਪੰਚਾਂ ਮੌਕੇ ਦਾ ਡਾਂਗਾ ਨਹੀਂ ਮਾਰੀਆਂ ਨਾਲ ਸੀ ਮੈਂ ਨਾਲ ਸੀ ਕਿਤੇ ਨਹੀਂ ਤੁਹਾਨੂੰ ਇਹ ਮੌਜੂਦਾ ਮੇਰਾ ਮੁਰਦਾਬਾਦ ਬੀਜੇਪੀ ਮੁਰਦਾਬਾਦ ਬੀਜੇਪੀ ਮੁਰਦਾਬਾਦ ਮੁਰਦਾਬਾਦ ਕਾਤਲ ਮੁਰਦਾਬਾਦ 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 ਓਏ ਚੁੱਪ ਕਰਨ ਦੇ ਕਾਤਲ ਮੁਰਦਾਬਾਦ ਤੁਸੀਂ ਸਰਪੰਚਾਂ ਦਾ ਡਾਂਗਾ ਪਈਆਂ ਤੁਹਾਡੇ ਵੀ ਪੰਚ ਕੋਲੇ ਡਾਂਗਾ ਸਾਡੇ ਲੀੜੇ ਪਾੜੇ ਗਏ ਆ ਮਰ ਗਏ ਸਾਡਾ ਡਾਂਗਾ ਹੋਈ ਹੈ ਇਹ ਵੀ ਕੁਝ ਅਸੀਂ ਤਾਂ ਗੱਲਾਂ ਬਾਤਾਂ ਹੀ ਕਰ ਰਹੇ ਹਾਂ ਸਾਡੇ 4 ਸਾਲ ਹੋ ਗਏ ਸੜਕਾਂ ਤੇ ਬਹਿ ਕੇ ਰਾਤਾਂ ਕੱਟ 4 ਸਾਲਾਂ ਸਾਡੇ ਇੱਕ ਜਣਾ ਦੀ ਨਹੀਂ ਹੈਗੇ ਜਨਤਾ ਪਾਰਟੀ ਦੇ ਤੁਸੀਂ ਕਿਸਾਨ ਹੋ ਜੇ ਅਸੀਂ ਕਿਸਾਨ ਹਾਂ ਬਈ ਨਾ ਸੁਣੋ ਇੱਕ ਮਿੰਟ ਉਹ ਡਾਂਗਾ ਖਾਂਦੀਆਂ ਪੰਚ ਕੋਲੇ ਫੈਕਟਰੀ ਤੋਂ ਨਿਕਾਲਦਾ ਫੈਕਟਰੀ ਤੋਂ ਮੇਰੇ ਕੋਲੇ ਤੂੰ ਕੀ ਬੋਲਣ ਨੂੰ ਮਰਦਾ ਪੈਸੇ ਨਿਕਾਲ ਲੋਕਾਂ ਨੂੰ ਧਮਕੀਆਂ ਤੇਰਾ ਪੰਜਾਬ ਦਾ ਲੋੜ ਨਹੀਂ ਅਸੀਂ ਕਹਾਂਗੇ ਪਹਿਲਾ ਅੰਦੋਲਨ ਭੁਗਤਿਆ ਹੱਡਾਂ ਤੇ ਹੰਡਾਇਆ ਤੁਸੀਂ ਬੈਠੇ ਤੁਹਾਡੇ ਡਾਂਗਾ ਪੈਂਦੀਆਂ ਬਹੁਤ ਪਈਆਂ ਬਹੁਤ 4 ਸਾਲ ਖਾਧੀਆਂ ਦੂਜੇ ਅੰਦੋਲਨ 'ਚ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ ਕੁਝ ਬੋਲਣ ਦੀ ਲੋੜ ਨਹੀਂ ਇੱਥੇ ਬੈਠ ਜਾਓ ਇਹਨਾਂ ਕੋਲੇ ਬਹੁਤ ਪਾਵਰ ਅੱਜ ਵੀ ਕੇ ਪਾਸੇ ਕਰ ਦਿੰਦੇ ਕੰਡਿਆਂ ਦੀ ਤਾਰਾਂ ਲਾਵੇ ਕੀ ਕਹਿੰਦਾ ਹੈ ਆਪਣੇ ਕੰਡੇ ਵੀ ਤਾਂ ਪਹਿਲੀ ਵਾਈ ਇੱਥੇ ਕਿਸੇ ਨੇ ਵਾਈ ਹੈ ਗੋਲੀਆਂ ਮਾਰ ਕੇ ਕਿਸੇ ਦੇ ਬੈਠੀ ਆ ਬਹਿ ਜਾਓ ਨਾ ਗੋਲੀਆਂ ਦਿਗਵਿਜੇ ਨੇ ਪਹਿਲਾਂ ਮਰਵਾਈਆਂ ਸੀ ਨਾ ਹੁਣ ਮਰਵਾਉਣਗੇ ਜੇ ਤੁਸੀਂ ਕਿਸਾਨ ਹੋ ਜੇ ਅਸੀਂ ਕਿਸਾਨ ਹਾਂ ਕਿੰਨਾ ਤੁਸੀਂ ਸਹਿਯੋਗ ਕੀਤਾ ਉਹਨਾਂ ਅਸੀਂ ਕੀਤਾ ਕਿਸਾਨ ਅੰਦੋਲਨ 'ਚ ਸਹਿਯੋਗ ਜੇਜੇਪੀ ਸੀਗੀ ਟੋਟਲੀ ਪੋਲੀਟੀਕਲ ਪ੍ਰੋਪਗੈਂਡਾ ਤੇ ਚੱਲ ਰਹੀ ਟੋਟਲੀ ਪੋਲੀਟੀਕਲ ਪ੍ਰੋਪਗੈਂਡਾ ਚੱਲ ਰਹੀ उसके लिए मैं माफी चाहता हूँ हम इस बात में नाराज हैं बस ठीक है ਇਹਦਾ ਸਾਨੂੰ ਕੀ ਭਰੋਸਾ मेरे पे भरोसा करने मेरे पे भरोसा करने ਨਹੀਂ ਪਹਿਲਾਂ ਵੀ ਤੁਹਾਡੇ ਤੇ ਭਰੋਸਾ ਕਰਕੇ ਤੁਹਾਨੂੰ 10 ਸੀਟਾਂ
मेरे को ਅੱਛਾ ਦੁਸ਼ਯੰਤ ਬਗਾਨਾ अच्छा मुझे एक बात नहीं एक ਭਰਾ ਨਹੀਂ ਤੁਹਾਡਾ सुन मेरी बात ये बात ਨਾ ਗਰਮ ਹੋ ਗਿਆ ਅਸੀਂ ਗੱਲ ਕਰਦੇ ਸੀ ਅਸੀਂ ਸਾਰਿਆਂ ਨੂੰ ਰੋਕਿਆ ਨਹੀਂ ਅਸੀਂ ਗੱਲ ਕਰ ਰਹੇ ਹਾਂ ਅਸੀਂ और रुक जा मुझे पता है रुक जा ਨਹੀਂ ਸਾਡਾ ਸਾਥੀ ਆ ਫਿਰ ਤੁਸੀਂ ਧਮਕਾਉਣੇ ਹੋ ਮਤਲਬ तुम हमारे ਨਹੀਂ वो बदतमीजी ਕੋਈ ਨਹੀਂ ਖੜ जाओ ਬਦਤਮੀਜ਼ੀ ਕਰ बीजेपी में गया 4 साल बीजेपी में शामिल बंधन लोगों के काम के लिए को ਲੱਗਣੀਆਂ ਜੀ ਸਾਡੇ ਕੋਲ ਸੰਵਿਧਾਨਿਕ ਅਧਿਕਾਰ ਹੈਗਾ ਕਿ ਨਹੀਂ ਸਾਡੇ ਕੋਲ ਸੰਵਿਧਾਨਿਕ ਅਧਿਕਾਰ ਹੈਗਾ ਸਾਨੂੰ ਦਿੱਲੀ ਜਾਣ ਤੋਂ ਕਿਉਂ ਰੋਕਿਆ ਪੱਥਰ ਲਾਏ ਗਏ मैंने सबसे ज्यादा कही थी तुम्हारी बात हक से कही थी ਸਾਨੂੰ ਜਾਣ मेरा ही विरोध करो ਨਾ ਵਿਰੋਧ ਕੌਣ ਕਰ ਰਿਹਾ ਮੈਂ ਤੁਸੀਂ ਇਹਨੂੰ ਵਿਰੋਧ ਮੰਨਦੇ ਹੋ ਤੁਸੀਂ ਗੱਲ ਕਰਨ ਨੂੰ ਵਿਰੋਧ ਮੰਨਦੇ ਅਸੀਂ ਵਿਰੋਧ ਤਾਂ ਨਹੀਂ सबसे ज्यादा मैं तो लंगर सेवा तुम्हारी ਆਵਾਜ਼ ਉਠਾਈ ਇੱਕ ਮਿੰਟ ਦੇਖੋ ਤੁਸੀਂ ਸਾਡੇ ਏਰੀਏ ਦੇ ਹੋ ਕਿੱਥੇ ਜਾਓਗੇ सेवा करके आया हूँ वहाँ पे ਤੁਸੀਂ ਸਾਡੇ ਏਰੀਏ ਦੇ ਹੋ ਸਾਡੇ ਜਿਹੜੇ ਲੋਕ ਮਰੇ ਆ ਉਹਨਾਂ ਵਾਸਤੇ ਕੀ ਕੀਤਾ ਜਿਹੜੇ ਲੋਕ ਸਾਡੇ ਮਰੇ ਆ ਉਹਨਾਂ ਵਾਸਤੇ ਕੀ ਕੀਤਾ सबसे पहले आवाज उठाने वाला जो भैया था ਨਹੀਂ ਨਹੀਂ ਸੱਤਾ ਚ 4 ਸਾਲ ਸੁੱਖ ਵੀ ਤੁਸੀਂ ਭੋਗਿਆ ਕੀ ਲਾਲਚ ਪੈ ਗਿਆ ਕੀ ਲਾਲਚ ਪੈ ਗਿਆ ਸੀ ਇਹਨੂੰ ਪਾਸੇ ਲੈ ਕੇ ਜਾ ਇਹਨੂੰ ਪਾਸੇ ਲੈ ਕੇ ਜਾ मैं तो डट के भाजपा के खिलाफ था कहीं मेरी एक स्टेटमेंट भाजपा के पक्ष में हो तो बताओ ਫਿਰ ਆਪਾਂ ਸਾਥ ਕਾਹ ਤੋਂ ਦਿੱਤਾ 4 ਸਾਲ ਹੀ ਜਾਂਦਾ ਇਹੋ ਜਿਹਾ ਕਿਹੜਾ ਲਾਲਚ ਸੀ ਆਪਾਂ ਨੂੰ ਵੀ ਜਿਹੜਾ ਆਪਾਂ ਨੂੰ ਉਹਨਾਂ ਦੇ ਨਾਲ ਬਹਿਣਾ ਪੈ मैं ਗਿਆ तो शुरू से विरोध हूँ आज भी विरोध कर रहा हूँ ਅੱਜ ਕਰ ਰਹੇ ਹੋ ਅੱਜ ਭਾਈ ਸਾਹਿਬ ਉਹਨਾਂ ਨੇ ਕਾਲਾ ਨਾਰੇ ਲਾਓ ਤੁਸੀਂ ਉਹਨਾਂ ਦੇ ਹੁਣ ਮੰਡਲ ਤੋੜਦਾ ਅੱਜ ਤੁਸੀਂ ਤਾਂ ਵਿਰੋਧ ਕਰ ਰਹੇ ਹੋ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਤੁਸੀਂ ਭਾਜਪਾ ਦੇ ਖਿਲਾਫ ਚੋਣਾਂ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਮੇਰੇ ਭਾਜਪਾ ਖਿਲਾਫ ਠੀਕ ਹੈ हर एक बार मान सत्कार होता चाहे तो दफ्तर के कोई नहीं है अब मैं कोई अपशब्द बोलिया मैं कोई अपशब्द ये बता मैं अपशब्द तू ये बता अब तू ये बता कैसा क्या फैसला करवाएगा मेरे से आप ਨਹੀਂ ਅਸੀਂ ਤਾਂ ਪੁੱਛਦੇ ਹਾਂ ਜੀ ਤੁਹਾਨੂੰ ਸਰਕਾਰ ਚ ਪਾਇਆ ਤੁਸੀਂ ਸੜਕਾਂ ਹੀ ਪੱਟੀਆਂ ਜੇ ਫੇਰ ਕਿਤੇ ਲੋਕਾਂ ਨੇ ਗਲਤੀ ਕਰ ਲਈ ਫੇਰ ਤੁਸੀਂ ਉਹਨਾਂ ਨਾਲ ਹੀ ਜਾਓਗੇ ਤੇ ਸਾਡੇ ਤੇ ਗੋਲੀਆਂ ਚਲਾ ਕੇ ਮਾਰੋਗੇ ना ਸਾਨੂੰ तो पहले मैं रड़ा और ना बाद में रड़ू मैं बीजेपी के खिलाफ था ये कैमरा रहा आज भी खिलाफ और कल भी खिलाफ ਨਹੀਂ ਇਹ ਤਾਂ ਮੀਡੀਆ ਇਹ ਤਾਂ ਸਭ ਦਾ ਸਾਂਝਾ ਹੈ ਤੁਹਾਡੀ ਗੱਲ ਵੀ ਬਚਾਊਗਾ ਸਾਡੀ ਵੀ ਬਚਾਊਗਾ ਤੁਸੀਂ ਇਹ ਗੱਲ ਕਿਵੇਂ ਖਿਲਾਫ ਵਾਲੀ ਕਿਹੜੀ ਗੱਲ ਸੀਗੀ ਉਹਨਾਂ ਦੇ ਇਹ ਤਾਂ ਦੱਸੋ मैं तो डट के खिलाफ था मैं तो जिस दिन तुम्हारा आंदोलन हुआ ਤੁਸੀਂ ਬੈਰੀਕੇਡ ਖਿਲਾਉਣ ਕਿਉਂ ਨਹੀਂ ਆਏ ਦੁਸ਼ਯੰਤ ਅੱਡ ਹੈ ਕਿ ਬੈਰੀਕੇਡ ਖਿਲਾਉਣ ਕਿਉਂ ਨਹੀਂ ਆਏ ਡੱਬਲੀ ਚ ਤੇ ਦੁਸ਼ਯੰਤ ਅੱਡ ਹੈ ਦੋਨੋਂ कोई अड नहीं है फिर- कोई अड नहीं है ਮਤਲਬ ਵੀ ਦੁਸ਼ਯੰਤ ਨਾਲ ਹੈ ਦਿਗਵਿਜੇ ਭਾਜਪਾ ਨਾਲ ਕਦੇ ਹੈ ਨਹੀਂ ਸੀ मैं तो कभी भी नहीं था ਦੁਸ਼ਯੰਤ ਸੀਗਾ ਦੁਸ਼ਯੰਤ ਵੀ ਹੈ ਨਹੀਂ ਸੀ ਮੈਡਮ ਨੈਣਾ ਚਟਾਲਾ ਸੀਗੇ कोई साथ नहीं ਡਾਕਟਰ ਆਲਾ ਸਿੰਘ ਸੀ ਹੁਣ ਹੈਗਾ ਕਿ ਫੇਰ ਵੋਟਾਂ ਲੈ ਲਓ ਫੇਰ ਕਹਿੰਦੇ ਅਸੀਂ ਕਿਹੜਾ ਕੰਮ ਗਿਆ ਕਰਦੇ ਆ ਤੁਸੀਂ ਸਾਡੇ ਪਿੰਡਾਂ ਚ ਉਹਨੂੰ ਰਹਿਣ ਦਿਓ ਜਿਹੜੇ ਕੰਮ ਤੁਸੀਂ ਪਹਿਲਾਂ ਕਰਤੇ ਅਸੀਂ ਉਹਨਾਂ ਤੋਂ ਪਹਿਲਾਂ ਗਦਗਦ ਹੋ ਗਏ ਸਾਨੂੰ ਹੋਰ ਤੁਹਾਡੇ ਪਿਤਾ ਜੀ ਦੇ ਬਿਆਨ ਨੇ ਉਹ किसान आंदोलन आपके पापा ने बताया किसान आंदोलन बीमारी थी ਉਹਨਾਂ ਦੇ बीमारी थी ਅਸੀਂ एक बीमारी अभी बीमारी है ਅਸੀਂ ਬਿਮਾਰੀ ਹੈ ਆਪਦਾ ਤੁਸੀਂ ਕੈਂਡੀਡੇਟ ਬਣਾ ਲਓ ਅਸੀਂ ਨਾ ਨੂੰ ਕਹਿੰਦੇ ਅਸੀਂ ਕਿਉਂ ਇਲੈਕਸ਼ਨ ਲੜ ਗਏ ਅਸੀਂ ਤਾਂ ਇਹ ਕਹਿੰਦੇ ਆ ਸਾਨੂੰ ਇਹਨਾਂ ਨਾਲ ਗੱਲ ਗੱਲ ਸੁਣਾ ਸਾਨੂੰ ਇੱਕ ਮਿੰਟ ਪੰਚ ਕੋਲੇ ਛੋਟੇ ਡਾਂਗਾ ਨਹੀਂ ਮਾਰੀਆਂ ਪੰਚ ਕੋਲੇ ਤੂੰ ਸਰਪੰਚਾਂ ਮੌਕੇ ਦਾ ਤੇਰੇ ਡਾਂਗਾ ਨਹੀਂ ਮਾਰੀਆਂ ਮੈਂ ਨਾਲ ਸੀ ਕੁੱਟੇ ਨਹੀਂ ਤੁਹਾਨੂੰ ਪੰਚ ਕੋਲੇ ਕੁੱਟੇ ਨਹੀਂ ਤੁਹਾਨੂੰ ਇਹ ਮੌਜੂਦਾ ਸਰਕਾਰ ਦਾ ਭਾਈਵਾਲ ਸੀ ਸਰਪੰਚ ਤੁਸੀਂ ਵੀ ਸੀ ਸਾਡਾ ਘਰ ਸਾਡੇ ਪਿੰਡ ਮੇਰੇ ਗਿਆ बीजेपी मुर्दाबाद बीजेपी मुर्दाबाद बीजेपी मुर्दाबाद किसानां दे कातल मुर्दाबाद किसानां दे कातल मुर्दाबाद किसानां दे कातल मुर्दाबाद बीजेपी मुर्दाबाद बीजेपी मुर्दाबाद
ਦੇ ਕਾਤਲ ਮੁਰਦਾਬਾਦ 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 ਇਹਨਾਂ ਨੇ ਕਿਹਾ ਕਿਸਾਨ ਅੰਦੋਲਨ ਇੱਕ ਬਿਮਾਰੀ ਸੀ ਇਹਨਾਂ ਦੇ ਪਾਪਾ ਜੀ ਨੇ ਖੁਦ ਫਾਦਰ ਸਾਹਿਬ ਨੇ ਤੁਸੀਂ ਸਰਪੰਚਾਂ ਦਾ ਡਾਂਗਾ ਪਈਆਂ ਤੁਹਾਡੇ ਵੀ ਪੰਜ ਕੋਲੇ ਸਾਡੇ ਲੀੜੇ ਪਾੜੇ ਗਏ ਆ ਡਾਂਗਾ ਮਾਰ ਕੇ ਸਾਡਾ ਡਾਂਗਾ ਹੋਈ ਆ ਇਹ ਵੀ ਕੁਛ ਨਹੀਂ ਅਸੀਂ ਤਾਂ ਗੱਲਾਂ ਬਾਤਾਂ ਹੀ ਕਰ ਰਹੇ ਸਾਡੇ 4 ਸਾਲ ਹੋ ਗਏ ਸੜਕਾਂ ਤੇ ਬਹਿ ਕੇ ਰਾਤਾਂ ਕੱਟ 4 ਸਾਲਾਂ ਸਾਡੇ ਇੱਕ ਜਣਾ ਦੀ ਨਹੀਂ ਹੈਗੇ ਜਨਤਾ ਪਾਰਟੀ ਮੁਰਦਾਬਾਦ ਹੋ ਜੇ ਅਸੀਂ ਕਿਸਾਨ ਆ ਬਈ ਨਾ ਇੱਕ ਮਿੰਟ ਕਿੱਧਰ ਹੈਗੇ ਨਾ ਤੁਸੀਂ ਮੁਰਦਾਬਾਦ ਮੁਰਦਾਬਾਦ ਕਹੋ ਅਸੀਂ ਸਾਥ ਦਿੱਤਾ ਯਾਰ ਅਸੀਂ ਕਿਉਂ ਨਹੀਂ ਆਖਿਆ ਨਹੀਂ ਤੁਸੀਂ ਕਿਹਾ ਨਹੀਂ ਤੁਸੀਂ ਉਹ ਡਾਂਗਾ ਖਾਂਦੀਆਂ ਪੰਚਕੂਲੇ ਫੈਕਟਰੀ ਤੋਂ ਨਿਕਾਲਦਾ ਫੈਕਟਰੀ ਤੋਂ ਨਿਕਾਲਦਾ ਕਿੰਨੇ ਤਰੀਕੇ ਮੇਰੇ ਕੋਲੇ ਪੈਸੇ ਨਿਕਾਲ ਲੋਕਾਂ ਨੂੰ ਧਮਕੀ ਦਿੰਦੇ ਨੇ ਤੇਰਾ ਪੰਜਾਬ ਦਾ ਲੋੜ ਨਹੀਂ ਸਾਰੇ ਇਹਨਾਂ ਨੇ ਇੱਕ ਮਿੰਟ ਅਸੀਂ ਕਿਸਾਨ ਹੈਗੇ ਜੀ ਬਹਿ ਜਾਓ ਆਰਾਮ ਨਾਲ ਗੱਲ ਕਰ ਲਓ ਤੁਸੀਂ ਪਹਿਲਾ ਅੰਦੋਲਨ ਭੁਗਤਿਆ ਹੱਡਾਂ ਤੇ ਹੰਡਾਇਆ ਤੁਸੀਂ ਬੈਠੇ ਤੁਹਾਡੇ ਡਾਂਗਾ ਪੈਂਦੀਆਂ ਬਹੁਤ ਪਈਆਂ ਬਹੁਤ 4 ਸਾਲ ਖਾਧੀਆਂ ਦੂਜੇ ਅੰਦੋਲਨ 'ਚ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ ਕੁਝ ਬੋਲਣ ਦੀ ਲੋੜ ਨਹੀਂ ਇੱਥੇ ਬੈਠ ਜਾਓ ਇਹਨਾਂ ਕੋਲੇ ਬਹੁਤ ਪਾਵਰ ਅੱਜ ਵੀ ਗਨ ਮੈਣਾ ਆਪਾਂ ਨੂੰ ਕੁੱਟ ਕੇ ਪਾਸੇ ਕਰ ਦਿੰਦੇ ਕੰਡਿਆਂ ਦੀ ਤਾਰਾਂ ਲਾ ਦੇਣਗੇ ਅੱਜ ਆਪਣੇ ਬੈਰੀਕੇਡ ਆ ਇਹ ਆਪਣੇ ਕੰਡੇ ਵੀ ਤਾਂ ਪਹਿਲੀ ਵਾਈ ਇੱਥੇ ਕਿਸੇ ਨੇ ਵਾਈ ਹੈ ਗੋਲੀਆਂ ਮਾਰ ਕੇ ਕਿਸੇ ਦੇ ਬੈਠੀ ਹੈ ਬਹਿ ਜਾਓ ਨਾ ਗੋਲੀਆਂ ਦਿਗਵਿਜੇ ਨੇ ਪਹਿਲਾਂ ਮਰਵਾਈਆਂ ਸੀ ਨਾ ਹੁਣ ਮਰਵਾਉਣਗੇ ਜੇ ਤੁਸੀਂ ਕਿਸਾਨ ਹੋ ਜੇ ਅਸੀਂ ਕਿਸਾਨ ਆ ਜਿੰਨਾ ਤੁਸੀਂ ਸਹਿਯੋਗ ਕੀਤਾ ਉਹਨਾਂ ਅਸੀਂ ਕੀਤਾ ਕਿਸਾਨ ਅੰਦੋਲਨ ਚ ਸਹਿਯੋਗ ਜੇਜੇਪੀ ਸੀਗੀ ਨਾ ਟੋਟਲੀ ਪੋਲੀਟੀਕਲ ਪ੍ਰੋਪਗੈਂਡਾ ਤੇ ਚੱਲ ਰਹੀ ਟੋਟਲੀ ਪੋਲੀਟੀਕਲ ਪ੍ਰੋਪਗੈਂਡਾ ਚੱਲ ਮੈਂ ਆਪਣੇ ਸਾਥੀਆਂ ਨਾਲ ਆਪਣੇ ਸਾਥੀਆਂ ਨਾਲ ਜਾਣਦਾ ਸਾਡੇ ਕੋਲ ਇਹ ਕੰਮ ਕਰੇਗਾ बीजेपी के साथ अगर हम खड़े हुए तो उसके लिए मैं माफी मांगता हूँ हम इस बात को करा देंगे बस ठीक है आगे नहीं करेंगे ਨਹੀਂ ਇਹਦਾ ਸਾਨੂੰ ਕੀ ਭਰੋਸਾ मेरे पे भरोसा करने मेरे पे भरोसा करने ਨਹੀਂ ਪਹਿਲਾਂ ਵੀ ਤੁਹਾਡੇ ਤੇ ਭਰੋਸਾ ਕਰਕੇ ਤੁਹਾਨੂੰ 10 ਸੀਟਾਂ ਦਿੱਤੀਆਂ ਤੁਹਾਨੂੰ 10 मेरे को किया क्या मेरे को अच्छा दुष्यंत बगाना अच्छा मुझे एक बात बताओ नहीं एक प्राणी थोड़ा सुन मेरी बात एक तो गर्म होके बात ਨਾ ਗਰਮ ਹੋ ਗਿਆ ਅਸੀਂ ਗੱਲ ਕਰ ਸਾਡੇ ਗਰਮ ਹੁੰਦੇ ਅਸੀਂ ਸਾਰਿਆਂ ਨੂੰ ਰੋਕਿਆ ਵੀ ਅਸੀਂ ਗੱਲ ਕਰ ਰਹੇ ਹਾਂ ਅਸੀਂ ਗੱਲ ਕਰ ਰਹੇ ਹਾਂ और रुक जा रो वाले टाइम मुझे पता है रुक जा ਨਹੀਂ ਇੱਕ ਮਿੰਟ ਉਹ ਵੀ ਸਾਡਾ ਸਾਥੀ ਆ ਫਿਰ ਤੁਸੀਂ ਧਮਕਾਉਣੇ ਹੋ ਮਤਲਬ हमारे तुम हमारे ਗੱਲ ਕਰ ਰਹੇ ਹਾਂ ਫਿਰ ਉਹ ਧਮਕਾਉਣੇ ਹੋ ਤੁਸੀਂ ਸਾਨੂੰ वो बदतमीजी कर रहे हैं ਕੋਈ ਨਹੀਂ ਕਰਦਾ ਮੰਨੋ ਤੁਸੀਂ ਇੱਕ ਮਿੰਟ ਖੜ ਜਾਓ ਬਦਤਮੀਜ਼ੀ ਕਰ परिवार का कोई बीजेपी में गया कहाँ बीजेपी में गए कौन गया बीजेपी 4 साल बीजेपी में शामिल नहीं हुए गठबंधन काम के लिए गए थे लोगों के काम के लिए 1% आरक्षण लागू कराया महिला को 50% आरक्षण दिया 8% बैकवर्ड को आरक्षण दिया सारी फसल मंडी जो
है ना किसान की खरीदी ਨਹੀਂ ਵਿਕ ਰਹੀ ਕੋਈ ਨਹੀਂ ਕਿਤੇ ਨਹੀਂ ਵਿਕ ਰਹੀ ਜੀ ਗੱਬ ਵਾਲੀ ਮੰਡੀ ਦੇ ਵਿੱਚ ਸਰੋਂ ਦੀਆਂ ਲੱਸੀਆਂ ਲੱਗਣਗੀਆਂ ਜੀ ਸਾਡੇ ਕੋਲੇ ਸੰਵਿਧਾਨਿਕ ਅਧਿਕਾਰ ਹੈਗਾ ਕਿ ਨਹੀਂ? ਸਾਡੇ ਕੋਲੇ ਸੰਵਿਧਾਨਿਕ ਅਧਿਕਾਰ ਹੈ। ਸਾਨੂੰ ਦਿੱਲੀ ਜਾਣ ਤੋਂ ਕਿਉਂ ਰੋਕਿਆ? ਕਿਆ ਰੋਕੇਗਾ? ਪੱਥਰ लाए गए। मैंने सबसे ज्यादा कही थी तुम्हारी बात, हक से कही थी। ਸਾਨੂੰ ਜਾਣ ਮੇਰਾ ਹੀ ਵਿਰੋਧ ਕਰੋ। ਨਾ ਵਿਰੋਧ ਕੌਣ ਕਰ ਰਿਹਾ? ਮੈਂ ਤੁਸੀਂ ਇਹਨੂੰ ਵਿਰੋਧ ਮੰਨਦੇ ਹੋ? ਤੁਸੀਂ ਗੱਲ ਕਰਨ ਨੂੰ ਵਿਰੋਧ ਮੰਨਦੇ? ਅਸੀਂ ਵਿਰੋਧ ਤਾਂ ਨਹੀਂ सबसे ज्यादा मैं तो लंगर सेवा तुम्हारी ਆਵਾਜ਼ ਉਠਾਈ। ਇੱਕ ਮਿੰਟ ਦੇਖੋ ਚੌਧਰੀ ਸਾਹਿਬ ਅਸੀਂ ਤੁਸੀਂ ਮੇਰੀ ਗੱਲ ਸੁਣੋ ਤੁਸੀਂ ਸਾਡੇ ਏਰੀਏ ਦੇ ਹੋ ਕਿੱਥੇ ਜਾਓਗੇ? सेवा करके आया हूँ वहाँ पे। ਤੁਸੀਂ ਸਾਡੇ ਏਰੀਏ ਦੇ ਹੋ ਸਾਡੇ ਜਿਹੜੇ ਲੋਕ ਮਰੇ ਆ ਉਹਨਾਂ ਵਾਸਤੇ ਕੀ ਕੀਤਾ? ਜਿਹੜੇ ਲੋਕ ਸਾਡੇ ਮਰੇ ਆ ਉਹਨਾਂ ਵਾਸਤੇ ਕੀ ਕੀਤਾ? सबसे पहले आवाज उठाने वाला जो भैया था। ਨਹੀਂ ਸੰਤਾ ਚ 4 ਸਾਲ ਸੁੱਖ ਵੀ ਤੁਸੀਂ ਭੋਗਿਆ। ਕੀ ਲਾਲਚ ਪੈ ਗਿਆ? ਕੀ ਲਾਲਚ ਪੈ ਗਿਆ ਸੀ? ਇਹਨੂੰ ਪਾਸੇ ਲੈ ਕੇ ਜਾ, ਇਹਨੂੰ ਪਾਸੇ ਲੈ ਕੇ ਜਾ। मैं तो डट के भाजपा के खिलाफ था। कहीं मेरी एक स्टेटमेंट भाजपा के पक्ष में हो तो बताओ। ਫਿਰ ਆਪਾਂ ਸਾਥ ਕਾਹ ਤੋਂ ਦਿੱਤਾ 4 ਸਾਲ ਇਹਨਾਂ ਦਾ? ਇਹੋ ਜਿਹਾ ਕਿਹੜਾ ਲਾਲਚ ਸੀ ਆਪਾਂ ਨੂੰ ਵੀ ਜਿਹੜਾ ਆਪਾਂ ਨੂੰ ਉਹਨਾਂ ਦੇ ਨਾਲ ਬਹਿਣਾ ਪੈ मैं ਗਿਆ? तो शुरू से विरोध हूँ, आज भी विरोध कर रहा हूँ। ਅੱਜ ਕਰ ਰਹੇ ਹੋ? ਅੱਜ ਭਾਈ ਸਾਹਿਬ ਉਹਨਾਂ ਨੇ ਕਾਲਾ ਨਾਰੇ ਲਾਓ ਤੁਸੀਂ ਉਹਨਾਂ ਦੇ ਹੁਣ ਤੋੜਦਾ ਤੁਸੀਂ ਤਾਂ ਵਿਰੋਧ ਕਰ ਰਹੇ ਹੋ। ਮੋਦੀ ਮੁਰਦਾਬਾਦ ਦੇ ਨਾਰੇ ਲਾਓ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਤੁਸੀਂ ਭਾਜਪਾ ਦੇ ਖਿਲਾਫ ਚੋਣਾਂ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਮੇਰੇ ਭਾਜਪਾ ਖਿਲਾਫ ਠੀਕ ਹੈ। हर एक बार मान सत्कार होता चाहे तो दफ्तर के कोई नहीं है। अब तो मैं कोई अपशब्द बोलिया? मैं मुझे कोई अब अपशब्द तू ये बता, मैं अब अपशब्द तू बोल ये बता, अब तू ये बता कि कैसा क्या फैसला करवाएगा मेरे से आप? ਨਹੀਂ ਅਸੀਂ ਤਾਂ ਪੁੱਛਦੇ ਹਾਂ ਜੀ, ਤੁਹਾਨੂੰ ਸਰਕਾਰ ਚ ਪਾਇਆ, ਤੁਸੀਂ ਸੜਕਾਂ ਹੀ ਪੱਟੀਆਂ ਸਾਡੇ। ਜੇ ਫੇਰ ਕਿਤੇ ਲੋਕਾਂ ਨੇ ਗਲਤੀ ਕਰ ਲਈ ਫੇਰ ਤੁਸੀਂ ਉਹਨਾਂ ਨਾਲ ਹੀ ऐसा ਜਾਓਗੇ है ਤੇ ਸਾਡੇ ਤੇ ਗੋਲੀਆਂ ਚਲਾ ਕੇ ਮਾਰੋਗੇ ना ਸਾਨੂੰ। तो पहले मैं लड़ा और ना बाद में लड़ूं। मैं बीजेपी के खिलाफ था, ये कैमरा रहा, आज भी खिलाफ और कल भी खिलाफ। ਨਹੀਂ ਇਹ ਤਾਂ ਮੀਡੀਆ ਇਹ ਤਾਂ ਸਭ ਦਾ ਸਾਂਝਾ ਹੈ। ਤੁਹਾਡੀ ਗੱਲ ਵੀ ਬਚਾਊਗਾ ਸਾਡੀ ਵੀ ਬਚਾਊਗਾ। ਤੁਸੀਂ ਇਹ ਗੱਲ ਕਿਵੇਂ ਖਿਲਾਫ ਵਾਲੀ ਕਿਹੜੀ ਗੱਲ ਸੀਗੀ ਉਹਨਾਂ ਦੇ? ਇਹ ਤਾਂ ਦੱਸੋ। मैं तो डट के खिलाफ था। मैं तो जिस दिन तुम्हारा आंदोलन हुआ ਤੁਸੀਂ ਬੈਰੀਕੇਡ ਖਿਲਾਉਣ ਕਿਉਂ ਨਹੀਂ ਆਏ? ਬੈਰੀਕੇਡ ਖਿਲਾਉਣ ਕਿਉਂ ਨਹੀਂ ਆਏ ਡੱਬੜੀ ਚ? ਦੁਸ਼ੰਤ ਅੱਡ ਹੈ ਦੋਨੋਂ। कोई अड नहीं है, कोई अड नहीं है। ਮਤਲਬ ਵੀ ਦੁਸ਼ੰਤ ਨਾਲ ਹੈ, ਦਿਗਵਿਜੇ ਭਾਜਪਾ ਨਾਲ ਕਦੇ ਹੈ ਨਹੀਂ ਸੀ। मैं तो कभी भी नहीं था। ਦੁਸ਼ੰਤ ਸੀਗਾ, ਦੁਸ਼ੰਤ ਵੀ ਹੈ ਨਹੀਂ ਸੀ। ਮੈਡਮ ਨੈਣਾ ਚਟਾਲਾ ਸੀਗੇ। कोई साथ नहीं। ਡਾਕਟਰ ਆਲਾ ਸਿੰਘ ਸੀ। ਹੁਣ ਹੈਗਾ ਕਿ ਫੇਰ ਵੋਟਾਂ ਲੈ ਲਓ, ਫੇਰ ਕਹਿੰਦਾ ਸੀ ਕਿ ਅਸੀਂ ਕੰਮ ਕਰਦੇ ਆ। ਤੁਸੀਂ ਸਾਡੇ ਪਿੰਡਾਂ 'ਚ ਉਹਨੂੰ ਰਹਿਣ ਦਿਓ। ਜਿਹੜੇ ਕੰਮ ਤੁਸੀਂ ਪਹਿਲਾਂ ਕਰਤੇ ਅਸੀਂ ਉਹਨਾਂ ਤੋਂ ਪਹਿਲਾਂ ਗਦਗਦ ਹੋ ਗਏ। ਸਾਨੂੰ ਹੋਰ ਤੁਹਾਡੇ ਪਿਤਾ ਜੀ ਦੇ ਬਿਆਨ ਨੇ ਉਹ किसान आंदोलन आपके पापा ने बताया किसान आंदोलन बीमारी थी बीमारी थी एक बीमारी बीमारी है ਅਸੀਂ ਬਿਮਾਰੀ ਹੈ ਆਪ ਦਾ ਤੁਸੀਂ ਕੈਂਡੀਡੇਟ ਬਣਾ ਲਓ। ਅਸੀਂ ਨਾ ਨੂੰ ਕਹਿੰਦੇ ਅਸੀਂ ਕਿਉਂ ਇਲੈਕਸ਼ਨ ਲੜ ਗਏ? ਅਸੀਂ ਤਾਂ ਕਹਿੰਦੇ ਸਾਨੂੰ ਇਹਨਾਂ ਨਾਲ ਗੱਲ ਸੁਣਾ ਇੱਕ ਮਿੰਟ ਪੰਚ ਕੋਲੇ ਛੋਟੇ ਡਾਂਗਾ ਨਹੀਂ ਮਾਰੀਆਂ ਪੰਚ ਕੋਲੇ ਤੂੰ ਸਰਪੰਚਾਂ ਮੌਕੇ ਦਾ ਤੇਰੇ ਡਾਂਗਾ ਨਹੀਂ ਮਾਰੀਆਂ ਮੈਂ ਨਾਲ ਸੀ ਕੁੱਤੇ ਨਹੀਂ ਤੁਹਾਨੂੰ ਪੰਚ ਕੋਲੇ ਕੁੱਤੇ ਨਹੀਂ ਤੁਹਾਨੂੰ ਇਹ ਮੌਜੂਦਾ ਸਰਕਾਰ ਦਾ ਭਾਈਵਾਲ ਸੀ ਸਰਪੰਚ ਤੁਸੀਂ ਵੀ ਸੀ ਮੇਰਾ ਗਿਆ बीजेपी मुर्दाबाद बीजेपी मुर्दाबाद बीजेपी मुर्दाबाद किसानां दे कातल मुर्दाबाद किसानां दे कातल मुर्दाबाद किसानां दे कातल मुर्दाबाद बीजेपी मुर्दाबाद बीजेपी मुर्दाबाद चुप कर दे कातल मुर्दाबाद ਇਹਨਾਂ ਨੇ ਕਿਹਾ ਕਿਸਾਨ ਅੰਦੋਲਨ ਇੱਕ ਬਿਮਾਰੀ ਸੀ ਇਹਨਾਂ ਦੇ ਪਾਪਾ ਜੀ ਨੇ ਖੁਦ ਫਾਦਰ ਸਾਹਿਬ ਨੇ ਜੇ ਤੁਸੀਂ ਸਰਪੰਚਾਂ ਦੇ ਡਾਂਗਾ ਪਈਆਂ ਤੁਹਾਡੇ ਵੀ ਪੰਜ ਕੋਲੇ
4 ਸਾਲ ਹੋਈ ਆ ਸਾਡੇ ਲੀੜੇ ਪਾੜੇ ਗਏ ਆ ਡਾਂਗਾ ਮਾਰ ਕੇ ਸਾਡਾ ਡਾਂਗਾ ਮਿੰਟੀ ਹੋਈ ਆ ਇਹ ਵੀ ਕੁਛ ਨਹੀਂ ਅਸੀਂ ਤਾਂ ਗੱਲਾਂ ਬਾਤਾਂ ਹੀ ਕਰ ਰਹੇ ਸੀ ਸਾਡੇ 4 ਸਾਲ ਹੋ ਗਏ ਆ ਸੜਕਾਂ ਤੇ ਬਹਿ ਕੇ ਰਾਤਾਂ ਕੱਟ 4 ਸਾਲ ਹੈ ਸਾਡੇ ਇੱਕ ਜਣਾ ਦੇਖਣ ਨਹੀਂ ਹੈਗੇ ਜਨਤਾ ਪਾਰਟੀ ਮੁਰਦਾਬਾਦ ਹੋ ਜੇ ਅਸੀਂ ਕਿਸਾਨ ਆ ਬਈ ਨਾ ਸੁਣੋ ਇੱਕ ਮਿੰਟ ਕਿੱਧਰ ਹੈਗੇ ਨਾ ਤੁਸੀਂ ਮੁਰਦਾਬਾਦ ਮੁਰਦਾਬਾਦ ਕਹੋ ਅਸੀਂ ਸਾਥ ਦਿੱਤਾ ਕਮਾਲ ਕਰੀਏ ਅਸੀਂ ਕਿਉਂ ਨਹੀਂ ਆਖਿਆ ਨਹੀਂ ਤੁਸੀਂ ਕਿਹਾ ਨਹੀਂ ਤੁਸੀਂ ਉਹ ਡਾਂਗਾ ਖਾਂਦੀਆਂ ਪੰਚਕੂਲੇ ਫੈਕਟਰੀ ਤੁਮ ਤੋਂ ਫੈਕਟਰੀ ਤੁਮ ਤੋਂ ਮੇਰੇ ਕੋਲੇ ਤੂੰ ਕੀ ਬੋਲਣ ਨੂੰ ਮਰਦਾ ਪੈਸੇ ਨਹੀਂ ਲੋਕਾਂ ਨੂੰ ਤਾਂ ਕਿਹਨੇ ਨਾ ਤੇਰਾ ਪੰਜਾਬ ਦਾ ਲੋੜ ਨਹੀਂ ਲੱਗ ਰਿਹਾ ਅਸੀਂ ਬੋਲਣ ਨੂੰ ਤਾਂ ਸਾਰੇ ਕਿਸਾਨਾਂ ਨੇ ਇੱਕ ਮਿੰਟ ਅਸੀਂ ਕਿਸਾਨ ਹੈਗੇ ਜੀ ਬਹਿ ਜਾਓ ਆਰਾਮ ਨਾਲ ਗੱਲ ਕਰ ਲਓ ਤੁਸੀਂ ਪਹਿਲਾ ਅੰਦੋਲਨ ਭੁਗਤਿਆ ਹੱਡਾਂ ਤੇ ਹੰਡਾਇਆ ਤੁਸੀਂ ਬੈਠੇ ਤੁਹਾਡੇ ਡਾਂਗਾ ਪੈਂਦੀਆਂ ਬਹੁਤ ਪੈਂਗਾ ਬਹੁਤ 4 ਸਾਲ ਖਾਧੀਆਂ ਦੂਜੇ ਅੰਦੋਲਨ 'ਚ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ ਕੁਝ ਬੋਲਣ ਦੀ ਲੋੜ ਨਹੀਂ ਇੱਥੇ ਬੈਠ ਜਾਓ ਇਹਨਾਂ ਕੋਲੇ ਬਹੁਤ ਪਾਵਰ ਅੱਜ ਵੀ ਗਨ ਮੈਣਾ ਆਪਾਂ ਨੂੰ ਕੁੱਟ ਕੇ ਪਾਸੇ ਕਰ ਦਿੰਦੇ ਕੰਡਿਆਂ ਦੀ ਤਾਰਾਂ ਲਾ ਲੈ ਅੱਜ ਆਪਣੇ ਬੈਰੀਕੇਡ ਆ ਇਹ ਆਪਣੇ ਕੰਡੇ ਵੀ ਤਾਂ ਪਹਿਲੀ ਵਾਈ ਇੱਥੇ ਕਿਸੇ ਨੇ ਵਾਈ ਹੈ ਦੋਆਂ ਮਾਰ ਕੇ ਕਿਸੇ ਦੇ ਬੈਠੀ ਆ ਬਹਿ ਜਾਓ ਨਾ ਕੋਈ ਦਿਗਵਿਜੇ ਨੇ ਪਹਿਲਾਂ ਮਰਵਾਈਆਂ ਸੀ ਨਾ ਹੁਣ ਮਰਵਾਉਣਗੇ ਜੇ ਤੁਸੀਂ ਕਿਸਾਨ ਹੋ ਜੇ ਅਸੀਂ ਕਿਸਾਨ ਆ ਜਿੰਨਾ ਤੁਸੀਂ ਸਹਿਯੋਗ ਕੀਤਾ ਉਹਨਾਂ ਅਸੀਂ ਕੀਤਾ ਕਿਸਾਨ ਅੰਦੋਲਨ ਚ ਸਹਿਯੋਗ ਜੇਜੇਪੀ ਸੀਗੀ ਨਾ ਟੋਟਲੀ ਪੋਲੀਟੀਕਲ ਪ੍ਰੋਪਗੈਂਡਾ ਤੇ ਚੱਲ ਰਹੀ ਟੋਟਲੀ ਪੋਲੀਟੀਕਲ ਪ੍ਰੋਪਗੈਂਡਾ ਚੱਲ बीजेपी के साथ अगर हम खड़े हुए तो उसके लिए मैं माफी चाहता हूँ। हम इस बात में नाराज हैं बस ठीक है आगे नहीं करेंगे ਨਹੀਂ ਇਹਦਾ ਸਾਨੂੰ ਕੀ ਭਰੋਸਾ मेरे पे भरोसा करने मेरे पे भरोसा करने ਨਹੀਂ ਪਹਿਲਾਂ ਵੀ ਤੁਹਾਡੇ ਤੇ ਭਰੋਸਾ ਕਰਕੇ ਤੁਹਾਨੂੰ 10 ਸੀਟਾਂ ਦਿੱਤੀਆਂ ਸੀ ਤੁਹਾਨੂੰ 10 ਸੀਟਾਂ मेरे को किया क्या मेरे को किया अच्छा दुष्यंत पगाना अच्छा मुझे एक बात बताओ नहीं एक मिनट ਭਰਾ ਨਹੀਂ ਤੁਹਾਡਾ सुन मेरी बात एक तो गर्म होके बात मार ਨਾ ਗਰਮ ਹੋ ਗਿਆ ਅਸੀਂ ਗੱਲ ਕਰ ਸਾਡੇ ਗਰਮ ਹੁੰਦੇ ਅਸੀਂ ਸਾਰਿਆਂ ਨੂੰ ਰੋਕਿਆ ਵੀ ਅਸੀਂ ਗੱਲ ਕਰ ਰਹੇ ਹਾਂ ਅਸੀਂ ਗੱਲ ਕਰ ਰਹੇ ਹਾਂ ਅਸੀਂ ਗੱਲ ਕਰ ਰਹੇ ਹਾਂ और रो वाले टाइम मुझे पता है रुक जा ਨਹੀਂ ਇੱਕ ਮਿੰਟ ਉਹ ਵੀ ਸਾਡਾ ਸਾਥੀ ਆ ਫਿਰ ਤੁਸੀਂ ਧਮਕਾਉਣੇ तुम हमारे ਮੈਂ ਚਾਚਾ ਜੀ ਗੱਲ ਕਰ ਰਹੇ ਹਾਂ ਫਿਰ ਉਹ ਧਮਕਾਉਣੇ ਤੁਸੀਂ ਸਾਨੂੰ वो बदतमीजी कर रहे हैं ਕੋਈ ਨਹੀਂ ਕਰਦਾ ਮੰਨੋ ਤੁਸੀਂ ਇੱਕ ਮਿੰਟ ਖੜ ਜਾਓ ਬਦਤਮੀਜ਼ੀ परिवार का कोई बीजेपी में गया कहाँ बीजेपी में गए कौन गया बीजेपी 4 साल बीजेपी में शामिल नहीं हुए गठबंधन काम के लिए गए थे लोगों के काम के लिए 1% आरक्षण लागू कराया महिला को 50% आरक्षण दिया 8% बैकवर्ड को आरक्षण दिया सारी फसल मंडी जो है ना किसान की खरीदी नहीं बिक रही ਕੋਈ ਨਹੀਂ ਕਿਤੇ ਨਹੀਂ ਵਿਕ ਰਹੀ ਜੀ ਕਾਪਾਲੀ ਮੰਡੀ ਦੇ ਵਿੱਚ ਸਰੋਂ ਦੀਆਂ ਲੱਸੀਆਂ ਲੱਗਣਗੀਆਂ ਜੀ ਸਾਡੇ ਕੋਲ ਸੰਵਿਧਾਨਿਕ ਅਧਿਕਾਰ ਹੈਗਾ ਕਿ ਨਹੀਂ ਸਾਡੇ ਕੋਲ ਸੰਵਿਧਾਨਿਕ ਅਧਿਕਾਰ ਹੈ ਸਾਨੂੰ ਦਿੱਲੀ ਜਾਣ ਤੋਂ ਕਿਉਂ ਰੋਕਿਆ ਪੱਥਰ ਲਾਏ ਗਏ ਤੁਸੀਂ ਸੱਤਾ ਚ ਸੀਗੇ मैंने सबसे ज्यादा कही थी तुम्हारी बात हक से कही थी ਸਾਨੂੰ ਜਾਣ ਮੇਰਾ ਹੀ ਵਿਰੋਧ ਕਰੋ ਨਾ ਵਿਰੋਧ ਕੌਣ ਕਰ ਰਿਹਾ ਤੁਸੀਂ ਇਹਨੂੰ ਵਿਰੋਧ ਮੰਨਦੇ ਹੋ ਤੁਸੀਂ ਗੱਲ ਕਰਨ ਨੂੰ ਵਿਰੋਧ ਮੰਨਦੇ ਅਸੀਂ ਵਿਰੋਧ ਤਾਂ ਨਹੀਂ ਕੀਤਾ सबसे ज्यादा
मैं तो लंगर सेवा तुम्हारी आवाज उठाई एक मिनट देखो ਚੌਧਰੀ ਸਾਹਿਬ ਅਸੀਂ ਛੋਟੇ ਜਾਂਦੇ ਆ ਤੁਸੀਂ ਸਾਡੇ ਏਰੀਏ ਦੇ ਹੋ, ਕਿੱਥੇ ਜਾਓਗੇ? सेवा करके आया वहाँ पे ਤੁਸੀਂ ਸਾਡੇ ਏਰੀਏ ਦੇ ਹੋ। ਸਾਡੇ ਜਿਹੜੇ ਲੋਕ ਮਰੇ ਉਹਨਾਂ ਵਾਸਤੇ ਕੀ ਕੀਤਾ ਜਿਹੜੇ ਲੋਕ ਸਾਡੇ ਮਰੇ ਉਹਨਾਂ ਵਾਸਤੇ ਕੀ ਕੀਤਾ सबसे पहले आवाज उठाने वाला जो विजय था ਨਹੀਂ ਸੰਤਾ ਚ 4 ਸਾਲ ਸੁੱਖ ਵੀ ਤੁਸੀਂ ਭੋਗਿਆ ਕੀ ਲਾਲਚ ਪੈ ਗਿਆ ਸੀ ਕੀ ਲਾਲਚ ਪੈ ਗਿਆ ਸੀ ਇਹਨੂੰ ਪਾਸੇ ਲੈ ਕੇ ਜਾ ਇਹਨੂੰ ਪਾਸੇ ਲੈ ਕੇ ਜਾ मैं तो डट के भाजपा के खिलाफ था कहीं मेरी एक स्टेटमेंट भाजपा के पक्ष में हो तो बताओ ਫਿਰ ਆਪਾਂ ਸਾਥ ਕਾਹ ਤੋਂ ਦਿੱਤਾ 4 ਸਾਲ ਇਹਨਾਂ ਦਾ ਇਹੋ ਜਿਹਾ ਕਿਹੜਾ ਲਾਲਚ ਸੀ ਆਪਾਂ ਨੂੰ ਵੀ ਜਿਹੜਾ ਆਪਾਂ ਨੂੰ ਉਹਨਾਂ ਦੇ ਨਾਲ ਬਹਿਣਾ ਪੈ मैं ਗਿਆ तो शुरू से विरोध हूँ आज भी विरोध कर रहा हूँ ਅੱਜ ਕਰ ਰਹੇ ਹੋ ਅੱਜ ਭਾਈ ਸਾਹਿਬ ਉਹਨਾਂ ਨੇ ਕਾਲਾ ਨਾਰੇ ਲਾਓ ਤੁਸੀਂ ਉਹਨਾਂ ਦੇ ਹੁਣ। ਮੰਡਲ ਤੋੜਦਾ ਤੁਸੀਂ ਤਾਂ ਵਿਰੋਧ ਕਰ ਰਹੇ ਹੋ ਮੋਦੀ ਮੁਰਦਾਬਾਦ ਦੇ ਨਾਰੇ ਲਾਓ, ਮੋਦੀ ਮੁਰਦਾਬਾਦ ਦੇ ਨਾਰੇ ਲਾਓ, ਮੋਦੀ ਮੁਰਦਾਬਾਦ ਦੇ ਨਾਰੇ ਲਾਓ ਤੁਸੀਂ ਭਾਜਪਾ ਦੇ ਖਿਲਾਫ ਚੋਣਾਂ। ਮੋਦੀ ਮੁਰਦਾਬਾਦ ਦੇ ਨਾਰੇ ਲਾਓ ਮੇਰੇ ਭਾਜਪਾ ਖਿਲਾਫ। ਠੀਕ ਹੈ हर एक बार मान सत्कार होता चाहे तो दफ्तर के कोई नहीं है अब तो ਮੈਂ ਕੋਈ ਅਪਸ਼ਬਦ ਬੋਲਿਆ ਮੈਂ ਕੋਈ ਅਪਸ਼ਬਦ ये बता मैं अब अपशब्द तू बोल ये बता अब तू ये बता कि कैसा क्या फैसला करवाएगा मेरे से आप ਨਹੀਂ ਅਸੀਂ ਤਾਂ ਪੁੱਛਦੇ ਹਾਂ ਜੀ ਤੁਹਾਨੂੰ ਸਰਕਾਰ ਚ ਪਾਇਆ ਤੁਸੀਂ ਸੜਕਾਂ ਹੀ ਪੱਟੀਆਂ ਜੇ ਫੇਰ ਕਿਤੇ ਲੋਕਾਂ ਨੇ ਗਲਤੀ ਕਰ ਲਈ ਫੇਰ ਤੁਸੀਂ ਉਹਨਾਂ ਨਾਲ ਹੀ ऐसा ਜਾਓਗੇ है ਤੇ ਸਾਡੇ ਤੇ ਗੋਲੀਆਂ ਚਲਾ ਕੇ ਮਾਰੋਗੇ ना ਸਾਨੂੰ तो पहले मैं रड़ा और ना बाद में रड़ू मैं बीजेपी के खिलाफ था ये कैमरा रहा आज भी खिलाफ और कल भी खिलाफ ਨਹੀਂ ਇਹ ਤਾਂ ਮੀਡੀਆ ਇਹ ਤਾਂ ਸਭ ਦਾ ਸਾਂਝਾ ਹੈ ਤੁਹਾਡੀ ਗੱਲ ਵੀ ਬਚਾਊਗਾ ਸਾਡੀ ਵੀ ਬਚਾਊਗਾ ਤੁਸੀਂ ਇਹ ਗੱਲ ਕਿਵੇਂ ਖਿਲਾਫ ਵਾਲੀ ਕਿਹੜੀ ਗੱਲ ਸੀਗੀ ਉਹਨਾਂ ਦੇ ਇਹ ਤਾਂ ਦੱਸੋ मैं तो डट के खिलाफ था मैं तो जिस दिन तुम्हारा आंदोलन हुआ ਤੁਸੀਂ ਬੈਰੀਕੇਡ ਖਿਲਾਉਣ ਕਿਉਂ ਨਹੀਂ ਆਏ? ਬੈਰੀਕੇਡ ਖਿਲਾਉਣ ਕਿਉਂ ਨਹੀਂ ਆਏ ਡੱਬੜੀ ਚ? ਦੁਸ਼ੰਤ ਅੱਡ ਹੈ ਦੋਨੋਂ कोई अड नहीं है फिर- कोई अड नहीं है ਮਤਲਬ ਵੀ ਦੁਸ਼ੰਤ ਨਾਲ ਹੈ ਦਿਗਵਿਜੇ ਭਾਜਪਾ ਨਾਲ ਕਦੇ ਹੈ ਨਹੀਂ ਸੀ मैं तो कभी भी नहीं था ਦੁਸ਼ੰਤ ਸੀਗਾ ਦੁਸ਼ੰਤ ਸੀਗੇ। ਦੁਸ਼ੰਤ ਵੀ ਹੈ ਨਹੀਂ ਸੀ ਮੈਡਮ ਨੈਣਾ ਚਟਾਲਾ ਸੀਗੇ कोई साथ नहीं ਡਾਕਟਰ ਆਨੰਦ ਸਿੰਘ ਸੀ। ਹੁਣ ਹੈਗਾ ਕਿ ਫੇਰ ਵੋਟਾਂ ਲੈ ਲਓ ਫੇਰ ਕਹਿੰਦੇ ਅਸੀਂ ਕਿਹੜਾ ਕੰਮ ਗਿਆ ਅਸੀਂ ਕਰਦੇ ਆ ਤੁਸੀਂ ਸਾਡੇ ਪਿੰਡਾਂ ਚ ਉਹਨੂੰ ਰਹਿਣ ਦਿਓ ਜਿਹੜੇ ਕੰਮ ਤੁਸੀਂ ਪਹਿਲਾਂ ਕਰਤੇ ਅਸੀਂ ਉਹਨਾਂ ਤੋਂ ਪਹਿਲਾਂ ਗਦਗਦ ਹੋ ਸਾਨੂੰ ਹੋਰ ਤੁਹਾਡੇ ਪਿਤਾ ਜੀ ਦੇ ਬਿਆਨ ਨੇ ਉਹ किसान आंदोलन आपके पापा ने बताया किसान आंदोलन बीमारी थी, ਉਹਨਾਂ ਦੇ बीमारी थी, ਅਸੀਂ एक बीमारी अभी बीमारी है। ਅਸੀਂ ਬਿਮਾਰੀ ਹੈ ਅਸੀਂ ਨਾ ਨੂੰ ਕਹਿੰਦੇ ਅਸੀਂ ਕਿਉਂ ਇਲੈਕਸ਼ਨ ਲੜ ਗਏ? ਅਸੀਂ ਤਾਂ ਇਹ ਕਹਿੰਦੇ ਆ ਸਾਨੂੰ ਇਹਨਾਂ ਨਾਲ ਗੱਲ ਗੱਲ ਸੁਣਾ ਇੱਕ ਮਿੰਟ, ਪੰਚ ਕੋਲੇ ਛੋਟੇ ਡਾਂਗਾ ਨਹੀਂ ਮਾਰੀਆਂ, ਪੰਚ ਕੋਲੇ ਤੂੰ ਸਰਪੰਚਾਂ ਮੌਕੇ ਦਾ ਤੇਰੇ ਡਾਂਗਾ ਨਹੀਂ ਮਾਰੀਆਂ, ਮੈਂ ਨਾਲ ਸੀ ਕੁੱਟੇ ਨਹੀਂ ਤੁਹਾਨੂੰ, ਪੰਚ ਕੋਲੇ ਕੁੱਟੇ ਨਹੀਂ ਤੁਹਾਨੂੰ। ਇਹ ਮੌਜੂਦਾ ਸਰਕਾਰ ਦਾ ਭਾਈਵਾਲ ਸੀ, ਸਰਪੰਚ ਤੁਸੀਂ ਵੀ ਸੀ। ਸਾਡਾ ਘਰ ਸਾਡੇ ਪਿੰਡ ਮੇਰੇ बीजेपी मुर्दाबाद बीजेपी मुर्दाबाद बीजेपी मुर्दाबाद किसानां दे कातल मुर्दाबाद किसानां दे कातल मुर्दाबाद किसानां दे कातल मुर्दाबाद बीजेपी मुर्दाबाद बीजेपी मुर्दाबाद कातल मुर्दाबाद ਇਹਨਾਂ ਨੇ ਕਿਹਾ ਕਿਸਾਨ ਅੰਦੋਲਨ ਇੱਕ ਬਿਮਾਰੀ ਸੀ, ਇਹਨਾਂ ਦੇ ਪਾਪਾ ਜੀ ਨੇ ਖੁਦ ਫਾਦਰ ਸਾਹਿਬ ਨੇ। ਤੁਸੀਂ ਸਰਪੰਚਾਂ ਦੇ ਡਾਂਗਾ ਪਈਆਂ ਤੁਹਾਡੇ ਵੀ ਪੰਚ ਕੋਲੇ ਡਾਂਗਾ। ਲੀੜੇ ਪਾੜੇ ਗਏ ਆ, ਡਾਂਗਾ ਮਾਰ ਗਏ ਸਾਡਾ ਡਾਂਗਾ। ਹੋਈ ਆ ਇਹ ਵੀ ਕੁਛ ਨਹੀਂ ਅਸੀਂ ਤਾਂ ਗੱਲਾਂ ਬਾਤਾਂ ਹੀ ਕਰ ਰਹੇ ਹਾਂ ਸਾਡੇ 4 ਸਾਲ ਹੋ ਗਏ ਆ ਸੜਕਾਂ ਤੇ ਬਹਿ ਕੇ ਰਾਤਾਂ ਕੱਟ 4 ਸਾਲ ਸਾਡੇ ਇੱਕ ਜਣਾ ਦੀ ਗਣੀ ਨਹੀਂ ਹੈਗੇ ਜਨਤਾ ਪਾਰਟੀ ਮੁਰਦਾਬਾਦ ਹੋ ਜੇ ਅਸੀਂ ਖਾਣ ਬਈ ਨਾ ਇੱਕ ਮਿੰਟ ਤੁਸੀਂ ਆਖੋ ਮੁਰਦਾਬਾਦ ਮੁਰਦਾਬਾਦ ਤੁਸੀਂ ਆਖੋ ਕਹੋ
ਅਸੀਂ ਸਾਥ ਦਿੱਤਾ ਯਾਰ ਕਮਾਲ ਕਰੀਏ ਕਿਉਂ ਨਾ ਸੀ ਕਿਉਂ ਨਾ ਸੀ ਆਖਿਆ ਨਹੀਂ ਤੁਸੀਂ ਕਿਹਾ ਨਹੀਂ ਤੁਸੀਂ ਉਹ ਡਾਂਗਾ ਖਾਂਦੀਆਂ ਪੰਚਕੂਲੇ ਇਹਨੂੰ ਫੈਕਟਰੀ ਤੋਂ ਨਿਕਾਲਦਾ ਫੈਕਟਰੀ ਤੋਂ ਨਿਕਾਲਦਾ ਕਿੰਨੇ ਤਰੀਕੇ ਮੇਰੇ ਕੋਲੇ ਤੂੰ ਕੀ ਬੋਲਣ ਨੂੰ ਮਰਦਾ ਪੈਸੇ ਨਹੀਂ ਲੋਕਾਂ ਨੂੰ ਧਮਕੀ ਦੇ ਨਾਲ ਤੇਰਾ ਪੰਜਾਬ ਦਾ ਲੋੜ ਨਹੀਂ ਉਹਨਾਂ ਨੂੰ ਤੰਗ ਸਾਰੇ ਇਹਨਾਂ ਨੇ ਇੱਕ ਮਿੰਟ ਅਸੀਂ ਚਾਹੁੰਦੇ ਕਿ ਬਹਿ ਜਾਓ ਆਰਾਮ ਨਾਲ ਗੱਲ ਕਰ ਲਓ। ਤੁਸੀਂ ਪਹਿਲਾ ਅੰਦੋਲਨ ਭੁਗਤਿਆ ਹੱਡਾਂ ਤੇ ਹੰਡਾਇਆ ਤੁਸੀਂ ਬੈਠੇ ਤੁਹਾਡੇ ਡਾਂਗਾ ਪੈਂਦੀਆਂ ਬਹੁਤ ਪਈਆਂ ਬਹੁਤ 4 ਸਾਲ ਖਾਧੀਆਂ ਦੂਜੇ ਅੰਦੋਲਨ 'ਚ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ ਕੁਝ ਬੋਲਣ ਦੀ ਲੋੜ ਨਹੀਂ ਇੱਥੇ ਬੈਠ ਜਾਓ ਇਹਨਾਂ ਕੋਲੇ ਬਹੁਤ ਪਾਵਰ ਅੱਜ ਵੀ ਗਨ ਮੈਣਾ ਆਪਾਂ ਨੂੰ ਕੁੱਟ ਕੇ ਪਾਸੇ ਕਰ ਦਿੰਦੇ ਕੰਡਿਆਂ ਦੀ ਤਾਰਾਂ ਲਾ ਦੇ ਅੱਜ ਆਪਣੇ ਬੈਰੀਕੇਡ ਆ ਇਹ ਆਪਣੇ ਕੰਡੇ ਵੀ ਤਾਂ ਕੋਈ ਨਹੀਂ ਵਾਈ ਇੱਥੇ ਕਿਸੇ ਨੇ ਵਾਈ ਹੈ ਦੋਆਂ ਮਾਰ ਕੇ ਕਿਸੇ ਦੇ ਬੈਠੀ ਹੈ ਬਹਿ ਜਾਓ ਨਾ ਗੋਲੀਆਂ ਦਿਗਵਿਜੇ ਨੇ ਪਹਿਲਾਂ ਮਰਵਾਈਆਂ ਸੀ ਨਾ ਹੁਣ ਮਰਵਾਉਣਗੇ ਜੇ ਤੁਸੀਂ ਕਿਸਾਨ ਹੋ ਜੇ ਅਸੀਂ ਕਿਸਾਨ ਆ ਜਿੰਨਾ ਤੁਸੀਂ ਸਹਿਯੋਗ ਕੀਤਾ ਉਹਨਾਂ ਅਸੀਂ ਕੀਤਾ ਕਿਸਾਨ ਅੰਦੋਲਨ ਚ ਸਹਿਯੋਗ ਜੇਜੇਪੀ ਸੀਗੀ ਨਾ ਟੋਟਲੀ ਪੋਲੀਟੀਕਲ ਪ੍ਰੋਪਗੈਂਡਾ ਤੇ ਚੱਲ ਰਹੀ ਟੋਟਲੀ ਪੋਲੀਟੀਕਲ ਪ੍ਰੋਪਗੈਂਡਾ ਚੱਲ ਮੈਂ ਤੁਹਾਡੇ ਸਾਥੀਆਂ ਨਾਲ ਆਪਣੇ ਸਾਥੀਆਂ ਨਾਲ ਜਾਣਦਾ ਸਾਡੇ ਕੋਲ ਇਹ ਗੱਲ ਕਰੇਗਾ बीजेपी के साथ अगर हम खड़े हुए तो उसके लिए मैं माफी मांगता हूँ। हम इस बात को करा देते बस ठीक है आगे नहीं करेंगे। ਨਹੀਂ ਇਹਦਾ ਸਾਨੂੰ ਕੀ ਭਰੋਸਾ मेरे पे भरोसा करने मेरे पे भरोसा करने ਨਹੀਂ ਪਹਿਲਾਂ ਵੀ ਤੁਹਾਡੇ ਤੇ ਭਰੋਸਾ ਕਰਕੇ ਤੁਹਾਨੂੰ 10 ਸੀਟਾਂ ਦਿੱਤੀਆਂ ਤੁਹਾਨੂੰ 10 मेरे को किया क्या मेरे को किया अच्छा दुष्यंत पगाना अच्छा मुझे एक बात बताओ नहीं एक प्राणी थोड़ा सुन मेरी बात एक तो गर्म होके बात ਨਾ ਗਰਮ ਹੋ ਗਿਆ ਅਸੀਂ ਗੱਲ ਸਾਡੇ ਗਰਮ ਹੁੰਦੇ ਸੀ ਅਸੀਂ ਸਾਰਿਆਂ ਨੂੰ ਰੋਕਿਆ ਵੀ ਅਸੀਂ ਗੱਲ ਕਰ ਰਹੇ ਹਾਂ ਅਸੀਂ ਗੱਲ ਕਰ ਰਹੇ ਹਾਂ ਅਸੀਂ ਗੱਲ ਕਰ ਰਹੇ ਹਾਂ और रुक जा रो वाले टाइम मुझे पता है रुक जा ਨਹੀਂ ਨਹੀਂ ਇੱਕ ਮਿੰਟ ਉਹ ਵੀ ਸਾਡਾ ਸਾਥੀ ਆ ਫਿਰ ਤੁਸੀਂ ਧਮਕਾਉਣੇ ਹੋ ਮਤਲਬ हमारे तुम हमारे ਗੱਲ ਕਰ ਰਹੇ ਹਾਂ ਫਿਰ ਉਹ ਧਮਕਾਉਣੇ ਹੋ ਤੁਸੀਂ ਸਾਨੂੰ वो बदतमीजी कर रहे हैं ਕੋਈ ਨਹੀਂ ਕਰਦਾ ਮੰਨੋ ਤੁਸੀਂ ਇੱਕ ਮਿੰਟ ਖੜ ਜਾਓ ਬਦਤਮੀਜ਼ੀ परिवार का कोई बीजेपी में गया कहाँ बीजेपी में गए कौन गया बीजेपी 4 साल बीजेपी में शामिल नहीं हुए गठबंधन काम के लिए गए थे लोगों के काम के लिए 1% आरक्षण लागू कराया महिला को 50% आरक्षण दिया 8% बैकवर्ड को आरक्षण दिया सारी फसल मंडी जो है ना किसान की खरीदी नहीं बिक रही ਕੋਈ ਨਹੀਂ ਕਿਤੇ ਨਹੀਂ ਵਿਕ ਰਹੀ ਜੀ ਵਾਲੀ ਮੰਡੀ ਦੇ ਵਿੱਚ ਸਰੋਂ ਦੀਆਂ ਲੱਸੀਆਂ ਲੱਗ ਰਹੀਆਂ ਜੀ ਸਾਡੇ ਕੋਲ ਸੰਵਿਧਾਨਿਕ ਅਧਿਕਾਰ ਹੈਗਾ ਕਿ ਨਹੀਂ ਸਾਡੇ ਕੋਲ ਸੰਵਿਧਾਨਿਕ ਅਧਿਕਾਰ ਹੈ ਸਾਨੂੰ ਦਿੱਲੀ ਜਾਣ ਤੋਂ ਕਿਉਂ ਰੋਕਿਆ ਪੱਥਰ ਲਾਏ ਗਏ ਤੁਸੀਂ ਸੱਤਾ ਚ ਸੀਗੇ मैंने सबसे ज्यादा कही थी तुम्हारी बात हक से कही थी ਸਾਨੂੰ ਜਾਣ ਮੇਰਾ ਹੀ ਵਿਰੋਧ ਕਰੋ ਨਾ ਵਿਰੋਧ ਕੌਣ ਕਰ ਰਿਹਾ ਤੁਸੀਂ ਇਹਨੂੰ ਵਿਰੋਧ ਮੰਨਦੇ ਹੋ ਤੁਸੀਂ ਗੱਲ ਕਰਨ ਨੂੰ ਵਿਰੋਧ ਮੰਨਦੇ ਅਸੀਂ ਵਿਰੋਧ ਤਾਂ ਨਹੀਂ सबसे ज्यादा मैं तो लंगर सेवा तुम्हारी ਆਵਾਜ਼ ਉਠਾਈ ਇੱਕ ਮਿੰਟ ਦੇਖੋ ਤੁਸੀਂ ਸਾਡੇ ਏਰੀਏ ਦੇ ਹੋ ਕਿੱਥੇ ਜਾਓਗੇ सेवा करके आए वहाँ पे ਤੁਸੀਂ ਸਾਡੇ ਏਰੀਏ ਦੇ ਹੋ ਸਾਡੇ ਜਿਹੜੇ ਲੋਕ ਮਰੇ ਆ ਉਹਨਾਂ ਵਾਸਤੇ ਕੀ ਕੀਤਾ ਜਿਹੜੇ ਲੋਕ ਸਾਡੇ ਮਰੇ ਆ ਉਹਨਾਂ ਵਾਸਤੇ ਕੀ ਕੀਤਾ सबसे पहले आवाज उठाने वाला जो भैया था ਨਹੀਂ ਨਹੀਂ ਸੱਤਾ ਚ 4 ਸਾਲ ਸੁੱਖ ਵੀ ਤੁਸੀਂ ਭੋਗਿਆ ਕੀ ਲਾਲਚ ਪੈ ਗਿਆ ਸੀ ਕੀ ਲਾਲਚ ਪੈ ਗਿਆ ਸੀ
ਇਹਨੂੰ ਵਾਸਤੇ ਲੈ ਕੇ ਜਾਓ मैं तो डट के भाजपा के खिलाफ था। कहीं मेरी एक स्टेटमेंट भाजपा के पक्ष में हो तो बताओ। ਫਿਰ ਆਪਾਂ ਸਾਥ ਕਾਹ ਤੋਂ ਦਿੱਤਾ 4 ਸਾਲ ਇਹਨਾਂ ਦਾ ਇਹੋ ਜਿਹਾ ਕਿਹੜਾ ਲਾਲਚ ਸੀ ਆਪਾਂ ਨੂੰ ਵੀ ਜਿਹੜਾ ਆਪਾਂ ਨੂੰ ਉਹਨਾਂ ਦੇ ਨਾਲ ਬਹਿਣਾ ਪੈ मैं ਗਿਆ तो शुरू से विरोध हूँ, आज भी विरोध कर रहा हूँ ਅੱਜ भाजपा ਕਰ ਰਹੇ ਹੋ ਅੱਜ ਭਾਈ ਸਾਹਿਬ ਉਹਨਾਂ ਨੇ ਕਾਲਾ ਨਾਰੇ ਲਾਓ ਤੁਸੀਂ ਉਹਨਾਂ ਦੇ ਹੁਣ ਤੋੜਦਾ ਅੱਜ ਤੁਸੀਂ ਤਾਂ ਵਿਰੋਧ ਕਰ ਰਹੇ ਹੋ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਤੁਸੀਂ ਭਾਜਪਾ ਦੇ ਖਿਲਾਫ ਚੁਣੋ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਮੇਰੇ ਭਾਜਪਾ ਖਿਲਾਫ ਠੀਕ ਹੈ हर एक बार मान सत्कार होता चाहे तो दफ्तर के कोई नहीं है। अब तो ਮੈਂ ਕੋਈ ਅਪਸ਼ਬਦ ਬੋਲਿਆ मैं कोई अपशब्द तू ये बता, मैं अपशब्द अब तू ये बता, अब तू ये बता कैसा क्या फैसला करवाएगा मेरे से आप? ਨਹੀਂ ਅਸੀਂ ਤਾਂ ਪੁੱਛਦੇ ਹਾਂ ਜੀ ਤੁਹਾਨੂੰ ਸਰਕਾਰ ਚ ਪਾਇਆ ਤੁਸੀਂ ਸੜਕਾਂ ਹੀ ਪਰਸੀਆਂ ਉਹਨਾਂ ਨਾਲ ਰਲ ਕੇ ਸੀ ਜੇ ਫੇਰ ਕਿਤੇ ਲੋਕਾਂ ਨੇ ਗਲਤੀ ਕਰ ਲਈ ਫੇਰ ਤੁਸੀਂ ਉਹਨਾਂ ਨਾਲ ਹੀ ऐसा ਜਾਓਗੇ है ਤੇ ਸਾਡੇ ਤੇ ਗੋਲੀਆਂ ਚਲਾ ਕੇ ਮਾਰੋਗੇ ना ਸਾਨੂੰ तो पहले मैं रला और ना बाद में रलूं। मैं बीजेपी के खिलाफ था, ये कैमरा रहा आज भी खिलाफ और कल भी खिलाफ। ਨਹੀਂ ਇਹ ਤਾਂ ਮੀਡੀਆ ਇਹ ਤਾਂ ਸਭ ਦਾ ਸਾਂਝਾ ਹੈ ਤੁਹਾਡੀ ਗੱਲ ਵੀ ਬਚਾਊਗਾ ਸਾਡੀ ਵੀ ਬਚਾਊਗਾ ਤੁਸੀਂ ਇਹ ਗੱਲ ਕਿਵੇਂ ਖਿਲਾਫ ਵਾਲੀ ਕਿਹੜੀ ਗੱਲ ਸੀਗੀ ਉਹਨਾਂ ਦੇ ਇਹ ਤਾਂ ਦੱਸੋ मैं तो डट के खिलाफ था। मैं तो जिस दिन तुम्हारा आंदोलन हुआ ਤੁਸੀਂ ਬੈਰੀਕੇਡ ਖਿਲਾਉਣ ਕਿਉਂ ਨਹੀਂ ਆਏ ਬੈਰੀਕੇਡ ਖਿਲਾਉਣ ਕਿਉਂ ਨਹੀਂ ਆਏ ਡੱਬੜੀ ਚ ਤੇ ਦੁਸ਼ੰਤ ਅੱਡ ਹੈ ਦੋਨੋਂ कोई अड नहीं है, ਫਿਰ कोई अड नहीं है। ਮਤਲਬ ਵੀ ਦੁਸ਼ੰਤ ਨਾਲ ਹੈ ਦਿਗਵਿਜੇ ਭਾਜਪਾ ਨਾਲ ਕਦੇ ਹੈ ਨਹੀਂ ਸੀ मैं तो कभी भी नहीं था। ਦੁਸ਼ੰਤ ਸੀਗਾ ਦੁਸ਼ੰਤ ਵੀ ਹੈ ਨਹੀਂ ਸੀ ਮੈਡਮ ਨੈਣਾ ਚਟਾਲਾ ਸੀਗੇ कोई साथ नहीं। ਡਾਕਟਰ ਆਲਾ ਸਿੰਘ ਸੀ ਹੁਣ ਹੈਗਾ ਕਿ ਫੇਰ ਵੋਟਾਂ ਲੈ ਲਓ ਫੇਰ ਕਹਿੰਦੇ ਸੀ ਕਿ ਦੋਨੋਂ ਕੰਮ ਗਿਆ ਅਸੀਂ ਕਰਦੇ ਆ ਤੁਸੀਂ ਸਾਡੇ ਪਿੰਡਾਂ 'ਚ ਉਹਨੂੰ ਰਹਿਣ ਦਿਓ ਜਿਹੜੇ ਕੰਮ ਤੁਸੀਂ ਪਹਿਲਾਂ ਕਰਤੇ ਅਸੀਂ ਉਹਨਾਂ ਤੋਂ ਪਹਿਲਾਂ ਗਦਗਦ ਹੋ ਸਾਨੂੰ ਹੋਰ ਤੁਹਾਡੇ ਪਿਤਾ ਜੀ ਦੇ ਬਿਆਨ ਨੇ ਉਹ किसान आंदोलन आपके पापा ने बताया किसान आंदोलन बीमारी थी बीमारी थी एक बीमारी ਅਸੀਂ ਬਿਮਾਰੀ ਆ ਅਸੀਂ ਬਿਮਾਰੀ ਹੈ ਆਪਦਾ ਤੁਸੀਂ ਕੈਂਡੀਡੇਟ ਖਿਲਾ ਲਓ ਅਸੀਂ ਨਾ ਨੂੰ ਕਹਿੰਦੇ ਅਸੀਂ ਕਿਉਂ ਇਲੈਕਸ਼ਨ ਲੜ ਗਏ ਅਸੀਂ ਤਾਂ ਇਹ ਕਹਿੰਦੇ ਹਾਂ ਸਾਨੂੰ ਇਹਨਾਂ ਨਾਲ ਗੱਲ ਸੁਣ ਇੱਕ ਮਿੰਟ ਪੰਚ ਕੋਲੇ ਛੋਟੇ ਡਾਂਗਾ ਨਹੀਂ ਮਾਰੀਆਂ ਪੰਚ ਕੋਲੇ ਤੂੰ ਸਰਪੰਚਾਂ ਮੌਕੇ ਦਾ ਤੇਰੇ ਡਾਂਗਾ ਨਹੀਂ ਮਾਰੀਆਂ ਮੈਂ ਨਾਲ ਸੀ ਕੁੱਟੇ ਨਹੀਂ ਤੁਹਾਨੂੰ ਪੰਚ ਕੋਲੇ ਕੁੱਟੇ ਨਹੀਂ ਤੁਹਾਨੂੰ ਇਹ ਮੌਜੂਦਾ ਸਰਕਾਰ ਦਾ ਭਾਈਵਾਲ ਸੀ ਸਰਪੰਚ ਤੁਸੀਂ ਵੀ ਸੀ ਮੈਂ ਲੱਗਿਆ बीजेपी मुर्दाबाद बीजेपी मुर्दाबाद बीजेपी मुर्दाबाद किसानां दे कातल मुर्दाबाद किसानां दे कातल मुर्दाबाद किसानां दे कातल मुर्दाबाद बीजेपी मुर्दाबाद बीजेपी मुर्दाबाद चुप कर दे कातल मुर्दाबाद ਇਹਨਾਂ ਨੇ ਕਿਹਾ ਕਿਸਾਨ ਅੰਦੋਲਨ ਇੱਕ ਬਿਮਾਰੀ ਸੀ ਇਹਨਾਂ ਦੇ ਪਾਪਾ ਜੀ ਨੇ ਖੁਦ ਫਾਦਰ ਸਾਹਿਬ ਨੇ ਜੇ ਤੁਸੀਂ ਸਰਪੰਚਾਂ ਦਾ ਡਾਂਗਾ ਪਈਆਂ ਤੁਹਾਡੇ ਵੀ ਪੰਚ ਕੋਲੇ ਡਾਂਗਾ ਸਾਡੇ ਲੀੜੇ ਪਾੜੇ ਗਏ ਆ ਡਾਂਗਾ ਮਾਰ ਕੇ ਸਾਡਾ ਡਾਂਗਾ ਹੋਈ ਹੈ ਇਹ ਵੀ ਕੁਛ ਨਹੀਂ ਅਸੀਂ ਤਾਂ ਗੱਲਾਂ ਬਾਤਾਂ ਹੀ ਕਰ ਰਹੇ ਸੀ ਸਾਡੇ 4 ਸਾਲ ਹੋ ਗਏ ਸੜਕਾਂ ਤੇ ਬਹਿ ਕੇ ਰਾਤਾਂ ਕਰ 4 ਸਾਲ ਹੈ ਸਾਡੇ ਇੱਕ ਜਣਾ ਦੀ ਕਿਹੜੀ ਕੋਈ ਨਹੀਂ ਹੈਗੇ ਜਨਤਾ ਪਾਰਟੀ ਮੁਰਦਾਬਾਦ ਹੋ ਜੇ ਅਸੀਂ ਕਹਾਂ ਨਾ ਬਈ ਨਾ ਇੱਕ ਮਿੰਟ ਹੈਗੇ ਨਾ ਤੁਸੀਂ ਆਖੋ ਮੁਰਦਾਬਾਦ ਕਹੋ ਅਸੀਂ ਸਾਥ ਦਿੱਤਾ ਅਸੀਂ ਕਿਉਂ ਨਹੀਂ ਆਖਿਆ ਨਹੀਂ ਤੁਸੀਂ ਕਿਹਾ ਨਹੀਂ ਤੁਸੀਂ ਉਹ ਡਾਂਗਾ ਖਾਂਦੀਆਂ ਪੰਚ ਕੋਲੇ ਫੈਕਟਰੀ ਧਮਕਾਉਂਦਾ ਫੈਕਟਰੀ ਧਮਕਾਉਂਦਾ ਮੇਰੇ ਕੋਲੇ ਤੂੰ ਕੀ ਬੋਲਣ ਨੂੰ ਮਰਦਾ ਪੈਸੇ ਦੀ ਗੱਲ ਨਹੀਂ ਲੋਕਾਂ ਨੂੰ ਧਮਕੀਆਂ ਦਿੰਦਾ ਤੇਰਾ ਪੰਜਾਬ ਦਾ ਲੋੜ ਨਹੀਂ ਲੱਗਾ
ਸਾਰੇ ਇਹਨਾਂ ਨੇ ਅਸੀਂ ਕਿਸਾਨ ਦੇਖੇ ਜੀ ਬਹਿ ਜਾਓ ਆਰਾਮ ਨਾਲ ਗੱਲ ਕਰ ਲਓ। ਤੁਸੀਂ ਪਹਿਲਾ ਅੰਦੋਲਨ ਭੁਗਤਿਆ, ਹੱਡਾਂ ਤੇ ਹੰਡਾਇਆ, ਤੁਸੀਂ ਬੈਠੇ ਤੁਹਾਡੇ ਡਾਂਗਾ ਪੈਂਦੀਆਂ ਬਹੁਤ ਪੈਂਗਾ ਬਹੁਤ 4 ਸਾਲ ਖਾਧੀਆਂ। ਦੂਜੇ ਅੰਦੋਲਨ 'ਚ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ। ਕੁਝ ਬੋਲਣ ਦੀ ਲੋੜ ਨਹੀਂ, ਇੱਥੇ ਬੈਠ ਜਾਓ, ਇਹਨਾਂ ਕੋਲੇ ਬਹੁਤ ਪਾਵਰ। ਅੱਜ ਵੀ ਗਨ ਮੈਣਾ ਆਪਾਂ ਨੂੰ ਕੁੱਟ ਕੇ ਪਾਸੇ ਕਰ ਦਿੰਦੇ। ਕੰਡਿਆਂ ਦੀ ਤਾਰਾਂ ਲਾ ਮੈਂ ਅੱਜ ਆਪਣੇ ਬੈਰੀਕੇਡ ਆ ਇਹ ਆਪਣੇ ਕੰਡੇ ਵੀ ਤਾਂ ਪਹਿਲੀ ਵਾਈ ਇੱਥੇ ਕਿਸੇ ਨੇ ਵਾਈ ਹੈ ਗੋਲੀਆਂ ਮਾਰ ਕੇ ਕਿਸੇ ਦੇ ਬੈਠੀ ਆ ਬਹਿ ਜਾਓ ਨਾ ਗੋਲੀਆਂ ਦਿਗਵਿਜੇ ਨੇ ਪਹਿਲਾਂ ਮਰਵਾਈਆਂ ਸੀ ਨਾ ਹੁਣ ਮਰਵਾਉਣਗੇ। ਜੇ ਤੁਸੀਂ ਕਿਸਾਨ ਹੋ ਜੇ ਅਸੀਂ ਕਿਸਾਨ ਆ। ਜਿੰਨਾ ਤੁਸੀਂ ਸਹਿਯੋਗ ਕੀਤਾ ਉਹਨਾਂ ਅਸੀਂ ਕੀਤਾ ਕਿਸਾਨ ਅੰਦੋਲਨ 'ਚ ਸਹਿਯੋਗ। ਜੇਜੇਪੀ ਸੀਗੀ ਨਾ ਟੋਟਲੀ ਪੋਲੀਟੀਕਲ ਪ੍ਰੋਪਗੈਂਡਾ ਤੇ ਚੱਲ ਰਹੀ ਟੋਟਲੀ ਪੋਲੀਟੀਕਲ ਪ੍ਰੋਪਗੈਂਡਾ ਚੱਲ बीजेपी के साथ अगर हम खड़े हुए तो उसके लिए मैं माफी चाहता हूँ। हम इस बात में नाराज हैं, बस ठीक है, आगे नहीं करेंगे। ਨਹੀਂ ਇਹਦਾ ਸਾਨੂੰ ਕੀ ਭਰੋਸਾ मेरे पे भरोसा करने, मेरे पे भरोसा करने। ਨਹੀਂ ਪਹਿਲਾਂ ਵੀ ਤੁਹਾਡੇ ਤੇ ਭਰੋਸਾ ਕਰਕੇ ਤੁਹਾਨੂੰ 10 ਸੀਟਾਂ ਦਿੱਤੀਆਂ ਸੀ। ਤੁਹਾਨੂੰ 10 ਸੀਟਾਂ मेरे को किया क्या? मेरे को किया। अच्छा दुष्यंत मकान अच्छा मुझे एक बात बताओ। नहीं एक मिनट, एक ਭਰਾ ਨਹੀਂ ਤੁਹਾਡਾ सुन मेरी बात। एक तो गर्म होके बात करना। ਨਾ ਗਰਮ ਹੋ ਗਿਆ ਅਸੀਂ ਗੱਲ ਸਾਡੇ ਗਰਮ ਹੁੰਦੇ ਅਸੀਂ ਸਾਰਿਆਂ ਨੂੰ ਰੋਕਿਆ ਵੀ ਅਸੀਂ ਗੱਲ ਕਰ ਰਹੇ ਹਾਂ। ਅਸੀਂ ਗੱਲ ਕਰ ਰਹੇ ਹਾਂ ਅਸੀਂ ਗੱਲ ਕਰ ਰਹੇ ਹਾਂ। और रुक जा, रो वाले टाइम मुझे पता है, रुक जा। ਨਹੀਂ ਨਹੀਂ ਇੱਕ ਮਿੰਟ ਉਹ ਵੀ ਸਾਡਾ ਸਾਥੀ ਆ। ਫਿਰ ਤੁਸੀਂ ਧਮਕਾਉਣੇ ਮਤਲਬ तुम हमारे ਮੈਂ ਚਾਚਾ ਜੀ ਗੱਲ ਕਰ ਰਹੇ ਹਾਂ। ਫਿਰ ਉਹ ਧਮਕਾਉਣੇ ਤੁਸੀਂ ਸਾਨੂੰ वो बदतमीजी कर रहे हैं। ਕੋਈ ਨਹੀਂ ਕਰਦਾ। ਇੱਕ ਮਿੰਟ ਖੜ ਜਾਓ ਬਦਤਮੀਜ਼ੀ ਕਰਦੇ परिवार का कोई बीजेपी में गया, कहाँ बीजेपी में गए? कौन गया बीजेपी? 4 साल बीजेपी में शामिल नहीं हुए। गठबंधन काम के लिए गए थे, लोगों के काम के लिए। 1% आरक्षण लागू कराया, महिला को 50% आरक्षण दिया, 8% बैकवर्ड को आरक्षण दिया, सारी फसल मंडी जो है ना किसान की खरीदी नहीं बिक रही। ਕੋਈ ਨਹੀਂ ਕਿਤੇ ਨਹੀਂ ਵਿਕ ਰਹੀ ਜੀ ਵਾਲੀ ਮੰਡੀ ਦੇ ਵਿੱਚ ਸਰੋਂ ਦੀਆਂ ਲੱਸੀਆਂ ਲੱਗਣੀਆਂ ਜੀ ਸਾਡੇ ਕੋਲ ਸੰਵਿਧਾਨਿਕ ਅਧਿਕਾਰ ਹੈਗਾ ਕਿ ਨਹੀਂ? ਸਾਡੇ ਕੋਲ ਸੰਵਿਧਾਨਿਕ ਅਧਿਕਾਰ ਹੈ। ਸਾਨੂੰ ਦਿੱਲੀ ਜਾਣ ਤੋਂ ਕਿਆ ਰੋਕਿਆ? ਰੋਕੇਗਾ ਪੱਥਰ ਲਾਏਗਾ ਤੁਸੀਂ ਸੱਤਾ ਚ ਸੀਗੇ। मैंने सबसे ज्यादा कही थी तुम्हारी बात, हक से कही थी। ਸਾਨੂੰ ਜਾਣ ਮੇਰਾ ਹੀ ਵਿਰੋਧ ਕਰੋ। ਨਾ ਵਿਰੋਧ ਕੌਣ ਕਰ ਰਿਹਾ? ਮੈਂ ਤੁਸੀਂ ਇਹਨੂੰ ਵਿਰੋਧ ਮੰਨਦੇ ਹੋ? ਤੁਸੀਂ ਗੱਲ ਕਰਨ ਨੂੰ ਵਿਰੋਧ ਮੰਨਦੇ? ਅਸੀਂ ਵਿਰੋਧ ਤਾਂ ਨਹੀਂ ਕੀਤਾ। सबसे ज्यादा मैं तो लंगर सेवा तुम्हारी ਆਵਾਜ਼ ਉਠਾਈ। ਇੱਕ ਮਿੰਟ ਦੇਖੋ ਤੁਸੀਂ ਮੇਰੀ ਗੱਲ ਸੁਣੋ ਤੁਸੀਂ ਸਾਡੇ ਏਰੀਏ ਦੇ ਹੋ ਕਿੱਥੇ ਜਾਓਗੇ सेवा करके आए वहाँ पे। ਤੁਸੀਂ ਸਾਡੇ ਏਰੀਏ ਦੇ ਹੋ ਸਾਡੇ ਜਿਹੜੇ ਲੋਕ ਮਰੇ ਉਹਨਾਂ ਵਾਸਤੇ ਕੀ ਕੀਤਾ? ਜਿਹੜੇ ਲੋਕ ਸਾਡੇ ਮਰੇ ਉਹਨਾਂ ਵਾਸਤੇ ਕੀ ਕੀਤਾ? सबसे पहले आवाज उठाने वाला जो भैया था। ਨਹੀਂ ਸੱਤਾ ਚ 4 ਸਾਲ ਸੁੱਖ ਵੀ ਤੁਸੀਂ ਭੋਗਿਆ। ਕੀ ਲਾਲਚ ਪੈ ਗਿਆ ਸੀ? ਕੀ ਲਾਲਚ ਪੈ ਗਿਆ ਸੀ? ਇਹਨੂੰ ਪਾਸੇ ਲੈ ਕੇ ਜਾ, ਇਹਨੂੰ ਪਾਸੇ ਲੈ ਕੇ ਜਾ। मैं तो डट के भाजपा के खिलाफ था। कहीं मेरी एक स्टेटमेंट भाजपा के पक्ष में हो तो बताओ। ਫਿਰ ਆਪਾਂ ਸਾਥ ਕਾਹ ਤੋਂ ਦਿੱਤਾ 4 ਸਾਲ ਇਹੋ ਜਿਹਾ ਕਿਹੜਾ ਲਾਲਚ ਸੀ ਆਪਾਂ ਨੂੰ ਵੀ ਜਿਹੜਾ ਆਪਾਂ ਨੂੰ ਉਹਨਾਂ ਦੇ ਨਾਲ ਬਹਿਣਾ ਪੈ मैं ਗਿਆ? तो शुरू से विरोध हूँ, आज भी विरोध कर रहा हूँ। ਅੱਜ ਕਰ ਰਹੇ ਹੋ ਅੱਜ ਭਾਈ ਸਾਹਿਬ ਉਹਨਾਂ ਦੇ ਗਾਲਾਂ ਨਾਰੇ ਲਾਓ ਤੁਸੀਂ ਉਹਨਾਂ ਦੇ ਹੁਣ ਗਠਬੰਧਨ ਤੋੜਦਾ ਤੁਸੀਂ ਤਾਂ ਵਿਰੋਧ ਕਰ ਰਹੇ ਹੋ। ਮੁਰਦਾਬਾਦ ਦੇ ਨਾਰੇ ਲਾਓ
ਭਾਜਪਾ ਨੇ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਤੁਸੀਂ ਭਾਜਪਾ ਦੇ ਖਿਲਾਫ ਚੋਣਾਂ ਮੋਦੀ ਮੁਰਦਾਬਾਦ ਦੇ ਨਾਰੇ ਲਾਓ ਮੇਰੇ ਭਾਜਪਾ ਖਿਲਾਫ ठीक है हर एक बार मान सत्कार होता चाहे तो दफ्तर की कोई नहीं है अब मैं कोई अपशब्द बोले मैं कोई अपशब्द ये बता मैं अपशब्द बोले ये बता अब तू ये बता कैसा क्या फैसला करवाएगा मेरे से आप नहीं ਅਸੀਂ ਤਾਂ ਪੁੱਛਦੇ ਆਂ ਜੀ ਤੁਹਾਨੂੰ ਸਰਕਾਰ ਚ ਪਾਇਆ ਤੁਸੀਂ ਸੜਕਾਂ ਹੀ ਪੱਟੀਆਂ ਸਾਨੂੰ